ਸੋ ਹੁਣ ਇਹ ਕੁਐਸਚਨ ਦਾ ਆਨਸਰ ਦੇਖਦੇ ਹਾਂ ਜੀ ਆਪਾਂ ਕਿੱਦਾਂ ਲਿਖ ਸਕਦੇ ਹਾਂ। ਐਕਸਟ੍ਰੀਮ ਲੈਫਟ ਦੇ ਵਿੱਚ ਲਿਖਣਾ ਹੈ। ਤੁਹਾਨੂੰ ਬਹੁਤ ਵਾਰੀ ਦੱਸਿਆ ਗਿਆ ਕਿ ਜਿਹੜਾ ਆਪਾਂ ਨੇ ਲੈਟਰ ਲਿਖਣੀ ਹੈ, ਲੈਟਰ ਰਾਈਟਿੰਗ ਆ, ਉਹਦੇ ਵਿੱਚ ਜਿਵੇਂ ਸਕੂਲ ਟਾਈਮ ਤੇ ਆਪਾਂ ਅੱਗੇ ਸਪੇਸ ਦਿੰਦੇ ਸੀ, ਉੱਪਰ ਐਡਰੈਸ ਲਿਖਦੇ ਸੀ, ਉਹ ਕੁਝ ਵੀ ਨਹੀਂ ਲਿਖਣਾ ਹੁੰਦਾ। ਆਪਾਂ ਨੇ ਇਹ ਸਾਰਾ ਹੀ ਜਿਹੜਾ ਲੈਟਰ ਆ ਉਹ ਐਕਸਟ੍ਰੀਮ ਲੈਫਟ ਤੋਂ ਬਿਲਕੁਲ ਖੱਬੇ ਪਾਸੇ ਤੋਂ ਲਿਖਣਾ। ਪ੍ਰੈਜੈਂਟੇਸ਼ਨ ਤੁਹਾਡੀ ਕਿੱਦਾਂ ਹੋਏਗੀ ਸਟਾਰਟ, ਡੀਅਰ ਸਰ ਔਰ ਮੈਡਮ ਤੋਂ ਸਟਾਰਟ ਹੋਏਗਾ ਤੁਹਾਡਾ ਲੈਟਰ। ਹੁਣ ਕਈ ਬੱਚੇ ਈਵਨ ਤੁਹਾਨੂੰ ਪਤਾ ਵੀ ਹੈ ਬਹੁਤਿਆਂ ਨੂੰ, ਠੀਕ ਹੈ, ਬਟ ਫਿਰ ਵੀ ਤੁਸੀਂ ਕੌਮਾ ਲਗਾਉਣਾ ਇੱਥੇ ਭੁੱਲ ਜਾਂਦੇ ਹੋ। ਸੋ ਕੌਮਾ ਜ਼ਰੂਰ ਲਗਾਉਣਾ ਹੈ। ਉਸ ਤੋਂ ਬਾਅਦ ਆਪਣਾ ਪੈਰਾਗ੍ਰਾਫ ਸਟਾਰਟ ਕਰਨਾ ਇੱਕ ਲਾਈਨ ਦੀ ਸਪੇਸ ਦੇ ਕੇ। ਹੁਣ ਕੀ ਹੈ ਜੀ, ਫਸਟ ਲਾਈਨ ਤਾਂ ਇਹੀ ਬਣੂਗੀ, ਆਈ ਐਮ ਰਾਈਟਿੰਗ ਟੂ ਇਨਕੁਆਇਰ ਅਬਾਊਟ ਦ ਸਟੇਟਸ ਆਫ, ਸਟੇਟਸ ਹੀ ਜਾਣਨਾ ਚਾਹੁੰਦੇ ਹੋ ਨਾ, ਸਟੇਟਸ ਆਫ ਮਾਈ ਰੀਸੈਂਟ ਜੌਬ ਇੰਟਰਵਿਊ। ਰੀਸੈਂਟ ਦਾ ਮਤਲਬ ਕਰੰਟ। ਫॉर द पोजीशन, ਹੁਣ पोजीशन ਤੁਸੀਂ ਖੁਦ ਤੋਂ ਮੈਂਸ਼ਨ ਕਰ ਸਕਦੇ ਹੋ, ਤੁਸੀਂ ਕਿਹੜੀ ਪੋਜੀਸ਼ਨ ਦੇ ਲਈ ਦਿੱਤੀ ਸੀ, ਸੁਪਰਵਾਈਜ਼ਰ ਦੇ ਲਈ ਦਿੱਤੀ ਸੀਗੀ, ਠੀਕ ਹੈ, ਅਸਿਸਟੈਂਟ ਦੇ ਲਈ ਦਿੱਤੀ ਸੀ, ਜਿਹੜੀ ਵੀ ਤੁਸੀਂ ਪੋਜੀਸ਼ਨ ਮੈਂਸ਼ਨ ਕਰਨਾ ਚਾਹੁੰਦੇ ਹੋ। ਐਟ ਯੂਰ ਐਸਟੀਮਡ ਕੰਪਨੀ, ਸਿਰਫ ਇਹ ਲਿਖਣ ਦੀ ਬਜਾਏ, ਕੰਪਨੀ ਲਿਖਣ ਦੀ ਬਜਾਏ ਤੁਸੀਂ ਵਰਡ ਯੂਜ਼ ਕੀਤਾ ਇੱਥੇ ਐਸਟੀਮਡ। ਐਸਟੀਮ ਦਾ ਮਤਲਬ ਹੁੰਦਾ ਕਿ ਜਿਹੜੀ ਬਹੁਤ ਜ਼ਿਆਦਾ ਵਧੀਆ ਕੰਪਨੀ ਹੋਵੇ, ਵੈਲ ਰਿਪਿਊਟਡ ਕਹਿ ਦਈਏ ਆਪਾਂ, ਜਿਹਦੀ ਗੁੱਡਵਿਲ ਚੰਗੀ ਹੋਵੇ, ਜਾਂ ਤੁਸੀਂ ਇਹਨੂੰ ਪ੍ਰੈਸਟੀਜੀਅਸ ਵਰਡ ਵੀ ਯੂਜ਼ ਕਰ ਸਕਦੇ ਹੋ। ਸੇਮ ਐਜ਼ ਇਟ ਇਜ਼, ਅਗਰ ਤੁਸੀਂ ਕਾਲਜ ਜਾਂ ਯੂਨੀਵਰਸਿਟੀ ਦੇ ਲਈ ਯੂਜ਼ ਕਰਨਾ ਹੈ ਤਾਂ ਤੁਸੀਂ ਕਾਲਜ ਜਾਂ ਯੂਨੀਵਰਸਿਟੀ ਦੇ ਲਈ ਵੀ ਇਹ ਵਰਡ ਹੈ ਜਿਹੜਾ ਯੂਜ਼ ਕਰ ਸਕਦੇ ਹੋ। ਸੋ ਵਿਚ ਟੁਕ ਪਲੇਸ ਔਨ, ਸੋ ਕਿਹੜੀ ਪਲੇਸ, ਕਹਿੰਦੇ ਕਿਹੜੀ ਡੇਟ ਨੂੰ ਹੋਣ ਜਾ ਰਿਹਾ ਹੈ, ਤੁਸੀਂ ਉਹ ਮੈਂਸ਼ਨ ਕਰਨਾ ਹੈ। ਵਿਚ ਟੁਕ ਪਲੇਸ ਔਨ, ਸੋ ਇੱਥੇ ਤੁਸੀਂ ਡੇਟ ਮੈਂਸ਼ਨ ਕਰ ਦੋਗੇ। I am eager to learn about, ਸੋ ਦੇਖੋ ਜੀ ਹੁਣ ਇਹ ਅੱਗੇ ਤੁਸੀਂ ਕਿਵੇਂ ਸਟਾਰਟ ਕਰੋਗੇ। ਆਈ ਐਮ ਈਗਰ, ਈਗਰ ਦਾ ਮਤਲਬ ਕੱਲ ਵੀ ਦੱਸਿਆ ਸੀ, ਈਗਰ ਦਾ ਮਤਲਬ ਹੁੰਦਾ ਵੀ ਮੈਂ ਕਾਫੀ ਜ਼ਿਆਦਾ ਉਤਸੁਕ ਹਾਂ। ਆਈ ਐਮ ਈਗਰ ਟੂ ਲਰਨ ਅਬਾਊਟ ਦ ਆਊਟਕਮ ਐਂਡ ਵੁੱਡ ਐਪਰੀਸ਼ੀਏਟ ਐਨੀ ਇਨਫੋਰਮੇਸ਼ਨ you can provide regarding the timeline for the decision making process। ਸੋ ਕਹਿੰਦੇ ਮੈਂ ਬਹੁਤ ਜ਼ਿਆਦਾ ਉਤਸੁਕ ਹਾਂ ਇਹ ਜਾਣਨ ਦੇ ਲਈ, ਐਂਡ ਕਹਿੰਦੇ ਮੈਂ ਕਾਫੀ ਜ਼ਿਆਦਾ ਐਪਰੀਸ਼ੀਏਟ ਵੀ ਕਰੂੰਗਾ। ਐਪਰੀਸ਼ੀਏਟ ਮਤਲਬ ਜਿਵੇਂ ਆਪਾਂ ਕਹਿੰਦੇ ਆ ਥੈਂਕਸ ਵੀ ਕਰੂੰਗਾ। ਕਹਿੰਦੇ ਕਾਹਦੇ ਲਈ, ਐਪਰੀਸ਼ੀਏਟ ਐਨੀ ਇਨਫੋਰਮੇਸ਼ਨ ਯੂ ਕੈਨ ਪ੍ਰੋਵਾਈਡ ਰਿਗਾਰਡਿੰਗ ਦਾ ਟਾਈਮਲਾਈਨ ਫॉर ਦਾ ਡਿਸੀਜਨ ਮੇਕਿੰਗ ਪ੍ਰੋਸੈਸ। ਸੋ ਜਿਹੜਾ ਵੀ ਤੁਸੀਂ ਮੈਨੂੰ ਇਨਫੋਰਮੇਸ਼ਨ ਦੋਗੇ ਨਾ, ਉਹਦੇ ਲਈ ਕਹਿੰਦੇ ਮੈਂ ਤੁਹਾਡਾ ਕਾਫੀ ਜ਼ਿਆਦਾ ਐਪਰੀਸ਼ੀਏਟ ਵੀ ਕਰੂੰਗਾ ਤੁਹਾਨੂੰ, ਠੀਕ ਹੈ, ਐਪਰੀਸ਼ੀਏਟ ਵੀ ਕਰੂੰਗਾ। ਸੋ ਫਸਟ ਪੈਰਾਗ੍ਰਾਫ 'ਚ ਆਪਾਂ ਕੁਝ ਵੀ ਨਹੀਂ, ਆਪਾਂ ਨੇ ਜਸਟ ਕੀ ਦਿੱਤਾ ਕਿ ਆਪਾਂ ਲੈਟਰ ਕਿਉਂ ਲਿਖਣ ਜਾ ਰਹੇ ਹਾਂ। ਹਮੇਸ਼ਾ ਵਾਸਤੇ ਜਦੋਂ ਤੁਹਾਨੂੰ ਏਦਾਂ ਦੀ ਕੋਈ ਇਨਕੁਆਇਰੀ ਵਾਲੀ ਲੈਟਰ ਹੋਊਗੀ ਤਾਂ ਤੁਹਾਡੀ ਫਸਟ ਲਾਈਨ ਇਹੀ ਹੋਏਗੀ। ਬਟ ਇੱਥੇ ਕੀ ਸੀਗਾ, ਰਿਗਾਰਡਿੰਗ ਜੌਬ ਇੰਟਰਵਿਊ ਹੈ, ਬਟ ਅਗਰ ਤੁਹਾਨੂੰ ਕੋਈ ਹੋਰ ਟੌਪਿਕ ਆਉਂਦਾ ਉਸ ਦੇ ਰਿਗਾਰਡਿੰਗ ਇਹ ਜਿਹੜਾ ਟੌਪਿਕ ਹੈ ਚੇਂਜ ਹੋ ਜਾਏਗਾ। ਦੂਸਰਾ, ਕੋਈ ਵੀ ਇੰਟਰਵਿਊ ਹੁੰਦੀ ਹੈ ਜਾਂ ਕੋਈ ਵੀ ਤੁਸੀਂ ਕਹਿ ਸਕਦੇ ਹੋ ਵੀ ਕੋਈ ਸੈਮੀਨਾਰ ਹੈ ਤਾਂ ਉਹਦੇ ਲਈ ਤੁਸੀਂ ਇਹ ਲਾਈਨ ਲਿਖ ਸਕਦੇ ਹੋ, ਠੀਕ ਹੈ। ਆਈ ਐਮ ਈਗਰ ਟੂ ਲਰਨ ਅਬਾਊਟ ਆਊਟਕਮ, ਠੀਕ ਹੈ, ਵੀ ਕੀ ਇਹਦਾ ਰਿਜ਼ਲਟ, ਨਤੀਜਾ ਕੀ ਨਿਕਲੂਗਾ, ਉਹਦੇ ਲਈ ਮੈਂ ਬਹੁਤ ਜ਼ਿਆਦਾ ਉਤਸੁਕ ਹਾਂ ਜੀ। ਈਗਰ ਦਾ ਮਤਲਬ ਐਕਸਾਈਟਿਡ। ਸੋ ਇਹਦੇ ਵਿੱਚ ਆਪਾਂ ਕਿੰਨੇ ਵਰਡ ਯੂਜ਼ ਕਰ ਦਿੱਤੇ। ਪਹਿਲਾ ਵਰਡ ਯੂਜ਼ ਕੀਤਾ ਵੋਕੈਬ ਦਾ ਐਸਟੀਮਡ, ਫਿਰ ਐਪਰੀਸ਼ੀਏਟ ਹੋ ਗਿਆ, ਐਂਡ ਥਰਡ ਵਨ ਆਪਾਂ ਨੇ ਯੂਜ਼ ਕੀਤਾ ਹੈ ਜੀ ਇੱਥੇ ਆਊਟਕਮ ਵਰਡ, ਠੀਕ ਹੈ। ਈਗਰ ਵੀ ਆਪਾਂ ਯੂਜ਼ ਕੀਤਾ। ਸੋ ਇਸ ਤਰ੍ਹਾਂ ਤੁਹਾਡਾ ਫਸਟ ਪੈਰਾਗ੍ਰਾਫ ਬਣਨਾ ਚਾਹੀਦਾ, ਐਂਡ ਇਹ ਸੇਮ ਜਿਹਾ ਹੀ ਰਹਿੰਦਾ ਹੁੰਦਾ ਹੈ। ਥੋੜੀਆਂ ਲਿਟਲ ਚੇਂਜਸ ਹੋਣਗੀਆਂ ਜਦੋਂ ਤੁਹਾਨੂੰ ਸਟੇਟਮੈਂਟ ਚੇਂਜ ਹੋਏ। ਹੁਣ ਆਪਾਂ ਆਉਂਦੇ ਹਾਂ ਜੀ ਅਗਲੇ ਕੁਐਸਚਨ ਤੇ, ਕਿਉਂਕਿ ਇਹਦੇ ਵਿੱਚ ਆਪਾਂ ਪੋਜੀਸ਼ਨ ਤਾਂ ਇੱਥੇ ਹੀ ਦੱਸ ਦਿੱਤੇ, ਠੀਕ ਹੈ। ਹੁਣ ਕਹਿੰਦੇ ਵਾਈ ਯੂ ਥਿੰਕ ਦਾ ਇੰਟਰਵਿਊ ਵੈਂਟ ਵੈਲ, ਤੁਸੀਂ ਇਹ ਕਿਉਂ ਸੋਚਦੇ ਹੋ ਕਿ ਤੁਹਾਡੀ ਜਿਹੜੀ ਇੰਟਰਵਿਊ ਆ ਉਹ ਵਧੀਆ ਗਈ। ਕਹਿੰਦੇ ਆਈ ਅਪਲਾਈਡ ਫॉर ਦਾ ਪੋਜੀਸ਼ਨ, ਆਪਾਂ ਨੇ ਥੋੜਾ ਜਿਹਾ ਇਹ ਕੁਐਸਚਨ ਨੂੰ ਦੁਬਾਰਾ ਸਟਾਰਟਅਪ ਦੇਤਾ। ਕਹਿੰਦੇ ਮੈਂ ਆਹ ਪੋਜੀਸ਼ਨ ਦੇ ਲਈ ਅਪਲਾਈ ਕੀਤਾ ਸੀ ਬਿਕਾਜ਼ ਆਫ ਮਾਈ ਸਟਰੋਂਗ ਬਿਲੀਫ ਇਨ ਦਾ ਅਲਾਈਨਮੈਂਟ ਬਿਟਵੀਨ ਮਾਈ ਸਕਿੱਲਸ ਐਂਡ ਕੁਆਲੀਫਿਕੇਸ਼ਨ। ਕੱਲ ਵਰਡ ਦੱਸਿਆ ਸੀ ਮੀਨਿੰਗ ਅਲਾਈਨ ਦਾ, ਕੀ ਮੀਨਿੰਗ ਹੈ ਜੀ, ਕਿੰਨਾ ਕੁ ਯਾਦ ਰੱਖਦੇ ਹੋ ਦੱਸੋ। ਆਇਆ ਸੀ ਨਾ ਇਹ ਵਰਡ, ਕਨੈਕਸ਼ਨ। ਹਾਂਜੀ, ਇੱਕ ਆਪਾਂ ਦੱਸਿਆ ਸੀਗਾ ਵੀ ਇਹ ਇੱਕ ਲਿੰਕ ਕਰਦੀ ਹੈ ਜੀ ਕੋਈ ਗੱਲ। ਜਦੋਂ ਆਪਾਂ ਕਹਿ ਦਈਏ ਕਹਿੰਦੇ ਮੈਨੂੰ ਬਲੀਫ ਆ, ਮੈਨੂੰ ਇੰਨਾ ਕੁ ਯਕੀਨ ਹੈ, ਅਲਾਈਨਮੈਂਟ ਬਿਟਵੀਨ ਮਾਈ ਸਕਿੱਲਸ ਐਂਡ ਕੁਆਲੀਫਿਕੇਸ਼ਨ ਐਂਡ ਦ ਰਿਕੁਆਇਰਮੈਂਟਸ ਆਫ ਦ ਰੋਲ। ਕਹਿੰਦੇ ਇੰਨਾ ਕੁ ਮੈਨੂੰ ਯਕੀਨ ਹੈ, ਅਲਾਈਨਮੈਂਟ ਆ, ਪੋਜ਼ਿਟਿਵਿਟੀ ਆ ਜਾਂ ਕਨੈਕਸ਼ਨ ਆ ਕਿ ਜਿਹੜੇ ਮੇਰੇ ਸਕਿੱਲਸ ਨੇ ਜਾਂ ਮੇਰੀ ਕੁਆਲੀਫਿਕੇਸ਼ਨ ਆ
ਉਹ ਇਸ ਪੋਜੀਸ਼ਨ ਦੇ ਲਈ ਸੁਟੇਬਲ ਨੇ, ਜਾਂ ਤੁਸੀਂ ਇਹ ਕਹਿ ਸਕਦੇ ਹੋ ਮੈਂ ਇੱਕ ਬੈਸਟ ਕੈਂਡੀਡੇਟ ਹਾਂ ਜਾਂ ਇੱਕ ਮੈਂ ਐਕਸਪਰਟ ਹਾਂ ਇਸ ਸੇਮ ਜੌਬ ਦੇ ਲਈ, ਇੱਕ ਸੁਟੇਬਲ ਕੈਂਡੀਡੇਟ ਹਾਂ। The interview experience only served to reinforce my enthusiasm for the position। ਕਹਿੰਦੇ ਇਹ ਜਿਹੜੀ ਇੰਟਰਵਿਊ ਹੈ ਉਹ ਕੀ ਹੈ, experience only served, ਇਹ ਜਿਹੜੀ ਇੰਟਰਵਿਊ ਹੈ ਕਹਿੰਦੇ ਮੈਨੂੰ ਕੀ ਕਰੂਗੀ, reinforce my enthusiasm for the position। enthusiasm ਕਿਹਦੇ ਲਈ ਯੂਜ਼ ਕਰਦੇ ਆ, એનર્ਜੀ ਦੇ ਲਈ। I believe the discussion allowed me to showcase my relevant experiences। ਕਹਿੰਦੇ ਮੈਨੂੰ ਕੀ ਸ਼ੋ ਕਰਦੀ ਸੀ ਜਿਹੜੀ ਵੀ ਡਿਸਕਸ਼ਨ, allowed me ਮੇਰਾ ਜੋ relevant experience ਹੈ, ਮੇਰੇ skills ਨੇ, and passion for contributing the success of your team। ਠੀਕ ਹੈ ਜੀ। ਹੁਣ ਦੂਸਰੇ ਦੇ ਵਿੱਚ ਆਪਾਂ ਕਹਿਤਾ ਕਿ ਮੈਨੂੰ ਕਿਉਂ ਲੱਗਦਾ ਹੈ ਕਿ ਇਹ ਸਾਰਾ ਕੁਝ ਵੈਲ ਵਧੀਆ ਗਿਆ, ਉਹ ਤੁਸੀਂ ਐਕਸਪਲੇਨ ਕਰਤਾ। ਉਸ ਤੋਂ ਅੱਗੇ ਵੀ ਇਹਨੂੰ ਥੋੜਾ ਜਿਹਾ ਹੋਰ ਰਿਲੇਟ ਕਰ ਦੋਗੇ। ਕਹਿੰਦੇ ਅੰਡਰਸਟੈਂਡਿੰਗ ਦਾ ਥੋਰੋਨੈਸ ਆਫ ਯੂਰ ਸਿਲੈਕਸ਼ਨ ਪ੍ਰੋਸੈਸ। ਕਹਿੰਦੇ ਮੈਂ ਇਹ ਚੀਜ਼ ਸਮਝ ਚੁੱਕਿਆ, ਥੋਰੋਨੈਸ, ਕੱਲ ਵੀ ਵਰਡ ਆਇਆ ਸੀ ਥੋਰੋ, 3 ਵਰਡ ਦੱਸੇ ਸੀ ਮੈਂ। ਹਾਂਜੀ ਕਿਹੜੇ ਕਿਹੜੇ 3 ਦੱਸੇ ਸੀ? ਕੱਲ ਇੱਕ ਵਰਡ ਆਇਆ ਸੀ ਆਪਾਂ ਨੂੰ ਥ्रो, ਦੂਸਰਾ ਆਇਆ ਸੀ ਥ्रू, ਐਂਡ ਇੱਕ ਆਇਆ ਸੀ ਥੋਰੋ। ਸੇਮ ਹੀ ਵਰਡ ਆਇਆ ਸੀ ਕੱਲ ਵੀ ਆਪਾਂ ਨੂੰ। ਥ्रो ਦਾ ਮਤਲਬ ਕੀ ਹੁੰਦਾ, ਡੰਪ ਕਰਨਾ, ਸੁੱਟ ਦੇਣਾ, ਠੀਕ ਹੈ ਜੀ। ਥ्रू ਦਾ ਮਤਲਬ ਹੁੰਦਾ ਕਿਸੇ ਦੇ ਦੁਆਰਾ, ਥੋਰੋ ਦਾ ਮਤਲਬ ਹੁੰਦਾ ਬਹੁਤ ਜ਼ਿਆਦਾ ਗਹਿਰਾਈ ਨਾਲ, ਡੀਪਨੈਸ। ਸੋ ਅੱਜ ਵਰਡ ਯੂਜ਼ ਹੋਇਆ, ਕਹਿੰਦੇ ਮੈਂ ਇਹ ਚੀਜ਼ ਨੂੰ ਸਮਝਦਾ, ਅੰਡਰਸਟੈਂਡਿੰਗ ਦਾ ਥੋਰੋਨੈਸ ਆਫ ਯੂਰ ਸਿਲੈਕਸ਼ਨ ਪ੍ਰੋਸੈਸ। ਕਹਿੰਦੇ ਜਿਵੇਂ ਤੁਹਾਡੀ ਕ੍ਰਾਈਟੇਰੀਆ ਹੈ ਵੀ ਸਿਲੈਕਟ ਕੀਤਾ ਜਾਂਦਾ ਹੈ EMPLOYEES ਨੂੰ। I recognize, ਮੈਂ ਕੀ ਆਇਡੈਂਟੀਫਾਈ ਕੀਤਾ, I recognize the importance of the time and consideration required to make a well informed decision। ਸੋ ਕਹਿੰਦੇ ਮੈਂ ਇਹ ਚੀਜ਼ ਦੇਖੀ ਹੈ, I recognize importance of time, ਠੀਕ ਹੈ, ਪਲੱਸ ਕਹਿੰਦੇ consideration required to make a well informed decision। ਮੈਨੂੰ ਕਹਿੰਦੇ ਇਸ ਚੀਜ਼ ਦਾ ਪਤਾ ਹੈ ਵੀ ਮੈਂ ਇਹਨੂੰ ਕੰਸੀਡਰ ਕਰਦਾ ਵੀ ਟਾਈਮ ਲੱਗਦਾ ਹੈ ਹਰੇਕ ਡਿਸੀਜਨ ਤੇ ਪਹੁੰਚਣ ਦੇ ਲਈ। ਪਰ ਕਹਿੰਦੇ ਦੂਜੀ ਸਾਈਡ however ਆਪਾਂ ਕੰਟਰਾਸਟ ਦੇ ਲਈ ਲਗਾਉਣੇ ਆ, I'm eagerly awaiting, ਠੀਕ ਹੈ, ਕਾਦੇ ਲਈ, the outcome ਜਾਂ result word use ਕਰ ਸਕਦੇ ਆ, as it significantly impacts my career plans and decisions। definitely ਹੁਣ ਮੰਨ ਲਓ ਮੈਂ ਕਿਤੇ ਇੰਟਰਵਿਊ ਦੇ ਕੇ ਆਈ ਆ ਤੇ ਉਹਨਾਂ ਨੇ ਮੈਨੂੰ ਕੋਈ ਹਾਂ ਵੀ ਨਹੀਂ ਕੀਤੀ ਤੇ ਕਈ ਮੈਨੂੰ ਨਾ ਵੀ ਨਹੀਂ ਕੀਤੀ, then ਮੇਰਾ ਤਾਂ ਅੱਗੇ ਦਾ ਸਾਰਾ ਪਲਾਨ ਉਸੇ ਤੇ ਰੁਕਿਆ ਰਹੂਗਾ ਕਿ ਮੈਂ ਅੱਗੇ ਇੰਟਰਵਿਊ ਦਵਾਂ, ਕਿ ਮੇਰੀ ਇੱਥੇ ਸਿਲੈਕਸ਼ਨ ਹੋਏਗੀ ਜਾਂ ਨਹੀਂ ਹੋਏਗੀ। ਸੋ ਉਹੀ ਆਪਾਂ ਨੇ ਲਾਈਨ ਲਿਖੀ ਆ, however it ਕਹਿੰਦੇ impacts significantly ਦਾ ਮਤਲਬ ਵੀ ਬਹੁਤ ਜ਼ਿਆਦਾ impact ਪਏਗਾ, huge impact on my career plans and decisions। So knowing the result would provide me with the clarity for future endeavors and allow me to plan accordingly। ਜੇ ਕਹਿੰਦੇ ਤੁਸੀਂ ਮੈਨੂੰ ਇੱਕ ਕਲੀਅਰ ਰਿਜ਼ਲਟ ਦੱਸ ਦਿੰਦੇ ਹੋ ਵੀ ਹਾਂ ਮੇਰੀ ਸਿਲੈਕਸ਼ਨ ਹੋ ਜਾਂਦੀ ਹੈ ਜਾਂ ਨਹੀਂ ਹੁੰਦੀ, then ਇਹਦੇ ਨਾਲ ਕਹਿੰਦੇ ਮੈਨੂੰ ਕੀ ਹੋਏਗਾ, ਮੈਨੂੰ ਫਿਊਚਰ ਇੰਡੇਵਰਸ, ਫਿਊਚਰ ਮਤਲਬ ਕਿ ਪਲੈਨਿੰਗ ਕਰਨ ਦੇ ਲਈ ਈਜ਼ੀ ਹੋ ਜਾਏਗਾ ਤੇ ਮੈਂ ਅਕੋਰਡਿੰਗਲੀ ਕਹਿੰਦੇ ਪਲਾਨ ਕਰ ਪਾਉਂਗਾ। ਹੁਣ ਉਸ ਤੋਂ ਬਾਅਦ ਲਾਸਟ ਲਾਈਨ ਆਪਾਂ ਨੇ ਕੀ ਇੱਥੇ ਯੂਜ਼ ਕੀਤੀ ਹੈ, ਲਾਸਟ ਲਾਈਨ ਆਪਾਂ ਨੇ ਯੂਜ਼ ਕੀਤੀ ਹੋਈ ਹੈ ਜੀ, ਕਹਿੰਦੇ I appreciate your time ਜਾਂ thanks, ਜਿਵੇਂ ਤੁਸੀਂ ਲਿਖਦੇ ਹੋ thanks for this matter, ਠੀਕ ਹੈ, ਜਾਂ thank you in advance providing attention on this matter, ਤੁਸੀਂ ਇਹ ਵੀ ਲਾਈਨ ਲਿਖ ਸਕਦੇ ਹੋ, ਜਾਂ simply I appreciate your time and consideration and look forward to any updates you can provide regarding the status of my application। ਐਂਡ ਕਹਿੰਦੇ ਮੈਂ ਕੀ, ਲੁੱਕ ਫਾਰਵਰਡ ਦਾ ਮਤਲਬ ਕੀ ਹੁੰਦਾ ਕਿ ਮੈਂ ਤੁਹਾਡੇ ਰਿਪਲਾਈ ਦਾ ਵੇਟ ਕਰ ਰਿਹਾ ਵੀ ਤੁਸੀਂ ਮੈਨੂੰ ਕੀ ਸਟੇਟਸ ਦਾ ਕੀ ਰਿਪਲਾਈ ਕਰੋਗੇ, ਦੈਨ ਉਹਦੇ ਲਈ ਕਹਿੰਦੇ ਮੈਂ ਕੀ ਆ, ਵੇਟ ਦੇ ਵਿੱਚ ਆ। ਸੋ ਲਾਸਟ ਐਂਡਿੰਗ ਕਿਵੇਂ ਕਰਨੀ ਆ, yours sincerely, yours faithfully ਜਾਂ only sincerely, ਲਾਸਟ ਤੇ ਤੁਸੀਂ ਆਪਣਾ ਨੇਮ ਮੈਂਸ਼ਨ ਕਰ। ਇੱਕ ਵਾਰੀ ਓਵਰਵਿਊ ਸਮਝ ਲਓ ਬੱਚੇ, ਤੁਸੀਂ ਪਹਿਲਾਂ ਹਾਲੇ ਟਰਾਈ ਕਰਿਓ ਕਿ ਵਕੈਬ ਤੁਸੀਂ ਨਾ ਪਾਓ, ਠੀਕ ਹੈ, ਵਿਦਆਊਟ ਵਕੈਬ ਲਿਖਣ ਦੀ ਟਰਾਈ ਕਰਿਓ, ਵਕੈਬ ਵਰਡਸ ਤੁਹਾਨੂੰ ਹੌਲੀ ਹੌਲੀ ਯੂਜ਼ ਟੂ ਹੋਣਗੇ, ਠੀਕ ਹੈ, ਬਟ ਸਮਝ ਕੇ ਲਿਖ ਲਿਆ ਕਰੋ ਜਦੋਂ ਮੈਂ ਮੀਨਿੰਗ ਦੱਸ ਦਿੰਦੀ ਹਾਂ। ਹੁਣ ਸਭ ਤੋਂ ਪਹਿਲਾਂ ਆਪਾਂ ਲੈਟਰ ਦੇ ਵਿੱਚ ਕੀ ਕੀਤਾ, ਆਪਾਂ ਨੇ ਇੱਕ ਪਰਪਸ ਦੱਸਤਾ ਕਿ ਮੈਂ ਲੈਟਰ ਲਿਖਣ ਕਿਉਂ ਜਾ ਰਹੇ ਹਾਂ। ਸੋ ਆਈ ਐਮ ਰਾਈਟਿੰਗ ਟੂ ਇਨਕੁਆਇਰ ਅਬਾਊਟ ਦਾ ਸਟੇਟਸ, ਠੀਕ ਹੈ, ਦੈਨ ਉਸ ਚ ਆਪਾਂ ਡੇਟ ਮੈਂਸ਼ਨ ਕਰਤੀ। ਕਹਿੰਦੇ ਮੈਂ ਕਾਫੀ ਜ਼ਿਆਦਾ ਉਤਸੁਕ ਹਾਂ,
ਸੋ ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਕੀ ਦੱਸਿਆ, ਕਹਿੰਦੇ ਮੈਨੂੰ ਕਿਉਂ ਲੱਗਦਾ ਕਿ ਮੈਂ ਬੈਸਟ ਹਾਂ, ਤਾਂ ਸਿੰਪਲੀ ਤੁਸੀਂ ਇਹ ਵੀ ਲਿਖ ਸਕਦੇ ਹੋ ਕਿ ਮੈਨੂੰ ਲੱਗਦਾ ਕਿ ਮੇਰੇ ਕੋਲ ਇਹ ਚੀਜ਼ ਦਾ ਐਕਸਪੀਰੀਅੰਸ ਆ ਤੇ ਮੈਂ ਇੱਕ ਸੁਟੇਬਲ ਕੈਂਡੀਡੇਟ ਹਾਂ ਫॉर ਦਿਸ ਪਾਰਟਿਕੂਲਰ ਜੌਬ। ਠੀਕ ਹੈ ਜੀ। ਉਸ ਤੋਂ ਬਾਅਦ ਕਹਿੰਦੇ ਕੀ ਹੈ, ਜਿੰਨਾ ਕਿ ਕਹਿੰਦੇ ਮੈਂ ਤੁਹਾਡੇ ਸਿਲੈਕਸ਼ਨ ਪ੍ਰੋਸੈਸ ਨੂੰ ਸਮਝਿਆ ਹੈ, ਮੈਂ ਇਹ ਚੀਜ਼ ਦੇਖੀ ਹੈ, ਕਹਿੰਦੇ ਵੀ ਹਾਂ ਇੰਪੋਰਟੈਂਸ ਹੈ, ਕੰਸੀਡਰੇਸ਼ਨ ਰਿਕੁਆਇਰਡ ਟੂ ਮੇਕ, ਇੱਕ ਟਾਈਮ ਲੱਗਦਾ, ਇੱਕ ਸਮਾਂ ਲੱਗਦਾ ਇੱਕ ਡਿਸੀਜਨ ਤੇ ਆਉਣ ਤੇ, ਬਟ ਕਹਿੰਦੇ ਕੀ ਆ ਹਾਊਐਵਰ ਆਪਾਂ ਬਟ ਵਰਡ ਨਹੀਂ ਲਿਖਣਾ, ਇਨਫੋਰਮਲ ਵਰਡ ਨਹੀਂ ਯੂਜ਼ ਕਰਨਾ ਹਾਊਐਵਰ ਪਰ ਕਹਿੰਦੇ ਮੈਂ ਵੇਟ ਕਿਉਂ ਕਰ ਰਿਹਾ, ਕਿਉਂਕਿ ਇਹ ਮੇਰੇ ਕੈਰੀਅਰ ਪਲਾਨਸ ਨੂੰ ਕਾਫੀ ਜ਼ਿਆਦਾ ਇੰਪੈਕਟ ਕਰੇਗਾ। ਸੋ ਕਹਿੰਦੇ ਮੈਨੂੰ ਰਿਜ਼ਲਟ ਠੀਕ ਹੈ ਤਾਂ ਹੀ ਪਤਾ ਲੱਗੇਗਾ, ਤਾਂ ਹੀ ਮੈਂ ਅਗਲੇ ਫਿਊਚਰ ਪਲਾਨ ਬਣਾ ਸਕਦਾ ਜਾਂ ਬਣਾ ਸਕਦੀ ਹਾਂ ਜੇ ਤੁਸੀਂ ਮੈਨੂੰ ਕਲੀਅਰ ਕਰ ਦੋਗੇ। So last ਤੇ ਕਹਿੰਦੇ ਮੈਂ I appreciate your time and consideration and look forward to any updates you can provide regarding the status of my application. मैम ਹਾਂਜੀ ਦੱਸੋ ਹਰਪ੍ਰੀਤ। ਮੈਮ ਜਿੱਦਾਂ ਆਪਾਂ ਇੱਕ ਲਾਈਨ ਲਿਖ ਰਹੇ ਹੈਗੇ ਆ, ਲਾਈਨ ਆਪਾਂ ਹਜੇ ਸਟਾਪ ਨਹੀਂ ਕੀਤੀ ਹੈਗੀ, ਆਪਾਂ ਅੱਗੇ ਕੰਟੀਨਿਊ ਕੋਈ ਗੱਲ ਕਰਨੀ ਚਾਹੁੰਦੇ ਹੈਗੇ ਆ, ਤਾਂ ਫਿਰ ਮੈਮ ਸਿੱਧਾ ਹੀ ਹਾਊਐਵਰ ਮਤਲਬ ਇਹ 'ਚ ਛੋਟਾ ਪਾ ਕੇ ਤਾਂ ਉਹਦੇ ਨਾਲ ਲਾਈਨ ਕੰਪਲੀਟ ਕਰ ਸਕਦੇ ਆ। ਫਿਰ 2 ਕੌਮੇ ਲੱਗ ਜਾਣਗੇ ਜੀ, ਜਿਵੇਂ ਮੈਂ ਡਿਸੀਜਨ ਤੋਂ ਬਾਅਦ ਲਾਈਨ ਕੰਪਲੀਟ ਨਾ ਕਰਨੀ ਹੋਵੇ ਤਾਂ ਮੈਂ ਇੱਥੇ ਵੀ ਕੌਮਾ ਲਗਾਉਂਗੀ, ਹਾਊਐਵਰ ਦਾ ਐਚ ਛੋਟਾ ਹੋ ਜਾਊਗਾ, ਉਸ ਤੋਂ ਬਾਅਦ ਵੀ ਕੌਮਾ ਆ ਜਾਏਗਾ। ਠੀਕ ਹੈ ਮੈਮ। ਠੀਕ ਹੈ ਮੈਮ ਜੀ। ਇੱਕ ਵਾਰੀ ਇਹਨਾਂ ਵੋਕੈਬਲਰੀ ਵਰਡਸ ਦੱਸਿਓ ਜੀ। ਐਸਟੀਮਡ ਦਾ ਮਤਲਬ ਕੀ ਦੱਸਿਆ ਸੀ ਮੈਮ? ਐਸਟੀਮਡ ਹੁੰਦੀ ਹੈ ਵੈਲ ਰਿਪਿਊਟਡ, ਜਿਹਦੀ ਗੁੱਡਵਿਲ ਮਾਰਕੀਟ 'ਚ ਬਹੁਤ ਚੰਗੀ ਹੋਵੇ, ਜੇ ਤੇ ਆਪਾਂ ਭਰੋਸਾ ਕਰ ਸਕੀਏ। ਵੀ ਇੱਕ ਹੁੰਦਾ ਨਹੀਂ ਵੀ ਇੱਕ ਕੰਪਨੀ ਆ ਜਿਹੜੀ ਬਹੁਤ ਜ਼ਿਆਦਾ ਬਹੁਤ ਰੈਪੂਟੇਸ਼ਨ ਬਣੀ ਹੋਈ ਆ, ਠੀਕ ਹੈ, ਸੋ ਉਹਨੂੰ ਕਹਿੰਦੇ ਆ ਐਸਟੀਮਡ ਕੰਪਨੀ। ਇਸੇ ਤਰ੍ਹਾਂ ਪ੍ਰੈਸਟੀਜੀਅਸ ਵਰਡ ਵੀ ਉਹਦੇ ਲਈ ਹੀ ਯੂਜ਼ ਹੁੰਦਾ, ਪ੍ਰੈਸਟੀਜੀਅਸ ਕਾਲਜ, ਯੂਨੀਵਰਸਿਟੀ, ਠੀਕ ਹੈ। ਹਾਂਜੀ ਮੈਮ। ਦੈਨ ਆਊਟਕਮ ਵਰਡ ਯੂਜ਼ ਕਰਦੇ ਆ ਆਪਾਂ ਰਿਜ਼ਲਟ ਦੇ ਲਈ। ਮੀਨਿੰਗ ਮੈਂ ਤਾਂ ਲਿਖਵਾ ਰਹੀ ਹਾਂ ਕਿਉਂਕਿ ਰੀਡਿੰਗ ਦੇ ਵਿੱਚ ਸੇਮ ਵਰਡ ਪੈਰਾਫਰੇਜ਼ ਹੋ ਕੇ ਮਿਲ ਜਾਂਦੇ ਆ ਤੁਹਾਨੂੰ, ਠੀਕ ਹੈ ਜੀ। ਹਾਂਜੀ ਐਪਰੀਸ਼ੀਏਟ ਕਰਨਾ ਕਿ ਤੁਸੀਂ ਬਹੁਤ ਜ਼ਿਆਦਾ, ਜੇ ਤੁਹਾਡੀ ਕੋਈ ਹੈਲਪ ਕਰੂਗਾ ਤਾਂ ਉਹਦੇ ਲਈ ਤੁਸੀਂ ਬਹੁਤ ਜ਼ਿਆਦਾ ਥੈਂਕਫੁਲ ਹੋਵੋਗੇ। ਐਪਰੀਸ਼ੀਏਟ ਵਰਡ ਕਾਫੀ ਅੱਛਾ ਵਰਡ ਹੈ, ਸੋ ਆਪਾਂ ਇਹ ਯੂਜ਼ ਕਰ ਦਿੰਦੇ ਆ। ਨੈਕਸਟ ਵਰਡ ਯੂਜ਼ ਕੀਤਾ ਗਿਆ ਸੀਗਾ ਐਂਥੂਸੀਆਜ਼ਮ। ਨੈਕਸਟ ਵਰਡ ਆਪਾਂ ਯੂਜ਼ ਕੀਤਾ ਹੈ ਜੀ ਐਂਥੂਸੀਆਜ਼ਮ। ਆਪਾਂ ਯੂਜ਼ ਕਰਦੇ ਹਾਂ એનર્ਜੈਟਿਕ, ਵੀ ਮੈਂ ਇਸ ਪੋਜੀਸ਼ਨ ਦੇ ਲਈ ਬਹੁਤ ਜ਼ਿਆਦਾ એનર્ਜੀ ਰੱਖਦਾ, એનર્ਜੈਟਿਕ ਆ, ਵੀ ਕਰਨਾ ਹੀ ਚਾਹੁੰਦਾ ਇਸ ਕੰਮ ਨੂੰ। ਇਨਫੋਰਸਮੈਂਟ। ਮੈਮ ਐਂਡੇਵਰਸ ਦਾ ਮਤਲਬ ਕੀ ਹੁੰਦਾ ਜੀ? ਹਾਂਜੀ ਹਰਪ੍ਰੀਤ ਦੱਸੋ ਕੀ ਕਹਿ ਰਹੇ ਸੀਗੇ? ਮੈਮ ਐਂਡੇਵਰਸ। ਇੰਡੇਵਰਸ, ਫਿਊਚਰ ਇੰਡੇਵਰਸ, ਸੋ ਫਿਊਚਰ ਪ੍ਰੋਸਪੈਕਟਸ ਦੇ ਲਈ ਯੂਜ਼ ਕਰ ਜਾਂਦੇ ਆ ਆਪਾਂ ਇਹ ਵਰਡ। ਸਪੀਕਿੰਗ 'ਚ ਵੀ ਤੁਸੀਂ ਇਹ ਯੂਜ਼ ਕਰ ਸਕਦੇ ਹੋ। ਪ੍ਰੋਪਰ ਅਗਰ ਆਪਾਂ ਦੇਖੀਏ ਦੁਬਾਰਾ ਜੀ, ਕਹਿੰਦੇ ਇੱਥੇ the interview experience only serve to reinforce my enthusiasm, ਮੇਰੇ એનર્ਜੀ ਲੈਵਲ ਨੂੰ ਕਹਿੰਦੇ ਕੀ ਆ ਟੋਟਲੀ, ਕਹਿੰਦੇ ਵੀ ਮੈਂ ਇਹ ਐਕਸਪੀਰੀਅੰਸ ਕੀਤਾ ਵੀ ਮੈਂ ਇਸ ਪੋਜੀਸ਼ਨ ਦੇ ਲਈ ਇੱਕ ਬਹੁਤ એનર્ਜੈਟਿਕ ਕੈਂਡੀਡੇਟ ਆ। ਰੀਇਨਫੋਰਸ ਮਾਈ enthusiasm, ਮੇਰੀ એનર્ਜੀ ਨੂੰ ਹੋਰ ਜ਼ਿਆਦਾ ਕੀਤਾ, ਰੀ ਦਾ ਮਤਲਬ ਹੁੰਦਾ ਦੁਬਾਰਾ। ਪਲੇਸ ਤੇ ਹਾਂਜੀ ਹੋਰ ਵਰਡ ਜਗ੍ਹਾ ਤੇ ਰੀਇਨਫੋਰਸ ਦੀ ਵਜ੍ਹਾ ਤੇ ਇਹਦੇ ਲਈ ਫਿਰ ਤੁਹਾਨੂੰ ਲਾਈਨ ਚੇਂਜ ਕਰਨੀ ਪਊਗੀ। ਤੁਸੀਂ ਇੱਥੇ ਇਹ ਕਹਿ ਸਕਦੇ ਹੋ I believe that I am the suitable candidate for this position ਜਾਂ expertise in this specific position, ਵੀ ਮੈਂ ਜੌਬ ਦੇ ਲਈ ਇੱਕ ਸਪੈਸੀਫਿਕ ਹਾਂ।
ठीक है। मैम प्लीज एक बार थ्रू और थॉरो ਦਾ ਵੀ ਦੱਸਿਓ ਜੀ। थ्रू ਦਾ मतलब ਹੁੰਦਾ दोबारा, किसी ने दोबारा, ठीक है। This work done by some section of people या society of people, किसी ने दोबारा काम किया गया होवे, ठीक है। थ्रो ਦਾ मतलब ਜਿਵੇਂ ਕੱਲ ਸੀਗਾ ਕਿ ਲੋਕ ਕੀ ਕਰਦੇ ਆ, ਨੰਬਰ ਆਫ ਪੀਪਲ ਥ्रो ਵੇਸਟ ਜਾਂ ਫੂਡ ਵੇਸਟੇਜ ਤੇ ਸੀਗਾ ਹਨਾ। ਥ्रो ਫੂਡ ਦਾ ਮਤਲਬ ਸੁੱਟ ਦੇਣਾ, ਕੋਈ ਚੀਜ਼ ਟਰੈਸ਼ ਕਰ ਦੇਣੀ, ਡਸਟਬਿਨ ਚ ਪਾ ਦੇਣੀ, ਠੀਕ ਹੈ, ਡੰਪ ਕਰ ਦੇਣੀ। ਥॉरो ਦਾ ਮਤਲਬ ਹੁੰਦਾ ਬਹੁਤ ਜ਼ਿਆਦਾ ਡੀਪ ਨਾਲ, ਗਹਿਰਾਈ ਨਾਲ। ਉਸ ਤੋਂ ਬਿਨਾਂ ਜੀ ਆਪਾਂ ਹੋਰ ਕੋਈ ਵਰਡ ਯੂਜ਼ ਨਹੀਂ ਕੀਤਾ। ਠੀਕ ਹੈ ਜੀ, ਕੋਈ ਡਾਊਟ ਹੋਵੇ ਤਾਂ ਦੱਸੋ। ਹੁਣ ਇਹਨਾਂ ਦੇ ਵਿੱਚ ਕੁਝ ਵੀ ਨਹੀਂ ਸਮਝ ਆਇਆ, ਤੁਸੀਂ ਸਿੰਪਲ ਵੇ ਨਾਲ ਵੀ ਲਿਖ ਸਕਦੇ ਹੋ। ਮੈਂ ਤੁਹਾਡਾ ਫਸਟ ਤਾਂ ਟਰਾਈ ਤਾਂ ਇਹੀ ਰਹੇਗੀ ਕਿ ਤੁਸੀਂ ਇੱਕ ਸਿੰਪਲ ਵੇ ਨਾਲ ਲਿਖੋ ਤੇ ਸਾਰੇ ਕੁਐਸਚਨਸ ਨੂੰ ਪੂਰਾ ਕਰ ਦੋ, ਠੀਕ ਹੈ। ਦੂਸਰਾ ਦੇਖਿਆ ਕਰੋ, ਇੱਕ ਵਾਰੀ ਸਿੰਪਲ ਲਿਖ ਕੇ ਦੇਖਿਆ ਕਰੋ ਕਿ ਹੁਣ ਮੈਂ ਇਹਦੀ ਜਗ੍ਹਾ ਤੇ ਕਿਹੜਾ ਵਰਡ ਯੂਜ਼ ਕਰਾਂ ਕਿ ਜਿਹੜੀ ਮੇਰੀ ਰਾਈਟਿੰਗ ਆ ਉਹ ਹੋਰ ਜ਼ਿਆਦਾ ਵਧੀਆ ਹੋ ਸਕਦੀ ਆ। ਸੋ ਰਾਈਟਿੰਗ ਦੇ ਵਿੱਚ ਫਿਰ ਤੁਸੀਂ ਵਕੈਬ ਪਾਇਆ ਕਰੋ। ਪਹਿਲਾਂ ਆਪਣਾ ਆਈਡੀਆ ਦੇਖੋ, ਆਈਡੀਆ ਜਨਰੇਸ਼ਨ ਕਰੋ, ਦੈਨ ਫਿਰ ਤੁਸੀਂ ਦੇਖਿਆ ਕਰੋ ਕਿ ਇਹਦੇ ਵਿੱਚ ਆਪਾਂ ਕਿਹੜਾ ਵਰਡ ਹੈ ਜਿਹੜਾ ਯੂਜ਼ ਕਰ ਸਕਦੇ। ਜਿਵੇਂ ਹੁਣ ਅੱਜ ਵਾਲਾ ਹੀ ਵਰਡ ਹੈ esteemed company, ਜੇ ਤੁਹਾਨੂੰ ਕੋਈ ਕਾਲਜ ਜਾਂ ਯੂਨੀਵਰਸਿਟੀ ਦੀ ਗੱਲ ਹੋਊਗੀ ਤੁਸੀਂ esteemed ਕਾਲਜ ਕਹਿ ਦੋਗੇ, prestigious ਕਾਲਜ ਕਹਿ ਦੋਗੇ। ਸੋ ਇਹਨਾਂ ਨੂੰ ਮਾਈਂਡ 'ਚ ਰੱਖਿਆ ਕਰੋ। ਐਂਡ ਜਿੱਥੇ ਤੁਸੀਂ ਇਹ ਲੈਟਰ ਲਿਖਦੇ ਹੋ ਨਾ, ਮੈਂ ਤੁਹਾਨੂੰ ਕੱਲ ਕੀ ਕਿਹਾ ਸੀ, ਇੰਪਰੂਵਮੈਂਟ ਕਰਨ ਦੇ ਲਈ ਪਹਿਲੀ ਵਾਰੀ ਤੁਸੀਂ ਦੇਖ ਕੇ ਲਿਖਿਆ ਕਰੋ, ਨੋਟਸ ਜ਼ਰੂਰ ਬਣਾਇਆ ਕਰੋ, ਠੀਕ ਹੈ। ਟਾਈਮ ਕੱਢਿਆ ਕਰੋ। ਜੇ ਆਪਾਂ ਕਰਨ ਹੀ ਲੱਗ ਗਏ ਜਿਹੜਾ ਕੰਮ ਤਾਂ ਉਹਨੂੰ ਚੰਗੀ ਤਰ੍ਹਾਂ, ਜੇ ਆਪਾਂ ਕਹੀਏ ਵੀ ਆਪਣੇ ਕੋਲ ਟਾਈਮ ਨਹੀਂ ਹੈ, ਟਾਈਮ ਤਾਂ ਕਿਸੇ ਕੋਲ ਵੀ ਨਹੀਂ ਹੁੰਦਾ, ਟਾਈਮ ਕੱਢਣਾ ਪਊਗਾ, ਫੇਰ ਹੀ ਆਪਾਂ ਕੋਈ ਚੀਜ਼ ਨੂੰ ਪਾ ਸਕਦੇ ਹਾਂ, ਠੀਕ ਹੈ। ਡੇਲੀ ਜਿਹੜਾ ਤੁਹਾਨੂੰ ਟੌਪਿਕ ਕਰਵਾਇਆ ਜਾਂਦਾ ਉਹਨੂੰ ਇੱਕ ਵਾਰੀ ਖੁਦ ਦੇਖ ਕੇ ਲਿਖੋ। ਇੱਕ ਨੋਟਬੁੱਕ ਲਗਾਓ ਟਾਸਕ 1 ਦੇ ਲਈ, ਇੱਕ ਲਗਾਓ ਟਾਸਕ 2 ਦੇ ਲਈ। ਕੀ ਹੈਲਪ ਹੋਊਗੀ, ਜਦੋਂ ਐਗਜ਼ਾਮ ਦੇਣਾ ਹੋਊਗਾ ਫਿਰ ਤੁਹਾਡੇ ਨੋਟਸ ਬਣੇ ਹੋਣਗੇ, ਜਸਟ ਤੁਸੀਂ ਇੱਕ ਵਾਰੀ ਰੀਡਿੰਗ ਲੈਣੀ ਹੋਊਗੀ, ਗੋ ਥਰੂ ਕਰਨਾ ਹੋਊਗਾ, ਹੋਰ ਕੁਝ ਵੀ ਨਹੀਂ, ਠੀਕ ਹੈ ਜੀ। ਸੋ ਹੁਣ ਆਪਾਂ ਨੈਕਸਟ ਕਰਦੇ ਹਾਂ। ਸਮਝ ਆ ਗਿਆ ਇਹ ਲੈਟਰ? ਐਂਡ ਸਾਰੇ ਜਣੇ ਹੁਣ ਇੱਕ ਵਾਰੀ ਸਕਰੀਨਸ਼ਾਟ ਜ਼ਰੂਰ ਲੈ ਲਓ ਇਸ ਦਾ। ਲਓ ਜੀ। ਹਾਂਜੀ ਸਟੂਡੈਂਟਸ, ਹੁਣ ਆਪਾਂ ਰੀਡਿੰਗ ਸਟਾਰਟ ਕਰਦੇ ਹਾਂ, ਠੀਕ ਹੈ। ਸੋ ਰੀਡਿੰਗ ਕੱਲ ਕੁਐਸਚਨ ਨੰਬਰ ਕਿੱਥੋਂ ਤੱਕ ਦਿੱਤੇ ਸੀ? 43 ਦੇ ਮਿਲੇ ਸੀਗੇ ਹੋਮਵਰਕ ਤੁਹਾਨੂੰ? ਹਾਂਜੀ ਮੈਮ, ਫਸਟ 13 ਕੁਐਸਚਨ 14 ਤੱਕ ਕਰ ਰਹੇ ਹਾਂ। 43 ਨੰਬਰ ਰੀਡਿੰਗ? ਹਾਂਜੀ 14 ਤੱਕ ਕੁਐਸਚਨ ਗਏ ਸੀ। ਠੀਕ ਹੈ ਜੀ, 14 ਤੱਕ ਕੁਐਸਚਨ ਗਏ ਸੀ। ਸੋ 43 ਨੰਬਰ ਰੀਡਿੰਗ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਸਕਰੀਨ ਦੇ ਉੱਤੇ ਹੀ। ਐਂਡ ਦੇਖੋ ਜੀ, ਟੈਸਟ ਹੈਗਾ ਆਪਣਾ, ਓਕੇ। ਸੋ ਦੇਖੋ ਇਹਦੇ ਵਿੱਚ ਫਸਟ ਟਾਈਪ ਆਫ ਕੁਐਸਚਨਸ, ਮੈਨੂੰ ਹੁਣ ਪਤਾ ਵੀ ਬਹੁਤਿਆਂ ਨੇ ਅਟੈਂਪਟ ਵੀ ਨਹੀਂ ਕੀਤੇ ਹੋਣੇ ਤੇ ਕਈਆਂ ਨੇ ਕੀਤੇ ਹੋਣੇ ਆ, ਠੀਕ ਹੈ। ਹੁਣ ਜਿਹੜਿਆਂ ਨੇ ਕੀਤੇ ਆ ਤੇ ਜਿਹੜਿਆਂ ਨੇ ਨਹੀਂ ਕੀਤੇ, ਦੋਨੋਂ ਹੀ ਸਮਝ ਲਓ। ਪ੍ਰੈਸਟੋ ਬ੍ਰੈਡ ਮਸ਼ੀਨ ਤੇ ਸੀਗੇ, ਹੈਡਿੰਗਸ ਲਗਾਉਣੇ ਸੀਗੇ,
ਹੈਡਿੰਗਸ ਵਾਲੀ ਟਾਈਪ ਕਿੱਦਾਂ ਕਰਨੀ ਹੁੰਦੀ ਆ, ਤੁਹਾਨੂੰ ਪੈਰਾਗ੍ਰਾਫ ਰੀਡ ਕਰਨਾ, ਦੈਨ ਉਹਦੇ ਵਿੱਚੋਂ ਆ ਜਿਹੜਾ ਇੱਕ ਟਾਈਟਲ ਦਿੱਤੇ ਹੋਇਆ ਚੂਜ਼ ਕਰਨਾ ਕਿ ਕਿਹੜੇ ਪੈਰਾਗ੍ਰਾਫ ਦੇ ਲਈ ਇੱਕ ਬੈਸਟ ਟਾਈਟਲ ਹੋ ਸਕਦਾ ਇਹਨਾਂ ਦੇ ਵਿੱਚ। ਸੋ ਜੇ ਹੁਣ ਆਪਾਂ ਦੇਖੀਏ ਫਸਟ ਦਾ, ਹਾਂਜੀ ਜਿਹੜਿਆਂ ਨੇ ਕੀਤਾ ਆਨਸਰ ਕੀ ਲਗਾਇਆ? 7 ਮੈਮ। 7A ਦਾ। ਹਾਂਜੀ 7 ਮੈਮ। ਹਾਂਜੀ, ਸੋ ਆਨਸਰ 7 ਕਿਉਂ ਆਉਣਾ ਸੀ? 7 ਕੀ ਆ? ਕਹਿੰਦੇ ਇਕਵਿਪਮੈਂਟ ਇਨਕਲੂਡਡ। ਫੋਨ, ਰੈਸਿਪੀ ਬੁਕਲੇਟ। ਸੋ ਦੇਖਦੇ ਹਾਂ ਜੀ ਇਹਦਾ ਕੀ ਆਨਸਰ ਆਉਣਾ ਹੈ। ਸੋ ਰੀਡ ਕਰਦੇ ਹਾਂ ਇੱਕ ਵਾਰੀ ਕੀ ਦਿੱਤਾ ਹੋਇਆ, ਕਹਿੰਦੇ ਪਲੀਜ਼ ਚੈੱਕ ਦਾ ਕੰਟੈਂਟਸ ਆਫ ਦਾ ਬਾਕਸ ਟੂ ਮੇਕ ਸ਼ੋਰ ਦੇ ਆਰ ਕੰਪਲੀਟ। ਕਹਿੰਦੇ ਕੰਟੈਂਟ ਦੇਖੋ, ਕੰਟੈਂਟ ਦਾ ਮਤਲਬ ਕੀ ਹੈ ਵੀ ਬਾਕਸ ਦੇ ਵਿੱਚ ਕੀ ਕੀ ਹੈਗਾ ਹੈ। ਠੀਕ ਹੈ, ਹੁਣ ਦੇਖਦੇ ਹਾਂ ਕਿ ਤੁਹਾਡਾ ਆਨਸਰ ਕਰੈਕਟ ਹੈ ਜਾਂ ਨਹੀਂ। ਆਪਾਂ ਰੀਡ ਕਰਦੇ ਹਾਂ ਅਗਲੀ ਲਾਈਨ ਕਿਆ, ਯੂਅਰ ਪ੍ਰੈਸਟੋ ਬ੍ਰੈਡ ਮਸ਼ੀਨ ਕਮਸ ਵਿਦ ਅ ਰਿਮੂਵੇਬਲ ਬੇਕਿੰਗ ਪੈਨ। ਸੋ ਇਹਦੇ ਵਿੱਚ ਉਹਨਾਂ ਨੇ ਅੱਗੇ ਕੀ ਕਿਹਾ ਵੀ ਤੁਹਾਡੀ ਜਿਹੜੀ ਪ੍ਰੈਸਟੋ ਮਸ਼ੀਨ ਹੈ, ਸੋ ਉਹਦੇ ਵਿੱਚ ਕਹਿੰਦੇ ਕੀ ਹੈ, ਰਿਮੂਵੇਬਲ ਬੇਕਿੰਗ ਪੈਨ ਦੀ ਗੱਲ ਕਰ ਰਹੇ ਨੇ। ਅੱਗੇ ਉਹਨਾਂ ਨੇ ਕੀ ਕਿਹਾ ਹੋਇਆ, ਕਹਿੰਦੇ ਉਹਦੇ ਵਿੱਚ ਹੋਰ ਕੀ ਹੈ, ਮੈਜਰਿੰਗ ਕੱਪ ਹੈ, ਮੈਜਰਿੰਗ ਸਪੂਨ ਹੈ, ਰੈਸਪੀ ਬੁਕਲੇਟ ਹੈ। ਯੂ ਮੇ ਆਲਸੋ ਵਿਸ਼ ਟੂ ਹੈਵ ਔਨ ਹੈਂਡ ਐਕਸਟਰਾ ਮੈਜਰਿੰਗ ਕੱਪ ਐਂਡ ਸੈਵਰਲ other measuring spoons in different sizes. Ingredients for the bread recipes are not included. ਸੋ ਜਿਹੜੀਆਂ ਬ੍ਰੈਡ ਰੈਸਪੀਜ਼ ਨੇ ਉਹਦੇ ਵਿੱਚ ਉਹ ਕਹਿੰਦੇ ਵੀ ਕੀ ਨੇ, ਇਨਗਰੀਡੀਐਂਟਸ ਨੇ ਜਿਹੜੇ ਉਹ ਕੀ ਨੇ, ਉਹ ਇਨਕਲੂਡਡ ਨਹੀਂ ਹੈਗੇ। ਠੀਕ ਹੈ ਜੀ। ਸੋ ਹੁਣ ਹੈਡਿੰਗਸ ਜੇ ਆਪਾਂ ਐਲੀਮੀਨੇਟ ਕਰਕੇ ਕਰਦੇ, ਪਹਿਲਾ ਹੈਡਿੰਗ ਤਾਂ ਆ ਨਹੀਂ ਸੀ ਸਕਦਾ। ਉਹਨਾਂ ਨੇ ਕਿਹਾ ਸੀ ਅਦਰ ਯੂਜ਼ਸ ਫॉर ਯੂਰ ਮਸ਼ੀਨ, ਅਦਰ ਯੂਜ਼ਸ ਤਾਂ ਆਪਾਂ ਨੂੰ ਇੱਥੇ ਹੁਣ ਦਿੱਤੇ ਨਹੀਂ ਹੋਏ। ਦੈਨ ਉਸ ਤੋਂ ਬਾਅਦ ਸੈਕਿੰਡ ਸੀਗਾ ਜੀ ਆਪਾਂ ਨੂੰ ਦਿੱਤਾ ਹੋਇਆ ਬੇਕਿੰਗ ਬ੍ਰੈਡ, ਬੇਕਿੰਗ ਦੀ ਵੀ ਨਹੀਂ ਗੱਲ ਕੀਤੀ ਗਈ। ਥਰਡ ਹੈਗਾ ਦਾ ਸਾਇੰਸ ਆਫ ਬ੍ਰੈਡ ਡੋ। ਠੀਕ ਹੈ, ਡੋ ਤਾਂ ਆਪਾਂ ਕਹਿੰਦੇ ਵੀ ਜਦੋਂ ਆਪਾਂ ਬ੍ਰੈਡ ਦਾ ਜਿਵੇਂ ਆਪਾਂ ਆਟਾ ਗੁੰਨ ਕੇ ਤਿਆਰ ਕਰ ਲੈਂਦੇ ਆ, ਉਹਦੀ ਵੀ ਗੱਲ ਨਹੀਂ ਕੀਤੀ ਗਈ ਕਿਤੇ ਵੀ। ਸੋ ਨੈਕਸਟ ਹੈਗਾ ਜੀ ਉਹਨਾਂ ਨੇ ਦਿੱਤਾ ਹੋਇਆ, ਨੈਕਸਟ ਹੈਡਿੰਗ ਹੈ ਕਸਟਮਰ ਅਸਿਸਟੈਂਸ। ਅਸਿਸਟੈਂਸ ਦਾ ਮਤਲਬ ਤਾਂ ਕੀ ਹੁੰਦਾ, ਹੈਲਪ ਦੀ ਗੱਲ ਹੋਈ ਹੋਵੇ। ਸੋ ਉਸ ਤੋਂ ਬਾਅਦ ਨੈਕਸਟ ਦਿੱਤਾ ਹੋਇਆ ਤੁਹਾਨੂੰ ਇੰਗਰੀਡੀਐਂਟਸ ਫॉर ਬ੍ਰੈਡ। ਕੀ ਇਹ ਆਨਸਰ ਆ ਸਕਦਾ? ਮੇ ਵੀ ਹੋ ਸਕਦਾ, ਆਪਾਂ ਨੂੰ ਡਾਊਟ ਲੱਗ ਰਿਹਾ ਇਹਦੇ ਵਿੱਚ, ਕਿਉਂਕਿ ਉਹਦੇ ਵਿੱਚ ਬਟ ਉਹਨੇ ਕੀ ਕਹਿਤਾ ਸੀ, ਆਪਾਂ ਨੂੰ ਇੱਕ ਲਾਈਨ ਕਹਿਤੀ ਸੀ ਵੀ ਜਿਹੜੇ ਨਾਟ ਕੀ ਇਨਕਲੂਡਡ। ਨਾਟ ਇਨਕਲੂਡਡ, ਹਨਾ, ਤਾਂ ਉਹਦੇ ਕਰਕੇ ਇਹ ਆਪਸ਼ਨ ਘੱਟ ਹੋਊਗੀ। ਫਿਰ ਸੀਗਾ ਕੇਅਰਿੰਗ ਫॉर ਯੂਰ ਮਸ਼ੀਨ, ਸੋ ਇਹ ਵੀ ਨਹੀਂ ਸੀ ਆਨਸਰ ਆ ਸਕਦਾ। ਫਿਰ ਨੈਕਸਟ ਆਨਸਰ ਇੱਕੋ ਹੀ ਰਹਿ ਗਿਆ ਸੀ, ਉਹ ਆਨਸਰ ਆਪਣਾ ਕੀ ਆਉਣਾ ਸੀਗਾ ਜੀ, 7th one। 7th one ਕਿਉਂ ਆਇਆ? ਇਕਵਿਪਮੈਂਟ ਇਨਕਲੂਡਡ। ਉਹਨਾਂ ਨੇ ਕਹਿਤਾ ਵੀ ਕਿਹੜੀਆਂ ਕਿਹੜੀਆਂ ਇਕਵਿਪਮੈਂਟਸ ਇਨਕਲੂਡਡ ਨੇ, ਆ ਸਪੂਨ, ਕੱਪ, ਬੇਕਿੰਗ ਪੈਨ, ਇਹ ਸਾਰੀਆਂ ਹੀ ਕੀ ਸੀ, ਇਕਵਿਪਮੈਂਟਸ। ਹਾਂਜੀ, ਹੁਣ ਸੈਕਿੰਡ ਆਨਸਰ ਦੇਖਦੇ ਹਾਂ। ਸੈਕਿੰਡ ਆਨਸਰ ਕੀ ਆਉਣਾ ਸੀ, 2 ਬੇਕਿੰਗ ਬ੍ਰੈਡ। ਪਹਿਲੀ ਲਾਈਨ 'ਚ ਉਹਨਾਂ ਨੇ ਤੁਹਾਨੂੰ ਕਹਿ ਦਿੱਤਾ ਸੀਗਾ ਚੂਜ਼ ਅ ਰੈਸਿਪੀ ਫਰੋਮ ਦ ਇਨਕਲੋਜ਼ਡ ਰੈਸਿਪੀ ਬੁਕਲੇਟ, ਈਚ ਰੈਸਿਪੀ list the ingredients in order they are to be added to the machine. Liquid ingredients should be added to the machine before dry ingredients. Place all ingredients in a removable pan. Place the pan inside the machine. So a baking ਦੀ ਗੱਲ ਹੋ ਰਹੀ ਹੈ, and close the lid. Push the menu button and type of the bread you are making. So bread ਬਣਾ ਰਹੇ ਹੋ ਤਾਂ baking ਦੀ ਹੀ ਗੱਲ ਹੋ ਰਹੀ ਆ। ਸਾਰਾ ਅੱਗੇ ਦੱਸਦਾ, white, whole wheat, raisin, if you are making roll, select dough. ਸੋ ਇਹ ਕੀ ਸੀਗਾ ਆਨਸਰ ਆਣਾ ਸੀ, ਬੇਕਿੰਗ ਬ੍ਰੈਡ। ਥਰਡ ਆਨਸਰ ਦੱਸੋ ਜੀ ਕੀ ਲਗਾਇਆ, 6th one ਹਾਂਜੀ ਕੇਅਰਿੰਗ Yes, ਫॉर ma'am. ਯੂਰ ਮਸ਼ੀਨ। ਕਿੱਥੋਂ ਪਤਾ ਲੱਗਿਆ ਵੀ ਕੇਅਰਿੰਗ ਦੀ ਗੱਲ ਹੋ ਰਹੀ ਆ? ਉਹਨਾਂ ਨੇ ਕਿਹਾ ਨਾ, ਕਹਿੰਦੇ ਇਟ ਇਜ਼ ਇੰਪੋਰਟੈਂਟ ਟੂ ਕਲੀਨ the inside of the machine after each use. ਕਲੀਨ ਕਰੋ ਕਹਿੰਦੇ, ਦੈਨ ਕੋਈ ਉਹਨੂੰ ਲਾਈਕ ਬਰਨ ਨਾ ਹੋ ਜਾਵੇ, ਹਾਜ਼ਰਸ ਨਾ ਹੋ ਜਾਵੇ। ਫਿਰ ਮਸ਼ੀਨ ਨੂੰ ਕੂਲ ਡਾਊਨ ਕਰੋ, ਉਹਨੂੰ ਸੁੱਕਾ ਕਰੋ ਸੋਪੀ ਵਾਟਰ ਦੇ ਨਾਲ। ਸਾਰੀ ਕੇਅਰ ਦੱਸੀ ਗਈ ਸੀ ਮਸ਼ੀਨ ਦੀ। ਨੈਕਸਟ 4th ਆਨਸਰ ਦੱਸੋ ਜੀ ਕੀ ਲਗਾਇਆ? 4th ਹੀ ਲਗਾਇਆ। 4th ਕਸਟਮਰ ਅਸਿਸਟੈਂਸ। ਕਸਟਮਰ ਅਸਿਸਟੈਂਸ ਦੇ ਲਈ ਉਹਨਾਂ ਨੇ ਕੀ ਦਿੱਤਾ ਹੋਇਆ ਸੀਗਾ ਜੀ, ਆ ਇੱਕ ਤਾਂ ਨੰਬਰ ਮੈਂਸ਼ਨ ਕਰ ਦਿੱਤਾ ਸੀਗਾ। ਠੀਕ ਹੈ, ਵੀ ਤੁਸੀਂ ਇਸ ਤੇ ਪੁੱਛ ਸਕਦੇ ਹੋ, ਕੋਈ ਵੀ ਉਹ ਹੈ। ਸੋ ਅੱਗੇ ਵੀ ਉਹਨਾਂ ਨੇ ਦਿੱਤਾ ਹੋਇਆ ਸੀ, ਵੈਬਸਾਈਟ ਦਿੱਤੀ ਹੋਈ ਸੀਗੀ ਵੀ ਜੋ ਜੇ ਤੁਸੀਂ ਕੋਈ ਵੀ ਰੈਸਪੀਜ਼ ਬਾਰੇ ਪੁੱਛਣਾ ਚਾਹੁੰਦੇ ਹੋ ਤਾਂ ਇੱਥੋਂ ਇਨਫੋਰਮੇਸ਼ਨ ਮਿਲਦੀ ਸੀ। ਹੁਣ ਆ ਜਾਓ ਜੀ ਨੈਕਸਟ ਕੁਐਸਚਨ ਤੇ, ਮੈਮ 5 ਕੁਐਸਚਨ। ਮੈਮ ਇਹਨਾਂ ਕੁਐਸਚਨ ਦਾ ਮੈਥਡ ਮਤਲਬ ਜਿਵੇਂ ਹੁਣ ਅਸੀਂ ਇੱਕ ਪੂਰਾ ਪੈਰਾਗ੍ਰਾਫ ਪੜਿਆ, ਉਸ ਤੋਂ ਬਾਅਦ ਫਿਰ ਸਾਰੇ ਹੀ ਆਪਸ਼ਨਸ ਪੜ੍ਹ ਕੇ ਐਲੀਮੀਨੇਟ ਕਰਕੇ ਫਿਰ ਮੈਮ ਸੈਕੰਡ ਪੜਿਆ ਫਿਰ ਦੁਬਾਰਾ
ਇਦਾਂ ਮੈਮ? ਹਾਂ ਬਿਲਕੁਲ, ਫਿਰ ਗਲਤ ਨਹੀਂ ਹੋਊਗਾ। ਠੀਕ ਹੈ। ਠੀਕ ਹੈ, ਹੁਣ ਦੇਖੋ ਜੀ ਨੈਕਸਟ ਕੁਐਸਚਨ, ਇਹਦੇ ਵਿੱਚੋਂ ਹੀ ਚੂਜ਼ ਕਰਨੇ ਸੀ 5 to 7 ਚੋਂ ਹੀ, ਹਨਾ, ਇਹੀ ਪੈਰਾਗ੍ਰਾਫ ਸੀ, no more than 3 words ਚ। ਕਹਿੰਦੇ ਹਾਊ ਲੌਂਗ ਡਜ਼ ਇਟ ਟੇਕ ਟੂ ਬੇਕ ਰੇਸਿਨ ਬ੍ਰੈਡ, ਰੇਸਿਨ ਬ੍ਰੈਡ ਨੂੰ ਬਣਾਉਣ ਦੇ ਲਈ ਕਿੰਨਾ ਟਾਈਮ ਲੱਗਦਾ ਹੈ? ਸੋ ਬੀ ਪੈਰਾਗ੍ਰਾਫ ਚ ਉਹਨੇ ਲਾਸਟ ਲਾਈਨ ਚ ਕਿਹਾ ਸੀਗਾ, ਹਾਂਜੀ ਕਹਿੰਦੇ ਯੂਅਰ ਬ੍ਰੈਡ 3 ਵਿਲ ਬੀ hours ਰੈਡੀ ਇਨ 3 hours, 3 3 ਘੰਟੇ hours ਲੱਗਦੇ ਆ। ਸੋ ਆਪਣਾ ਆਨਸਰ ਕੀ ਆਉਣਾ ਸੀ? 3 hours। ਇਸੇ ਤਰ੍ਹਾਂ ਨੈਕਸਟ ਸੀਗਾ 6, ਕਹਿੰਦੇ ਹਾਊ ਆਫਨ ਸ਼ੁੱਡ ਯੂ ਕਲੀਨ ਦਾ ਇਨਸਾਈਡ ਆਫ ਦਾ ਮਸ਼ੀਨ, ਕਿੰਨਾ ਜਲਦੀ ਕਹਿੰਦੇ ਤੁਸੀਂ ਕਲੀਨ ਕਰਦੇ ਹੋ? 6 ਦਾ ਆਨਸਰ ਕੀ ਆਉਣਾ ਸੀਗਾ ਜੀ? after each use ਆਫਟਰ ਈਚ ਯੂਜ਼। ਆਫਟਰ ਈਚ ਯੂਜ਼ ਆਉਣਾ ਸੀ ਆਨਸਰ। ਸੋ ਇਹ ਆਨਸਰ ਦਿੱਤਾ ਹੋਇਆ ਸੀ ਤੁਹਾਨੂੰ ਪੈਰਾਗ੍ਰਾਫ ਸੀ ਦੇ ਵਿੱਚ, ਕਿਉਂਕਿ ਕੇਅਰ ਦੀ ਗੱਲ ਆਪਾਂ ਨੂੰ ਇੱਥੇ ਹੋਈ ਸੀ। ਕਹਿੰਦੇ ਇਨਸਾਈਡ ਦਾ ਮਸ਼ੀਨ ਹਾਂਜੀ ਆਫਟਰ ਈਚ ਯੂਜ਼, ਹਰੇਕ ਯੂਜ਼ ਤੋਂ ਬਾਅਦ ਕਲੀਅਰ ਕੀਤੀ ਜਾਂਦੀ ਹੈ, ਜਿਹੜੀ ਮਸ਼ੀਨ ਹੈ ਕਲੀਨ ਕੀਤੀ ਜਾਂਦੀ ਹੈ। ਨੈਕਸਟ 7th ਆਨਸਰ, ਔਨ ਦਾ ਵੈਬਸਾਈਟ ਕੀ ਸੀ? ਕਹਿੰਦੇ ਅਕੋਰਡਿੰਗ ਟੂ ਥੀਸ ਇੰਸਟਰਕਸ਼ਨਸ where can you find bread recipes from around the world? ਸੋ ਤੁਸੀਂ ਕਿੱਥੇ, ਉਹਨਾਂ ਨੇ ਇੱਥੇ ਕੀ ਕਿਹਾ ਹੋਇਆ ਸੀ? ਇੰਟਰਨੈਸ਼ਨਲ ਦੀ ਗੱਲ ਕੀਤੀ ਹੋਈ ਸੀਗੀ। ਉਹਨਾਂ ਨੇ ਲਾਈਨ ਲਿਖੀ ਸੀ, it is important to clean, sorry, next ਲਿਖਿਆ ਸੀ a list of frequently asked question and answer is available on the website। ਠੀਕ ਹੈ, ਇਹ ਵੈਬਸਾਈਟ ਦਾ ਨੇਮ ਸੀਗਾ। ਆਪਾਂ ਨਾਮ ਨਹੀਂ ਸੀ ਲਿਖਣਾ, ਆਪਾਂ ਨੇ ਸਿਰਫ ਉਹ ਲਿਖਣਾ ਸੀ ਵੀ ਕਿੱਥੇ ਅਵੇਲੇਬਲ ਆ, ਔਨ ਦਾ ਵੈਬਸਾਈਟ। ਮੈਮ ਮੈਂ ਦਾ ਵੈਬਸਾਈਟ ਲਿਖਿਆ ਕੱਲਾ। ਪ੍ਰੋਪਰ ਆਊਗਾ ਜੀ, ਔਨ ਦਾ ਵੈਬਸਾਈਟ, ਵੈਬਸਾਈਟ ਦੇ ਉੱਪਰ ਜਾ ਕੇ ਤੁਸੀਂ ਦੇਖ ਸਕਦੇ ਹੋ। ਠੀਕ ਹੈ, ਕੱਲਾ ਵੈਬਸਾਈਟ ਵੀ ਨਹੀਂ ਆਏਗਾ ਮੈਮ? ਨਹੀਂ ਆਏਗਾ ਜੀ, ਵੈਬਸਾਈਟ ਨਹੀਂ ਆਏਗਾ, ਔਨ ਦਾ ਵੈਬਸਾਈਟ ਪੂਰਾ ਆਏਗਾ ਤੁਹਾਡਾ ਆਨਸਰ। ਠੀਕ ਹੈ, ਸੋ ਅਗਲੇ ਕੁਐਸਚਨ ਦੇਖਦੇ ਹਾਂ ਹੁਣ 8 to 14, original share your right। ਠੀਕ ਹੈ, ਸੋ ਇਹਦੇ ਵਿੱਚ ਕੀ ਸੀਗੇ ਕੁਐਸਚਨ ਟਾਈਪ, ਕੀ ਸੀ ਇਹਦੇ ਵਿੱਚ? ਕਹਿੰਦੇ A to M, 8 to 14 ਤੁਹਾਨੂੰ ਕੁਐਸਚਨਸ ਦਿੱਤੇ ਗਏ ਨੇ, ਆ ਨੀਚੇ ਜਿਹੜੀਆਂ ਆਪਸ਼ਨਸ ਨੇ ਉਹਦੇ ਨਾਲ ਮੈਚ ਕਰਨੇ ਸੀਗੇ ਇਹ ਆਨਸਰਸ। ਸੋ ਇਹਦੇ ਲਈ ਵੀ ਤੁਹਾਨੂੰ ਕੀ ਟ੍ਰਿਕ ਸੀ? ਇਹ ਵੈਸੇ ਮੋਸਟਲੀ ਸੀਰੀਅਲ ਆਰਡਰ 'ਚ ਹੀ ਤੁਹਾਨੂੰ ਮਿਲ ਜਾਂਦੇ ਹੁੰਦੇ ਆ ਕੁਐਸਚਨ। ਦੇਖੋ 8th ਕੁਐਸਚਨ ਦਾ ਆਨਸਰ ਆਉਣਾ ਸੀ ਜੇ। ਕਹਿੰਦੇ ਰੀਜਨਲ ਸ਼ੇਅਰ ਯੂਅਰ ਰਾਈਟ ਪ੍ਰੋਵਾਈਡਸ, ਕੀ ਪ੍ਰੋਵਾਈਡ ਕਰਦਾ? ਇਨਫੋਰਮੇਸ਼ਨ ਟੂ ਕੰਮਿਊਟਰ ਹੂ ਵਾਂਟ ਟੂ ਸ਼ੇਅਰ ਆਈਡੀਆਜ਼। ਸੈਕਿੰਡ ਪੈਰਾਗ੍ਰਾਫ ਦੇ ਵਿੱਚ ਹੀ ਤੁਹਾਨੂੰ ਆਨਸਰ ਇਹ ਕਲੀਅਰ ਸੀਗਾ, ਜਿੱਥੇ ਉਹਨਾਂ ਨੇ ਕਾਰਪੂਲ ਦੀ ਗੱਲ ਕੀਤੀ ਹੋਈ ਸੀ, ਸ਼ੇਅਰ ਯੂਅਰ ਰਾਈਟ, ਕਿਉਂਕਿ ਪਹਿਲਾ ਪੈਰਾਗ੍ਰਾਫ ਤਾਂ ਇਨਫੋਰਮੇਸ਼ਨ ਸੀਗੀ ਫॉर ਕੰਮਿਊਟਰਸ ਦੇ ਲਈ। ਸ਼ੇਅਰ ਯੂਅਰ ਰਾਈਟ ਟੂ ਵਰਕ ਵਿਦ one or more other commuters, you can choose to carpool daily or just a few ਮੈਮ days ਇਹਦਾ a week। ਕਾਰਬਨ ਤੋਂ ਮਿਲਿਆ ਆਨਸਰ? ਹਾਂਜੀ, ਰੀਜਨਲ ਸ਼ੇਅਰ ਤਾਂ ਉੱਪਰ ਦਿੱਤਾ ਹੈ ਨਾ, ये और राइट प्रोवाइड्स ऊपर इंफॉर्मेशन फॉर कम्यूटर्स, ਉੱਥੇ ਉੱਥੋਂ ਹੀ ਮੈਨੂੰ ਗੱਲ ਉੱਥੇ ਕੀਤੀ ਹੈ, ਉੱਥੋਂ ਹੀ ਗੱਲ ਕੀਤੀ ਹੈ, ਬਟ ਜਿਹੜਾ ਆਨਸਰ ਇੱਥੋਂ ਆ ਕੇ ਕਲੀਅਰ ਹੋਇਆ ਨਾ, ਜਿੱਥੇ ਉਹਨੇ ਲਿਖਿਆ ਸ਼ੇਅਰ ਯੂਅਰ ਰਾਈਡ ਟੂ ਵਰਕ ਵਿਦ one or more other commuters, you can choose to carpool daily or just a few days a week, whatever suits your schedule best। ਜੇ ਦੇ ਵਿੱਚ ਆਪਾਂ ਨੂੰ ਇਹੀ ਕਿਹਾ ਹੋਇਆ ਸੀ, if sorry 8th ਦੇ ਵਿੱਚ ਆਪਾਂ ਨੂੰ ਜੇ ਦਿੱਤਾ ਹੋਇਆ ਸੀਗਾ information to commuters who want to share ideas। ਕਿ ਮੈਂ ਇਹਦਾ ਮੈਮ ਡੀ ਲਾਇਆ ਸੀਗਾ। ਡੀ ਦੇਖੋ ਜੀ, ਡੀ ਸੀਗਾ ਰਿਡਿਊਸ ਕਾਸਟ ਰੀਜਨਲ ਸ਼ੇਅਰ ਯੂਅਰ ਰਾਈਡ ਪ੍ਰੋਗਰਾਮ ਮੈਂਬਰਸ਼ਿਪ। ਨਹੀਂ, ਉਹਨਾਂ ਨੇ ਆਪਾਂ ਨੂੰ ਕੁਐਸਚਨ ਪੁੱਟ ਕੀਤਾ ਸੀ, ਕਹਿੰਦੇ ਰੀਜਨਲ ਸ਼ੇਅਰ ਯੂਅਰ ਰਾਈਡ ਪ੍ਰੋਵਾਈਡਸ, ਕੀ ਪ੍ਰੋਵਾਈਡ ਕਰਦੀ ਹੈ? ਜਿਹੜੀ ਤੁਹਾਡੀ ਰਾਈਡ ਆ, ਸੋ ਉਹ ਤੁਹਾਨੂੰ ਪ੍ਰੋਵਾਈਡ ਕਰਦੀ ਆ। ਕਹਿੰਦੇ ਤੁਸੀਂ ਕੀ ਕਰ ਸਕਦੇ ਹੋ? ਇੱਕ ਤੋਂ ਜ਼ਿਆਦਾ ਕੰਮਿਊਟਰਸ ਦੇ ਨਾਲ ਉਹਨੂੰ ਸ਼ੇਅਰ ਕਰ ਸਕਦੇ ਹੋ, few days a week, daily, whatever suits your schedule best। ਸੋ ਇਹ ਮੈਚ ਹੋਣਾ ਸੀਗਾ ਇਨਫੋਰਮੇਸ਼ਨ ਟੂ ਕੰਮਿਊਟਰ ਹੂ ਵਾਂਟ ਟੂ ਸ਼ੇਅਰ ਆਈਡੀਆਜ਼। ਆਈਡੀਆਜ਼ ਦਾ ਮਤਲਬ ਇੱਥੇ ਰਾਈਡ ਨੂੰ ਹੀ ਕਿਹਾ ਗਿਆ, ਪਲੱਸ ਉਹਨਾਂ ਨੇ ਆਪਾਂ ਨੂੰ ਇੱਥੇ ਜੇ ਦੇ ਵਿੱਚ ਇਨਫੋਰਮੇਸ਼ਨ ਕਿਉਂ ਕਹੀ ਸੀ? ਉਹਨਾਂ ਨੇ ਕਿਹਾ ਸੀ ਵੀ ਜਿਹੜੇ ਇੰਟਰਸਟਡ ਨੇ ਉਹ ਚੂਜ਼ ਕਰ ਸਕਦੇ ਨੇ, ਇੱਕ ਟਾਈਪ ਆਫ ਇਨਫੋਰਮੇਸ਼ਨ ਹੋਊਗੀ ਸੀਗੀ। ਜੇ ਡੀ ਆਪਾਂ ਲਗਾਉਂਦੇ, ਡੀ ਦੀ ਤਾਂ ਜੇ ਤੁਸੀਂ ਇਹ ਚੋਂ ਵੀ ਲਗਾਉਂਦੇ ਹੋ ਤਾਂ ਵੀ ਨਹੀਂ ਆਪਣਾ ਆਨਸਰ ਬਣਦਾ। ਡੀ ਤਾਂ ਇਹ ਸੀਗਾ ਰਿਡਿਊਸ ਕਾਸਟ ਰੀਜਨਲ ਸ਼ੇਅਰ ਯੂਅਰ ਰਾਈਡ ਪ੍ਰੋਗਰਾਮ ਮੈਂਬਰਸ਼ਿਪ, ਤਾਂ ਇੱਥੇ ਤਾਂ ਉਹਨਾਂ ਨੇ 9th ਦੇਖੋ ਜੀ, ਹੁਣ 9th ਦਾ ਆਨਸਰ ਕੀ ਲਗਾਇਆ ਫਿਰ? F ਨੋ, ए ਇਹ ਆਨਸਰ ਆਏਗਾ ਜੀ।
by using a मैम carpool or van pool commuters can save ਕੀ save ਕਰ ਸਕਦੇ ਆ money on traveling cost so ਇਹਦੀ ਜਿਹੜੀ ਲੋਕੇਸ਼ਨ ਸੀਗੀ ਉਹ ਤੁਹਾਨੂੰ ਇੱਥੋਂ ਮਿਲਣੀ ਸੀ using your van to share your ride with 4 or more people will save you even more on commuting cost ਮੈਂ ਨਾ ਆਹੀ ਏ ਪਰ ਲਗਾਇਆ ਸੀਗਾ ਪਰ ਬਟ ਮੈਂ ਆਨਸਰਸ ਚੈੱਕ ਕੀਤੇ ਸੀ ਮੈਂ ਉਹਦੇ ਤੇ ਆਨਲਾਈਨ ਗੂਗਲ ਤੇ ਉਹਦੇ ਵਿੱਚ ਨਾ ਐਫ ਦਿਖਾ ਰਿਹਾ ਸੀ ਬਟ ਮੈਂ ਵੀ ਏ ਹੀ ਲਗਾਇਆ ਸੀਗਾ ਨਹੀਂ ਮਨੀ ਨਹੀਂ ਔਨ ਜੀ ਟਰੈਵਲ ਉਹ ਗਲਤ ਦਿੱਤੇ ਹੁੰਦੇ ਆਨਸਰ ਬਹੁਤ ਵਾਰੀ ਗੂਗਲ ਤੇ ਗਲਤ ਤਾਂ ਹੀ ਹੈ। ਆਨਸਰ ਗਲਤ ਹੁੰਦੇ ਹਾਂਜੀ ਬਹੁਤ ਵਾਰੀ ਹੁੰਦਾ ਕਿ ਤੁਹਾਨੂੰ ਗਲਤ ਆਨਸਰ ਦਿੱਤੇ ਹੁੰਦੇ ਆ ਆਨਸਰ ਇਜ਼ ਏ ਹੋਰ ਤਾਂ ਬਣ ਹੀ ਨਹੀਂ ਸਕਦਾ ਐਫ ਤਾਂ ਨੈਕਸਟ ਦਾ ਆਊਗਾ ਆਪਣੇ ਤੇ ਯਕੀਨ ਰੱਖਿਆ ਕਰੋ ਗੂਗਲ ਵਗੈਰਾ ਤੇ ਨਾ ਰੱਖਿਆ ਕਰੋ ਗੂਗਲ ਤੇ ਤਾਂ ਅੱਧੀ ਅਧੂਰੀ ਇਨਫੋਰਮੇਸ਼ਨ ਹੁੰਦੀ ਆ ਕਿਉਂਕਿ ਮੈਂ ਤਾਂ ਇਹ ਖੁਦ ਬੁੱਕਸ ਦੇ ਜਿਹੜੇ ਆਨਸਰ ਹੈ ਇਹ ਪ੍ਰੋਪਰ ਮਤਲਬ ਕਿ ਆਉਂਦੇ ਆ ਨਾਲ ਜਦੋਂ ਬਾਏ ਕਰਦੇ ਆ ਨਾ ਤਾਂ ਉਹਦੇ ਨਾਲ ਉਹ ਆਨਸਰ ਸਹੀ ਹੁੰਦੇ ਗੂਗਲ ਤੇ ਨਹੀਂ ਆਪਾਂ ਜਾ ਸਕਦੇ ਹੁਣ ਨੈਕਸਟ ਦੇਖੋ ਕੁਐਸਚਨ ਦੇਖੋ ਨੈਕਸਟ 10 ਆਨਸਰ ਸੀਗਾ ਕਹਿੰਦੇ ਕਮਿਊਟਰਸ ਹੂ ਟਰੈਵਲ ਬਾਈ ਵੈਨ ਰਿਸੀਵ ਜੋ ਟਰੈਵਲ ਕਰਦੇ ਨੇ ਉਹ ਕੀ ਰਿਸੀਵ ਕਰਨਗੇ ਉਹ ਰਿਸੀਵ ਕਰਨਗੇ ਪਰਮਿਸ਼ਨ ਟੂ ਯੂਜ਼ ਸਰਟਨ ਹਾਈਵੇ ਲੇਨਸ ਸੋ ਉਹ ਕਹਿੰਦੇ ਕੀ ਆ ਸਰਟਨ ਹਾਈਵੇ ਲੇਨਸ ਨੂੰ ਯੂਜ਼ ਕਰ ਸਕਦੇ ਨੇ ਸੋ ਇਹਦਾ ਆਨਸਰ ਆਉਣਾ ਸੀ ਐਫ ਇਹ ਦਿੱਤਾ ਹੋਇਆ ਸੀ ਤੁਹਾਨੂੰ ਜਿੱਥੇ ਸਟੇਟ ਲਾਅ ਦੀ ਗੱਲ ਕੀਤੀ ਸੀਗੀ ਸੇਮ ਇੱਥੇ ਅਕੋਰਡਿੰਗ ਟੂ ਸਟੇਟ ਲਾਅ ਹਨਾ ਕੁਐਸਚਨ ਸਮਝੋ ਕਹਿੰਦੇ ਸਟੇਟ ਲਾਅ ਵੈਨ ਪੂਲਸ ਆਰ ਪਰਮਿਟਡ ਦਾ ਮਤਲਬ ਪਰਮਿਸ਼ਨ ਦੇ ਦੇਣੀ to travel in special high occupancy vehicle lanes allocated on highways in urban areas throughout the region question ਵੀ ਇਹੀ ਸੀ ਕਹਿੰਦੇ commuter can get commuters who travel by van receive ਕੀ receive ਕਰਨਗੇ permission to use certain highway lanes ਦੇ ਲਈ ਉਹਨਾਂ ਨੇ ਕਿਹਾ ਤਾਂ high occupancy vehicle lanes next ਦੇਖੋ 11 ਕਹਿੰਦੇ commuters can get free maps by so answer ਕੀ ਆਉਣਾ ਸੀ m ਹਾਂਜੀ ਹਨਾ ਇਹ ਤੁਹਾਨੂੰ ਦਿੱਤਾ ਸੀ log on ਅਗਲੇ ਵਾਲੀ ਚ log on to our website at www type in your location destination and work schedule ਠੀਕ ਹੈ our system ਉਹਨਾਂ ਨੇ ਦੱਸਿਆ ਸੀ ਕੀ ਜਨਰੇਟ ਕਰਦਾ list of other commuters who route and schedule match yours so the website also has maps of the region to help you plan the most efficient route for your commute ਸੋ ਇੱਥੋਂ ਆਪਾਂ ਨੂੰ ਪਤਾ ਲੱਗ ਗਿਆ ਕਿ ਉਹ ਕੀ ਪ੍ਰੋਵਾਈਡ ਕਰਦੇ ਆ ਮੈਪਸ ਦੀ ਗੱਲ ਕਰ ਰਹੇ ਆ ਹੁਣ ਨੈਕਸਟ ਆਨਸਰ ਆਉਣਾ ਸੀ 12th ਆਨਸਰ H ਕੀ ਸੀ 12th ਕੁਐਸਚਨ ਕੀ ਸੀ commuters should 12th register ਸੀ with the commuter program. should register with the program and answer H ਕੀ ਬਣਿਆ ਜੀ ਆਪਣਾ after forming a carpool or vanpool group ਸੋ ਇਹਦੀ ਲੋਕੇਸ਼ਨ ਦੇਖੋ ਜੀ ਤੁਹਾਨੂੰ ਦਿੱਤੀ ਹੋਈ ਸੀ when they have arranged ਹਾਂਜੀ ਉਹਨਾਂ ਨੇ ਲਿਖਿਆ ਹੋਇਆ ਸੀ ਕਹਿੰਦੇ when they have arranged ਆਹ ਵਾਲੇ ਪੈਰਾਗ੍ਰਾਫ ਚ ਕੰਟੈਕਟ ਵਾਲੇ ਚ ਲਾਈਨ ਵਾਈਜ਼ ਹੀ ਮਿਲਦੇ ਆ ਇਹ ਆਨਸਰ ਦੇਖੋ ਲਾਈਨ ਵਾਈਜ਼ ਹੀ ਸਟਾਰਟ ਹੋਇਆ ਹੁਣ ਕਹਿੰਦੇ when you have arranged a carpool or vanpool group return to our website and register your group with us so ਇਹਨਾਂ ਨੇ ਵੀ ਇਹੀ ਸੀ register with the program 13 question ਦੇਖੋ 13 ਦਾ ਆਨਸਰ ਆਏਗਾ K ਕਿਉਂ ਆਇਆ ਜੀ 13 question ਸੀ after signing up for the program participants can receive by email answer ਦੇਖੋ ਜੀ ਇਹਦਾ ਸੀਗਾ K ਸੀਗਾ daily information on road conditions ਹੁਣ ਇਹਦੀ daily information ਦੀ ਗੱਲ ਉਹਨੇ ਕਿੱਥੇ ਕੀਤੀ ਸੀਗੀ ਇਹੀ same ਜਿਹੜਾ ਤੁਹਾਨੂੰ ਦਿੱਤਾ ਹੋਇਆ registered participants last paragraph Can register participants in regional share your ride can sign up to receive daily traffic. So information ही होगी and weather reports by email. As a participant, you are also eligible for the urgent ride service. Again, information ਹੋਰ ਦਿੱਤੀ ਹੋਈ ਸੀ. So and last line ਚ ਉਹਨਾਂ ਨੇ ਹੁਣ last answer ਕੀ ਲਾਇਆ ਜੀ ਦੱਸੋ? In case of emergency. C ਹੈ ਜੀ ਇਹਦੀ ਲਾਸਟ ਲਾਈਨਾਂ ਚ ਕਲੀਅਰ ਸੀਗਾ ਕਹਿੰਦੇ in case of emergency program participants can get ਕੀ get ਕਰਨਗੇ a free ride home ਆਪਾਂ ਹੁਣੇ ਰੀਡ ਕੀਤਾ ਨਾ ਕਹਿੰਦੇ eligible for urgent ride service which provides you free transportation to your house in case or your carpool or vanpool driver has an emergency ਦੇ ਟਾਈਮ ਤੇ free ride ਮਿਲੇਗੀ ਤੁਹਾਨੂੰ ਸੋ ਆਨਸਰ ਇੱਥੋਂ ਕੀ ਹੋ ਗਿਆ ਜੀ ਕਲੀਅਰ 9th ਦਾ ਆਨਸਰ ਹੈਗਾ ਜੀ ਤੁਹਾਡਾ A ਬਿਲਕੁਲ ਇਹੀ ਆ ਜੀ ਹਾਂਜੀ ਠੀਕ ਹੈ
ਸੋ ਹੁਣ ਆਪਾਂ ਅੱਗੇ ਆਨਸਰਸ ਚੈੱਕ ਕਰਦੇ ਹਾਂ, ਕੁਐਸਚਨਸ ਕਰਦੇ ਹਾਂ। ਹੁਣ ਅੱਗੇ ਕਲਾਸ ਦੇ ਵਿੱਚ ਇਹ ਤਾਂ ਤੁਸੀਂ ਅਟੈਂਪਟ ਕੀਤੇ ਸੀਗੇ, ਸਿੰਪਲ ਕੁਐਸਚਨ ਸੀ, ਕੁਝ ਵੀ ਨਹੀਂ, ਜਸਟ ਮੈਚਿੰਗ ਕਰਨੀ ਸੀ, ਇਨਫੋਰਮੇਸ਼ਨ ਨੂੰ ਕਲੀਅਰ ਕਰਨਾ ਸੀ। ਹੁਣ ਨੈਕਸਟ ਮੈਂ 15 to 20 ਕੁਐਸਚਨਸ ਕਰਾਉਂਗੀ। ਕੀ ਦਿੱਤਾ ਹੋਇਆ ਹੈ? ਕਹਿੰਦੇ ਜੌਬ ਇੰਟਰਵਿਊ ਸਕਸੈਸ ਦੀ ਗੱਲ ਹੋਈ ਹੈ, no more than 3 words ਤੁਸੀਂ ਆਨਸਰ ਚੂਜ਼ ਕਰਨਾ ਹੈ। ਫਰਸਟ ਕੁਐਸਚਨ ਦਿੱਤਾ ਹੋਇਆ ਹੈ wearing dash clothes। ਸੋ ਇੱਕੋ ਹੀ ਕੁਐਸਚਨ ਰੀਡ ਕਰਨਾ ਹੈ, ਲਾਈਨ ਵਾਈਜ਼ ਹੀ ਅਗੇਨ ਇਹ ਵਾਲੇ ਮਿਲਦੇ ਹੁੰਦੇ ਆ। ਕਿਹੜੇ ਕਲੋਥਸ ਵੇਅਰ ਕਰਨ ਦੀ ਗੱਲ ਕਰ ਰਹੇ ਨੇ ਆਪਾਂ ਨੇ ਹੁਣ ਇਹਦੇ ਵਿੱਚ ਚੈੱਕ ਕਰਨਾ। ਦੇਖੋ ਜੌਬ ਇੰਟਰਵਿਊ ਸਕਸੈਸ ਦੀ ਇਨਫੋਰਮੇਸ਼ਨ ਹੈ, ਆਪਾਂ ਰੀਡ ਕਰ ਲੈਂਦੇ ਹਾਂ ਸਟਾਰਟਿੰਗ ਤੋਂ ਆਹ ਵਾਲਾ ਪੈਰਾਗ੍ਰਾਫ। ਕਹਿੰਦੇ when you apply for the job, impression you create during the interview is just as important. Skills background bring to the table the following suggestion। ਅੱਗੇ ਦੇਖਦੇ ਹਾਂ ਜੀ suggestion ਚ। before you leave home, ਕਹਿੰਦੇ dress appropriately, ਮਤਲਬ ਕਿ ਜੇ clothing ਦੀ ਗੱਲ ਹੋ ਰਹੀ ਹੈ ਇੱਥੇ, this means the attire you choose should be the same as what you would wear for work once you are hired। So conservative colors and styles always convey a more trustworthy image। So ਕੀ ਪਾਉਣਾ ਹੈ? ਕਲਰਸ ਤੇ ਸਟਾਈਲਸ ਤਾਂ ਆਪਾਂ ਲਿਖਣਾ ਨਹੀਂ ਹੈ ਕਿਉਂਕਿ ਕਲੋਥਸ ਤਾਂ ਆਪਾਂ ਨੂੰ ਲਿਖੇ ਹੋਇਆ। ਕੀ ਪਾਉਣ ਦੇ ਲਈ ਗੱਲ ਕੀਤੀ ਹੋਈ ਹੈ ਉਹਨਾਂ ਨੇ? ਕੰਜ਼ਰਵੇਟਿਵ। ਸੋ ਆਪਣਾ ਆਨਸਰ ਕੀ ਆ ਜਾਊਗਾ ਜੀ? ਕੰਜ਼ਰਵੇਟਿਵ। ਮੈਮ ਇੱਥੇ ਨਾ ਐਪਰੋਪ੍ਰੀਏਟਲੀ ਨਾਲ ਕਨਫਿਊਜ਼ਨ ਹੋ ਰਹੀ ਸੀ। ਹਾਂ ਮੈਂ ਵੀ ਅਪਰੋਪ੍ਰੀਏਟਲੀ ਲਿਖਿਆ ਸੀ। ਨਹੀਂ, ਵੇਅਰਿੰਗ ਐਪਰੋਪ੍ਰੀਏਟਲੀ ਕੁਝ ਬਣੇਗਾ ਨਹੀਂ ਨਾ। ਵੇਅਰਿੰਗ ਡਰੈਸ ਐਪਰੋਪ੍ਰੀਏਟਲੀ ਹੁੰਦਾ ਫਿਰ ਵੀ ਆਪਾਂ ਲਗਾ ਸਕਦੇ। ਕਲੋਥਸ ਤਾਂ ਹੁਣ ਆਪਾਂ ਨੂੰ ਅੱਗੇ ਦੇਤੇ। ਮੈਂ ਤੁਹਾਡਾ ਕੁਐਸਚਨ ਕਲੀਅਰ ਕਰਦੇ ਹਾਂ। ਤੁਹਾਨੂੰ ਲੱਗਿਆ ਕਿ ਸ਼ਾਇਦ ਉਹਨਾਂ ਨੇ ਡਰੈਸ ਕਹਿਤਾ ਐਪਰੋਪ੍ਰੀਏਟਲੀ, ਵੀ ਅਸੀਂ ਆਨਸਰ ਐਪਰੋਪ੍ਰੀਏਟਲੀ ਲਿਖ ਲਈਏ, ਬਟ ਤੁਸੀਂ ਸੈਂਸ ਬਣਾ ਕੇ ਦੇਖੋ। ਵੇਅਰਿੰਗ ਐਪਰੋਪ੍ਰੀਏਟਲੀ ਤਾਂ ਕੁਝ ਵੀ ਨਹੀਂ ਬਣਿਆ। ਜੇ ਆਪਾਂ ਨੇ ਇੱਥੇ ਆਨਸਰ ਲਗਾਉਣਾ ਤਾਂ ਆਪਾਂ ਨੂੰ ਲਗਾਉਣਾ ਪਊਗਾ ਵੇਅਰਿੰਗ ਡਰੈਸ ਐਪਰੋਪ੍ਰੀਏਟਲੀ। ਦੈਨ ਅੱਗੇ ਫਿਰ ਮੈਨੂੰ ਕਲੋਥਸ ਦਿੱਤਾ ਪਿਆ। ਕਲੋਥਸ ਤਾਂ ਡਰੈਸ ਦੇ ਨਾਲ ਕੈਂਸਲ ਹੀ ਹੋ ਗਿਆ ਨਾ, ਡਰੈਸ ਵੀ ਕਲੋਥ ਹੀ ਹੋ ਗਿਆ, ਕਲੋਥ ਵੀ ਡਰੈਸ ਹੋ ਗਿਆ। ਫਿਰ ਉਹ ਸੈਂਸ ਨਹੀਂ ਬਣ ਰਹੀ। ਜੇ ਮੈਂ ਇੱਥੇ ਲਗਾਇਆ ਸੀਗਾ। ਹਾਂ ਫਿਰ ਉਹ ਸੈਂਸ ਨਹੀਂ ਬਣ ਰਹੀ। ਇਸ ਕਰਕੇ ਮੇਰਾ ਸਿਰਫ ਆਨਸਰ ਕੀ ਆ ਜਾਊਗਾ ਜੀ? ਕੰਜ਼ਰਵੇਟਿਵ। ਇਹ ਚੀਜ਼ ਜਿੱਦਾਂ ਇਹਦੇ ਨਾਲ ਇਹਨਾਂ ਨੇ ਇਹਦੇ ਨਾਲ ਦੋ ਚੀਜ਼ਾਂ ਦੀ ਗੱਲ ਕੀਤੀ ਹੋਈ ਹੈ, ਕਲਰਸ ਦੀ ਤੇ ਸਟਾਈਲ ਦੀ, ਤਾਂ ਫਿਰ ਮੈਮ ਇਹ ਇਕੱਲਾ ਕੰਜ਼ਰਵੇਟਿਵ ਆਪਾਂ ਨੂੰ ਆਨਸਰ ਚੂਜ਼ ਕਰਨ 'ਚ ਪਤਾ ਨਹੀਂ ਲੱਗਦਾ ਹੈਗਾ। ਕੱਲਾ ਕਿਉਂ ਨਹੀਂ ਪਤਾ ਲੱਗੂ? ਤੁਸੀਂ 4 ਲਗਾ ਹੀ ਨਹੀਂ ਸਕਦੇ। ਆਪਾਂ ਨੂੰ ਵਰਡ ਲਿਮਿਟ ਹੀ 3 ਦੀ ਹੈ। ਤੁਸੀਂ ਐਂ ਦੇਖੋ ਨਾ, ਹੁਣ ਮੈਂ ਕਲਰ ਵੀ ਨਹੀਂ ਛੱਡ ਸਕਦੀ, ਸਟਾਈਲ ਵੀ ਨਹੀਂ ਛੱਡ ਸਕਦੀ। ਬੈਟਰ ਇਹ ਹੈ ਕਿ ਮੈਂ ਦੋਨੇ ਛੱਡਦਾ। ਵਰਡ ਲਿਮਿਟ ਕੀ ਕਹਿ ਰਹੀ ਹੈ? ਵਰਡ ਲਿਮਿਟ ਦੇ ਰਹੇ ਆਪਾਂ ਨੂੰ no more than 3 words। ਜੇ ਤੁਸੀਂ ਇੱਥੇ ਹੁਣ ਆਨਸਰ ਲਿਖਤਾ ਕੰਜ਼ਰਵੇਟਿਵ ਕਲਰਸ ਐਂਡ ਸਟਾਈਲਸ, ਇਹ ਤਾਂ ਵਰਡ ਲਿਮਿਟ ਤੋਂ ਹੀ ਵੱਧ ਗਏ। ਤੁਸੀਂ 4 ਹੋ ਗਏ, 4 words ਹੋ ਗਏ ਨਾ। ਸੋ ਬੈਟਰ ਇਹ ਹੈ ਕਿ ਮੈਂ ਦੋਨੋਂ ਹੀ ਛੱਡਦਾ ਤੇ ਇੱਕ ਕਾਮਨ ਚੀਜ਼ ਚੱਕ ਲਾਂ। ਜਿਵੇਂ ਆਪਾਂ ਮੈਥਸ 'ਚ ਨਹੀਂ ਕਾਮਨ ਕੱਢ ਲੈਂਦੇ ਹੁੰਦੇ, ਸੋ ਮੈਂ ਸੋਚਿਆ ਮੈਂ ਇੱਕ ਕਾਮਨ ਵਰਡ ਚੱਕ ਲਾਂ, ਦੋਨਾਂ ਨੂੰ ਛੱਡ ਹੀ ਦੇਵਾਂ ਤਾਂ ਉਹ ਬੈਟਰ ਹੈ। ਜੇ ਮੈਂ ਕੰਜ਼ਰਵੇਟਿਵ ਕਲਰਸ ਲਿਖਦੀ ਹਾਂ ਮੇਰਾ ਉਹ ਵੀ ਗਲਤ ਹੈ, ਜੇ ਮੈਂ ਕੰਜ਼ਰਵੇਟਿਵ ਸਟਾਈਲਸ ਲਿਖੂੰਗੀ ਤਾਂ ਉਹ ਵੀ ਗਲਤ ਹੈ। ਸੋ ਬੈਟਰ ਇਹ ਹੈ ਕਿ ਆਪਾਂ ਇਹਨਾਂ ਦੋਨਾਂ ਨੂੰ ਛੱਡ ਦਈਏ ਤੇ ਆਪਾਂ ਇੱਕ ਮੇਨ ਟੌਪਿਕ ਛੱਡੀਏ ਵੀ ਦੱਸਿਆ ਕੀ ਗਿਆ ਹੋਇਆ। ਠੀਕ ਹੈ, ਸੋ ਇਸ ਨੂੰ ਫੋਕਸ ਕਰਿਆ ਕਰੋ, ਫਿਰ ਆਨਸਰ ਨਹੀਂ ਗਲਤ ਹੋਊਗਾ। ਹੁਣ ਨੈਕਸਟ ਦੇਖਦੇ ਹਾਂ। ਕਹਿੰਦੇ ਪ੍ਰੈਕਟਿਸ ਆਨਸਰਿੰਗ ਕੁਐਸਚਨਸ ਅਹੈਡ ਆਫ ਟਾਈਮ ਸੋ ਦੈਟ ਯੂ ਫੀਲ ਡਿਊਰਿੰਗ ਦਾ ਇੰਟਰਵਿਊ। ਕੀ ਫੀਲ ਕਰੋ ਡਿਊਰਿੰਗ ਦਾ ਇੰਟਰਵਿਊ? ਸੋ ਆਪਾਂ ਦੇਖਦੇ ਹਾਂ ਹਾਂਜੀ ਨੈਕਸਟ ਪੈਰਾਗ੍ਰਾਫ ਦੀ ਨੈਕਸਟ ਲਾਸਟ ਲਾਈਨ 'ਚ ਲਿਖਿਆ ਸੀ, ਕਹਿੰਦੇ this will help you be calm when you are at the actual interview। ਫੀਲਿੰਗ ਦੀ ਗੱਲ ਹੋਈ ਸੀ, ਫੀਲਿੰਗ calm ਦਾ ਮਤਲਬ ਵੀ ਸ਼ਾਂਤ ਰਹਿਣਾ। ਠੀਕ ਹੈ ਜੀ, ਸੋ ਆਨਸਰ ਇਜ਼ calm। ਸੋ ਸਿੰਪਲ ਨੇ ਇਹ ਕੁਐਸਚਨ। ਅੱਗੇ ਕੁਐਸਚਨ ਦੇਖੋ ਫਿਰ, ਕਹਿੰਦੇ if traveling to the interview by bus make sure you know ahead of time। ahead ਮਤਲਬ ਕਿ ਸਮੇਂ ਤੋਂ ਪਹਿਲਾਂ ਤੁਹਾਨੂੰ ਕੀ ਪਤਾ ਹੋਣਾ ਚਾਹੀਦਾ। you know ਦੇਖੋ ਕੀ ਆਨਸਰ ਆਉਣਾ ਚਾਹੀਦਾ ਹੁਣ? schedule ਮੈਮ। schedule ਮੈਮ ਹੁਣ ਇੱਥੇ ਦ ਸ਼ੈਡਿਊਲ ਆਏਗਾ ਜਾਂ ਇਕੱਲਾ ਹੀ ਆਊਗਾ? ਦੇਖੋ ਜੀ ਦੇਖੋ, ਦੇਖਦੇ ਹਾਂ ਆਪਾਂ। you know schedule ਤਾਂ ਸੈਂਸ ਨਹੀਂ ਬਣ ਰਹੀ, ਆਪਾਂ ਪੂਰਾ ਲਿਖਾਂਗੇ you know the schedule। ਤੁਹਾਨੂੰ schedule ਬਾਰੇ ਪਤਾ ਹੋਣਾ ਚਾਹੀਦਾ ਹੈ। you know the schedule। ਮੈਮ ਫਿਰ ਮਤਲਬ ਉੱਥੇ ਸੈਂਸ ਬਣਾਉਣੀ ਪਊਗੀ, ਮਤਲਬ ਇਹ ਫਿੱਟ ਹੋ ਰਿਹਾ ਕਿ ਨਹੀਂ ਹੋ ਰਿਹਾ। ਫਿੱਟ ਹੋ ਰਿਹਾ ਤਾਂ ਦੇਖਣਾ ਹੀ ਪਊਗਾ ਨਾ ਆਪਾਂ ਨੂੰ ਨਾਲ, ਤਾਂ ਹੀ। ਹੁਣ ਫਿਲਅਪਸ ਗਲਤ ਕਿਉਂ ਹੁੰਦੀਆਂ? ਹੁਣ ਤੁਸੀਂ ਐਪਰੋਪ੍ਰੀਏਟਲੀ ਲਿਖ ਦਿੰਦੇ, ਡਰੈਸ ਐਪਰੋਪ੍ਰੀਏਟਲੀ ਤਾਂ ਲਿਖ ਹੀ ਨਹੀਂ ਸੀ ਸਕਦੇ। ਜੇ ਲਿਖ ਸਕਦੇ ਸੀ ਡਰੈਸ ਐਪਰੋਪ੍ਰੀਏਟਲੀ ਲਿਖ ਸਕਦੇ ਸੀ, ਤਾਂ ਕੀ ਸੈਂਸ ਬਣਦੀ ਮੇਰੀ? ਵੇਅਰਿੰਗ ਡਰੈਸ ਐਪਰੋਪ੍ਰੀਏਟਲੀ ਕਲੋਥਸ। ਪਹਿਲਾਂ ਵੀ ਕੱਪੜੇ ਪਾਉਣ ਦੀ ਗੱਲ ਹੋ ਗਈ, ਫਿਰ ਵੀ ਡਰੈਸ ਦੀ ਗੱਲ ਹੋ ਗਈ। ਠੀਕ ਹੈ ਜੀ।
ਹੁਣ ਨੈਕਸਟ ਆਨਸਰ ਤੁਸੀਂ ਦੱਸੋ ਜੀ, ਜਿਹੜੇ ਰੈਸਟ ਆਫ ਦਾ ਰਹਿ ਗਏ। 18 ਦਾ ਮੈਮ ਮੈਂ ਲਾਇਆ ਗੁੱਡ ਇੰਪ੍ਰੈਸ਼ਨ। ਨਹੀਂ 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 ਨਹੀਂ, ਸਾਰੇ ਇਕੱਠੇ ਨਹੀਂ। ਕਰੋ, ਗਲਤ ਆ। ਗੁੱਡ ਮੈਂ ਇੰਪ੍ਰੈਸ਼ਨ four ਲਾਉਣਾ। on time। confident 18 and 19 20th ਤਿੰਨੋਂ ਹੀ ਕੁਐਸਚਨਸ ਇਕੱਠੇ ਕਰੋ, ਦੈਨ ਉਸ ਤੋਂ ਬਾਅਦ 2 ਮਿੰਟ ਦਾ ਟਾਈਮ ਲਓ ਐਂਡ ਯੂ ਵਿਲ ਬੀ ਡੈਸ਼ ਫॉर द ਇੰਟਰਵਿਊ। ਟਾਈਮ ਦੇ ਲਈ ਕੀ ਹੋਣੇ ਚਾਹੀਦੇ ਹੋ ਤੁਸੀਂ, Arriving on time, ma'am। ਹਨਾ। ਯੂ ਵਿਲ ਬੀ ਔਨ ਟਾਈਮ, ਵਿਲ ਬੀ ਲੱਗਿਆ ਬੱਚੇ, ਅਰਾਈਵਿੰਗ ਕਿਵੇਂ ਲਾ ਦੋਗੇ ਨਾਲ, ਇਹ ਵੀ ਦੇਖੋ ਨਾ। ਹਾਂਜੀ ਮੈਮ, ਥਰਡ ਫਾਰਮ ਆਉਣੀ ਸੀ। ਥਰਡ ਫਾਰਮ ਆਉਣੀ ਸੀ, ਫਿਰ ਸਿਰਫ ਆਪਾਂ ਕੀ ਚੂਜ਼ ਕਰਾਂਗੇ, ਔਨ ਟਾਈਮ, ਵਿਲ ਬੀ ਔਨ ਟਾਈਮ। ਅਰਾਈਵਿੰਗ ਔਨ ਟਾਈਮ ਨਹੀਂ ਆਏਗਾ, ਓਨਲੀ ਆਏਗਾ ਔਨ ਟਾਈਮ। ਇਹ ਧਿਆਨ ਰੱਖਿਆ ਕਰੋ ਕਿ ਵੀ ਲੱਗਿਆ ਜਾਂ ਤਾਂ V3 ਆਊਗੀ ਜਾਂ ਫਿਰ ਪ੍ਰੋਪਰ ਜਿਹੜੀ ਆਪਾਂ ਕਹਦੇ ਗੱਲ ਹੋ ਰਹੀ ਆ ਉਹਦੇ ਬਾਰੇ ਗੱਲ ਹੋਊਗੀ, ਠੀਕ ਆ। ਹੁਣ ਨੈਕਸਟ ਦੇਖੋ, ਯੂਜ਼ ਯੂਰ ਡੈਸ਼ ਟੂ ਕਨਵੇ ਐਨ ਐਟੀਟਿਊਡ ਆਫ ਕੌਨਫੀਡੈਂਸ। ਕੀ ਯੂਜ਼ ਕਰੋ, Clear voice, ma'am। यूज योर क्लियर वॉइस, ठीक है। अगर ओनली वॉइस लिखा वो भी ठीक है। देखो कहते क्लियर वॉइस इज वन ऑफ द बेस्ट वेज टू गिव एन इंप्रेशन ऑफ सेल्फ एश्योरेंस। सो कहते की है कॉन्फिडेंस। सेल्फ एश्योरेंस का मतलब भी की हुंदा कॉन्फिडेंस। कहते यूज योर और यूज योर वॉइस या यूज योर क्लियर वॉइस। लास्ट क्वेश्चन रह गया, कहते शो व्हाट यू नो बाय आस्किंग। The right questions। Yeah, the right questions। The right questions या फिर only questions, ठीक है जी। Show what you know by asking the right questions। So आ देखो जी, कहते on the contrary, however, asking the right questions shows that you are knowledgeable about the company। ठीक है जी। मैम सो ਇਹਨਾਂ ਦਾ ਮੈਥਡ ਦੱਸਿਓ ਵੀ, ਮਤਲਬ ਜਦੋਂ ਆਪਾਂ ਫਿਲਅਪਸ ਕਰਨੇ ਆ ਤਾਂ ਆਪਾਂ ਸਾਰਾ ਪੈਰਾਗ੍ਰਾਫ ਫੁੱਲ ਪੜ੍ਹਨਾ ਹੈਗਾ ਜਾਂ ਮਤਲਬ ਜਿੱਥੋਂ ਆਪਾਂ ਨੂੰ ਲੱਗਦਾ ਵੀ ਇੱਥੋਂ ਕੋਈ ਦਾ ਆਨਸਰ ਮਿਲ ਰਿਹਾ ਹੈਗਾ। ਸਾਰਾ ਪੈਰਾਗ੍ਰਾਫ ਤਾਂ ਨਹੀਂ ਫੁੱਲ, ਆਪਾਂ ਨੇ ਜਿੱਥੇ ਫੋਕਸ ਕਰਨਾ ਕਿ ਆਪਾਂ ਨੂੰ ਕਿੱਥੋਂ, ਆਪਾਂ ਨੇ ਹੁਣ ਮੈਂ ਰੀਡ ਕਰ ਰਹੀ ਸੀ, ਤੁਸੀਂ ਦੇਖਿਆ ਹੋਣਾ ਕਿ ਮੈਂ ਪਹਿਲੇ ਵਾਲਾ ਸਿਰਫ ਮੂੰਹ ਦੇ ਵਿੱਚ ਹੀ ਗੁਣ ਜੇ ਕਰਕੇ ਰੀਡ ਕੀਤਾ, ਕਿਉਂਕਿ ਮੈਨੂੰ ਪਤਾ ਸੀ ਕਿ ਉੱਪਰ ਤਾਂ ਸਿਰਫ ਇਨਫੋਰਮੇਸ਼ਨ ਹੀ ਦਿੱਤੀ ਹੋਊਗੀ, ਕਿਉਂਕਿ ਮੇਰਾ ਪਹਿਲਾ ਕੁਐਸਚਨ ਵੇਅਰਿੰਗ ਤੇ ਸੀ, ਡਰੈਸ ਤੇ ਸੀਗਾ। ਸੋ ਮੈਂ ਉੱਥੇ ਜਾ ਕੇ ਜ਼ਿਆਦਾ ਫੋਕਸ ਕਰਕੇ ਰੀਡ ਕਰਨਾ। ਤੁਸੀਂ ਪਹਿਲਾਂ ਕੁਐਸਚਨ ਦੇ ਫਿਲਅਪ ਤੋਂ ਪਹਿਲਾਂ ਵਾਲੇ ਵਰਡ ਤੇ ਧਿਆਨ ਰੱਖਣਾ, ਲਾਸਟ ਵਾਲੇ ਤੇ ਧਿਆਨ ਰੱਖਣਾ। ਜਿਵੇਂ ਮੈਂ ਹੁਣ 2 ਵਰਡਸ ਤੇ ਫੋਕਸ ਕੀਤਾ ਸੀ, ਇੱਕ ਵੇਅਰਿੰਗ, ਇੱਕ ਕਲੋਥਸ ਮੇਕਸ ਅ ਬੈਟਰ ਇੰਪ੍ਰੈਸ਼ਨ। ਸੋ ਮੈਂ ਕੀ ਦੇਖਿਆ, ਮੈਂ ਦੇਖਿਆ ਕਿ ਇੱਥੇ ਡਰੈਸ ਦੀ ਗੱਲ ਹੋਣੀ ਸਟਾਰਟ ਹੋ ਗਈ, ਵੀ ਮੇਰਾ ਆਨਸਰ ਇੱਥੋਂ ਹੀ ਮਿਲੂਗਾ। ਹੁਣ ਮੈਂ ਦੇਖਿਆ ਅੱਗੇ ਜਾ ਕੇ ਉਹਨੇ ਮੈਨੂੰ ਲਾਸਟ ਤੇ ਕਹਿਤਾ ਵੀ ਇਹ ਕੀ ਕਰਦੇ ਆ, ਕਨਵੇ ਕਰਦੇ ਆ ਮੋਰ ਟਰਸਟਵਰਦੀ ਇਮੇਜ, ਹਨਾ। ਉਹਨੇ ਕਿਹਾ ਸੀ ਬੈਟਰ ਇੰਪ੍ਰੈਸ਼ਨ। ਹੁਣ ਜੇ ਤੁਸੀਂ ਇੱਥੋਂ ਆਨਸਰ ਲਗਾਉਂਦੇ ਸੀ, ਪਹਿਲੀ ਗੱਲ ਤਾਂ ਤੁਸੀਂ ਲੋਕੇਸ਼ਨ ਹੀ ਨਹੀਂ ਸੀ ਸਹੀ ਚੂਜ਼ ਕਰ ਰਹੇ, ਤੁਸੀਂ ਕਹਿੰਦੇ ਵੀ ਇਸ ਤਰ੍ਹਾਂ ਇਹ ਚੂਜ਼ ਕਰ ਦਿੰਦੇ ਆਨਸਰ। ਤੁਸੀਂ ਇਹ ਚੀਜ਼ ਦੇਖੀ ਕਿ ਬੈਟਰ ਇੰਪ੍ਰੈਸ਼ਨ ਕਿੱਥੇ ਮਿਲ ਰਿਹਾ। ਮੈਨੂੰ ਹਰੇਕ ਚੀਜ਼ ਮੈਨੂੰ ਪੈਰਾਫਰੇਜ਼ ਹੋ ਕੇ ਮਿਲਣੀ ਵੀ ਚਾਹੀਦੀ ਹੈ ਨਾ। ਹੁਣ ਮੈਨੂੰ ਬੈਟਰ ਇੰਪ੍ਰੈਸ਼ਨ ਦੇ ਲਈ ਲਿਖਤਾ ਉਹਨਾਂ ਨੇ, ਕਹਿੰਦੇ ਟਰਸਟਵਰਦੀ ਇਮੇਜ ਹੁੰਦੀ ਆ। ਬੈਟਰ ਦੇ ਲਈ ਲਿਖਤਾ ਮੋਰ ਬੈਸਟ ਟਰਸਟਵਰਦੀ ਇਮੇਜ, ਤੇ ਫਿਰ ਮੇਰਾ ਡਰੈਸਿੰਗ ਦੇ ਲਈ ਉਹਨਾਂ ਨੇ ਇੱਥੇ ਸਟਾਈਲਸ ਦੇ ਦਿੱਤੇ, ਫਿਰ ਮੇਰਾ ਆਨਸਰ ਕੀ ਆ ਗਿਆ, ਕੰਜ਼ਰਵੇਟਿਵ। पैराफ्रेज करके देखो सारे क्वेश्चंस। पैराफ्रेज का मतलब भी मीनिंग सेम निकल रहा है, बस राइटिंग अलग है। वेयरिंग वेयरिंग दे ਲਈ ਉਹਨਾਂ ਨੇ ਕੀ ਚੂਜ਼ ਕੀਤਾ ਹੈ, वेयर फॉर वर्क वंस यू हायर्ड। ड्रेस ਤਾਂ ਉਹਨਾਂ ਨੇ वेयरिंग ਦੀ ਗੱਲ ਕਰ ਹੀ ਦਿੱਤੀ ਸੀਗੀ। ਮੈਮ ਮੈਂ ਨਾ ਕਲਰ ਟੂ ਐਂਡ ਸਟਾਈਲਸ ਲਿਖਿਆ ਸੀ ਆਨਸਰ। ਕਲਰਸ ਐਂਡ ਸਟਾਈਲਸ, ਵੇਅਰਿੰਗ ਕਲਰਸ ਐਂਡ ਸਟਾਈਲਸ ਤਾਂ ਹੋ ਨਹੀਂ ਸਕਦਾ। ਕਲੋਥਸ ਪੁੱਛਿਆ ਉਹਨਾਂ ਨੇ, ਕਹਿੰਦੇ ਤੁਸੀਂ ਕਿੱਦਾਂ ਦੇ ਪਾਉਂਗੇ। ਹੁਣ ਕਲਰ ਤੇ ਸਟਾਈਲ ਤਾਂ ਹੋ ਗਿਆ, ਬਟ ਆਪਾਂ ਨੇ ਕੱਪੜੇ ਦੇ ਉਹ ਤਾਂ ਦੱਸੇ ਨਹੀਂ। ਜਿਵੇਂ ਆਪਾਂ ਕਹਿੰਦੇ ਵੀ ਆਹ ਕਲੋਥ ਹੈ, ਜਿਵੇਂ ਆਪਾਂ ਨੇਮ ਲੈਂਦੇ ਆ ਵੀ ਇਹ ਕੱਪੜਾ ਇਹ ਆ, ਠੀਕ ਆ, ਇਹ ਆ ਕਾਟਰੇਜ ਆ, ਇਹ ਸਿਲਕ ਹੈ, ਕਾਟਨ ਹੈ, ਆਪਾਂ ਉਹ ਚੀਜ਼ ਦੱਸ ਰਹੇ ਇੱਥੇ ਕੰਜ਼ਰਵੇਟਿਵ। ਮੈਂ ਕਿ ਜਦੋਂ ਸਾਨੂੰ ਉਹਦਾ ਸਿਨੋਨਿਮ ਨਹੀਂ ਨਾ ਪਤਾ ਹੁੰਦਾ, ਉਦੋਂ ਵੀ ਅਸੀਂ ਗਲਤ ਕਰਦੇ ਆ, ਮੈਨੂੰ ਲੱਗਦਾ। ਠੀਕ ਹੈ ਜੀ। ਸੋ ਹੁਣ ਆਪਾਂ ਐਕਸਕਿਊਜ਼ ਮੀ ਮੈਮ। ਹਾਂਜੀ ਹਾਂਜੀ ਦੱਸੋ ਮੈਮ, ਅਗਰ ਆਪਣੇ ਕੋਲ ਜਿੱਦਾਂ ਟਾਈਮ ਨਹੀਂ ਬਚਿਆ, ਜਿੱਦਾਂ ਟਰੂ ਫਾਲਸ ਵਗੈਰਾ ਆਪਾਂ ਕਰ ਰਹੇ ਹਾਂ, ਜੇ ਹੁਣ ਆਪਾਂ ਮਤਲਬ ਤੁੱਕੇ ਲਗਾਉਣੇ ਹੋਣ, ਫਿਰ ਕਿਸ ਉਹਦੇ ਨਾਲ ਲਾਉਣੇ ਚਾਹੀਦੇ ਆ? ਸੌਰੀ, ਵੈਸੇ ਮੈਂ ਇਸ ਚੀਜ਼ ਲਈ ਉਹ ਕਰ ਰਹੀ ਹਾਂ, ਤੇ ਬਟ ਮਤਲਬ ਅਗਰ ਟਾਈਮ ਹੀ ਨਾ ਹੋਵੇ ਬੰਦੇ ਕੋਲ, ਫਿਰ ਕੀ ਕਰੇ? ਜੇ ਟਾਈਮ ਨਾ ਹੋਵੇ ਫਿਰ ਇੱਕੋ ਹੀ ਆਪਸ਼ਨ ਚੂਜ਼ ਕਰਕੇ ਆਓ। ਇਹ ਨਾ ਚੂਜ਼ ਕਰਕੇ ਆਓ ਕਿ ਮੈਂ ਕੋਈ ਟਰੂ ਲਗਾ ਦਾਂ, ਕੋਈ ਫਾਲਸ ਲਗਾ ਦਾਂ। ਜਾਂ ਤਾਂ ਸਾਰੇ ਫਾਲਸ ਲਗਾ ਕੇ ਆਓ ਜਾਂ ਫਿਰ ਟਰੂ ਲਗਾ ਕੇ ਆਓ।
ਨਾਟ ਓਕੇ ਗਿਵਨ ਮੈਮ ਘੱਟ ਜਿੱਦਾਂ ਹੁੰਦੇ ਆ, ਠੀਕ ਹੈ, ਜ਼ਿਆਦਾ ਟਰੂ ਜਾਂ ਫਾਲਸ ਦੀ ਪੋਸਿਬਿਲਿਟੀ ਹੁੰਦੀ ਆ, ਫਿਰ ਉਹਦੇ ਵਿੱਚ ਲਗਾ। ਮੈਮ ਇੱਕ ਜਿੱਦਾਂ ਹੁਣ ਆਪਾਂ ਫਿਲਿਪਸ ਦੇ ਨੀਅਰ ਮੈਂ ਪਹੁੰਚ ਸਲਾਹ ਨਹੀਂ ਜਾਂਦੇ ਆ। ਦੇ ਰਹੀ ਬੱਚਿਆਂ ਨੂੰ, ਨਹੀਂ ਨਹੀਂ ਬੱਚੇ ਖੁਦ ਮੈਮ ਮੰਗ ਰਹੇ ਆ। ਮੈਮ ਮੇਰੀ ਇਹੀ ਪ੍ਰੋਬਲਮ ਆ ਮੈਮ, ਮੈਂ ਨਾ ਜਿੱਦਾਂ ਜ਼ਿਆਦਾ ਡੀਪ ਸਟੱਡੀ ਕਰਨ ਲੱਗ ਜਾਣੀ ਆ, ਫਿਰ ਇਹਨੂੰ ਆਨਸਰ ਫੇਰ ਨਹੀਂ ਮਤਲਬ ਪਹੁੰਚਦੇ ਹੈਗੇ, ਆਨਸਰ ਤੇ ਨੀਅਰ ਨੀਅਰ ਘੁੰਮਦੇ ਫਿਰੀ ਜਾਂਦੇ, ਇੱਕ ਕਰੈਕਟ ਆਨਸਰ ਨਹੀਂ ਕੈਚ ਕਰ ਪਾਉਂਦੇ, ਪਤਾ ਨਹੀਂ ਲੈਕ ਜਦੋਂ ਆਫ ਟਾਈਮ ਨਹੀਂ ਹੈ, ਪ੍ਰੈਕਟਿਸ। ਹਾਂ, ਹਾਂਜੀ ਲੈਕ ਆਫ ਪ੍ਰੈਕਟਿਸ। ਹੈਲੋ। ਹਾਂਜੀ ਹਾਂਜੀ, ਉਹ ਮੈਨੂੰ ਕਹਿ ਰਹੇ ਨੇ, ਕਹਿੰਦੇ ਤੁਸੀਂ ਤੁੱਕਿਆਂ ਦੀ ਸਲਾਹ ਕਿਉਂ ਦੇ ਰਹੇ ਹੋ? ਮੈਂ ਕਿਹਾ ਮੈਂ ਤੁੱਕਿਆਂ ਨਹੀਂ ਦੀ ਨਹੀਂ ਸਲਾਹ ਨਹੀਂ ਦੇ ਰਹੀ। ਨਹੀਂ ਮੈਮ, ਜਿੱਦਾਂ ਹੁਣ ਫਿਲਿਪਸ ਦੇ ਵਿੱਚ ਹੀ ਆਪਾਂ ਕਰਦੇ, ਜਿੱਦਾਂ ਹੁਣ ਹੈਡਿੰਗ ਵਗੈਰਾ ਜਿਹੜੇ ਹੁੰਦੇ ਆ ਉਹਨਾਂ 'ਚ ਵੀ ਬੜੀ ਉਹ ਹੁੰਦੀ ਹੈ, ਫਿਲਿਪਸ ਹੋ ਜਾਂਦੇ ਨੇ, ਬਟ ਹੈਡਿੰਗ ਜਿੱਦਾਂ ਪੈਰਾ ਜਿੱਦਾਂ ਫਰਸਟ ਲਾਈਨ ਪੜ੍ਹੋ ਜਾਂ ਤਾਂ ਪੂਰਾ ਹੀ ਪੜ੍ਹ ਕੇ ਅੰਡਰਸਟੈਂਡ ਹੁੰਦਾ, ਜਿੱਦਾਂ ਜੀਟੀ ਦੇ ਵਿੱਚ ਤਾਂ ਇੰਨਾ ਆਪਾਂ ਨੂੰ ਐਕਸਪਲੇਨ ਨਹੀਂ ਕਰਿਆ ਹੁੰਦਾ, ਦੋ ਦੋ ਤਿੰਨ ਤਿੰਨ ਹਾਰਡਲੀ ਲਾਈਨਸ ਦਿੱਤੀਆਂ ਹੁੰਦੀਆਂ ਨੇ ਆਪਾਂ ਨੂੰ, ਹੈਡਿੰਗ ਚ ਤਾਂ ਬਟ ਹੋ ਉਹਦੇ ਜਾਂਦਾ ਵਿੱਚ ਈਜ਼ੀਲੀ, ਕਈ ਵੀ ਵਾਰੀ ਟਰੂ ਫਾਲਸ ਚ ਹੁੰਦਾ ਕਿ ਤੁਹਾਡੇ ਕੋਲ ਚਲੋ ਲਾਸਟ ਤੇ ਜਾ ਕੇ ਟਾਈਮ ਨਾ ਬਚੇ, ਤਾਂ ਤੁਸੀਂ ਉਦੋਂ ਹਾਂਜੀ ਸਿਰਫ ਇੱਕੋ ਹੀ ਟਾਈਪ ਚੂਜ਼ ਕਰਨੀ ਹੈ, ਠੀਕ ਹੈ ਜੀ। ਮੈਮ ਏਦਾਂ ਠੀਕ ਕੁਝ ਹੈ ਮੈਮ, ਹੁੰਦਾ ਨਾ ਠੀਕ ਹੈ ਕਿ ਜੀ। ਸਾਨੂੰ ਕੋਈ ਕੁਐਸਚਨ ਪੈਟਰਨ ਪਹਿਲਾਂ ਕਰਨਾ ਚਾਹੀਦਾ ਹੈ, ਜਿੱਦਾਂ ਕਿ ਉਹ ਜਲਦੀ ਫਿਨਿਸ਼ ਹੋ ਜਾਂਦਾ ਹੈ। ਹਾਂ, ਕਰ ਸਕਦੇ ਹੋ, ਤੁਹਾਨੂੰ ਇਹ ਏਰੀਆ ਫਾਈਂਡ ਕਰਨਾ ਪਊਗਾ ਤੁਹਾਨੂੰ ਆਪਣੇ ਵਿੱਚ, ਵੀ ਤੁਸੀਂ ਕਿਸ ਚ ਬੈਸਟ ਹੋ। ਕਈ ਬੱਚੇ ਹੁੰਦੇ ਆ ਕਿ ਆ ਚੀਜ਼, ਪਰ ਇਹ ਆ ਫਿਰ ਰੀਡਿੰਗ ਚ ਥੋੜਾ ਕੰਫਿਊਜ਼ ਨਾ ਹੋ ਜਾਓ, ਇਹ ਵੀ ਧਿਆਨ ਰੱਖੋ। ਪਹਿਲੇ ਦੋ ਪੈਸੇजेस ਤਾਂ ਤੁਹਾਡੇ ਕੁਝ ਵੀ ਨਹੀਂ ਹੈ ਜੀ, ਜੀਟੀ ਵਾਲਿਆਂ ਦੇ ਸੌਖੇ ਨੇ ਸਾਰਿਆਂ ਤੋਂ। ਥਰਡ ਪੈਸੇਜ ਲਈ ਟਾਈਮ ਬਚਾਇਆ ਕਰੋ, ਪਹਿਲੇ ਦੋ ਨੂੰ, ਪਰ ਪਹਿਲੇ ਦੋ ਨੂੰ ਵੀ ਧਿਆਨ ਨਾਲ ਕਰਨਾ, ਸਕੋਰ ਵੀ ਪਹਿਲੇ ਦੋ ਹੀ ਦਿਵਾਉਣਗੇ ਤੁਹਾਨੂੰ ਜ਼ਿਆਦਾ। ਮੈਮ ਇੰਨੀ ਸਿਲੀ ਮਿਸਟੇਕਸ ਇੰਨੀਆਂ ਇਹਦੇ ਵਿੱਚ ਮੈਂ ਕੀਤੇ ਸੀ 20 ਤੱਕ, ਸਿਲੀ ਮਿਸਟੇਕਸ ਸੀ ਦੋ ਤਿੰਨ ਸੀਆਂ, ਬਾਅਦ ਚ ਆਪ ਹੀ ਪਤਾ ਚੱਲ ਗਿਆ ਆਨਸਰ ਦੇ, ਹਾਂ, ਫਿਰ ਉਹੀ ਹੈ ਨਾ ਵੀ ਆਪਾਂ ਸਿਲੀ ਮਿਸਟੇਕਸ ਬਹੁਤ ਕਿਉਂਕਿ ਜ਼ਿਆਦਾ ਪੜਿਆ ਕਰ ਹੀ ਦਿੰਦੇ ਨਹੀਂ। ਆ। ਮੈਮ ਇਹੀ ਸਿਲੀ ਮਿਸਟੇਕਸ ਹੀ ਜ਼ਿਆਦਾ ਉਹ ਕਰਦੀਆਂ ਨੇ, ਮਤਲਬ ਇਹ ਨਹੀਂ ਕਿ ਅੰਡਰਸਟੈਂਡ ਨਹੀਂ ਹੁੰਦੀ ਚੀਜ਼, ਜਾਂ ਮਤਲਬ ਇੰਟਰਸਟ ਨਹੀਂ ਬਣਦਾ, ਸਭ ਕੁਝ ਹੋ ਜਾਂਦਾ, ਇੱਕ ਟਾਈਮ ਲਿਮਿਟ ਦਾ ਨਹੀਂ ਪਤਾ ਲੱਗਦਾ, ਇੱਕ ਸਿਲੀ ਮਿਸਟੇਕਸ ਨੇ ਮੈਮ ਬਸ। ਸਿਲੀ ਮਿਸਟੇਕਸ ਨਾਲੇ ਖੁਦ ਨੂੰ ਦੂਜੀ ਵਾਰੀ ਤੁਹਾਨੂੰ ਪਤਾ ਲੱਗ ਜਾਂਦਾ, ਜਦੋਂ ਆਪਾਂ ਪਹਿਲੀ ਵਾਰੀ ਰੀਡ ਕਰਦੇ ਨਾ ਉਦੋਂ ਐ ਹੁੰਦਾ ਵੀ ਆਪਾਂ ਧਿਆਨ ਨਾਲ ਨਹੀਂ ਰੀਡ ਕੀਤਾ ਉਹਨੂੰ, ਦੂਜੀ ਵਾਰੀ ਜਦੋਂ ਆਪਾਂ ਰੀਡ ਕਰਦੇ ਆ ਉਹ ਹੋਰ ਜ਼ਿਆਦਾ ਆਪਾਂ ਕੰਸੈਂਟਰੇਸ਼ਨ ਨਾਲ ਕਰ ਜਾਂਦੇ ਆ। ਕੁਛ ਜਿਹੜੀ ਯੈਸ ਰੀਡਿੰਗ ਮੈਮ, ਆ ਉਹ ਸਾਰੀ ਬੇਸ ਹੀ ਸਿਨੋਨਿਮਸ ਦੇ ਉੱਤੇ ਆ, ਠੀਕ ਹੈ ਮੈਮ, ਠੀਕ ਹੈ। ਠੀਕ ਹੈ, ਵੀ ਜੇ ਤਾਂ ਹਾਂਜੀ ਤੁਹਾਨੂੰ ਸਿਨੋਨਿਮਸ ਜ਼ਿਆਦਾ ਤੋਂ ਜ਼ਿਆਦਾ ਜਿਵੇਂ ਪਤਾ ਹੈ, ਸਿਨੋਨਿਮਸ ਦਾ ਮਤਲਬ ਵੀ ਤੁਹਾਨੂੰ ਆਪੋਜ਼ਿਟ ਵੀ ਪਤਾ ਹੋਵੇ ਤੇ ਉਹਦਾ ਸਿਮਿਲਰ ਵਰਡ ਵੀ ਪਤਾ ਹੋਵੇ, ਇਹ ਪਤਾ ਲੱਗੂਗਾ ਤੁਹਾਨੂੰ ਪ੍ਰੈਕਟਿਸ ਦੇ ਨਾਲ। ਜਿੰਨਾ ਆਪਾਂ ਰੀਡਿੰਗਸ ਕਰਾਂਗੇ ਉਹਦੇ ਨਾਲ ਆਪਾਂ ਨੂੰ, ਇਹ ਨਹੀਂ ਕਿ ਕੋਈ ਇਹਦੇ ਲਈ ਪੱਕੇ ਵਰਡਸ ਬਣੇ ਹੋਏ ਆ, ਜਿੰਨੇ ਆਪਾਂ ਰੀਡਿੰਗ ਚ ਸੋਲਵ ਕਰਦੇ ਜਾਵਾਂਗੇ ਉਹਦੇ ਵਿੱਚੋਂ ਹੀ ਆਪਾਂ ਨੂੰ ਫਾਈਂਡ ਹੁੰਦੇ ਜਾਣਗੇ। ਠੀਕ ਹੈ ਮੈਮ, ਥੈਂਕ ਯੂ। ਓਕੇ ਜੀ, ਓਕੇ। ਸੋ ਜਸਟ 1-2 ਮਿੰਟ ਵੇਟ ਕਰੋ, ਹੁਣ ਆਪਾਂ ਰਾਈਟਿੰਗ ਦਾ ਟਾਸਕ 2 ਸਟਾਰਟ ਕਰਾਂਗੇ। ਪਹਿਲਾਂ ਆਪਾਂ ਟਾਸਕ 1 ਕੀਤਾ ਸੀ, ਹੁਣ ਥੋੜੀ ਦੇਰ ਤੱਕ ਆਪਾਂ ਟਾਸਕ 2 ਸਟਾਰਟ ਕਰਾਂਗੇ। ਸੋ ਜਸਟ ਵੇਟ ਕਰੋ। ਮੈਮ ਮੇਰਾ ਇੱਕ ਕੁਐਸਚਨ ਸੀਗਾ, ਲਾਈਕ ਜਿਹੜੇ ਰਿਕਾਰਡਡ ਲੈਕਚਰ ਤੁਸੀਂ ਈਮੇਲ ਲਈ ਸੀ ਨਾ, ਉਹ ਮੈਮ ਆ ਰਹੇ ਨੇ? ਕਿਉਂਕਿ ਮੈਨੂੰ ਕੋਈ ਈਮੇਲ ਤਾਂ ਮੈਮ ਆ ਨਹੀਂ ਰਹੀ। ਕੁਲਦੀਪ ਬਰਾੜ, ਤੁਸੀਂ ਨਾ ਜਿਹੜੇ ਨੰਬਰ ਤੇ ਲਾਈਕ ਉਹ ਕਰਵਾਈ ਸੀ, ਐਡਮਿਸ਼ਨ ਕਰਵਾਈ ਸੀ ਨਾ, ਉਹ ਨੰਬਰ ਤੇ ਕਾਲ ਕਰ ਲਓ, ਹਲੇ ਤੁਹਾਡੇ ਕੋਲ ਹੈਗੀ ਆ 2-3 ਮਿੰਟ, ਉਹ ਤੇ ਪੁੱਛੋ ਸਾਰਾ ਕੁਝ। ਮੈਮ ਭੇਜੇ ਤਾਂ ਜਾ ਰਹੇ ਆ, ਭੇਜੇ ਤਾਂ ਜਾ ਰਹੇ ਆ, ਬਟ ਤੁਹਾਨੂੰ ਦੱਸ ਦੇਣਗੇ ਵੀ ਉਹ ਦੇਖਣਾ ਕਿਵੇਂ ਆ। ਓਕੇ ਠੀਕ ਹੈ ਮੈਮ। ਔਰ ਇੱਕ ਮੈਮ ਮੈਨੂੰ ਇਹ ਸੀ ਜਿਹੜਾ ਤੁਸੀਂ ਸਪੀਕਿੰਗ ਦਾ ਮੈਨੂੰ PDF ਦਿੱਤਾ ਹੈਗਾ, ਸਾਰੇ ਸਟੂਡੈਂਟਸ ਨੂੰ ਦਿੱਤਾ ਹੈਗਾ ਜਿਹੜਾ ਸਪੀਕਿੰਗ ਦਾ PDF, ਮੈਮ ਉਹਦੇ ਤੇ ਆਈ ਥਿੰਕ 46 ਕਿਊ ਕਾਰਡਸ ਨੇ, ਤੇ ਮੈਮ 48 ਐਕਚੁਅਲ ਹਾਂਜੀ 48 ਨੇ, ਤੇ ਮੈਮ ਕਹਿੰਦੇ ਉਹੀ ਬਹੁਤ ਨੇ, ਕਿਉਂਕਿ ਉਸ ਤੋਂ ਬਹੁਤ ਨੇ ਜੀ। ਬਾਅਦ ਮਤਲਬ ਕਿ ਜਿਹੜੇ ਉਸ ਤੋਂ ਬਾਅਦ ਜੇ ਟੋਟਲ ਦੇਖੀਏ ਤਾਂ ਆਈ ਥਿੰਕ 80 ਦੇ ਅਰਾਊਂਡ ਨੇ, ਹਨਾ, ਤਾਂ 46 ਹੀ ਬਹੁਤ ਨੇ, ਉਹੀ ਕਰ ਲਈਏ ਬਸ। ਉਹੀ ਕਰ ਲਓ ਜੀ, ਉਹ ਕਾਫੀ ਇਨਫ ਨੇ ਤੁਹਾਡੇ ਲਈ। ਮੈਮ ਮੈਂ ਉਹਦੇ ਚ ਪੁੱਛਣਾ ਸੀਗਾ ਕਿ ਸੌਰੀ, ਜਿਹੜੀਆਂ ਰੀਡਿੰਗਸ ਨੇਗੀਆਂ, ਹੁਣ ਜੇ ਤਾਂ ਮੇਰੀਆਂ ਹੁਣ 44 ਆਪਾਂ ਸਟਾਰਟ ਕਰਨੀਆਂ ਹੈ ਨਾ, ਤੇ ਪਹਿਲਾਂ ਵਾਲੀਆਂ ਦੇ ਮੈਨੂੰ ਆਨਸਰ ਮਿਲ ਸਕਦੇ ਹੈਗੇ? ਮੈਂ ਇੱਕ ਡੇਲੀ ਕਰ ਲਿਆ ਕਰਾਂ ਜੀ। ਮਿਲ ਜਾਣਗੇ ਜੀ, ਕਲਾਸ 'ਚ ਹੀ ਮੈਂ ਸ਼ੇਅਰ ਕਰ ਦੂੰਗੀ, ਵੀ ਉਦਾਂ ਮੈਂ ਤੁਹਾਨੂੰ ਕਹਾਂ ਕਿ ਸੈਂਡ ਕਰ ਦੂੰਗੀ, ਉਹ ਮੇਰੇ ਤੋਂ ਇੰਨਾ ਟਾਈਮ ਨਹੀਂ ਹੁੰਦਾ। ਕਲਾਸ 'ਚ ਹੀ ਮੈਨੂੰ ਇੱਕ ਦਿਨ ਪਹਿਲਾਂ ਦੱਸ ਦਿਓ ਵੀ ਮੈਨੂੰ ਆਹ ਵਾਲੀ ਰੀਡਿੰਗ ਦੇ ਆਨਸਰ ਸ਼ੇਅਰ ਕਰ ਦਿਓ, ਮੈਂ ਨਾਲ ਦੀ ਨਾਲ ਸ਼ੇਅਰ ਕਰ ਦੂੰਗੀ, ਠੀਕ ਹੈ। ਓਕੇ ਓਕੇ, ਠੀਕ ਹੈ, ਥੈਂਕ ਯੂ। ਐਕਸਕਿਊਜ਼ ਮੀ ਮੈਮ, ਹਾਂਜੀ ਹਾਂਜੀ, ਦੱਸੋ। ਸਪੀਕਿੰਗ ਦੇ ਜਿਹੜੇ ਇੰਟਰੋ ਟੌਪਿਕ ਨੇ ਉਹ PDF ਦੇ ਵਿੱਚ ਉਹਨੇ ਇਨਫ ਨੇ? ਦਸੰਬਰ ਤੱਕ ਤਾਂ ਜੀ ਇਨਫ ਨੇ ਉਹ,
ਹੁਣ ਬੱਚਿਆਂ ਦੀ ਸਾਡਿਆਂ ਦੀ ਜਿੰਨਿਆਂ ਦੀ ਸਪੀਕਿੰਗ ਹੋਈ ਆ ਉਹਨਾਂ ਵਿੱਚੋਂ ਹੀ ਟੌਪਿਕ ਪੁੱਛੇ ਗਏ ਨੇ। ਜਿਓਗ੍ਰਾਫੀ ਤੇ ਪੁੱਛਿਆ ਜਾ ਰਿਹਾ ਹੈ ਟੌਪਿਕ, ਠੀਕ ਹੈ ਜੀ। ਇੱਕ ਤਾਂ ਠੀਕ ਹੈ ਇੱਕ ਮੋਸਟਲੀ ਕਲੋਥਿੰਗ ਤੇ ਪੁੱਛੇ ਜਾ ਰਹੇ ਨੇ, ਠੀਕ ਹੈ। ਓਕੇ। ਇੱਕ ਔਰ ਟੌਪਿਕ ਕਿਊ ਕਾਰਡ ਵੀ ਜੀ ਇਹਨਾਂ ਚੋਂ ਪਹਿਲੇ 22 ਚੋਂ ਹੀ ਮੋਸਟਲੀ ਹੁਣ ਪੁੱਛੇ ਜਾ ਰਹੇ ਆ। ਪਹਿਲੇ ਮੈਂ 48 ਵੀ ਨਹੀਂ ਕਹਿ ਰਹੀ, ਪਹਿਲੇ 22 ਚੋਂ ਹੀ ਪੁੱਛੇ ਜਾ ਰਹੇ ਆ। ਠੀਕ ਤੇ ਹੈ। ਮੈਮ ਉਹ ਜਿਹੜਾ ਤੁਸੀਂ PDF ਸ਼ੇਅਰ ਕੀਤਾ ਉਹਦੇ ਇੰਟਰੋ ਵਾਲੇ ਕੁਐਸਚਨ ਤੇ ਕਿਊ ਕਾਰਡ ਚੰਗੀ ਤਰ੍ਹਾਂ ਕਰ ਲਈਏ। ਕਰ ਲਓ ਜੀ, ਬਿਲਕੁਲ। ਹਾਂਜੀ, ਦਸੰਬਰ ਤੱਕ ਤਾਂ ਉਹੀ ਪੁੱਛ ਰਹੇ ਆ ਹਲੇ। ਫਿਕਸਿੰਗ ਥਿੰਗਸ ਤੇ ਪੁੱਛਿਆ ਜਾ ਰਿਹਾ ਇੱਕ ਮੈਮ ਉਹਦੇ ਪਾਰਟ ਵਿੱਚ 1 ਤੁਸੀਂ ਜੋ ਟੌਪਿਕ। ਦੱਸੀ ਆ ਉਹ ਸੇਮ ਕਰ ਸਕਦੇ ਆ? ਉਹ ਤੁਹਾਡੀ ਮਰਜ਼ੀ ਹੈ ਜੀ। ਜੇ ਸੇਮ ਕਰ ਸਕਦੇ ਹੋ ਤਾਂ ਐ ਨਹੀਂ ਲੱਗਣਾ ਚਾਹੀਦਾ ਕਿ ਤੁਸੀਂ ਕੋਈ ਚੀਜ਼ ਰੱਟੀ ਹੋਈ ਆ, ਠੀਕ ਹੈ। ਓਕੇ ਮੈਮ। ਅਦਰਵਾਈਜ਼ ਥੋੜਾ ਬਹੁਤਾ ਚੇਂਜ ਕਰ ਸਕਦੇ ਹੋ। ਏਦਾਂ ਨਹੀਂ ਲੱਗਣਾ ਚਾਹੀਦਾ ਕਿ ਤੁਸੀਂ ਕ੍ਰੈਮ ਕਰ ਰਹੇ ਹੋ, ਠੀਕ ਹੈ ਜੀ। ਓਕੇ ਮੈਮ। ਹਾਂਜੀ ਮੈਮ ਹਾਂਜੀ, ਦੱਸੋ। ਮੈਮ ਕੱਲ ਮੇਰੀ ਮਤਲਬ ਸਪੀਕਿੰਗ ਹੋਈ ਸੀਗੀ, ਮੈਮ ਨੇ ਕਿਹਾ ਸੀ ਵੀ 5.5 ਪਲੱਸ ਨੇਗੇ। ਹੂੰ ਤੇ ਮੈਮ ਉਹਦੇ ਵਿੱਚ ਮਤਲਬ ਇੱਕ ਤਾਂ ਮੈਮ ਕਹਿ ਰਹੀ ਸੀਗੀ ਵੀ ਤੁਸੀਂ ਮਤਲਬ ਪੌਜ਼ ਲੈ ਲੈ ਕੇ ਬੋਲਦੇ ਹੋਗੇ। ਹੂੰ ਤੇ ਮੈਮ ਗ੍ਰਾਮੈਟੀਕਲ ਤਾਂ ਮੈਮ ਨੇ ਕਿਹਾ ਸੀ ਠੀਕ ਹੋ, ਤੇ ਬਸ ਐਵੇਂ ਕਿਹਾ ਸੀ ਮੈਮ ਨੇ ਵੀ ਪੌਜ਼ ਲੈਂਦੇ ਹੋ ਤੇ ਥੋੜਾ ਮੋਟਾ ਮਤਲਬ ਹਾਈਪਰ ਹੋ ਜਾਂਦੇ ਹੋ, ਵੀ ਮਤਲਬ ਟੈਨਸ਼ਨ ਜਿਹੀ ਚ ਬੋਲਦੇ ਹੋ। ਫਿਰ ਬੱਚੇ ਉਹਦੇ ਲਈ ਤਾਂ ਤੁਸੀਂ ਦੇਖੋ ਰਿਕਾਰਡ ਵਗੈਰਾ ਕਰਕੇ ਸੁਣੋ, ਵੱਧ ਤੋਂ ਵੱਧ ਆਪਣਾ ਹਨਾ ਪੌਜ਼ਿਸ ਨਾ ਆਉਣ, ਫਲੂਐਂਸੀ ਰੱਖੋ ਮੇਨਟੇਨ ਆਪਣੀ। ਓਕੇ ਮੈਮ। ਮੈਮ ਮਤਲਬ ਫਲੂਐਂਸੀ ਦੀ ਪ੍ਰੋਬਲਮ ਹੈ? ਫਲੂਐਂਸੀ ਦੀ ਹੀ ਮੇਨ ਪ੍ਰੋਬਲਮ ਹੈ ਜੀ। ਆਪਾਂ ਪੌਜ਼ ਨਹੀਂ ਨਾ ਲੈਣਾ। ਹੁਣ ਐਗਜ਼ਾਮੀਨਰ ਤੁਹਾਨੂੰ ਕੁਐਸਚਨ ਪੁੱਛੀ ਜਾ ਰਿਹਾ ਤੇ ਤੁਸੀਂ ਉੱਥੇ ਪੌਜ਼ ਲਈ ਜਾਂਦੇ ਹੋ, ਫਿਰ ਇਹ ਪ੍ਰੋਬਲਮ ਆ। ਓਕੇ ਮੈਮ। ਠੀਕ ਆ। ਹਾਂਜੀ। ਸੋ ਦੇਖੋ ਜੀ, ਹੁਣ ਆਪਾਂ ਟਾਸਕ 2 ਸਟਾਰਟ ਕਰਾਂਗੇ। ਸੋ ਇਹਦੇ ਲਈ ਰੀਡ ਕਰ ਲਓ ਜਸਟ ਸਟੇਟਮੈਂਟ। ਮੈਂ ਤੁਹਾਡੇ ਚੋਂ ਹੀ ਆਈਡੀਆਜ਼ ਪਹਿਲਾਂ ਲਵਾਂਗੀ, ਦੈਨ ਫਿਰ ਆਪਾਂ ਇਹਨੂੰ ਡਿਸਕਸ ਕਰਾਂਗੇ। ਮੈਂ ਵੀ ਅਸੀਂ ਖੁਦ ਲਿਖਣਾ ਹੈ। ਹੈਲੋ ਮੈਮ। ਹੈਲੋ ਹਾਂਜੀ ਗੁਰਪ੍ਰੀਤ। ਹਾਂਜੀ ਮੈਮ, ਮੇਰਾ ਸਪੀਕਿੰਗ ਦਾ ਟਾਈਮ ਚੇਂਜ ਹੋ ਜਾਊਗਾ। ਮੇਰਾ 2:20 ਦਾ ਗਾ ਹਨਾ, 3 ਵਜੇ ਦਾ ਮਿਲ ਜੂ ਮੈਨੂੰ? ਬੱਚੇ ਟਰਾਈ ਕਰਾਂਗੇ ਜੀ, ਕੋਈ ਗੱਲ ਨਹੀਂ। ਮੈਂ ਕੱਲ ਸਟੇਟਸ ਪਾਇਆ, ਜਿਹੜੇ ਬੱਚਿਆਂ ਨੇ ਮੈਸੇਜ ਕੀਤਾ ਕਿ ਸਪੀਕਿੰਗ ਨਹੀਂ ਮਿਲੀ ਉਹਨਾਂ ਨੂੰ ਅੱਜ ਟਾਈਮ ਦਿੱਤਾ ਜਾਊਗਾ, ਤਾਂ ਉਹਨਾਂ ਨਾਲ ਜੇ ਕਿਸੇ ਦਾ ਐਡਜਸਟ ਹੋਇਆ ਤਾਂ ਤੁਹਾਡਾ ਕਰ ਦਾਂਗੇ। ਹਾਂਜੀ।
ਪਤਾ ਮੈਮ ਕੀ ਹੈ, ਮੈਂ ਨਾ ਜੌਬ ਕਰਦੀ ਆ ਤਾਂ ਮੈਨੂੰ ਨਾ ਥੋੜਾ ਜਿਹਾ ਔਖਾ ਲੱਗਦਾ 2:20 ਤੇ ਜੇ ਮੇਰੇ 3 ਵਜੇ ਦਾ ਟਾਈਮ ਕਰ ਦੂੰ। ਬੱਚੇ ਪਤਾ ਕੀ ਆ, ਸਾਰੇ ਹੀ ਏਦਾਂ ਕਹਿ ਦਿੰਦੇ ਆ, ਜਿਹੜਾ ਇੰਸਟੀਚਿਊਟ ਆ 5 ਵਜੇ ਤੱਕ ਓਪਨ ਹੁੰਦਾ, ਫਿਰ ਸਾਰੇ ਏਦਾਂ ਕਹਿ ਦਿੰਦੇ ਕਿ ਅਸੀਂ ਜੌਬ ਕਰਦੇ ਆ। ਜੇ ਮੈਨੇਜ ਹੁੰਦਾ ਹੋਇਆ ਤਾਂ ਜ਼ਰੂਰ ਕਰਾਂਗੇ, ਕੋਈ ਇਸ਼ੂ ਨਹੀਂ, ਠੀਕ ਹੈ ਵੀ ਏਦਾਂ ਨਹੀਂ ਹੈਗਾ ਵੀ ਤੁਹਾਨੂੰ ਨਹੀਂ ਕਰਾਂਗੇ, ਬਟ ਇੱਕ ਅੱਧਾ ਦਿਨ ਲੱਗ ਸਕਦਾ ਮੈਨੇਜ ਕਰਨ ਦੇ ਲਈ। ਮੈਮ ਠੀਕ ਮੈਂ ਹੈ ਵੀ ਜੀ। ਐਕਸਚੇਂਜ ਕਰਾਉਣਾ ਸੀ, ਮੇਰਾ 250 ਦਾ ਮੈਂ ਪਹਿਲਾਂ ਕਰਾਉਣਾ ਸੀ। ਬਸ ਫਿਰ ਨੂਰ ਤੁਹਾਡਾ ਕਰ ਦਾਂਗੇ, ਕੋਈ ਗੱਲ ਨਹੀਂ ਐਕਸਚੇਂਜ, ਠੀਕ ਹੈ, ਸੋ ਆਪਾਂ ਟਾਈਮ ਦੇਖ ਕੇ ਐਕਸਚੇਂਜ ਕਰਵਾ ਦਾਂਗੇ। ਨਹੀਂ ਜੇ ਤੁਸੀਂ ਆਪ ਨਹੀਂ ਲਿਖਣਾ ਹੈਗਾ, ਇਹ ਟਾਸਕ ਤੁਹਾਨੂੰ ਦਿੱਤਾ ਜਾਊਗਾ। ਹਾਂਜੀ ਜਸਪ੍ਰੀਤ ਦੱਸੋ, ਕੀ ਪੁੱਛਣਾ ਚਾਹੁੰਦੇ ਹੋ? ਜਸਪ੍ਰੀਤ ਫਰਮ ਕੈਨੇਡਾ। ਮੈਮ ਮੈਂ ਇਸ ਟਾਈਮ ਜ਼ਿਆਦਾ ਜ਼ੋਰ ਨਾਲ ਨਹੀਂ ਬੋਲ ਸਕਦੀ, ਮੇਰੇ ਨਾਲ ਵਾਲੀ ਕੁੜੀ ਸੁੱਤੀ ਪਈ ਆ, ਮੈਂ ਬਾਅਦ ਚ ਤੁਹਾਨੂੰ ਸਾਈਡ ਤੇ ਹੋ ਕੇ ਕਾਲ ਕਰ ਲੂੰਗੀ। ਠੀਕ ਹੈ ਜੀ, ਕੋਈ ਗੱਲ ਨਹੀਂ, ਤੁਸੀਂ ਮੈਸੇਜ ਛੱਡ ਦਿਓ ਚਾਹੇ ਕਾਲ ਕਰ ਲਿਓ, ਮੈਂ ਤੁਹਾਡਾ ਬੱਚੇ ਵਾਲੇ ਨੰਬਰ ਐਡ ਕਰਨਾ। ਵੈਸੇ ਤੁਸੀਂ ਆਹ ਵਾਲਾ ਮੇਰਾ ਨੰਬਰ ਐਡ ਕਰ ਲਓ, ਜਿਹੜਾ ਵੀ ਕੋਈ ਇਨਕੁਆਇਰੀ ਹੁੰਦੀ ਹੈ ਜਾਂ ਮੈਸੇਜ ਹੁੰਦਾ ਇਸ ਨੰਬਰ ਤੇ ਤੁਸੀਂ ਕਰ ਸਕਦੇ ਹੋ। ਠੀਕ ਹੈ ਜੀ, ਥੋੜੀ ਦੇਰ ਤੱਕ ਮੈਂ ਨੰਬਰ ਐਡ ਕਰਕੇ ਤੁਹਾਨੂੰ ਮਟੀਰੀਅਲ ਵੀ ਭੇਜ ਦੂੰਗੀ, ਸੋ ਇਸ ਨੰਬਰ ਨੂੰ ਤੁਸੀਂ ਐਡ ਕਰ ਲਓ। ਹਾਂਜੀ ਮੈਮ, ਮੇਰੇ ਲੇਟ ਕਾਫੀ ਹੋਇਆ ਪਿਆ ਨਾ, 11:15 ਹੋਏ ਪਏ ਆ, ਫਿਰ ਤੁਹਾਨੂੰ ਮੈਨੂੰ ਬੱਚੇ ਰਿਕਾਰਡ ਪ੍ਰੋਬਲਮ ਦੇ ਹੋ ਰਹੀ। ਦਾਂਗੇ, ਰਿਕਾਰਡਡ ਲੈਕਚਰ ਪ੍ਰੋਵਾਈਡ ਕਰ ਦਾਂਗੇ। ਹਾਂਜੀ ਥੈਂਕ ਯੂ। ਇਸ ਨੰਬਰ ਤੇ ਜਾਂ ਇਨਕੁਆਇਰੀ ਨੰਬਰ ਤੇ ਤੁਸੀਂ ਆਪਣੀ ਈਮੇਲ ਆਈਡੀ ਭੇਜ ਦਿਓ ਜੋ ਤੁਸੀਂ YouTube ਤੇ ਲੌਗਇਨ ਕੀਤੀ ਹੋਈ ਹੈ। ਠੀਕ ਹੈ ਜੀ, ਓਕੇ। ਮੈਮ ਇਹ ਟਾਸਕ 2 ਖੁਦ ਲਿਖਣਾ? ਮੈਮ ਹਾਂਜੀ ਲਵਪ੍ਰੀਤ। ਮੈਮ ਰਿਕਾਰਡਿੰਗ ਸੈਸ਼ਨ ਨੂੰ ਕਿਹਾ ਸੀ, ਕੱਲ ਮੈਂ ਡਾਕਟਰ ਕੋਲ ਗਈ ਹੋਈ ਸੀ ਤਾਂ ਕਰਕੇ ਕਲਾਸ ਨਹੀਂ ਲਾ ਪਾਈ ਸੀ। ਬੱਚੇ ਈਮੇਲ ਦੇਖੋ, ਆਪਣੀ ਸਾਡੀ ਸਾਈਡ ਤੋਂ ਤਾਂ ਭੇਜੇ ਜਾ ਰਹੇ ਆ, ਕਈ ਬੱਚਿਆਂ ਨੂੰ ਨਹੀਂ ਦੇਖਣਾ ਆ ਰਿਹਾ ਤਾਂ ਤੁਸੀਂ ਇਨਕੁਆਇਰੀ ਨੰਬਰ ਤੇ ਕਾਲ ਕਰੋ ਤੇ ਪੁੱਛੋ ਵੀ ਸਾਨੂੰ ਲੈਕਚਰ ਭੇਜਿਆ ਗਿਆ ਬਟ ਉਹ ਸਾਨੂੰ ਰਿਸੀਵ ਨਹੀਂ ਹੋਇਆ ਜਾਂ ਕੁਝ ਵੀ, ਤਾਂ ਉਹ ਤੁਸੀਂ ਕਾਲ ਕਰਕੇ ਪੁੱਛ ਸਕਦੇ। ਨਹੀਂ ਮੈਮ, ਮੇਰਾ ਕੁਐਸਚਨ ਇਹ ਹੈ ਕਿ ਜਦੋਂ ਲੈਕਚਰ ਆਂਦਾ ਹੈ ਮੈਮ, ਈਮੇਲ ਤਾਂ ਆਂਦੀ ਹੋਏਗੀ ਨਾ? ਈਮੇਲ ਹੀ ਆਉਂਦੀ ਹੋਊਗੀ। ਹਾਂਜੀ ਈਮੇਲ ਤੇ ਹੀ ਆਂਦੀ ਹੋਊਗੀ। ਮੈਮ ਮੇਲ ਹੀ ਆਉਂਦੀ ਹੈ, ਮੇਲ ਦੇ ਵਿੱਚ ਹੀ ਸ਼ੋ ਹੁੰਦਾ ਹੈ, ਨਹੀਂ ਮੈਮ ਮੈਨੂੰ ਆ ਨਹੀਂ ਰਹੀ। YouTube 'ਚ ਓਪਨ ਹੋ ਜਾਂਦਾ। ਗੁਰਕਿਰਤ ਦੱਸੋ ਕਿੱਦਾਂ ਹੁੰਦੀ ਹੈ? ਕਈ ਸਟੂਡੈਂਟਸ ਮੈਮ ਨੂੰ ਇਹ ਮੇਲ ਦੇ ਵਿੱਚ ਹੀ ਆਪਾਂ ਨੂੰ ਮੇਲ ਹੀ ਆਉਂਦੀ, ਜਿਵੇਂ ਆਪਾਂ ਨੂੰ ਰੈਗੂਲਰ ਮੇਲਸ ਆਉਂਦੀਆਂ ਨਾ, ਉਵੇਂ ਮੇਲ ਆ ਰਹੀ ਹੈ ਆਪਾਂ ਨੂੰ। ਬਸ ਜਦੋਂ ਆਪਾਂ ਉੱਤੇ ਕਲਿੱਕ ਕਰਦੇ ਹਾਂ ਤੇ ਉਹ YouTube ਦੇ ਵਿੱਚ ਓਪਨ ਹੋ ਜਾਂਦਾ। ਓਕੇ, ਨਹੀਂ ਮੈਮ ਫਿਰ ਮੈਨੂੰ ਤਾਂ ਈਮੇਲ ਹੀ ਹਾਂਜੀ ਰਿਸੀਵ ਨਹੀਂ ਹੋ ਰਹੀ। ਹਾਂਜੀ ਮੈਮ, ਮੈਨੂੰ ਵੀ ਮੇਲਸ ਬਾਕੀ ਤਾਂ ਆ ਰਹੀਆਂ ਨੇ, ਵੀ ਉਹ ਵਾਲੀ ਮੇਲ ਆਈ ਨਹੀਂ ਗਈ ਜੀ। 2 ਸਟੂਡੈਂਟ ਨੇ, ਉਹ ਕਹਿੰਦੇ ਸਾਨੂੰ ਮੇਲ ਨਹੀਂ ਰਿਸੀਵ ਹੋ ਰਹੀ। ਉਹਨਾਂ ਨੂੰ ਕਹੇ WhatsApp ਤੇ ਮੈਸੇਜ ਕਰੋ, ਮੈਂ ਡਾਇਰੈਕਟ ਵੀਡੀਓ ਹੀ ਸੈਂਡ ਕਰਨਾ, WhatsApp ਤੇ ਹਾਈ ਕਰ ਦੋ ਜਾਂ ਲਿਖ ਦੋ ਕੁਝ ਭੇਜੋ। ਕੁਲਦੀਪ ਬਰਾੜ ਐਂਡ ਲਵਪ੍ਰੀਤ, ਠੀਕ ਹੈ, ਹੁਣੇ ਜਿਹੜਾ ਇਨਕੁਆਇਰੀ ਵਾਲਾ ਨੰਬਰ ਆ ਉਸ ਤੇ ਨਾ ਮੈਸੇਜ ਕਰੋ, ਤੁਹਾਨੂੰ ਇੱਕ ਡਾਇਰੈਕਟ ਵੀਡੀਓ ਦਾ ਲਿੰਕ ਭੇਜਿਆ ਜਾਊ। ਜੇ ਤਾਂ ਉਹ ਤੁਹਾਡੇ ਕੋਲ ਓਪਨ ਹੋ ਗਿਆ ਤਾਂ ਮਤਲਬ ਤੁਹਾਡੀ ਮੇਲ ਆ ਰਹੀ ਆ, ਠੀਕ ਹੈ।
ਜੇ ਨਾ Okay. ਓਪਨ ਹੋਈ ਇਹਦਾ ਮਤਲਬ ਨਹੀਂ ਆ ਰਹੀ। ਸੋ ਹੁਣੇ Ma'am. ਤੁਸੀਂ ਜਿਹੜੇ ਨੰਬਰ ਤੋਂ ਜੁਆਇਨ ਕੀਤਾ ਸੀ 8146666668 ਵਾਲੇ ਨੰਬਰ ਤੇ ਮੈਸੇਜ ਕਰੋ ਐਂਡ ਤੁਸੀਂ ਪੁੱਛੋ, ਠੀਕ ਹੈ? Okay, ma'am. ਜਸਟ ਮੈਸੇਜ ਛੱਡ ਦਿਓ ਹਾਈ ਹੈਲੋ ਦਾ, ਦੈਨ ਤੁਹਾਨੂੰ ਦੱਸ ਦੇਣਗੇ। ਮੈਮ ਕੁਲਦੀਪ ਬਰਾੜ ਐਂਡ ਸੈਕਿੰਡ ਇਜ਼ ਲਵਪ੍ਰੀਤ। ਹਾਂ, ਮੈਮ ਨਵਦੀਪ ਨੰਬਰ। ਹਾਂਜੀ ਦੱਸੋ ਬੱਚੇ। ਮੈਮ ਮੈਨੂੰ ਵੀ ਨਹੀਂ ਈਮੇਲ ਰਿਸੀਵ ਹੋ ਰਹੀ। ਇੱਕ ਰਾਜਵਿੰਦਰ ਕੌਰ, ਇੱਕ ਲਵਪ੍ਰੀਤ, ਇੱਕ ਕੁਲਦੀਪ। ਮੈਮ ਕੁਲਦੀਪ ਮੇਲ ਰਿਸੀਵ ਹੋ ਰਹੀ ਹੈ, ਐਕਸਕਿਊਜ਼ ਮੈਮ। ਹਾਂਜੀ ਮੈਮ ਮੇਲ ਰਿਸੀਵ ਤਾਂ ਹੋ ਰਹੀ ਹੈ, ਬਟ ਜਿੱਦਾਂ ਆਪਾਂ ਉਹਦੇ ਤੇ ਕਲਿੱਕ ਕਰਦੇ ਹਾਂ ਨਾ ਲਿੰਕ ਤੇ, ਉਹ ਮਤਲਬ ਜਿੱਦਾਂ ਹੁਣ ਆਪਾਂ ਅੱਜ ਦੀ ਰਿਕਾਰਡਿੰਗ ਆ ਜਾਂ ਕੱਲ ਦੀ ਰਿਕਾਰਡਿੰਗ, ਜਿੱਦਾਂ ਉਹ ਨਹੀਂ ਚੀਜ਼ ਸ਼ੋ ਹੋ ਰਹੀ। ਜਿੱਦਾਂ ਕੱਲ ਦੀ ਕਲਾਸ ਹੀ ਸੀਗੀ, ਮੇਲ ਰਿਸੀਵ ਹੋਇਆ ਮੈਨੂੰ, ਬਟ ਕੱਲ ਦੀ ਕਲਾਸ ਦੀ ਰਿਕਾਰਡਿੰਗ ਨਹੀਂ ਸੀਗੀ ਉਹਦੇ ਵਿੱਚ। ਇਹ ਪ੍ਰੋਬਲਮ ਆ ਰਿਕਾਰਡ ਰਹੀ ਜੀ, ਹੈ। ਫਿਰ ਤੁਸੀਂ ਜਿਹੜੀ ਆਈਡੀ ਦਿੱਤੀ ਹੋਈ ਆ ਉਹੀ ਸੇਮ YouTube ਤੇ ਹਾਂਜੀ ਲੌਗਇਨ। ਹਾਂਜੀ ਮੈਮ ਸੇਮ, ਮੈਂ ਆਪਣੀ ਉਹਦੇ ਤੇ ਈਮੇਲ ਤੇ ਓਪਨ ਕਰੀ ਉਹ ਆਈਡੀ ਜਿਹੜੀ ਮੈਂ ਤੁਹਾਨੂੰ ਦਿੱਤੀ ਸੀਗੀ, ਬਟ ਉਹ ਸ਼ੋ ਹੀ ਨਹੀਂ ਹੋ ਰਹੀ। ਜਿਹੜੀ ਕੱਲ ਦੀ ਕਲਾਸ ਸੀਗੀ ਨਾ, ਉਹ ਆਈ ਨਹੀਂ। ਮੈਂ 6 ਵਜੇ ਰਿਸੀਵ ਕਰੀ ਆ ਮੇਲ, ਮਤਲਬ ਓਪਨ ਆਈ ਆ ਮੇਰੇ ਉਹਦੇ ਤੇ, ਓਪਨ ਕਰੀ ਸੀਗੀ, ਬਟ ਹੈ ਹੀ ਨਹੀਂ ਸੀਗੀ ਕੱਲ ਦੀ ਹਾਂ ਕਲਾਸ। ਮੈਮ, ਜਿੱਦਾਂ ਹੁਣ ਦੇਖੋ ਮੈਨੂੰ ਹੁਣੇ ਮੈਂ ਮੈਸੇਜ ਕੀਤਾ ਤੇ ਉਹਨਾਂ ਨੇ ਮੈਨੂੰ ਲਿੰਕ ਭੇਜਿਆ, ਤਾਂ ਉਹ ਲਿੰਕ ਤਾਂ ਮਤਲਬ ਵਰਕਿੰਗ ਉਹ ਚੱਲ ਰਿਹਾ ਆ, ਬਟ ਮੈਨੂੰ ਈਮੇਲ ਨਹੀਂ ਫਿਰ ਕੋਈ ਰਿਸੀਵ ਹੋ ਰਹੀ। ਲਿੰਕ ਵਰਕਿੰਗ ਆ ਉਹਨਾਂ ਕੋਲੇ, ਲਿੰਕ ਵਰਕਿੰਗ ਆ। ਮੇਲ ਤੁਹਾਡੀ ਕਿਸੇ ਬੱਚੇ ਹੋਰ ਬਾਕਸ ਤੇ ਜਾ ਰਹੀ ਹੈ, ਇਹਦਾ ਮਤਲਬ ਜੇ ਲਿੰਕ ਓਪਨ ਹੋ ਰਿਹਾ ਤਾਂ ਮੇਲ ਰਿਸੀਵ ਹੋ ਰਹੀ ਹੈ ਉਹਨਾਂ ਨੂੰ। ਤੁਸੀਂ ਹੁਣ ਇਹ ਚੀਜ਼ ਚੈੱਕ ਕਲੀਅਰ ਕਰ ਲਓ। ਈਮੇਲ ਲਾਈਕ ਇਨਕੁਆਇਰੀ ਨੰਬਰ ਤੇ ਕਾਲ ਕਰ ਲਓ। ਮੈਮ ਓਕੇ, ਮੈਂ ਤਾਂ ਸਪੈਮ ਸਭ ਕੁਝ ਚੈੱਕ ਕਰ ਲਿਆ, ਕਿਤੇ ਵੀ ਨਹੀਂ ਹੈਗੀ। ਆਲ ਇਨਬਾਕਸ ਕਰਕੇ ਚੈੱਕ ਕਰ ਲਿਆ ਜੀ, ਪ੍ਰਾਇਮਰੀ ਸਪੈਮ ਆਲ ਮੇਲ ਸਾਰਾ ਕੁਝ ਦੇਖੋ। ਜੇ ਲਿੰਕ ਓਪਨ ਹੋ ਰਿਹਾ ਤਾਂ ਇਹਦਾ ਮਤਲਬ ਇਹ ਹੈ ਵੀ ਹੋ ਰਿਹਾ ਤੁਹਾਡੇ ਕੋਲ। ਆ ਦੇਖੋ ਮੈਮ ਬੱਚੇ ਨੇ ਕਿਹਾ, ਕਹਿੰਦੇ ਸਪੈਮ ਬਾਕਸ ਹੁੰਦਾ ਇੱਕ, ਉਹਦੇ ਵਿੱਚ ਚਲੇ ਜਾਂਦੀ ਹੈ ਈਮੇਲ ਕਈ ਵਾਰੀ। ਮੈਮ ਮੈਂ ਸਪੈਮ ਵੀ ਖੋਲ ਕੇ ਦੇਖ ਲਿਆ, ਸਪੈਮ ਵਿੱਚ ਵੀ ਨਹੀਂ ਹੈਗੀ। ਫਿਰ ਤੁਸੀਂ ਕਾਲ ਕਰੋ ਕੁਲਦੀਪ ਹੁਣੇ ਇਨਕੁਆਇਰੀ ਨੰਬਰ ਤੇ, ਆਪਣਾ ਮਸਲਾ ਹੱਲ ਓਕੇ ਕਰਵਾਓ ਜੀ। ਸਾਰੇ ਜਿਹੜੇ ਨੂੰ ਮਸਲਾ ਇਹ ਕਾਲ ਕਰ ਲਓ। ਮੈਮ ਓਕੇ ਮੈਮ ਮੈਨੂੰ 2 ਦਿਨ ਹੀ ਆਈ ਸੀਗੀ ਈਮੇਲ, ਤੇ ਬਾਅਦ ਕੱਲ ਵਾਲੀ ਨਹੀਂ ਆਈ ਰਿਕਾਰਡਿੰਗ। ਐਕਸਕਿਊਜ਼ ਮੀ ਮੈਮ, ਆਪਾਂ ਕਦੋਂ ਕੁ ਸਟਾਰਟ ਕਰਨੀ ਹੈ ਕਲਾਸ? ਹਾਂਜੀ ਬੱਚੇ, ਹੋਣ ਲੱਗੀ ਆ ਕਲਾਸ ਸਟਾਰਟ, ਠੀਕ ਹੈ? ਸੋ ਆ ਇਸ਼ੂ ਜਿਹਾ ਸੀਗਾ ਜਿਹੜਾ ਉਹ ਬੱਚਿਆਂ ਦਾ ਸੋਲਵ ਮੈਮ ਹੋ ਜਾਵੇ। ਸੋ ਹਾਂਜੀ ਹਾਂਜੀ ਮੈਮ ਮੈਨੇ ਨਾ ਮਤਲਬ ਕੱਲ ਗੂਗਲ ਦੇ ਵਿੱਚੋਂ ਇੱਕ ਉਹ ਦੇਖਿਆ ਸੀ ਟੌਪਿਕ ਟਾਸਕ 2 ਦਾ ਮੈਮ। ਮੈਮ ਉਹਦੇ ਵਿੱਚ ਮਤਲਬ ਐਵੇਂ ਸੀਗਾ ਵੀ ਨਾਊ ਡੇਜ਼ ਪੀਪਲ ਕੰਪਲੇਨ ਦੈਟ ਦੇ ਹੈਵ ਡਿਫਿਕਲਟੀਜ਼ ਗੈਟਿੰਗ ਇਨਫ ਸਲੀਪ। ਮੈਮ ਇਹਨੂੰ ਆਪਾਂ ਇਨਫ ਸਲੀਪ ਨੂੰ ਹੋਰ ਕੀ ਕਹਿ ਸਕਦੇ ਆ ਆਪਾਂ ਸਿਨੋਨਿਮ ਦੇ ਵਿੱਚ? ਇਨਫ ਸਲੀਪ ਨੂੰ ਟੌਪਿਕ ਇਹ ਹੈ ਵੀ ਲੋਕਾਂ ਨੂੰ ਅੱਜ ਕੱਲ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ ਕਿ ਉਹ ਪ੍ਰੋਪਰ ਸਲੀਪ ਨਹੀਂ ਲੈ ਪਾ ਰਹੇ, ਹਨਾ? ਇਨਫ ਸਲੀਪ ਯੈਸ ਤੁਸੀਂ ਮੈਮ। ਕਹਿ ਸਕਦੇ ਹੋ, ਪ੍ਰੋਪਰ ਸਲੀਪ। ਇਨਫ ਦੀ ਜਗ੍ਹਾ ਪ੍ਰੋਪਰ, ਐਡਿਕੁਏਟ। ਐਡਿਕੁਏਟ ਮੈਮ। ਐਡਿਕੁਏਟ ਮੇਰਾ ਤੇ ਮੈਮ ਇਹਦੇ ਵਿੱਚ ਦੇਖਿਓ ਆਈਡੀਆਜ਼ ਆਪਾਂ ਇਹੀ ਲਿਖ ਸਕਦੇ। ਚਲੋ ਮੈਮ ਬਾਅਦ ਚੋਂ ਡਿਸਕਸ ਕਰ ਲਾਂਗੇ ਨੇ ਤਾਂ, ਇਹ ਮੈਂ ਭੇਜ ਦੂੰਗੀ ਲਿਖ ਕੇ ਹੀ। ਹਾਂਜੀ ਹਾਂਜੀ ਕੋਈ ਗੱਲ ਨਹੀਂ, ਠੀਕ ਹੈ? ਸੋ ਆਪਾਂ ਹੁਣ ਸਟਾਰਟ ਕਰਦੇ ਹਾਂ ਕਲਾਸ, ਯੈਸ ਮੈਮ। ਠੀਕ ਹੈ?
ਹਾਂਜੀ ਬੱਚੇ ਆਪਾਂ ਕਲਾਸ ਸਟਾਰਟ ਕਰਦੇ ਹਾਂ। ਦੇਖੋ ਟਾਸਕ 2 ਸਮ ਸਪੋਰਟਸ ਆਰ ਐਕਸਟ੍ਰੀਮਲੀ ਡੇਂਜਰਸ। ਦੇਖੋ ਇਹ ਨਾ ਬਹੁਤ ਇੰਪੋਰਟੈਂਟ ਟੌਪਿਕ ਨੇ, ਚਾਹੇ ਸਪੀਕਿੰਗ ਦੀ ਗੱਲ ਕਰੀਏ ਚਾਹੇ ਆਪਾਂ ਗੱਲ ਕਰੀਏ ਰਾਈਟਿੰਗ ਦੀ। ਕਹਿੰਦੇ ਕੁਝ ਜਿਹੜੇ ਸਪੋਰਟਸ ਨੇ ਉਹ ਬਹੁਤ ਹੀ ਜ਼ਿਆਦਾ ਐਕਸਟ੍ਰੀਮ ਦਾ ਮਤਲਬ ਹੁੰਦਾ ਡੇਂਜਰਸ ਲੈਵਲ ਤੇ ਨੇ, ਬਹੁਤ ਜ਼ਿਆਦਾ ਐਕਸਟ੍ਰੀਮ ਡੇਂਜਰਸ ਨੇ ਫॉर ਦੋਜ਼ ਹੂ ਪਲੇ them। ਜਿਹੜੇ ਲੋਕ ਮਤਲਬ ਕਿ ਉਹਨਾਂ ਨੂੰ ਪਲੇ ਕਰਦੇ ਆ ਹਨਾ, ਸਮ ਸਪੋਰਟਸ ਆਰ ਐਕਸਟ੍ਰੀਮਲੀ ਡੇਂਜਰਸ ਫॉर ਦੋਜ਼ ਹੂ ਪਲੇ them। Why do people participate in such sports? So ਕਿਉਂ ਕਹਿੰਦੇ ਲੋਕ ਨੇ ਜਿਹੜੇ ਇਹਨਾਂ ਸਪੋਰਟਸ ਦੇ ਵਿੱਚ ਪਾਰਟਿਸਿਪੇਟ ਕਰਦੇ ਨੇ। What measures could they take to minimize the risk involved? So ਕੀ ਸਟੈਪਸ ਜਿਹੜੇ ਚੁੱਕੇ ਜਾ ਸਕਦੇ ਨੇ ਇਸ ਦੇ ਵਿੱਚ ਜਿਹੜਾ ਰਿਸਕ ਇਨਵੋਲਵਡ ਹੈ ਉਹਨੂੰ ਸੋਲਵ ਕਰਨ ਦੇ ਲਈ। ਠੀਕ ਹੈ ਜੀ। What measures could they take to minimize the risk involved? ਹੁਣ ਮੈਨੂੰ ਤੁਸੀਂ ਦੱਸੋ ਕੀ ਲਾਈਕ why do people, ਉਹ ਕਹਿੰਦੇ ਵੀ ਬਹੁਤ ਖਤਰਾ ਹੁੰਦਾ ਫਿਰ ਵੀ ਉਹ ਗੇਮ ਪਲੇ ਕਰਦੇ ਆ, ਦੈਨ ਉਹਦਾ ਰੀਜ਼ਨ ਕੀ ਆ? ਦੋ ਰੀਜ਼ਨ ਦੱਸੋ। ਮੈਮ ਇੱਕ ਤਾਂ ਕੌਨਫੀਡੈਂਸ ਵਧਾਉਣ ਦੇ ਲਈ, ਸੈਟੀਸਫੈਕਸ਼ਨ ਨਿਊ ਐਕਸਪੀਰੀਅੰਸ ਮੈਮ। ਮੈਮ ਐਕਸਪੀਰੀਅੰਸ ਐਕਸਪੀਰੀਅੰਸ ਲਈ ਗੇਨ ਮੈਮ, ਕਰਨ ਲਈ, ਮੈਮ ਚੈਲੰਜ ਜਿਹੜੇ ਦਿੱਤੇ ਹੁੰਦੇ ਨੇ ਉਹਨਾਂ ਨੂੰ ਫੁੱਲਫਿਲ ਕਰਨ ਲਈ ਜਾਂ ਮਨੀ ਗੇਨ ਕਰਨ ਲਈ ਮੈਮ। ਇੱਕ ਮੈਮ ਮੈਮ ਮੈਂਟਲ ਤੇ ਫਿਜ਼ੀਕਲ ਸਟਰੈਂਥ ਨੂੰ ਵਧਾਉਣ ਲਈ। ਫਿਰ ਮੈਮ ਜਾਂ ਐਕਸਟ੍ਰੀਮਲੀ ਡੇਂਜਰਸ ਜਿਹੜੇ ਟਾਸਕ ਉਹ ਕਰਨੇ। ਟੂ ਓਵਰਕਮ ਪਪੂਲਰ देयर ਜਾਂ ਇਨ ਫੋबियाज। ਸੋਸ਼ਲ ਮੀਡੀਆ। ਟੂ ਓਵਰਕਮ देयर ਫੋਬੀਆ ਵੀ ਕਹਿ ਸਕਦੇ ਆ। ਠੀਕ ਹੈ। ਕੌਨਕਰ देयर ਰਿਸਕ, ਹਨਾ ਰਿਸਕ ਜਿਹੜਾ ਫੀਅਰ ਆ ਉਹਨੂੰ ਖਤਮ ਕਰਨ ਦੇ ਲਈ ਵੀ ਕਰਦੇ ਆ। ਹਾਂਜੀ ਇਹ ਮੈਮ ਵੀ ਆਪਾਂ ਕਹਿੰਦੇ ਏਦਾਂ ਵੀ ਕਹਿ ਹੁੰਦਾ ਸਕਦੇ ਆ ਵੀ ਹਨਾ ਵੀ ਉਹ ਇੰਟਰਸਟਡ ਹੁੰਦੇ ਨੇ ਜਾਂ ਫਿਰ ਵੀ ਉਹ ਜ਼ਿਆਦਾ ਉਹ ਐਕਸਾਈਟਡ ਪੈਸ਼ਨ, ਹੁੰਦੇ ਨੇ। ਪੈਸ਼ਨ ਮੈਮ ਉਹਨੂੰ ਆਪਾਂ ਪੀਅਰ ਪੈਸ਼ਨ ਬੋਲਦੇ ਆ ਪ੍ਰੈਸ਼ਰ, ਵਰਡ ਨੂੰ। ਉਹਨਾਂ ਪੀਅਰ ਨੂੰ ਪ੍ਰੈਸ਼ਰ ਰਿਸਕ ਵੀ ਕਹਿ ਲੈਣਾ ਸਕਦੇ ਵਧੀਆ ਮੈਮ। ਲੱਗਦਾ। ਹਾਂ ਸੋ ਆਪਾਂ ਕਹਿ ਸਕਦੇ ਹਾਂ ਵੀ ਉਹਨਾਂ ਦਾ ਬਹੁਤ ਜ਼ਿਆਦਾ ਪੈਸ਼ਨ ਹੁੰਦਾ ਹੈ ਕਿ ਉਹ ਗੇਮ ਨੂੰ ਪਲੇ ਕਰਨਾ ਹੀ ਚਾਹੁੰਦੇ ਹੁੰਦੇ ਆ ਹਨਾ। ਤੇ ਕਈ ਲੋਕ ਆਪਾਂ ਉਹਨੂੰ ਐਕਸਪਲੇਨ ਕਰ ਸਕਦੇ ਵੀ ਉਹ ਗੇਮ ਦੇ ਲਈ ਬਹੁਤ ਹੀ ਜ਼ਿਆਦਾ ਕ੍ਰੇਜ਼ੀ ਹੁੰਦੇ ਆ, ਜਿਵੇਂ ਰੈਸਲਿੰਗਸ ਵਗੈਰਾ ਹੋ ਗਈਆਂ। ਠੀਕ ਹੈ। ਜਾਂ ਕੋਈ ਵੀ ਹੋਰ ਐਕਸਟ੍ਰੀਮ ਸਪੋਰਟਸ ਹੋ ਗਿਆ, ਬਾਕਸਿੰਗ ਹੋ ਗਈ। ਸੋ ਜਿਵੇਂ ਹੁਣ ਆਪਾਂ ਇਹ ਚ ਐਗਜ਼ਾਮਪਲ ਵੀ ਪਾ ਸਕਦੇ ਹਾਂ ਵੀ ਜਿਵੇਂ ਜਾਪਾਨ ਤੇ ਚਾਈਨਾ ਦੇ ਲੋਕ ਨੇ ਜ਼ਿਆਦਾਤਰ, ਜੇ ਤੁਸੀਂ ਉੱਧਰ ਦੇਖੋ ਤਾਂ ਉਹ ਜਿਹੜੇ ਆਪਣੇ ਬੱਚਿਆਂ ਨੂੰ ਇਹਦੇ ਵਿੱਚ ਹੀ ਪਾਉਂਦੇ ਆ। ਕਈ ਵਾਰ ਪੇਰੈਂਟਸ ਦਾ ਪ੍ਰੈਸ਼ਰ ਵੀ ਹੁੰਦਾ। ਇਹ ਤਾਂ ਇੱਕੋ ਹੀ ਪੁਆਇੰਟ ਦੇ ਸਕਦੇ ਨਾ ਵੀ ਪੈਸ਼ਨ ਹੁੰਦਾ ਜਾਂ ਉਹ ਖੇਡਣਾ ਪਸੰਦ ਕਰਦੇ ਨੇ, ਇੰਟਰਸਟ ਹੁੰਦਾ। ਦੂਸਰਾ ਰੀਜ਼ਨ ਵੀ ਆਪਾਂ ਦੇਣਾ, ਦੂਸਰਾ ਰੀਜ਼ਨ ਆਪਾਂ ਇਹ ਦੇ ਸਕਦੇ ਹਾਂ ਵੀ ਕਈ ਵਾਰ ਕਹਿੰਦੇ ਪੀਅਰ ਪੈਰੈਂਟਸ ਦਾ ਪ੍ਰੈਸ਼ਰ ਵੀ ਹੁੰਦਾ। ਕਈ ਵਾਰ ਪੈਰੈਂਟਸ ਵੀ ਚਾਹੁੰਦੇ ਹੁੰਦੇ ਆ ਕਿ ਆਪਣੇ ਬੱਚੇ ਨੂੰ ਉਹ ਬਾਕਸਿੰਗ ਚ ਪਾਉਣ, ਰੈਸਲਿੰਗ ਚ ਪਾਉਣ, ਟੂ ਅਰਨਿੰਗ ਹਨਾ, ਅਰਨ ਮਨੀ ਕਰਨ ਦੇ ਲਈ ਜਾਂ ਨੇਮ ਐਂਡ ਫੇਮ ਦੇ ਲਈ, ਜਿਵੇਂ ਕਈ ਬੱਚਿਆਂ ਨੇ ਯੂਜ਼ ਕੀਤਾ ਟੂ ਅਰਨ ਮਨੀ। ਐਂਡ ਈਵਨ ਜੇ ਆਪਾਂ ਹੁਣ ਕੰਟਰੀਜ਼ ਦੀ ਐਗਜ਼ਾਮਪਲ ਲਈਏ ਜਿਵੇਂ ਚਾਈਨਾ ਐਂਡ ਜਾਪਾਨ ਹੈ, ਉੱਥੋਂ ਦੇ ਲੋਕ ਮਾਰਸ਼ਲ ਆਰਟਸ ਜ਼ਿਆਦਾ ਕਰਦੇ ਨੇ। ਕਿਉਂ ਕਰਦੇ ਨੇ? ਕਿਉਂਕਿ ਉਹਨਾਂ ਦੇ ਪੈਰੈਂਟਸ ਚਾਹੁੰਦੇ ਹੁੰਦੇ ਕਿ ਉਹਨਾਂ ਦਾ ਜਿਹੜਾ ਬੱਚਾ ਹੈ ਉਹ ਇਹਦੇ ਵਿੱਚ ਪਾਰਟਿਸਿਪੇਟ ਕਰੇ ਤੇ ਐਸੇ ਫਿਰ ਜਿਹੜਾ ਉਹਨਾਂ ਦਾ ਇਹ ਟੈਲੈਂਟ ਆ ਉਹਨੂੰ ਅੱਗੇ ਪਰਸਿਊ ਕਰੇ। ਦੈਨ ਇਸੇ ਤਰ੍ਹਾਂ ਕਹਿੰਦੇ ਫਿਰ ਉਹਨਾਂ ਦਾ ਇੰਟਰਸਟ ਜਨਰੇਟ ਹੋ ਜਾਂਦਾ ਤੇ ਉਹ ਇਹਨਾਂ ਐਕਟੀਵਿਟੀਜ਼ ਦੇ ਵਿੱਚ ਕੀ ਕਰਦੇ ਨੇ, ਪਾਰਟਿਸਿਪੇਟ ਕਰਦੇ ਨੇ ਜਾਂ ਇੰਗੇਜ ਕਰਦੇ ਨੇ। ਠੀਕ ਹੈ ਜੀ। ਹੁਣ ਆਪਾਂ ਇਹ ਰੀਜ਼ਨ ਕੀਤੇ ਡਿਸਕਸ, ਦੈਨ ਇਹਨਾਂ ਦੇ ਹੀ ਮੈਂ ਸੋਲੂਸ਼ਨ ਦੇਣੇ ਆ। ਪਹਿਲਾਂ ਮੈਂ ਦਿੱਤਾ ਕਿ ਉਹਨਾਂ ਦਾ ਪੈਸ਼ਨ ਹੁੰਦਾ ਹੈ। ਠੀਕ ਹੈ। ਐਂਡ ਮੈਂ ਪੈਸ਼ਨ ਹੁੰਦਾ, ਮੈਂ ਉਹਦੇ ਵਿੱਚ ਇੱਕ ਐਗਜ਼ਾਮਪਲ ਦੇ ਦਿੱਤੀ ਵੀ ਲਾਈਕ ਜਿਵੇਂ ਉਹ ਕਾਰ ਰੇਸਿੰਗ ਦੇ ਵਿੱਚ ਜਾਂ ਬਾਈਕ ਰੇਸਿੰਗ ਇਵੈਂਟਸ ਦੇ ਵਿੱਚ ਪਾਰਟਿਸਿਪੇਟ ਕਰ ਲੈਂਦੇ ਆ। ਸੋ ਮੈਂ ਇਹਦਾ ਸੋਲੂਸ਼ਨ ਇਹੀ ਦੇ ਸਕਦੀ ਹਾਂ ਕਿ ਉਹਨਾਂ ਨੂੰ ਫਿਰ ਪ੍ਰੋਪਰ ਪ੍ਰੀਕਾਸ਼ਨਸ ਦੇ ਨਾਲ ਪ੍ਰੋਪਰ ਉਹਦੇ ਨਾਲ ਯੂਜ਼ ਕਰਨਾ ਚਾਹੀਦਾ। ਹਾਂਜੀ ਟ੍ਰੇਨਿੰਗ, ਹੈਲਥ ਐਂਡ ਸੇਫਟੀ, ਗਾਈਡੈਂਸ ਨਾਲ। ਮੈਮ ਇਕਵਿਪਮੈਂਟਸ ਪ੍ਰੋਪਰ ਹੋਣੇ ਚਾਹੀਦੇ ਉਹਨਾਂ ਦੇ ਕੋਲ ਸਾਰੇ। ਮੈਮ ਉਹਨਾਂ ਕੋਲ ਮੈਮ ਪ੍ਰੋਬਲਮ ਸੋਲਵਿੰਗ ਆਈਡੀਆਜ਼ ਵੀ ਹੋਣੇ ਚਾਹੀਦੇ ਵੀ ਜੇ ਇਨ ਫਿਊਚਰ ਕੁਛ ਹੋ ਜਾਵੇ। ਹੈਲੋ ਮੈਮ। ਹਾਂਜੀ ਦੱਸੋ। ਮੈਮ ਮੇਰਾ ਹੋ ਗਿਆ ਸੀ ਸੋਲਵ, ਜਿਨ੍ਹਾਂ ਦਾ ਨਹੀਂ ਹੋਇਆ ਸਰ ਕਹਿੰਦੇ ਵੀ ਮੈਨੂੰ ਉਹ ਇੱਕ ਵਾਰ ਕਾਲ ਕਰ ਲੈਣ। ਹਾਂਜੀ ਬੱਚੇ ਜਿਹੜਿਆਂ ਨੂੰ ਹਲੇ ਵੀ ਪ੍ਰੋਬਲਮ ਆ, ਰਿਕਾਰਡਡ ਲੈਕਚਰ ਰਿਸੀਵ ਨਹੀਂ ਹੋ ਰਹੇ, ਸੋ ਇਨਕੁਆਇਰੀ ਨੰਬਰ ਤੇ ਕਾਲ ਕਰਕੇ ਆਪਣਾ ਇਸ਼ੂ ਸੋਲਵ ਕਰ ਲਓ। ਠੀਕ ਹੈ ਜੀ। ਸੋ ਦੇਖੋ ਜੀ ਹੁਣ ਇਹਦਾ ਆਪਾਂ ਸੋਲੂਸ਼ਨ ਦੇਣਾ ਹੋਵੇ, ਜੇ ਆਪਾਂ ਇਹਦਾ ਸੋਲੂਸ਼ਨ ਦੇਣਾ ਹੈ ਮੈਮ ਇਹਦਾ ਸੋਲੂਸ਼ਨ ਤਾਂ ਆਪਾਂ ਇੱਕੋ ਹੀ ਦੇ ਸਕਦੇ ਹਾਂ। ਨੋ ਵਾਟ ਮੇਜਰਸ ਲਿਖਿਆ ਹੋਇਆ ਨਾ।
ਹੁਣ ਦੇਖੋ ਇਹਦਾ ਸੋਲੂਸ਼ਨ ਕਿੱਦਾਂ ਦਵਾਂਗੇ ਐਂਡ ਇਹਦੀ ਇੰਟਰੋਡਕਸ਼ਨ ਕਿਵੇਂ ਬਣਾਵਾਂਗੇ ਇਸ ਟੌਪਿਕ ਦੀ, ਠੀਕ ਹੈ। ਸੋ ਆਪਾਂ ਇੱਕ ਸਪੋਰਟਸ ਤੇ ਟੌਪਿਕ ਕਰ ਰਹੇ ਹਾਂ, ਤਾਂ ਆਪਾਂ ਇਹਦੀ ਜਿਹੜੀ ਇੰਟਰੋਡਕਸ਼ਨ ਆ ਉਹ ਕੀ ਏਦਾਂ ਬਣਾ ਸਕਦੇ ਹਾਂ, ਪਲੇਇੰਗ ਸਪੋਰਟਸ ਇਜ਼ ਐਨ ਐਟਮੋਸਟ ਇੰਪੋਰਟੈਂਟ ਹੁੰਦਾ, ਬਹੁਤ ਜ਼ਿਆਦਾ ਇੰਪੋਰਟੈਂਟ ਆ ਫॉर ਪੀਪਲ ਟੂ ਸਟੇ ਹੈਲਦੀ। ਸੋ ਇੱਕ ਆਪਾਂ ਜਰਨਲ ਲਾਈਨ ਦੇ ਦਿੱਤੀ। ਜਰਨਲ ਲਾਈਨ ਦਾ ਮਤਲਬ ਵੀ ਆਪਾਂ ਨੇ ਐਸੇ ਦੀ ਸਟਾਰਟਿੰਗ ਕੀਤੀ ਆ। ਐਸੇ ਦੀ ਸਟਾਰਟਿੰਗ ਕਰਨ ਦੇ ਲਈ ਆਪਾਂ 3 ਥਿੰਗਸ ਕਾਊਂਟ ਡਾਊਨ ਕਰਦੇ ਹੁੰਨੇ ਆ। ਫਰਸਟ ਵਨ ਇਜ਼ ਜਰਨਲ ਲਾਈਨ, ਸੈਕਿੰਡ ਵਨ ਆਪਾਂ ਪੈਰਾਫ੍ਰੇਜ਼ ਕਰਦੇ ਆ, ਐਂਡ ਥਰਡ ਵਨ ਆਪਾਂ ਥੀਸਿਸ ਲਾਈਨ ਦਿੰਦੇ ਹੁੰਨੇ ਆ, ਠੀਕ ਹੈ ਜੀ। ਸੋ ਥੀਸਿਸ ਲਾਈਨ ਦੇ ਲਈ ਆਪਾਂ ਹੁਣ ਦੇਖੋ ਆਪਾਂ ਨੇ ਸਟਾਰਟ ਕੀਤਾ, ਕਹਿੰਦੇ ਪਹਿਲੀ ਜਰਨਲ ਲਾਈਨ ਦੇ ਲਈ ਪਲੇਇੰਗ ਸਪੋਰਟਸ ਖੇਡਣਾ। ਆਪਾਂ ING ਵਾਲੇ ਸੈਂਟੈਂਸਸ ਕਿੱਦਾਂ ਬਣਾਉਂਦੇ ਹੁੰਨੇ ਆ, ਵਰਬ ਦੇ ਨਾਲ ਆਪਾਂ ਕੀ ਯੂਜ਼ ਕਰ ਦਿੰਨੇ ਆ, ਪਲੱਸ ING, ਠੀਕ ਹੈ। ਐਂਡ ਇਹਦਾ ਜਿਹੜਾ ਫਿਰ ਵਰਬ ਤੋਂ ਬਾਅਦ, ਠੀਕ ਹੈ, ਜਿਹੜਾ ਆਪਾਂ ਸਬਜੈਕਟ ਵਰਬ ਦੇ ਨਾਲ ਉਸਦੇ ਨਾਲ ਕੀ ਲੱਗੇਗਾ, ਇਜ਼ ਹੀ ਲੱਗੂਗਾ। ਹੁਣ ਤੁਸੀਂ ਬੱਚੇ ਕੀ ਕਰਦੇ ਹੋ, ਇਜ਼ ਐ ਮਾਰਦੇ ਹੋ, ਗਲਤੀਆਂ ਕਰਦੇ ਹੋ। ਤੁਸੀਂ ਕੀ ਦੇਖ ਲੈਂਦੇ ਹੋ, ਤੁਸੀਂ ਲਾਸਟ ਵਰਡ ਦੇਖ ਲਿਆ, ਤੁਸੀਂ ਕੀ ਦੇਖਿਆ ਕਿ ਇੱਥੇ S ਲੱਗ ਗਈ ਤਾਂ ਆਪਾਂ R ਲਾਉਣਾ। ਆਪਾਂ ਇਹਦੇ ਅਕੋਰਡਿੰਗ ਇਜ਼ ਐਮ ਆਰ ਨਹੀਂ ਲਗਾਉਂਦੇ, ਆਪਾਂ ਲਗਾਉਣੇ ਇਜ਼ ਐਮ ਆਰ ਸਬਜੈਕਟ ਨੂੰ ਦੇਖ ਕੇ। ਸਬਜੈਕਟ ਮੇਰਾ ਇੱਥੇ ਪਲੇ ਆ, ਪਲੇ ਤੋਂ ਕੀ ਬਣ ਗਿਆ, ਪਲੇਇੰਗ। ਸੋ ਮੈਂ ਇੱਥੇ ਕੀ ਲਗਾਉਣਾ, ਇਜ਼ ਹੀ ਲੱਗੂਗਾ। ਮੇਰਾ ਸਬਜੈਕਟ ਤਾਂ ਪਲੇਇੰਗ ਆ, ਸਪੋਰਟਸ ਥੋੜੀ ਨਾ ਮੇਰਾ ਸਬਜੈਕਟ। ਜੇ ਮੇਰਾ ਸਪੋਰਟਸ, ਮੈਂ ਸਪੋਰਟਸ ਨੂੰ ਲੈ ਕੇ ਚੱਲਦੀ ਸਬਜੈਕਟ, ਫਿਰ ਮੈਂ ਪਲੇਇੰਗ ਤੋਂ ਸਟਾਰਟ ਨਾ ਕਰਦੀ, ਫਿਰ ਮੈਂ ਸਪੋਰਟਸ ਆਰ ਫਿਰ ਯੂਜ਼ ਕਰਦੀ, ਠੀਕ ਹੈ ਜੀ। ਇਸ ਗੱਲ ਨੂੰ ਵੀ ਸਮਝੋ, ਤੁਸੀਂ ਬੇਸਿਕਲੀ ਇਹੀ ਗਲਤੀਆਂ ਕਰਦੇ ਹੋ। ਹੁਣ ਮੈਂ ਆਪਣੀ ਸਟਾਰਟਿੰਗ ਕੀਤੀ, ਜੈਰੈਂਡ ਬੋਲਦੇ ਇਹਨੂੰ, ING ਵਾਲੇ ਨੂੰ। ਜੈਰੈਂਡ ਵਾਲੇ ਸੈਂਟੈਂਸਸ ING ਤੋਂ ਸਟਾਰਟ ਹੁੰਦੇ ਆ। ਜੈਰੈਂਡ ਤੋਂ ਮੈਂ ਸਟਾਰਟਿੰਗ ਕਿੱਦਾਂ ਕੀਤੀ, ਕਹਿੰਦੇ ਪਲੇਇੰਗ ਸਪੋਰਟਸ ਇਜ਼ ਐਨ ਐਟਮੋਸਟ ਇੰਪੋਰਟੈਂਟ ਫॉर ਪੀਪਲ ਟੂ ਸਟੇ ਹੈਲਦੀ। ਮੈਂ ਇੱਕ ਕਾਮਨ ਜੀ ਲਾਈਨ ਦੇਤੀ ਵੀ ਗੇਮ ਖੇਡਣ ਨਾਲ ਕਹਿੰਦੇ ਕੀ ਆ, ਵੀ ਉਹਦੇ ਨਾਲ ਕੀ ਰਹਿੰਦੇ ਆ, ਉਹ ਹੈਲਦੀ ਰਹਿੰਦੇ ਆ, ਠੀਕ ਹੈ। ਬਹੁਤ ਜ਼ਿਆਦਾ ਜ਼ਰੂਰੀ ਆ ਹੈਲਦੀ ਰਹਿਣ ਦੇ ਲਈ ਗੇਮ ਪਲੇ ਕਰਨਾ। ਸੋ ਪਲੇਇੰਗ ਦੀ ਜਗ੍ਹਾ ਇੱਥੇ ਮੈਂ ਪਾਰਟਿਸਿਪੇਟਿੰਗ ਵਰਡ ਵੀ ਯੂਜ਼ ਕਰ ਸਕਦੀ ਹਾਂ, ਜ਼ਰੂਰੀ ਨਹੀਂ ਪਲੇਇੰਗ ਹੀ ਕਰਨਾ, ਮੈਂ ਇੰਗੇਜਿੰਗ ਵਰਡ ਵੀ ਯੂਜ਼ ਕਰ ਸਕਦੀ ਹਾਂ। ਪਾਰਟਿਸਿਪੇਟ ਦਾ ਮਤਲਬ ਹਿੱਸਾ ਲੈਣਾ, ਠੀਕ ਹੈ। ਇੰਗੇਜ ਦਾ ਮਤਲਬ ਵੀ ਇਨਵੋਲਵ ਹੋਣਾ ਉਸ ਦੇ ਵਿੱਚ। ਸੋ ਮੈਂ ਕਿਸੇ ਵੀ ਇੱਕ ਵਰਡ ਤੋਂ ਸਟਾਰਟਿੰਗ ਕਰ ਸਕਦੀ ਹਾਂ। ਸੋ ਮੇਰੇ ਡਿਪੈਂਡ ਕਰਦਾ ਹੈ ਕਿ ਮੈਂ ਕਿਹੜਾ ਵਰਡ ਯੂਜ਼ ਕਰਨਾ। ਉਸ ਤੋਂ ਬਾਅਦ ਮੈਂ ਕੀ ਕਿਹਾ ਕਿ ਮੈਂ ਪੈਰਾਫ੍ਰੇਜ਼ ਕਰਨਾ। ਪੈਰਾਫ੍ਰੇਜ਼ ਦਾ ਮਤਲਬ ਕੀ ਹੁੰਦਾ ਹੈ ਕਿ ਮੈਂ ਸੇਮ ਸੈਂਟੈਂਸ ਲਿਖਾਂ, ਜਿਹੜਾ ਕੁਐਸਚਨ ਸਟੇਟਮੈਂਟ ਹੈ ਉਹਦਾ ਮੀਨਿੰਗ ਸੇਮ ਨਿਕਲੇ। ਕਹਿੰਦੇ although various sports are risky, although ਦਾ ਮਤਲਬ ਹੁੰਦਾ ਭਾਵੇਂ ਕਿ ਬਹੁਤ ਸਾਰੀਆਂ ਸਪੋਰਟਸ ਰਿਸਕੀ ਨੇ, ਠੀਕ ਹੈ। ਇੱਥੇ ਵੀ ਇਹੀ ਲਿਖਿਆ ਸੀ, ਕਹਿੰਦੇ ਕੁਝ ਸਪੋਰਟਸ ਕੀ ਨੇ, ਐਕਸਟ੍ਰੀਮਲੀ ਡੇਂਜਰਸ ਨੇ, ਠੀਕ ਹੈ, ਫਿਰ ਵੀ ਲੋਕ ਉਹਨਾਂ ਨੂੰ ਪਲੇ ਕਰਦੇ ਆ। ਫਿਰ ਮੈਂ ਕੀ ਕਹਤਾ, ਭਾਵੇਂ ਕਿ ਸਪੋਰਟਸ ਡੇਂਜਰਸ ਨੇ, some people indulge। indulge ਦਾ ਮਤਲਬ ਕੀ ਹੁੰਦਾ ਬੱਚੇ, ਵੋਕੈਬ ਵਰਡ ਯੂਜ਼ ਕੀਤੇ ਆ, ਇਨਵੋਲਵ ਜਾਂ ਪਾਰਟਿਸਿਪੇਟ। ਫਿਰ ਵੀ ਕਹਿੰਦੇ ਲੋਕ ਕੀ ਕਰਦੇ ਆ, ਪਾਰਟਿਸਿਪੇਟ ਕਰਦੇ ਆ in those even knowing about their worst consequences। ਕਹਿੰਦੇ ਭਾਵੇਂ ਉਹਨਾਂ ਨੂੰ ਇਹਦੇ ਬੁਰੇ ਰਿਜ਼ਲਟ ਦਾ ਪਤਾ ਹੈ, ਬੈਡ ਰਿਜ਼ਲਟਸ ਦਾ ਪਤਾ ਹੈ, ਬਟ ਫਿਰ ਵੀ ਉਹ ਕੀ ਕਰਦੇ ਨੇ ਜੀ, ਇਹਦੇ ਵਿੱਚ ਪਾਰਟਿਸਿਪੇਟ ਕਰਦੇ ਨੇ। ਮੈਂ ਨਾਲ ਦੀ ਨਾਲ ਵਰਡ ਤਾਂ ਲਿਖ ਰਹੀ ਹਾਂ ਤਾਂ ਕਿ ਤੁਹਾਨੂੰ ਪਤਾ ਲੱਗ ਜਾਵੇ ਇਹਦਾ ਮੀਨਿੰਗ ਕੀ ਆ। ਫਿਰ ਉਸ ਤੋਂ ਬਾਅਦ ਹਲੇ ਇੱਕ ਮੇਰਾ ਹੋਰ ਸਟੈਪ ਰਹਿ ਗਿਆ ਮੇਰੀ ਇੰਟਰੋਡਕਸ਼ਨ ਦਾ, ਲਾਸਟ ਥੀਸਿਸ ਲਾਈਨ ਕੰਪਲੀਟ ਕਰਨ ਦੇ ਲਈ। ਸੋ ਥੀਸਿਸ ਲਾਈਨ ਦੇਖੋ ਜੀ ਕੀ ਬਣੇਗੀ, ਕਹਿੰਦੇ I believe that various compelling reasons, ਬਹੁਤ ਸਾਰੇ compelling reasons ਨੇ behind involvement in dangerous sports and solutions which can be helpful to mitigate the risks involved in severe sports, so which I will elaborate on in upcoming paragraph। thesis line ਤੁਹਾਨੂੰ ਜਦੋਂ ਵੀ reason solution ਆ ਗਿਆ same ਰਹੇਗਾ, ਬਸ subject change ਹੋ ਜਾਊਗਾ। ਜੇ ਇੱਥੇ dangerous sports ਦੀ ਗੱਲ ਹੋਈ ਹੈ, ਜੇ ਕੱਲ ਨੂੰ ਕੋਈ ਹੋਰ ਟੌਪਿਕ ਆਉਂਦਾ ਤਾਂ ਇੱਥੇ ਹੋਰ ਟੌਪਿਕ ਦਾ ਨੇਮ ਆ ਜਾਏਗਾ, ਅਦਰਵਾਈਜ਼ ਥੀਸਿਸ ਲਾਈਨ ਤੁਹਾਡੀ ਸੇਮ ਰਹੇਗੀ। ਜਿਹੜੀ ਤੁਹਾਡੀ ਜਰਨਲ ਲਾਈਨ ਤੇ ਤੁਹਾਡੀ ਪੈਰਾਫ੍ਰੇਜ਼ਿੰਗ ਆ ਉਹ ਅਕੋਰਡਿੰਗ ਟੂ ਕੁਐਸਚਨ ਹੋਏਗੀ। ਹੁਣ ਆਪਾਂ ਮੂਵ ਕਰਦੇ ਹਾਂ ਕਿ ਮੈਂ ਪਹਿਲਾ ਪੈਰਾਗ੍ਰਾਫ ਬਣਾਉਣਾ ਹੈ। ਹਾਂਜੀ ਮੈਮ ਇੱਥੇ I will elaborate in the upcoming paragraph ਹੋਣਾ ਜਾਂ on in, ਜੇ ਬੱਚੇ ਤੁਸੀਂ ਇਲੈਬੋਰੇਟ ਲਗਾਉਣੇ ਤਾਂ on ਆਊਗਾ, ਜੇ ਤੁਸੀਂ ਡਿਸਕਸ ਲਗਾਉਣੇ ਜਸਟ in ਆ ਜਾਊਗਾ। okay ਮੈਮ ਕੰਪੈਲਿੰਗ ਦਾ ਮੀਨਿੰਗ ਕੀ ਹੈ? ਕੰਪੈਲਿੰਗ ਵੇਰੀਅਸ ਵੀ ਸ਼ੋਰ, ਜਿਹੜੇ ਕੰਪੈਲਿੰਗ ਰੀਜ਼ਨ ਨੇ, ਮੇਨ ਪ੍ਰਮੁੱਖ ਕਾਰਨ ਨੇ, ਕੰਪੈਲ। ਓਕੇ ਮੈਮ, ਠੀਕ ਹੈ ਜੀ। ਸੋ ਹੁਣ ਉਸ ਤੋਂ ਬਾਅਦ ਆਪਾਂ BP1 ਦੀ ਸਟਾਰਟਿੰਗ ਕੀਤੀ। BP1 ਦੇ ਵਿੱਚ ਆਪਾਂ ਰੀਜ਼ਨਸ ਲਿਖਣੇ ਨੇ।
ਹੁਣ ਮੈਂ ਇੱਕ ਰੀਜ਼ਨ ਨੂੰ ਪ੍ਰੋਪਰਲੀ ਐਕਸਪਲੇਨ ਕਰ ਦੂੰਗੀ, ਇੱਕ ਨੂੰ ਥੋੜਾ ਘੱਟ ਕਰੂੰਗੀ, ਕਿਉਂਕਿ ਮੈਂ ਆਪਣੀ ਵਰਡ ਲੈਂਥ ਵੀ ਦੇਖਣੀ ਹੈ ਕਿ ਮੇਰੀ ਜ਼ਿਆਦਾ ਵੀ ਨਾ ਹੋ ਜਾਵੇ। ਦੇਖੋ ਕਹਿੰਦਾ ਵਿਦ ਦਾ ਵਿਊ ਟੂ ਡਿਸਕਸ, ਪਹਿਲੀ ਮੈਂ ਸਟਾਰਟਿੰਗ ਕੀਤੀ ਹੈ BP1 ਦੀ, ਔਰ ਤੁਸੀਂ ਵੀ ਇਦਾਂ ਹੀ ਕਰਨੀ ਹੈ ਵਿਦ ਦਾ ਵਿਊ ਟੂ ਡਿਸਕਸ why people participate in such activities, ਕਿਉਂ ਲੋਕ ਇਸ ਐਕਟੀਵਿਟੀਜ਼ ਦੇ ਵਿੱਚ ਪਾਰਟਿਸਿਪੇਟ ਕਰਦੇ ਆ। ਜੇ ਤੁਸੀਂ ਇੱਥੇ ਕੁਐਸਚਨ ਮਾਰਕ ਵੀ ਲਗਾਉਣੇ ਆ ਜੀ ਉਹ ਵੀ ਠੀਕ ਆ, ਅਗਰ ਤੁਸੀਂ ਫੁੱਲ ਸਟਾਪ ਨਾਲ ਕਰਦੇ ਹੋ ਦੈਨ ਉਹ ਵੀ ਠੀਕ ਆ। ਸੋ ਕਹਿੰਦੇ one of the prominent reasons, ਹੁਣ ਉਹਨਾਂ ਨੇ ਆਪਾਂ ਨੂੰ ਕਾਰਨ ਹੀ ਪੁੱਛੇ ਸੀ, prominent reasons ਦੀ ਜੇ ਗੱਲ ਕਰੀਏ ਕਹਿੰਦੇ ਇੱਕ, ਹੁਣ ਬੱਚੇ ਆ ਵੀ ਬਹੁਤ ਗਲਤੀ ਕਰਦੇ ਆ, ਜਦੋਂ ਆ ਵਾਲੀ ਲਾਈਨ ਫਰੇਜ਼ ਕਰਦੇ ਹੋ ਨਾ ਤੁਸੀਂ ਕੀ ਲਿਖ ਦਿੰਦੇ ਹੋ one of the prominent reason, ਨਹੀਂ ਜੇ ਤਾਂ ਮੈਂ ਇੱਥੇ ਇਹ ਲਿਖਦੀ ਫਸਟ ਐਂਡ ਫਾਰਮੋਸਟ ਰੀਜ਼ਨ, ਫਿਰ ਤਾਂ ਮੈਂ ਐਸ ਨਾ ਲਗਾਉਂਦੀ। ਜਦੋਂ ਮੈਂ ਬਹੁਤਿਆਂ ਚੋਂ ਇੱਕ ਦੀ ਗੱਲ ਕਰਨੀ ਆ, ਜੇ ਮੈਂ ਇੱਥੇ ਵਨ ਦੇ ਨਾਲ ਸਟਾਰਟ ਕਰਨਾ ਤਾਂ ਇੱਥੇ ਰੀਜ਼ਨ ਦੀ ਐਸ ਲੱਗੇਗੀ, ਕਿਉਂਕਿ ਇਹ ਸਿੰਗੂਲਰ ਦੀ ਗੱਲ ਹੋ ਰਹੀ ਆ। ਕਹਿੰਦੇ one of the prominent reasons, ਜੇ ਮੈਂ ਸਿਰਫ ਇਹ ਲਾਈਨ ਲਿਖਦੀ the prominent reason is, the prominent reason, ਜੇ ਮੈਂ ਬਹੁਤਿਆਂ ਚੋਂ ਇੱਕ ਦੀ ਗੱਲ ਕਰਨੀ ਹੈ ਚਾਹੇ ਸਪੀਕਿੰਗ ਚ ਚਾਹੇ ਰਾਈਟਿੰਗ ਚ, ਤਾਂ ਮੈਂ ਇੱਥੇ ਐਸ ਲਗਾਉਣੀ ਹੀ ਲਗਾਉਣੀ ਆ one of the prominent reasons। ਫਿਰ ਮੈਂ ਕੌਮਾ ਪਾ ਕੇ ਪਹਿਲਾ ਰੀਜ਼ਨ ਦੱਸਿਆ, ਕਹਿੰਦੇ people participate in a particular sport is their passion for that game, ਕਿਉਂ ਲੋਕ ਇਨਵੋਲਵ ਹੁੰਦੇ ਆ, ਕਹਿੰਦੇ ਉਹਨਾਂ ਦਾ ਪੈਸ਼ਨ ਹੁੰਦਾ ਹੈ। ਪੈਸ਼ਨ ਮਤਲਬ ਵੀ ਉਹਨਾਂ ਨੂੰ ਇੱਕ ਹੁੰਦਾ ਵੀ ਅੰਦਰੋਂ ਹੀ ਹੁੰਦਾ ਕਿ ਮੈਂ ਆਹ ਗੇਮ ਪਲੇ ਕਰਨੀ ਹੀ ਕਰਨੀ ਆ। ਹੁਣ ਮੈਂ ਉਹਨੂੰ ਐਗਜ਼ਾਮਪਲ ਦੇਤੀ, ਕਹਿੰਦੇ some people are crazy about speed and love to participate in car racing events, even bike ਤੁਸੀਂ racing events ਕਹਿ ਦਿੰਦੇ ਆ। ਹੁਣ ਕਈ ਲੋਕ ਕਹਿੰਦੇ ਬਹੁਤ ਜ਼ਿਆਦਾ ਕੀ ਹੁੰਦੇ ਨੇ, crazy ਹੁੰਦੇ ਨੇ, ਜ਼ਰੂਰੀ ਨਹੀਂ ਤੁਸੀਂ ਰੇਸਿੰਗ ਦੀ ਗੱਲ ਕਰਨੀ ਆ, ਜਿਵੇਂ ਮਾਊਂਟੇਨ ਹਾਈਕਿੰਗ ਹੁੰਦੀ ਹੈ, ਸਕੂਬਾ ਡਾਈਵਿੰਗ ਹੁੰਦੀਆਂ ਨੇ, ਮਤਲਬ ਕਿ ਇਹ ਸਾਰੇ ਐਕਸਟ੍ਰੀਮ ਸਪੋਰਟਸ ਨੇ। ਸੋ ਕਈ ਕਹਿੰਦੇ ਲੋਕਾਂ ਦਾ ਕਹਿੰਦੇ ਇਹ ਹੁੰਦਾ ਕਿ ਉਹਨਾਂ ਨੇ ਲਾਈਕ ਆਪਾਂ ਕਹਿੰਦੇ ਵੀ ਕਰੇਜ਼ ਹੁੰਦਾ ਵੀ ਮੈਂ ਤਾਂ ਇਹ ਚੀਜ਼ ਕਰਨੀ ਹੈ, ਜ਼ਰੂਰ ਕਰਨੀ ਆ। ਸੋ ਉਹ ਕਹਿੰਦੇ ਵੀ ਬਹੁਤ ਜ਼ਿਆਦਾ ਕ੍ਰੇਜ਼ੀ ਹੁੰਦੇ ਨੇ। ਅਨਦਰ ਰੀਜ਼ਨ ਕੁਡ ਬੀ ਪੇਰੈਂਟਲ ਪ੍ਰੈਸ਼ਰ, ਹੁਣ ਮੈਂ ਇੱਕ ਰੀਜ਼ਨ ਦੇਦਾ, ਇੱਕ ਰੀਜ਼ਨ ਦੀ ਐਗਜ਼ਾਮਪਲ ਦੇ ਦਿੱਤੀ ਹਨਾ। ਇਹ ਤੋਂ ਬਾਅਦ ਤੁਸੀਂ ਇੱਥੇ ਰਿਜ਼ਲਟ ਦੇਣਾ ਹੈ ਤਾਂ ਦੇ ਸਕਦੇ ਹੋ, ਅਵੋਇਡ ਕਰਨਾ ਹੈ ਤਾਂ ਛੱਡ ਵੀ ਸਕਦੇ ਹੋ, ਕਿਉਂਕਿ ਆਪਾਂ ਇਹਨੂੰ ਐਕਸਪਲੇਨ ਕਰ ਦਿੱਤਾ ਪ੍ਰੋਪਰਲੀ। ਰਿਜ਼ਲਟ ਮੈਂ ਦੋਨਾਂ ਦਾ ਐਂਡ ਤੇ ਦੇਤਾ ਇਕੱਠਾ, ਠੀਕ ਹੈ, ਸਮਝੋ ਇਸ ਨੂੰ ਇਸ ਤਰ੍ਹਾਂ ਵੀ ਲਿਖ ਸਕਦੇ ਹੋ। ਮੈਮ ਇਹਦੇ ਵਿੱਚ ਜਿੱਦਾਂ ਹੁਣ ਆਪਾਂ ਫਸਟ ਦਿੱਤਾ ਪੁਆਇੰਟ ਤੇ ਉਹਦੇ ਤੋਂ ਬਾਅਦ ਐਕਸਪਲੇਨੇਸ਼ਨ ਨਹੀਂ ਕੀਤੀ ਹੈਗੀ, ਵੀ ਇਦਾਂ ਲੀਵ ਕਰ ਸਕਦੇ ਆ ਐਗਜ਼ਾਮਪਲ ਦੇ ਕੇ? ਐਗਜ਼ਾਮਪਲ ਨਾਲ ਹੀ ਐਕਸਪਲੇਨੇਸ਼ਨ ਕੀਤੀ ਹੈ ਜੀ ਮੈਂ ਇਹਦੀ, ਤੇ ਇਹਦਾ ਰਿਜ਼ਲਟ ਕਿਉਂ ਨਹੀਂ ਦਿੱਤਾ, ਕਿਉਂਕਿ ਮੈਂ ਦੋਨਾਂ ਦਾ ਰਿਜ਼ਲਟ ਕਾਮਨ ਕੱਢਣਾ। ਹੁਣ ਦੇਖਿਓ, ਠੀਕ ਹੈ। ਸੋ ਦੇਖੋ ਹੁਣ ਅਨਦਰ ਰੀਜ਼ਨ ਕੁਡ ਬੀ ਪੈਰੈਂਟਲ ਪ੍ਰੈਸ਼ਰ, ਕਹਿੰਦੇ ਦੂਸਰਾ ਰੀਜ਼ਨ ਹੋਰ ਕੀ ਹੋ ਸਕਦਾ ਹੈ, ਪੈਰੈਂਟਲ ਪ੍ਰੈਸ਼ਰ ਹੋ ਜਾਂਦਾ ਹੈ। ਜਿਵੇਂ ਬਹੁਤ ਸਾਰੀਆਂ ਕੰਟਰੀਜ਼ ਦੇ ਵਿੱਚ ਕਹਿੰਦੇ ਜਿਵੇਂ ਜਾਪਾਨ, ਚਾਈਨਾ, ਪੇਰੈਂਟਸ ਵਾਂਟ देयर ਚਿਲਡਰਨ ਟੂ ਐਕਸੈਲ ਇਨ ਸਪੋਰਟਸ ਲਾਈਕ ਬਾਕਸਿੰਗ ਔਰ ਰੈਸਲਿੰਗ ਐਂਡ ਮਾਰਸ਼ਲ ਆਰਟਸ। ਇਹ ਜਿਹੜਾ ਵਰਡ ਇੱਥੇ ਯੂਜ਼, ਹਾਂਜੀ ਹਾਂਜੀ, ਜਿਹੜਾ ਵਰਡ ਯੂਜ਼ ਕੀਤਾ ਹੁਣ ਐਕਸੈਲ, ਐਕਸੈਲ ਬਹੁਤ ਜ਼ਿਆਦਾ ਵਧੀਆ ਵਰਡ ਆ, ਤੁਸੀਂ ਯੂਜ਼ ਕਰ ਸਕਦੇ ਹੋ। ਐਕਸੈਲ ਦਾ ਮਤਲਬ ਵੀ ਉਹਨਾਂ ਦਾ ਬੱਚਾ ਉਸ ਫੀਲਡ ਦੇ ਵਿੱਚ ਪ੍ਰੋਪਰ ਐਕਸਪਰਟ ਹੋ ਜਾਵੇ, ਵੀ ਪਲੇ ਕਰੇ, ਐਕਸੈਲ ਵੀ ਬਹੁਤ, ਜਿਵੇਂ ਸਕਿੱਲਸ ਐਕਸੈਲ ਕਰੇ, ਵੀ ਆਪਣੇ ਅੰਦਰ ਉਹ ਚੀਜ਼ਾਂ ਲੈ ਕੇ ਆਵੇ, ਵੀ ਸਕਿੱਲਸ ਦੀ ਇੱਕ ਤਰ੍ਹਾਂ ਡਿਵੈਲਪਮੈਂਟ ਸਕਿੱਲਸ ਦੇ ਨਾਲ ਭਰਪੂਰ ਹੋ ਜਾਵੇ। ਉਹ ਚਾਹੁੰਦੇ ਨੇ ਪੀਪਲ ਵਾਂਟ देयर ਚਿਲਡਰਨ ਟੂ ਐਕਸੈਲ ਇਨ ਪਾਰਟਿਸਿਪੇਟ, ਜਾਂ ਕਹਿੰਦੇ ਵੀ ਸਪੋਰਟਸ ਦੇ ਵਿੱਚ ਹਿੱਸਾ ਲੈਣ ਹੀ ਲੈਣ। ਸੋ ਐਕਸੈਲ ਇਨ ਸਪੋਰਟਸ ਲਾਈਕ ਬਾਕਸਿੰਗ ਔਰ ਰੈਸਲਿੰਗ ਐਂਡ ਮਾਰਸ਼ਲ ਆਰਟਸ। ਮੈਮ ਜੋ ਤਿੰਨ ਤੁਸੀਂ ਲਾਈਕ ਤੋਂ ਬਾਅਦ ਚ ਦਿੱਤੇ ਨੇ, ਇਹ ਆਪਣੇ ਐਡਵੈਂਚਰ 'ਚ ਆ ਜਾਣੇ? ਐਡਵੈਂਚਰ 'ਚ ਆਪਾਂ ਬੋਲ ਸਕਦੇ ਸਪੀਕਿੰਗ 'ਚ? ਹਾਂ ਬਿਲਕੁਲ ਬੋਲ ਸਕਦੇ, ਐਡਵੈਂਚਰਸ ਹੀ ਨੇ ਨਾ ਇਹ, ਸਪੋਰਟਸ ਲਾਈਕ ਬਾਕਸਿੰਗ, ਰੈਸਲਿੰਗ ਐਂਡ ਮਾਰਸ਼ਲ ਆਰਟਸ। ਹੈਂਸ ਕਹਿੰਦੇ ਚਿਲਡਰਨ ਇਵੈਂਚੁਅਲੀ ਹੁੰਦਾ, ਫਿਰ ਕਹਿੰਦੇ ਲਾਸਟਲੀ ਕੀ ਹੁੰਦਾ, ਇਵੈਂਚੁਅਲੀ ਦਾ ਮਤਲਬ ਹੁੰਦਾ ਐਂਡ ਤੇ ਜਾ ਕੇ ਕਹਿੰਦੇ ਬੱਚਾ ਕੀ ਸਿੱਖ ਜਾਂਦਾ, ਡਿਵੈਲਪ ਹੋ ਜਾਂਦੇ ਆ ਉਹਦੇ ਵਿੱਚ ਇੰਟਰਸਟ, ਐਂਡ ਦੇ ਗਰੋ ਅਪ ਇਨਟੂ ਟੈਲੈਂਟਡ ਬਾਕਸਰਸ ਔਰ ਰੈਸਲਰਸ who are able to secure a gold medal for their country, and ਕਹਿੰਦੇ ਉਹ ਕੀ ਕਰ ਲੈਂਦੇ ਆ ਵੀ ਇੱਕ 골ਡ ਮੈਡਲ ਵੀ ਸਿਕਿਉਰ ਕਰ ਲੈਂਦੇ ਆ ਆਪਣੀ ਕੰਟਰੀ ਦੇ ਲਈ, ਠੀਕ ਹੈ ਜੀ। sometimes people also participate in dangerous sports just for the sake of money, ਜਿਵੇਂ ਤੁਸੀਂ ਕਿਹਾ ਨਾ ਵੀ ਪੈਸੇ ਦੇ ਲਈ ਵੀ ਕਰਦੇ ਆ, ਤਾਂ ਆਪਾਂ ਉਹ ਵੀ ਦੱਸਦਾ, ਸਿਰਫ ਤਾਂ ਵੀ ਕਹਿੰਦੇ ਇਨਵੋਲਵ ਹੁੰਦੇ ਆ ਕਿ ਪੈਸਾ ਕਮਾਉਣ ਦੇ ਲਈ।
ਇਵੈਂਚੁਅਲੀ ਦਾ ਮਤਲਬ ਮੈਮ ਲਾਸਟਲੀ ਇਵੈਂਚੁਅਲੀ ਦਾ ਮਤਲਬ ਬੱਚੇ ਹਾਂਜੀ ਲਾਸਟ ਦੇ ਵੀ ਐਂਡ ਤੇ ਆ ਕੇ ਉਹਨਾਂ ਦੇ ਵਿੱਚ ਮਤਲਬ ਕਿ ਹੁਣ ਕਿਸੇ ਦੇ ਪੇਰੈਂਟਸ ਨੇ ਉਹਨਾਂ ਨੂੰ ਧੱਕੇ ਨਾਲ ਫੋਰਸ ਕੀਤਾ ਵੀ ਤੁਸੀਂ ਆਹ ਗੇਮ ਪਲੇ ਕਰੋ ਐਂਡ ਤੇ ਜਦੋਂ ਉਹ ਬੱਚਾ ਗੇਮ ਕਰੀ ਜਾਊਗਾ ਖੇਡੀ ਜਾਊਗਾ ਐਂਡ ਤੇ ਆ ਕੇ ਉਹਦੇ ਵਿੱਚ ਇੰਟਰਸਟ ਨਹੀਂ ਕ੍ਰੀਏਟ ਹੋ ਜਾਊਗਾ ਤਾਂ ਫਿਰ ਉਹ ਖੁਦ ਤੋਂ ਕਰਨਾ ਚਾਹੇਗਾ ਸੋ ਸੇਮ ਇਹ ਪੁਆਇੰਟ ਦਿੱਤਾ ਕਹਿੰਦੇ ਐਂਡ ਤੇ ਆ ਕੇ ਉਹ ਕੀ ਬਣ ਜਾਂਦੇ ਨੇ ਗਰੋ ਅਪ ਇਨਟੂ ਟੈਲੈਂਟਡ ਬਾਕਸਰ ਰੈਸਲਰਸ ਜੋ ਕਿ ਕਹਿੰਦੇ 골ਡ ਮੈਡਲ ਲੈ ਕੇ ਆਉਂਦੇ ਆ ਆਪਣੀ ਕੰਟਰੀ ਦੇ ਲਈ ਸਮਟਾਈਮਸ ਪੀਪਲ ਆਲਸੋ ਪਾਰਟਿਸਿਪੇਟ ਇਨ ਡੇਂਜਰਸ ਸਪੋਰਟ ਜਸਟ ਫॉर द sake of money as people get heavily paid when they engage themselves in something which has higher danger levels ਹੁੰਦਾ ਨਾ ਰਿਸਕ ਬਹੁਤ ਜ਼ਿਆਦਾ ਰਿਸਕ ਵਾਲੀਆਂ ਜਦੋਂ ਲੋਕ ਗੇਮ ਕਰਦੇ ਜਿਵੇਂ ਰੈਸਲਰਸ ਹੀ ਨੇ ਉਹਨਾਂ ਨੂੰ ਇਨਾਮ ਵੀ ਤਾਂ ਕਿੱਡੇ ਵੱਡੇ ਵੱਡੇ ਮਿਲਦੇ ਆ ਸੋ ਕਹਿੰਦੇ ਜਦੋਂ ਉਹਨਾਂ ਨੂੰ ਪਤਾ ਹੁੰਦਾ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਪੇ ਮਿਲੂਗੀ ਤਾਂ ਵੀ ਕਹਿੰਦੇ ਉਹ ਇਦਾਂ ਦੇ ਲੈਵਲਸ ਦੇ ਵਿੱਚ ਕੀ ਹੋ ਜਾਂਦੇ ਇਨਵੋਲਵ ਹੋ ਜਾਂਦੇ ਇਦਾਂ ਦੀਆਂ ਗੇਮਸ ਦੇ ਵਿੱਚ ਹੁਣ ਇਹ ਤੁਹਾਡੀ ਮਰਜ਼ੀ ਆ ਤੁਸੀਂ 2 ਪੁਆਇੰਟਸ ਤੇ ਵੱਧ ਐਲੈਬੋਰੇਸ਼ਨ ਕਰ ਦੋ ਠੀਕ ਹੈ ਜਾਂ ਫਿਰ ਤੁਸੀਂ ਇਹ ਇਦਾਂ ਹੀ ਤਿੰਨੇ ਕਿਉਂਕਿ ਤਿੰਨੇ ਹੀ ਆਪਾਂ ਮੇਨ ਰੀਜ਼ਨ ਲਿਖੇ ਇਹਦੇ ਵਿੱਚ ਹੁਣ ਨੈਕਸਟ ਤੇ ਮੂਵ ਹੁੰਨੇ ਆ ਜਾਂ ਤਾਂ ਤੁਸੀਂ ਕਰ ਸਕਦੇ ਹੋ ਮੂਵਿੰਗ ਟੁਵਰਡਸ ਦਾ ਸੋਲੂਸ਼ਨ ਕਿਉਂਕਿ ਆਪਾਂ ਨੂੰ ਕੁਐਸਚਨ ਇਹੀ ਪੁੱਛਿਆ ਗਿਆ ਸੀ ਕਹਿੰਦੇ ਕੀ ਰੀਜ਼ਨ ਨੇ ਵਾਈ ਡੂ ਪੀਪਲ ਪਾਰਟਿਸਿਪੇਟ ਇਨ ਸੱਚ ਸਪੋਰਟਸ ਕਿਉਂ ਲੋਕ ਪਾਰਟਿਸਿਪੇਟ ਕਰਦੇ ਨੇ what measures could they take to minimize the risk involved ਹੁਣ ਜਿਹੜੇ ਆਪਾਂ ਰੀਜ਼ਨ ਦਿੱਤੇ ਆ ਡੈਫੀਨਿਟਲੀ ਆਪਾਂ ਸੋਲੂਸ਼ਨ ਵੀ ਉਹਦੇ ਹੀ ਦੇਣੇ ਆ to mitigate the accidents in these sports ਜਾਂ ਤੁਸੀਂ ਸਟਾਰਟ ਕਰ ਸਕਦੇ ਹੋ moving towards the solution ਹਾਂਜੀ ਮੈਮ ਹੈਂਸ ਵਾਲੀ ਲਾਈਨ ਵੀ ਰਿਜ਼ਲਟ ਲਈ ਸੀ ਤੇ ਸਮ ਟਾਈਮ ਵਾਲੀ ਵੀ ਰਿਜ਼ਲਟ ਹੀ ਹੈ ਹੈਂਸ ਵਾਲੀ ਵੀ ਰਿਜ਼ਲਟ ਆ ਜੀ ਸਮ ਟਾਈਮ ਵਾਲਾ ਇੱਕ ਆਪਾਂ ਨੇ ਥੋੜਾ ਜਿਹਾ ਹੋਰ ਪੁਆਇੰਟ ਦੇਤਾ ਕਿ ਕਈ ਵਾਰ ਲੋਕ ਉਹ ਚ ਵੀ ਆਪਾਂ ਰਿਜ਼ਲਟ ਦੇ ਦਿੱਤਾ ਨਾਲ ਦੀ ਨਾਲ ਕਿ ਤਾਂ ਕਰਦੇ ਆ ਕਿ ਉਹਨਾਂ ਨੂੰ ਕਾਫੀ ਜ਼ਿਆਦਾ ਪੈਸਾ ਮਿਲੇ ਓਕੇ ਮੈਮ ਠੀਕ ਹੈ ਸੋ ਹੁਣ ਮੈਂ ਅਗਲਾ ਪੈਰਾਗ੍ਰਾਫ ਦੱਸ ਰਹੀ ਹਾਂ ਕਿ ਤੁਸੀਂ ਜਿਹੜਾ ਨੈਕਸਟ ਪੈਰਾਗ੍ਰਾਫ ਹੈ ਜਾਂ ਤਾਂ ਤੁਸੀਂ ਸਟਾਰਟ ਕਰ ਸਕਦੇ ਹੋ ਮੂਵਿੰਗ ਟੁਵਰਡਸ ਸੋਲੂਸ਼ਨਸ ਜਾਂ ਤੁਸੀਂ ਸਟਾਰਟ ਕਰ ਸਕਦੇ ਹੋ ਟੂ ਮਿਟੀਗੇਟ ਐਕਸੀਡੈਂਟਸ ਇਨ ਥੀਸ ਸਪੋਰਟਸ ਇਹਨਾਂ ਸਪੋਰਟਸ ਦੇ ਵਿੱਚ ਐਕਸੀਡੈਂਟਸ ਨੂੰ ਕਹਿੰਦੇ ਖਤਮ ਕਰਨ ਲਈ ਮਤਲਬ ਕਿ ਘਟਾਉਣ ਦੇ ਲਈ ਮਿਟੀਗੇਟ ਵਰਡ ਯੂਜ਼ ਕਰਦੇ ਆ ਪਰ ਰਿਡਿਊਸ ਦੇ ਲਈ ਠੀਕ ਹੈ ਰਿਗਰਸ ਦਾ ਮਤਲਬ ਕੀ ਹੁੰਦਾ ਰਿਗਰਸ ਸੇਫਟੀ ਮੈਜਰਸ ਇੱਕ ਕਠਿਨ ਆਪਾਂ ਕਹਿ ਦਈਏ ਵੀ ਇੱਕ ਰਿਗਰਸ ਇੱਕ ਕਠੋਰ ਜਿਹਨੂੰ ਆਪਾਂ ਕਹਿੰਦੇ ਆ ਕੇਅਰਫੁਲੀ ਜਿਹੜੇ ਡਿਜ਼ਾਈਨ ਕੀਤੇ ਹੋਣ ਬਹੁਤ ਜ਼ਿਆਦਾ ਕੇਅਰਫੁਲੀ ਕਹਿੰਦੇ ਸੇਫਟੀ ਮੈਜਰਸ ਇੰਪਲੀਮੈਂਟ ਹੋਣੇ ਚਾਹੀਦੇ ਮਸਟ ਬੀ ਇੰਪਲੀਮੈਂਟਡ ਮਸਟ ਮਤਲਬ ਸ਼ੋਰਲੀ ਇੰਪਲੀਮੈਂਟਡ ਰਿਗਰਸ ਹੁੰਦਾ ਬਹੁਤ ਕੇਅਰਫੁਲ ਵਾਲੇ ਜਿਹੜੇ ਆਪਾਂ ਕਹਿ ਦਈਏ ਸਟੈਪਸ ਕਦਮ ਚੁੱਕੇ ਜਾਣੇ ਚਾਹੀਦੇ ਆ ਮੈਜਰਸ ਹੁੰਦੇ ਆ ਸਟੈਪਸ ਸੇਫਟੀ ਤੁਹਾਨੂੰ ਪਤਾ ਮਸਟ ਕਿਉਂ ਲੱਗਿਆ ਕਹਿੰਦੇ ਇਹ ਜੇ ਉਹਨਾਂ ਨੇ ਇਦਾਂ ਦੀਆਂ ਸਪੋਰਟਸ ਕਰਨੀਆਂ ਹੀ ਕਰਨੀਆਂ ਨਾ ਤਾਂ ਉਹਨਾਂ ਨੂੰ ਕਿਸੇ ਆਪਾਂ ਕਹਿ ਦਈਏ ਵੀ ਕਿਸੇ ਤੋਂ ਟ੍ਰੇਨਿੰਗ ਲੈ ਕੇ ਕੀਤਾ ਜਾਵੇ ਪ੍ਰੋਪਰ ਅੰਡਰ ਸੁਪਰਵਿਜ਼ਨ ਕੀਤਾ ਜਾਵੇ ਆਪਾਂ ਕਹਿ ਸਕਦੇ ਹਾਂ ਸੋ ਪ੍ਰਾਇਰ ਟੂ ਕਾਰ ਰੇਸਿੰਗ ਇਵੈਂਟਸ ਜਿਵੇਂ ਆਪਾਂ ਉੱਪਰ ਕਾਰ ਰੇਸਿੰਗ ਦੀ ਗੱਲ ਕੀਤੀ ਸੀ ਜੇ ਆਪਾਂ ਕਾਰ ਰੇਸਿੰਗ ਇਵੈਂਟਸ ਦੀ ਗੱਲ ਕਰੀਏ ਕਹਿੰਦੇ thorough technical checks thorough मतलब deep technical checks होने चाहिए should be conducted to identify and rectify any potential issues with the vehicles ਹੁਣ ਜਿਹੜੀਆਂ ਕਾਰਸ ਕਹਿੰਦੇ ਉਹਨਾਂ ਨੇ ਚਲਾਉਣੀਆਂ ਨਾ ਉਹਨਾਂ 'ਚ ਸਾਰਾ ਟੈਕਨੀਕਲ ਚੈੱਕ ਹੋਣਾ ਚਾਹੀਦਾ ਹੈ should be ਦਾ ਮਤਲਬ ਕੀ ਹੁੰਦਾ ਹੋਣਾ ਚਾਹੀਦਾ should be conducted ਇਹ ਕੰਡਕਟ ਕੀਤੇ ਜਾਣੇ ਚਾਹੀਦੇ ਆ ਐਂਡ ਹੋਰ ਕੀ ਆਇਡੈਂਟੀਫਾਈ ਰੈਕਟੀਫਾਈ ਮਤਲਬ ਸਹੀ ਕਰਨਾ ਕੋਈ ਗਲਤੀ ਨੂੰ ਕਰੈਕਟ ਕਰਦੇ ਆ ਜਿਵੇਂ ਆਪਾਂ ਕਹਿੰਦੇ ਨਾ ਰੈਕਟੀਫਾਈ ਦਾ ਮਤਲਬ ਵੀ ਕਰੈਕਸ਼ਨ ਨੂੰ ਕਿਹਾ ਜਾਂਦਾ ਹੈ ਐਂਡ ਰੈਕਟੀਫਾਈਂਗ ਐਨੀ ਪੋਟੈਂਸ਼ੀਅਲ ਇਸ਼ੂਜ਼ ਜਿਹੜੇ ਕੋਈ ਯੋਗ ਪੋਟੈਂਸ਼ੀਅਲ ਦਾ ਮਤਲਬ ਹੁੰਦਾ ਕੋਈ ਮਤਲਬ ਕਿ ਆਪਾਂ ਕਹਿੰਦੇ ਵੀ ਕੋਈ ਹਾਂ ਇਹ ਇਸ਼ੂ ਹੈਗਾ ਵਹੀਕਲਸ ਦੇ ਵਿੱਚ ਉਹਨਾਂ ਨੂੰ ਸੋਲਵ ਕੀਤਾ ਜਾਣਾ ਚਾਹੀਦਾ ਡਰਾਈਵਰਸ ਮਸਟ ਬੀ ਇਕਵਿਪਡ ਵਿਦ ਹਾਈ ਕੁਆਲਿਟੀ ਹੈਲਮੇਟਸ ਜਿਹੜੇ ਹੁਣ ਕਾਰਸ ਨੂੰ ਕਹਿੰਦੇ ਚਲਾਉਣਗੇ ਨਾ ਉਹਨਾਂ ਨੂੰ ਹਾਈ ਕੁਆਲਿਟੀ ਹੈਲਮੇਟਸ ਹੋਣੇ ਚਾਹੀਦੇ ਆ ਤਾਂ ਕਿ ਜਿਹੜਾ ਰਿਸਕ ਹੈ ਉਹਨਾਂ ਨੂੰ ਘੱਟ ਹੋਵੇ ਸਵੀਅਰ ਇੰਜਰੀਜ਼ ਗੰਭੀਰ ਇੰਜਰੀਜ਼ ਘੱਟ ਹੋਣ ਸਵੀਅਰ ਦਾ ਮਤਲਬ ਹੁੰਦਾ ਗੰਭੀਰ ਬਹੁਤ ਜ਼ਿਆਦਾ ਗੰਭੀਰ ਇੰਜਰੀਜ਼ ਤੋਂ ਉਹ ਬਚ ਸਕਣ ਸੋ ਇੱਕ ਸੋਲੂਸ਼ਨ ਦੇ ਦਿੱਤਾ ਆਪਾਂ ਨੇ ਇੱਥੇ ਠੀਕ ਹੈ ਸੋ ਇਮੀਡੀਏਟ ਅਸੈਸ ਟੂ ਮੈਡੀਕਲ ਅਸਿਸਟੈਂਸ ਐਟ ਦਾ ਵੈਨਿਊ ਦੂਸਰਾ ਇਹ ਵੀ ਤਾਂ ਹੈ ਨਾ ਜਿੱਥੇ ਕਹਿੰਦੇ ਬਾਕਸਿੰਗ ਵਗੈਰਾ ਜਾਂ ਕਾਰ ਰੇਸਿੰਗ ਹੁੰਦੀ ਆ ਉੱਥੇ ਮੈਡੀਕਲ ਅਸਿਸਟੈਂਸ ਵੀ ਹੋਣੀ ਚਾਹੀਦੀ ਆ ਵੀ ਤੁਹਾਨੂੰ ਮੰਨ ਲਓ ਇਮੀਡੀਏਟ ਐਮਰਜੈਂਸੀ ਪੈ ਗਈ ਤਾਂ ਉੱਥੇ ਡਾਕਟਰਸ ਵਗੈਰਾ ਵੀ ਹੋਣ So immediate access to medical assistance at the venue is crucial to ensure prompt treatment for injured drivers. ਮੰਨ ਲਓ ਕਹਿੰਦੇ ਉੱਥੇ ਜਿਹੜੇ
ਮੈਮ ਇਮੀਡੀਏਟ ਕੀ ਹੁੰਦਾ? ਤੁਰੰਤ ਜੀ। ਅੱਛਾ ਠੀਕ ਹੈ ਮੈਮ। ਠੀਕ ਹੈ, ਇਮੀਡੀਏਟਲੀ ਨਹੀਂ ਕਹਿੰਦੇ ਹੁੰਦੇ ਆਪਾਂ ਵੀ ਇਮੀਡੀਏਟਲੀ ਇਹ ਕੰਮ ਹੋਣਾ ਚਾਹੀਦਾ ਹੈ। ਹਾਂਜੀ ਤੇ ਮੈਮ। ਤੁਰੰਤ ਅਸੈਸ ਹੋਣੀ ਚਾਹੀਦੀ ਹੈ ਵੀ ਜਿਹੜੇ ਕੋਈ ਜ਼ਖਮੀ ਹੋਏ ਡਰਾਈਵਰਸ ਨੇ ਉਹਨਾਂ ਨੂੰ ਇੱਕ ਸਹੀ ਟ੍ਰੀਟਮੈਂਟ, ਪ੍ਰੋਮਪਟ ਦਾ ਮਤਲਬ ਹੁੰਦਾ ਕਰੈਕਟ, ਪ੍ਰੋਪਰ। ਇੰਸ਼ੋਰ ਦਾ ਮਤਲਬ ਵੀ ਇਸ ਚੀਜ਼ ਦੀ ਸ਼ੋਰਿਟੀ ਹੋਵੇ ਵੀ ਉੱਥੇ ਡਾਕਟਰਸ ਵਗੈਰਾ ਹੋਣ, ਅਗਰ ਕਿਸੇ ਦਾ ਐਕਸੀਡੈਂਟ ਹੋ ਜਾਂਦਾ ਜਾਂ ਕੋਈ ਇੰਜਰੀ ਹੋ ਜਾਂਦੀ ਹੈ ਤਾਂ ਉਹਨਾਂ ਦਾ ਟ੍ਰੀਟਮੈਂਟ ਤੁਰੰਤ ਕੀਤਾ ਜਾ ਸਕੇ। ਦੂਸਰਾ ਆਪਾਂ ਨੇ ਕਿਹਾ ਜਿਵੇਂ ਬਾਕਸਿੰਗ ਤੇ ਰੈਸਲਿੰਗ ਦੀ ਗੱਲ ਕੀਤੀ ਸੀ, ਸੋ ਉਹਦੇ ਵਿੱਚ ਵੀ ਵੈਸੇ ਤਾਂ ਇਹ ਸਾਰਾ ਹੀ ਓਵਰਆਲ ਦੱਸਦਾ ਜਦੋਂ ਆਪਾਂ ਨੇ ਆ ਸਾਰਾ ਟ੍ਰੀਟਮੈਂਟ ਮੈਡੀਕਲ ਦੀ ਦੱਸਦੀ। ਹੋਰ ਤੁਸੀਂ ਕਹਿ ਸਕਦੇ ਹੋ ਮੋਰ ਓਵਰ ਕੰਬੈਟ ਸਪੋਰਟਸ ਲਾਈਕ ਬਾਕਸਿੰਗ। ਕੰਬੈਟ ਦਾ ਮਤਲਬ ਵੀ ਕੀ ਹੁੰਦਾ ਹੈ, ਕਿਸੇ ਪ੍ਰੋਬਲਮ ਨੂੰ ਸੋਲਵ ਕਰਨਾ। combat sports like boxing should enforce strict regulations, ਕਹਿੰਦੇ ਕੁਝ ਬਹੁਤ ਸਖਤ ਕਾਨੂੰਨ ਬਣਾਉਣੇ ਚਾਹੀਦੇ ਆ, ਸਟ੍ਰਿਕਟ ਰੈਗੂਲੇਸ਼ਨਸ ਬਣਾਉਣੀਆਂ ਚਾਹੀਦੀਆਂ ਨੇ ਅਗੇਂਸਟ ਐਕਸੈਸਿਵ ਫੋਰਸ। ਬਹੁਤ ਜ਼ਿਆਦਾ ਮਤਲਬ ਕਿ ਕਹਿ ਦਈਏ ਵੀ ਬਹੁਤ ਐਕਸੈਸਿਵ ਹੁੰਦਾ, ਬਹੁਤ ਜ਼ਿਆਦਾ ਫੋਰਸ ਦੇ ਅਗੇਂਸਟ। ਐਂਡ ਕਹਿੰਦੇ ਕੀ ਹੈ, ਐਥਲੀਟਸ ਸ਼ੁੱਡ ਬੀ ਮੈਂਡੇਟਡ ਟੂ ਵੇਅਰ ਪ੍ਰੋਟੈਕਟਿਵ ਗੇਅਰ ਸਚ ਐਜ਼ ਨੀ ਕੈਪਸ। ਇਹ ਵੀ ਅਗੇਨ ਉਹਨਾਂ ਨੇ ਇਕਵਿਪਮੈਂਟਸ ਦੀ ਹੀ ਗੱਲ ਕੀਤੀ ਹੈ ਕਿ ਜੇ ਕਹਿੰਦੇ ਉਹ ਬਾਕਸਿੰਗ ਜਾਂ ਜਿਹੜੇ ਰੈਸਲਿੰਗ ਕਰਦੇ ਨੇ ਉਹਨਾਂ ਦੇ ਅਗੇਂਸਟ ਵੀ ਕਹਿੰਦੇ ਕੀ ਹੈ, ਇੱਕ ਸਟ੍ਰਿਕਟ ਰੈਗੂਲੇਸ਼ਨਸ ਹੋਣੀਆਂ ਚਾਹੀਦੀਆਂ ਨੇ। ਜਿਵੇਂ ਕਿ ਕਹਿੰਦੇ ਐਥਲੀਟਸ ਨੇ ਉਹਨਾਂ ਨੇ ਵੀ ਲਾਈਕ ਕੀ ਨੇ ਪ੍ਰੋਟੈਕਟਿਵ ਜਿਹੜੀ ਉਹਨਾਂ ਦੀ ਡਰੈਸਿੰਗ ਸੈਂਸ ਆ ਵੀ ਉਹ ਇਦਾਂ ਦੇ ਕੋਈ ਪ੍ਰੋਟੈਕਟਿਵ ਗੇਅਰ ਹੋਣੇ ਚਾਹੀਦੇ, ਜਿਵੇਂ ਨੀ ਕੈਪਸ ਵੀ ਗੋਡਿਆਂ ਦੇ ਉੱਤੇ ਹਨਾ ਵੀ ਉਹ ਚੜਾਏ ਹੋਣ ਤਾਂ ਕਿ ਉਹਨਾਂ ਨੂੰ ਇੰਜਰੀ ਨਾ ਹੋ ਸਕੇ। ਸੋ ਇਹ ਚੀਜ਼ਾਂ ਨੂੰ ਇਨਫੋਰਮੇਸ਼ਨ 'ਚ ਇਹਦੇ ਵਿੱਚ ਐਡ ਕੀਤਾ ਗਿਆ ਵੀ ਇਹ ਚੀਜ਼ ਹੋਣੀ ਚਾਹੀਦੀ ਹੈ ਤਾਂ ਕਿ ਉਹ ਕੋਈ ਵੀ ਸੱਟ ਵਗੈਰਾ ਤੋਂ ਬਚ ਸਕਣ। ਹੁਣ ਇਹ ਹੋ ਗਏ ਸੋਲਿਊਸ਼ਨ, ਠੀਕ ਹੈ ਜੀ। ਸੋ ਆਪਾਂ ਜੋ ਰੀਜ਼ਨ ਦਿੱਤਾ ਉਹਦਾ ਹੀ ਆਪਾਂ ਨੇ ਸੋਲਿਊਸ਼ਨ ਦੇ ਦਿੱਤਾ। ਹੁਣ ਅੱਗੇ ਗੱਲ ਕਰਦੇ ਹਾਂ ਆਪਾਂ ਇਹਦੇ ਕਨਕਲੂਜਨ ਦੀ। ਕਨਕਲੂਜਨ ਦੇ ਵਿੱਚ ਆਪਾਂ ਇਹੀ ਕਹਿ ਸਕਦੇ ਹਾਂ ਵੀ ਹਾਂ ਠੀਕ ਹੈ ਵੀ ਲੋਕ ਇੰਜਰੀਜ਼ ਲਾਈਕ ਜਿਹੜੀਆਂ ਰਿਸਕ ਵਾਲੀਆਂ ਗੇਮਸ ਹੁੰਦੀਆਂ ਨੇ ਉਹਨਾਂ ਨੂੰ ਪਲੇ ਕਰਦੇ ਨੇ ਡਿਸਪਾਈਟ ਦਾ ਇਨਹੈਰੈਂਟ ਰਿਸਕ। ਦਾ ਮਤਲਬ ਕੀ ਆ, ਡਿਸਪਾਈਟ ਦਾ ਇਨਹੈਰੈਂਟ ਰਿਸਕ ਦਾ ਮਤਲਬ ਇਹ ਆ ਵੀ ਸ਼ੋਰਲੀ ਰਿਸਕ ਹੋਣ ਦੇ ਬਾਵਜੂਦ, ਠੀਕ ਹੈ ਵੀ ਬਹੁਤ ਜ਼ਿਆਦਾ ਰਿਸਕ ਹੋਣ ਦੇ ਬਾਵਜੂਦ। ਡਿਸਪਾਈਟ ਵਰਡ ਆਪਾਂ ਕਦੋਂ ਯੂਜ਼ ਕਰਦੇ ਆ, ਇਸ ਦੇ ਇਲਾਵਾ ਜਾਂ ਇਸ ਦੇ ਬਾਵਜੂਦ। ਸੋ ਡਿਸਪਾਈਟ ਕਹਿੰਦੇ ਇੰਨਾ ਰਿਸਕ ਹੋਣ ਦੇ ਬਾਵਜੂਦ ਲੋਕ ਕੀ ਕਰਦੇ ਪਏ ਨੇ, individuals engage in high danger sports due to their passion, parental influence and the allure of financial rewards। allure ਦਾ ਮਤਲਬ ਹੁੰਦਾ ਵੀ ਪੈਸਿਆਂ ਦੇ ਵੱਲ ਆਕਰਸ਼ਿਤ ਹੋਣ ਦੇ ਕਾਰਨ। ਆਪਾਂ ਤਿੰਨੋਂ ਹੀ ਰੀਜ਼ਨ ਦਿੱਤੇ, ਤਿੰਨੋਂ ਹੀ ਰੀਜ਼ਨ ਮੈਂ ਆਪਣੇ ਕਨਕਲੂਜਨ 'ਚ ਦੱਸਦਾ। ਕਹਿੰਦੇ ਡਿਸਪਾਈਟ ਦਾ ਰਿਸਕ ਹੋਣ ਦੇ ਬਾਵਜੂਦ ਇੰਡੀਵਿਜੂਅਲਸ ਕਿਉਂ ਪਲੇ ਕਰਦੇ ਆ, ਇੱਕ ਤਾਂ ਉਹਨਾਂ ਦਾ ਪੈਸ਼ਨ ਹੁੰਦਾ, ਦੂਸਰਾ ਉਹਨਾਂ ਨੂੰ ਪੇਰੈਂਟਲ ਇਨਫਲੂਐਂਸ ਹੁੰਦੀ ਆ, ਤੀਸਰਾ ਉਹਨਾਂ ਨੂੰ ਫਾਈਨੈਂਸ਼ੀਅਲ ਰਿਵਾਰਡਸ ਚਾਹੀਦੇ ਹੁੰਦੇ ਆ। ਸੋ ਕਹਿੰਦੇ ਇੰਪਲੀਮੈਂਟਿੰਗ ਸੇਫਟੀ ਪ੍ਰੀਕਾਸ਼ਨਸ ਸਚ ਐਜ਼ ਥੋਰੋ ਚੈਕਸ ਹੋਣ, ਕੁਆਲਿਟੀ ਪ੍ਰੋਟੈਕਟਿਵ ਗੇਅਰ ਹੋਣ, ਲਾਈਕ ਇਕਵਿਪਮੈਂਟਸ ਹੋਣ, ਪ੍ਰੋਮਪਟ ਮੈਡੀਕਲ ਅਸਿਸਟੈਂਸ ਹੋਵੇ। ਕਹਿੰਦੇ ਇਹਦੇ ਨਾਲ ਕੀ ਹੋ ਸਕਦਾ, ਸਾਰੇ ਜਿਹੜੇ ਇਹ ਰਿਸਕ ਨੇ ਉਹਨਾਂ ਨੂੰ ਕੀ ਕੀਤਾ ਜਾ ਸਕਦਾ, ਸੋਲਵ ਕੀਤਾ ਜਾ ਸਕਦਾ। ਕੈਨ ਸਿਗਨੀਫਿਕੈਂਟਲੀ risk associated with these sports ਜਾਂ can ਆਪਾਂ ਕਹਿ ਸਕਦੇ ਹਾਂ significantly reduce these concerns। ਇੱਥੇ ਵੀ ਆਪਾਂ ਲਾਈਨ ਖਤਮ ਕਰ ਸਕਦੇ। ਮੈਮ ਥੋਰੋ ਚੈਕਸ ਦਾ ਮੀਨਿੰਗ ਕੀ ਹੁੰਦਾ? ਡੀਪ ਗਹਿਰਾਈ ਨਾਲ ਚੈੱਕ ਕੀਤੇ ਜਾਣ, ਛੋਟੀ ਛੋਟੀ ਗਲਤੀ ਛੋਟੀ ਛੋਟੀ ਇੰਪਰੂਵਮੈਂਟ ਕੀਤੀ ਜਾਵੇ। ਮੈਮ ਐਲਿਓਰ ਦਾ ਮਤਲਬ ਕੀ ਹੁੰਦਾ ਜੀ? ਆਕਰਸ਼ਿਤ ਹੋ ਜਾਣਾ, ਅਲਿਓਰ ਕਰਨਾ। ਜਿਵੇਂ ਆਪਾਂ ਕਹਿੰਦੇ ਨਹੀਂ ਐਡਵਰਟਾਈਜ਼ਮੈਂਟਸ ਲੋਕਾਂ ਨੂੰ ਅਲਿਓਰ ਕਰਦੀਆਂ ਨੇ, ਆਪਣੇ ਵੱਲ ਖਿੱਚਦੀਆਂ ਨੇ। ਸੇਮ ਐਸ ਕਹਿੰਦੇ ਉਹ ਪੈਸੇ ਦੇ ਕਾਰਨ ਵੀ ਇੰਨਾ ਰਿਵਾਰਡ ਮਿਲੂਗਾ ਤਾਂ ਵੀ ਉਧਰ ਅਲਿਓਰ ਹੁੰਦੇ ਨੇ। ਮੈਮ ਇਹਦੇ ਵਿੱਚ ਆਪਾਂ ਦੂਜੀਆਂ ਗੇਮਸ ਵੀ ਇਨਕਲੂਡ ਕਰ ਸਕਦੇ ਜਿਵੇਂ ਪੈਰਾਗਲਾਈਡਿੰਗ, ਰਾਫਟਿੰਗ ਵਗੈਰਾ? ਹਾਂਜੀ ਹਾਂਜੀ, ਮੈਂ ਪਹਿਲਾਂ ਦੱਸਤਾ ਵੀ ਮਾਊਂਟੇਨ ਹਾਈਕਿੰਗ ਜ਼ਰੂਰੀ ਨਹੀਂ ਕਾਰ ਰੇਸਿੰਗ ਕਹਿਣਾ, ਤੁਸੀਂ ਮਾਊਂਟੇਨ ਹਾਈਕਿੰਗ ਕਹਿ ਦੋ, ਉਹ ਵੀ ਸਾਰੀਆਂ ਐਕਸਟ੍ਰੀਮ ਸਪੋਰਟਸ ਨੇ। ਸਕੂਬਾ ਡਾਈਵਿੰਗ ਹੋ ਗਿਆ, ਪੈਰਾਗਲਾਈਡਿੰਗ ਹੋ ਗਿਆ, ਸੀ ਡਾਈਵਿੰਗ ਹੋ ਗਿਆ, ਇਹ ਸਾਰੀਆਂ ਹੀ ਜਿਹੜੀਆਂ ਐਕਸਟ੍ਰੀਮ ਸਪੋਰਟਸ ਨੇ, ਸਾਰੀਆਂ ਡੇਂਜਰਸ ਸਪੋਰਟਸ ਨੇ। ਮੈਮ ਇੱਕ ਜਿਹੜਾ ਡਿਸਪਾਈਟ ਤੋਂ ਅੱਗੇ ਵਰਡ ਲਿਖਿਆ ਇਨਹੇਰੈਂਟ ਰਿਸਕਸ, ਇਹਦੀ ਜਗ੍ਹਾ ਤੇ ਬਹੁਤ ਜ਼ਿਆਦਾ ਰਿਸਕ, ਇਨਹੈਰੈਂਟ ਰਿਸਕ ਤੁਸੀਂ ਛੱਡ ਸਕਦੇ ਹੋ ਜੀ, ਡਿਸਪਾਈਟ ਦਾ ਰਿਸਕਸ ਇਨਵੋਲਵਡ, ਜਾਂ ਸਿੰਪਲੀ ਲਿਖ ਸਕਦੇ ਹੋ ਡਿਸਪਾਈਟ ਦਾ ਰਿਸਕ। ਵੀ ਇੰਨੇ ਜ਼ਿਆਦਾ ਰਿਸਕ ਹੋਣ ਦੇ ਬਾਵਜੂਦ ਵੀ ਲੋਕ ਇਹ ਗੇਮਸ ਕਿਉਂ ਪਲੇ ਕਰਦੇ ਆ, ਉਹਦਾ ਆਪਾਂ ਰੀਜ਼ਨ ਦੇ ਦਿੱਤਾ।
ओके मैम। मैम एक रिगोरियस सेफ्टी ਦਾ ਮਤਲਬ ਕੀ ਹੈ? ਰਿਗਰਸ ਹੁੰਦਾ ਬਹੁਤ ਕੇਅਰਫੁਲ ਸੇਫਟੀ ਕਦਮ ਚੁੱਕੇ ਜਾਣ, ਬਹੁਤ ਹੀ ਕੇਅਰਫੁਲ ਨੂੰ ਕਹਿੰਦੇ ਆ ਰਿਗਰਸ ਸੇਫਟੀ ਮੈਜਰਸ। ਇੱਕ ਹੁੰਦਾ ਸੇਫਟੀ ਮੈਜਰ ਜਿਹਨੂੰ ਆਪਾਂ ਕਹਿੰਦੇ ਵੀ ਨਾਰਮਲੀ ਕੋਈ ਕਦਮ ਚੁੱਕੇ ਜਾਣ, ਇੱਕ ਹੁੰਦਾ ਰਿਗਰਸ ਦਾ ਮਤਲਬ ਹੁੰਦਾ ਬਹੁਤ ਕੇਅਰਫੁਲ ਕਦਮ ਚੁੱਕੇ ਜਾਣ। ਠੀਕ ਹੈ ਜੀ, ਸੋ ਇਹ ਐਸੇ ਕਲੀਅਰ ਹੈ। ਕਿਸੇ ਨੇ ਕੋਈ ਡਾਊਟ ਪੁੱਛਣਾ ਤਾਂ ਤੁਸੀਂ ਪੁੱਛ ਸਕਦੇ ਹੋ। ਰੀਜ਼ਨ ਐਂਡ ਸੋਲੂਸ਼ਨ ਐਸੇ ਆ, ਸੋ ਕੱਲ ਵੀ ਤੁਹਾਡਾ ਮੌਕ ਟੈਸਟ ਦੇ ਵਿੱਚ ਰੀਜ਼ਨ ਸੋਲੂਸ਼ਨ ਐਸੇ ਹੀ ਹੋਏਗਾ ਤੁਹਾਨੂੰ। ਮੈਮ ਜਿਹੜਾ ਆਪਾਂ ਇੰਟਰੋਡਕਸ਼ਨ ਚ ਪਾਰਟਿਸਿਪੇਟਿੰਗ ਲਿਖਿਆ ਜਾਂ ਇੰਗੇਜਿੰਗ ਲਿਖਿਆ, ਉਹਦੇ ਨਾਲ ਆਪਣਾ ਪਾਰਟਿਸਿਪੇਟਿੰਗ ਇਨ ਆਏਗਾ ਤੇ ਇੰਗੇਜਿੰਗ ਇਨ ਆਏਗਾ, ਰਾਈਟ? ਪਾਰਟਿਸਿਪੇਟਿੰਗ ਹਾਂਜੀ ਆਏਗਾ, ਬਿਲਕੁਲ ਆਊਗਾ। ਪਾਰਟਿਸਿਪੇਟਿੰਗ ਇਨ ਸਪੋਰਟਸ ਹਾਂਜੀ। ਵਿੱਚ ਕੀ ਲਿਖਿਆ ਤੁਹਾਨੇ? ਉਹਦੇ ਨਾਲ ਵੀ ਇਨ ਆਏਗਾ, ਪਲੇਇੰਗ ਦੇ ਨਾਲ ਇਨ ਨਹੀਂ ਆਊਗਾ, ਇਹਨਾਂ ਦੋਨਾਂ ਦੇ ਨਾਲ ਤੁਹਾਨੂੰ ਇਨ ਲਗਾਉਣਾ ਪਏਗਾ। ਮੈਮ ਜਿਹੜਾ ਨਹੀਂ ਲਿਖਿਆ ਰਿਗਰਸ ਸੇਫਟੀ ਮੈਜ਼ਰਸ ਮਸਟ ਬੀ ਇੰਪਲੀਮੈਂਟਡ ਦਾ ਮਤਲਬ ਲਗਾਉਣੇ ਚਾਹੀਦੇ ਆ ਜੀ। ਇੰਪਲੀਮੈਂਟੇਸ਼ਨ ਜਿਵੇਂ ਆਪਾਂ ਕਹਿੰਦੇ ਲਾਗੂ ਕੀਤੇ ਜਾਣੇ ਚਾਹੀਦੇ ਆ। ਓਕੇ ਮੈਮ। ਮੈਮ ਅਸੀਂ ਇਹ ਲਿਖਣਾ ਫਿਰ ਇਸ ਤੋਂ ਬਾਅਦ? ਨਹੀਂ ਬੱਚੇ, ਇਹ ਤਾਂ ਨਹੀਂ ਤੁਸੀਂ ਐਸੇ ਲਿਖਣਾ, ਇਹਨੂੰ ਤੁਸੀਂ ਵੈਸੇ ਦੇਖ ਕੇ ਸਮਝ ਕੇ ਆਪਣੀ ਵਰਡਿੰਗ 'ਚ ਜ਼ਰੂਰ ਲਿਖ ਲਿਓ। ਓਕੇ ਮੈਮ। ਹੁਣ ਕਲਾਸ 'ਚ ਤਾਂ ਨਹੀਂ ਟਾਈਮ ਦੇਵਾਂਗੇ, ਫਿਰ ਤਾਂ ਉਹ ਟਾਈਮ ਦੀ ਬਹੁਤ ਜ਼ਿਆਦਾ ਵੇਸਟੇਜ ਹੋ ਜੂਗੀ, ਠੀਕ ਆ। ਸੋ ਹੁਣ ਤੁਸੀਂ ਇਦਾਂ ਦਾ ਜਿੱਦਾਂ ਦੇ ਹੁਣ ਆਪਾਂ ਫੁੱਲ ਵੀਕ ਚ ਐਸੇ ਕੀਤੇ ਆ, ਤਾਂ ਉਹਦੇ ਨਾਲ ਰਿਲੇਟ ਇਹ ਨਹੀਂ ਕਹਿੰਦੀ ਕਿ ਕੋਈ ਮਿਲਦਾ ਜੁਲਦਾ, ਕੋਈ ਵੀ ਰਿਲੇਟ ਕਰਦਾ ਕੋਈ ਸੋਸਾਇਟੀ ਦੇ ਕੋਈ ਇਸ਼ੂ ਹੋ ਸਕਦਾ, ਜਿਹਦੇ ਕੱਲ ਨੂੰ ਤੁਸੀਂ ਖੁਦ ਲਿਖਣਾ ਹੋਊਗਾ ਰੀਜ਼ਨ ਐਂਡ ਸੋਲੂਸ਼ਨ ਦਾ, ਠੀਕ ਹੈ। ਐਂਡ ਕੱਲ ਨੂੰ ਤੁਹਾਡੀ ਸਪੀਕਿੰਗ ਦੀ ਕਲਾਸ ਵੀ ਹੋਏਗੀ ਸਟੂਡੈਂਟਸ ਦੀ। ਮੈਮ ਕੱਲ ਨੂੰ ਤਾਂ 12 o'clock ਤੱਕ ਲੱਗ ਦਿੰਦੀ ਆ, 12 ਵਜੇ ਤੱਕ। ਹਾਂਜੀ ਹਾਂਜੀ, ਕੱਲ ਨੂੰ ਤਾਂ ਘੰਟਾ ਜਾਂ 1.5 ਘੰਟਾ ਹੀ ਕਲਾਸ ਲੱਗਦੀ ਹੁੰਦੀ ਆ, ਸਿਰਫ ਸਪੀਕਿੰਗ ਦੀ ਕਲਾਸ ਹੁੰਦੀ ਆ, ਠੀਕ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਟੈਸਟ ਦੇ ਦਿੱਤਾ ਜਾਂਦਾ ਹੁੰਦਾ। ਓਕੇ ਮੈਮ। ਮੈਮ ਰਾਈਟਿੰਗ ਚ ਮੈਮ ਮੌਕ ਟੈਸਟ ਕਿਵੇਂ ਹੁੰਦਾ ਜੀ? ਤੁਸੀਂ ਸੈਂਡ ਕਰਦੇ ਹੋ ਜੀ? ਮੌਕ ਟੈਸਟ ਬੱਚੇ ਕਲਾਸ ਹੀ ਜੁਆਇਨ ਹੋਊਗੀ। ਅੱਛਾ, ਕਲਾਸ 'ਚ ਹੀ ਹੁੰਦਾ, ਕਲਾਸ 'ਚ ਹੀ ਠੀਕ ਹੈ। ਤੁਹਾਨੂੰ ਹੁੰਦਾ, ਠੀਕ ਹੈ। ਠੀਕ ਹੈ ਮੈਮ, ਥੈਂਕ ਯੂ। ਜਦੋਂ ਆਪਾਂ ਟਾਸਕ 2 ਲਿਖਦੇ ਆ ਮੈਮ, ਇਹ 'ਚ ਜਿੱਦਾਂ BP1 ਚ ਆਪਾਂ ਵਾਈ ਤੋਂ ਕੁਐਸਚਨ ਕਰ ਲਿਆ, ਜਦੋਂ ਇਹਦਾ ਸੋਲੂਸ਼ਨ ਲਿਖਣਾ ਉਦੋਂ ਤਾਂ ਵਾਈ ਤੋਂ ਕੁਐਸਚਨ ਹੋਣਾ ਹੀ ਨਹੀਂ, ਇਹਦੇ ਸੋਲੂਸ਼ਨ ਡਾਇਰੈਕਟਲੀ ਦੇ ਦਾਂਗੇ। ਤੇ ਮੈਮ ਇਹਦਾ ਐਗਰੀ ਔਰ ਡਿਸਐਗਰੀ, ਜਦੋਂ ਆਪਾਂ ਇੱਕ ਹੀ ਸਾਈਡ ਕੁਐਸਚਨ ਲਿਖਾਂਗੇ, ਚਾਹੇ ਐਗਰੀ ਜਾਂ ਡਿਸਐਗਰੀ, ਉਹ 'ਚ BP1 ਚ ਹੀ ਆਪਾਂ ਵਾਈ ਤੋਂ ਆਨਸਰ ਦੇ ਦਾਂਗੇ। BP2 ਚ ਆਪਾਂ ਨੂੰ ਥੋੜੀ ਨਾ ਜ਼ਰੂਰਤ ਹੋਊਗੀ ਕਿ ਫਿਰ ਤੋਂ ਆਪਾਂ ਵਾਈ ਤੋਂ ਹੀ ਕੁਐਸਚਨ ਬਣਾਈਏ। ਨਹੀਂ ਜੀ, ਉਹ ਤੋਂ ਤਾਂ ਆਪਣਾ ਫਰਦਰ ਮੋਰ ਤੋਂ ਲੱਗ ਜੂਗਾ ਕਨੈਕਟਰ ਅਗਲਾ, ਜਾਂ ਮੋਰ ਓਵਰ ਤੋਂ ਲੱਗ ਜੂ, ਕਿਉਂਕਿ ਉਦੋਂ ਤਾਂ ਆਪਾਂ ਇੱਕ ਸਾਈਡ ਹੀ ਲਿਖਣਾ ਹੋਊਗਾ ਨਾ। ਹਾਂ ਮੈਮ, ਫਸਟ BP ਚ ਬਣਾ ਦੇਵੇ, ਤੇ ਜਦੋਂ ਮੈਮ ਅੱਡ ਹੋਵਾਂ, ਜਿੱਦਾਂ 70-30, ਉਦੋਂ ਆਪਾਂ ਦੋਵਾਂ ਸਾਈਡ ਚ ਵਾਈ ਤੋਂ ਟਰਾਈ ਕਰਨਾ ਦੇਖੋ ਵਾ ਬੱਚੇ, ਬਣਾਉਣ ਮੈਂ ਦੀ। ਤੁਹਾਨੂੰ ਗੱਲ ਦੱਸਦੀ ਆ। ਸਾਰੇ ਇੱਕ ਨਾ ਆਪਾਂ ਕਹਿ ਰਹੀਏ ਵੀ ਜਿਹੜੀ ਅੱਜ ਕੱਲ ਦੀ ਜਨਰੇਸ਼ਨ ਆ, ਹਨਾ, ਮੈਂ ਤੁਹਾਨੂੰ ਨਹੀਂ ਪੁਆਇੰਟ ਕਰ ਰਹੀ, ਮੈਂ ਵੈਸੇ ਹੀ ਦੱਸ ਰਹੀ ਹਾਂ। ਆਪਣੀ ਜਿਹੜੀ ਵੀਕ ਦੀ ਕਲਾਸ ਹੁੰਦੀ ਹੈ ਨਾ, ਥੋੜੇ ਕੁ ਦਿਨ ਪਹਿਲਾਂ ਹੀ ਹੁਣ ਕਲਾਸ 'ਚ ਉਹ ਬੱਚੇ ਪ੍ਰੈਜ਼ੈਂਟ ਆ। ਹੁਣ ਕਈ ਬੱਚਿਆਂ ਨੇ ਮੈਨੂੰ ਕਿਹਾ ਕਿ ਇੱਕ ਵੀਕ ਦੇ ਵਿੱਚ ਸੇਮ ਐਸੇ ਹੋਊਗਾ, ਤਾਂ ਬਾਕੀ ਟਾਈਪਸ ਕਿਵੇਂ ਕਵਰ ਹੋਣਗੀਆਂ? ਤੁਸੀਂ ਸਮਝੋ ਤਾਂ ਸਹੀ, ਲਗਾਓ ਤਾਂ ਸਹੀ ਕਲਾਸ। ਥੋੜੇ ਦਿਨ ਪਹਿਲਾਂ ਕਲਾਸ ਲੱਗ ਕੇ ਹਟੀ ਆ, ਜਿਹਦੇ ਵਿੱਚ ਤੁਹਾਨੂੰ ਸਾਰੀਆਂ ਥੀਸਿਸ ਲਾਈਨ ਦੱਸੀਆਂ ਸੀ ਬਣਾਉਣੀਆਂ, ਠੀਕ ਹੈ। ਸਾਰੇ ਟਾਈਪ ਆਫ ਐਸੇਸ ਦੀਆਂ, ਪਲੱਸ ਤੁਹਾਨੂੰ ਕਨਕਲੂਜਨ ਦੱਸੇ ਸੀਗੇ। ਤਾਂ ਮਤਲਬ ਜੇ ਤੁਸੀਂ ਕਲਾਸ ਜੁਆਇਨ ਕਰੋਗੇ, ਤੁਹਾਨੂੰ ਪਤਾ ਤਾਂ ਹੀ ਲੱਗੂਗਾ ਨਾ ਵੀ ਕੀ ਕਰਵਾਉਂਦੇ ਆ। ਹੁਣ ਇਹ ਤਾਂ ਹੈ ਨਹੀਂ ਕਿ ਇੱਕ ਵੀਕ 'ਚ ਆਪਾਂ ਸਾਰਾ ਹੀ ਵੀ ਕਰਵਾਈ ਚੱਲੀਏ। ਥੋੜੇ ਡਾਊਟਸ, ਜਿਵੇਂ ਹੁਣ ਮੈਂ ਤੁਹਾਨੂੰ ਸਟਾਰਟਿੰਗ 'ਚ ਹੀ ਅੱਜ ਦੱਸਿਆ ਵੀ ਜੈਰੈਂਡ ਦਾ ਸੈਂਟੈਂਸ ਕਿਵੇਂ ਬਣਾਉਣਾ, ਤੁਸੀਂ ਕਿਹੜੀਆਂ ਗਲਤੀਆਂ ਕਰਦੇ ਹੋ। ਹੁਣ ਜਿਵੇਂ ਤੁਹਾਡੀਆਂ ਰਾਈਟਿੰਗਸ ਚੈੱਕ ਹੁੰਦੀਆਂ ਵੀ ਇੱਥੇ ਬੱਚੇ ਇਸ ਦੀ ਜਗ੍ਹਾ ਆਰ ਲਗਾ ਜਾਂਦੇ ਆ, ਵਰਬ ਦੇ ਨਾਲ ING ਕਿਵੇਂ ਲਗਾਉਣਾ, ਜੈਰੈਂਡ ਕਿਵੇਂ ਬਣਾਉਣਾ, ਤਾਂ ਈਚ ਐਂਡ ਐਵਰੀਥਿੰਗ ਤੁਹਾਨੂੰ ਕਲੀਅਰ ਕਰਵਾਈ ਜਾਊਗੀ। ਤੁਹਾਨੂੰ ਥੋੜਾ ਜਿਹਾ ਸਮਝਣਾ ਪਊਗਾ, ਤੁਹਾਨੂੰ ਵੀ ਐਡਜਸਟ ਕਰਨਾ ਪਊਗਾ, ਤੇ ਤੁਹਾਨੂੰ ਕਲਾਸ ਦੇ ਅਕੋਰਡਿੰਗ ਵੀ ਚੱਲਣਾ ਪਊਗਾ। ਪਰ ਬਹੁਤ ਸਾਰੇ ਸਟੂਡੈਂਟਸ ਕਹਿੰਦੇ ਵੀ ਇੱਕ ਟਾਈਪ ਆਫ ਐਸੇ ਨਾਲ ਸਾਨੂੰ ਬਾਕੀ ਕਿਵੇਂ ਪਤਾ ਲੱਗਣਗੀਆਂ। ਵੈਸੇ ਇਹ ਤਾਂ ਬੈਸਟ ਮੈਥਡ ਆ ਵੀ ਜੇ ਤੁਸੀਂ ਇੱਕ ਟਾਈਪ ਆਫ ਐਸੇ ਨੂੰ 4 ਦਿਨ ਕਰਦੇ ਹੋ, ਤਾਂ ਤੁਹਾਨੂੰ ਉਹ ਟਾਈਪ ਕਲੀਅਰ ਹੋ ਜਾਂਦੀ ਆ। ਤੇ ਮੋਸਟਲੀ ਆਪਾਂ ਟਾਈਪ ਆਫ ਐਸੇ ਉਹੀ ਜ਼ਿਆਦਾ ਚਲਾਉਣੇ ਹੁੰਦੇ ਆ, ਜਿਵੇਂ ਇਸ ਵਾਰੀ ਰੀਜ਼ਨ ਸੋਲੂਸ਼ਨ ਚੱਲ ਰਿਹਾ, ਅਦਰਵਾਈਜ਼ 2 ਟਾਈਪਸ ਚੱਲਦੀਆਂ ਆਪਣੇ ਐਸੇ ਦੀਆਂ ਜ਼ਿਆਦਾ, ਡਿਸਕਸ ਬੋਥ ਵਿਊਜ਼ ਐਂਡ ਅਗਰੀ ਡਿਸਐਗਰੀ, ਤੇ ਐਗਜ਼ਾਮ 'ਚ ਵੀ ਉਹੀ ਆਉਂਦੀਆਂ ਨੇ। ਇਹ ਤਾਂ ਹੁਣ ਆਪਾਂ ਟਾਈਪਸ ਤਾਂ ਸਾਰੀਆਂ ਕਵਰ ਕਰਨੀਆਂ। ਹੁਣ ਕਈ ਬੱਚੇ ਕਹਿ ਦਿੰਦੇ ਆ ਵੀ ਸਾਡੀ ਉਹ ਟਾਈਪ ਕਵਰ ਨਹੀਂ ਹੋਈ, ਸਾਨੂੰ ਉਹ ਕਰਵਾਓ। ਸੋ ਸਾਨੂੰ ਸਾਰੇ ਸਟੂਡੈਂਟਸ ਦੇ ਅਕੋਰਡਿੰਗ ਚੱਲਣਾ ਪੈਂਦਾ। ਬਟ ਜਿਹੜਾ ਤੁਹਾਡਾ ਡਾਊਟ ਆ ਕਿ ਸਾਨੂੰ ਸਾਰੀਆਂ ਦੱਸੀਆਂ ਜਾਣ ਵੀ ਕਿਵੇਂ ਬਣਾਉਣਾ,
ਅਸੀਂ ਉਹ ਚੀਜ਼ ਵੀ ਕਰਾਉਂਦੇ ਹਾਂ 1 ਹਫ਼ਤੇ ਦੇ ਵਿੱਚ। 1 ਹਫ਼ਤੇ ਦੇ ਵਿੱਚ ਸਟਰਕਚਰਸ ਦੀ ਕਲਾਸ ਵੀ ਹੁੰਦੀ ਹੈ ਇੱਕ ਵਾਰੀ, 1 ਹਫ਼ਤੇ ਦੇ ਵਿੱਚ ਤੁਹਾਡੀ ਇਹ ਸਾਰੇ ਟਾਈਪ ਆਫ ਐਸੇ ਦੀ ਕਲਾਸ ਵੀ ਹੁੰਦੀ ਆ, ਕਿਉਂਕਿ ਕਈਆਂ ਨੇ ਪੇਪਰ ਛੇਤੀ ਦੇਣਾ ਹੁੰਦਾ ਜਾਂ ਕਈਆਂ ਨੇ ਲੇਟ ਦੇਣਾ ਹੁੰਦਾ। ਸਾਰੀਆਂ ਚੀਜ਼ਾਂ ਨੂੰ ਕਾਊਂਟ ਕੀਤਾ ਜਾਂਦਾ। ਮਤਲਬ ਕਿ ਤੁਸੀਂ ਕਲਾਸ ਲਗਾਓ 1 ਹਫ਼ਤਾ ਐਟਲੀਸਟ ਕਲਾਸ ਲਗਾਓ, ਦੇਖੋ ਵੀ ਤੁਹਾਨੂੰ ਕਰਵਾਇਆ ਕਿਵੇਂ ਜਾ ਰਿਹਾ। ਠੀਕ ਹੈ, ਜੇ ਨਹੀਂ ਤੁਹਾਡੀ ਪ੍ਰੋਬਲਮ ਦਾ ਸੋਲੂਸ਼ਨ ਹੁੰਦਾ ਦੈਨ ਤੁਸੀਂ ਕਿੰਨੀ ਮਰਜ਼ੀ ਵਾਰ ਆਪਣੇ ਡਾਊਟਸ ਪੁੱਛ ਸਕਦੇ ਹੋ। ਤੁਸੀਂ ਕਲਾਸ 'ਚ ਕਹਿ ਸਕਦੇ ਹੋ ਵੀ ਮੇਰੀ ਆਹ ਚੀਜ਼ ਸੋਲਵ ਨਹੀਂ ਕੀਤੀ, ਮੈਂ ਇਹ ਕਿਹਾ ਸੀ। ਈਵਨ ਹੁਣ ਕੱਲ ਪਰਸੋਂ ਇੱਕ ਸਟੂਡੈਂਟ ਨੇ ਕਿਹਾ ਸੀ ਵੀ ਆਹ ਵਾਲੀ ਲਿਸਨਿੰਗ ਕਰਾ ਦਿਓ। ਹੁਣ ਗਲਤੀ ਤੁਹਾਡੀ ਹੈ ਵੀ ਜੇ ਤੁਸੀਂ MCQ ਦੀ ਕਲਾਸ ਜੁਆਇਨ ਨਹੀਂ ਕੀਤੀ। ਉਸ ਦਿਨ MCQ ਕਲਾਸ ਆਪਾਂ ਕਿੰਨੀ ਡੀਪਲੀ ਕਰਵਾਈ ਗਈ ਸੀ। ਈਵਨ ਉਹ 'ਚ ਮੈਪ ਵੀ ਆਇਆ ਸੀ ਤੇ ਮੈਪ ਵੀ ਮੈਂ ਕਲੀਅਰ ਕਰਵਾਇਆ ਸੀਗਾ। ਮੇਰੇ ਖਿਆਲ 'ਚ 1 ਘੰਟੇ ਤੋਂ ਵੱਧ ਕਲਾਸ ਗਈ ਸੀ ਉਸ ਦਿਨ ਲਿਸਨਿੰਗ ਦੀ। ਸੋ ਇਹ ਤਾਂ ਤੁਸੀਂ ਆ ਵੀ ਜੇ ਤੁਸੀਂ ਟਾਈਮ ਦਓਗੇ ਤਾਂ ਤੁਹਾਡਾ ਸਾਰਾ ਕੁਝ ਸੋਲਵ ਹੋ ਜਾਊਗਾ। ਜੇ ਤੁਸੀਂ ਆਪਾਂ ਕਹਿੰਦੇ ਨਹੀਂ ਵੀ ਆਪਾਂ ਤਾਂ ਹੱਥ ਖੜੇ ਕਰ ਲਏ ਵੀ ਨਾ ਮੈਨੂੰ ਤਾਂ ਹੋਣਾ ਹੀ ਨਹੀਂ, ਮੇਰੇ ਲਈ ਤਾਂ ਔਖਾ ਹੈ, ਫਿਰ ਕੁਝ ਵੀ ਨਹੀਂ ਹੋ ਸਕਦਾ। ਪੋਜ਼ਿਟਿਵ ਰਹੋਗੇ ਤਾਂ ਸਾਰਾ ਕੁਝ ਈਜ਼ੀ ਹੈ। ਜੇ ਆਪਾਂ ਚੱਲਣਾ ਹੀ ਆਪਾਂ ਕਹਿ ਦਈਏ ਵੀ ਨੈਗੇਟਿਵ ਆ, ਫਿਰ ਤੁਹਾਡੇ ਲਈ ਸਾਰਾ ਕੁਝ ਹੀ ਡਿਫਿਕਲਟ ਆ, ਚਾਹੇ ਕੋਈ ਚੀਜ਼ ਬਿਲਕੁਲ ਸੌਖੀ ਹੋਵੇ। ਸੇਮ ਐਜ਼ ਇਟ ਇਜ਼ ਐਗਜ਼ਾਮ 'ਚ ਆ। ਜੇ ਤੁਸੀਂ ਵਧੀਆ ਪੋਜ਼ਿਟਿਵ ਹੋ ਕੇ ਜਾਂਦੇ ਹੋ ਵੀ ਕੋਈ ਗੱਲ ਨਹੀਂ ਹਨਾ ਆਪਾਂ ਐਗਜ਼ਾਮ, ਜੇ ਉੱਥੇ ਤੁਸੀਂ ਪ੍ਰੈਸ਼ਰਾਈਜ਼ ਹੋ ਕੇ ਬੈਠਦੇ ਹੋ ਫਿਰ ਉਹਦਾ ਰਿਜ਼ਲਟ ਹੋ ਜਾਈ ਮਿਲਦਾ ਹੁੰਦਾ। ਠੀਕ ਹੈ, ਬੱਚਿਆਂ ਦੇ ਅਕੋਰਡਿੰਗ ਕਲਾਸ ਸਾਰੀ ਮੇਨਟੇਨ। ਹਾਂਜੀ ਨਵਦੀਪ, ਬਿਲਕੁਲ ਮੈਂ ਤਾਂ ਕਹਿ ਹੀ ਦਿੱਤਾ ਕਿ ਜਿਹੜੀਆਂ ਸਟਰਕਚਰਸ ਹੁੰਦੀਆਂ ਨੇ ਕਲਾਸ ਦੇ ਵਿੱਚ, ਠੀਕ ਹੈ, ਕਰਵਾਈਆਂ ਜਾਣਗੀਆਂ। ਮੰਡੇ ਨੂੰ ਸਟਾਰਟ ਹੋਣ ਤੋਂ ਕਲਾਸ। ਮੰਡੇ ਵੈਸੇ ਮੋਸਟਲੀ ਮੰਡੇ ਵਾਲੇ ਦਿਨ ਬੱਚਿਆਂ ਦੇ ਡਾਊਟਸ ਹੀ ਕਰਵਾਏ ਜਾਂਦੇ ਆ, ਜਿਵੇਂ ਸਟਰਕਚਰਸ ਕਰਵਾ ਦਿੱਤੀਆਂ ਜਾਣਗੀਆਂ। ਠੀਕ ਹੈ, ਜਿਵੇਂ ਤੁਸੀਂ ਮੋਸਟਲੀ ਕਹਿੰਦੇ ਹੋ ਕਿ ਸਾਨੂੰ ਸਾਰਿਆਂ ਦੀ ਇੰਟਰੋ ਬਣਾਉਣੀ ਦੱਸੀ ਜਾਵੇ ਵੀ ਥੀਸਿਸ ਲਾਈਨ ਕੀ ਬਣਦੇ ਆ। ਤੇ ਮੈਂ ਤੁਹਾਨੂੰ ਇਹ ਚੀਜ਼ ਵੀ ਪਹਿਲਾਂ ਹੀ ਕਲੀਅਰ ਕਰਤੀ ਵੀ ਐਗਜ਼ਾਮ 'ਚ ਜਿਹੜਾ ਐਸੇ ਆਉਂਦਾ ਨਾ ਟਾਸਕ 2, ਉਹ ਮੋਸਟਲੀ ਡਿਸਕਸ ਬੋਥ ਵੇਜ਼ ਤੇ ਆਉਂਦਾ ਜਾਂ ਫਿਰ ਐਗਰੀ ਡਿਸਐਗਰੀ ਤੇ ਆਉਂਦਾ, ਤੇ ਆਪਣੇ ਚੱਲਦੀ ਵੀ ਉਹੀ ਜ਼ਿਆਦਾ ਟਾਈਪ ਆ। ਬਟ ਇਹ ਵੀ ਕਿਸੇ ਬੱਚੇ ਦਾ ਹੀ ਡਾਊਟ ਸੀ ਕਿ ਸਾਡੀ ਆਹ ਵਾਲੀ ਟਾਈਪ ਨਹੀਂ ਕਵਰ ਕੀਤੀ ਤਾਂ ਫਿਰ ਉਹ ਵੀ ਕਰਵਾ। ਠੀਕ ਹੈ, ਓਕੇ ਮੈਮ, ਠੀਕ ਹੈ, ਮਤਲਬ ਮੈਮ ਸਾਰੇ ਬੱਚੇ ਮੰਡੇ ਤੋਂ ਮੈਮ ਸਟਰਕਚਰ ਵਾਲੀ ਕਲਾਸ ਲੱਗੇਗੀ? ਲੱਗੇਗੀ, ਮੰਡੇ ਵਾਲੇ ਦਿਨ ਹੀ ਮੋਸਟਲੀ ਲੱਗਦੀ ਹੁੰਦੀ ਆ ਜੀ। ਠੀਕ ਹੈ, ਡੇਜ਼ ਮੈਮ। ਡਿਵਾਈਡ ਕੀਤੇ ਹੋਏ ਆਪਾਂ। ਜਿਵੇਂ ਹੁਣ ਮੰਨ ਲਓ ਕਈ ਬੱਚੇ ਨਾ ਉਸ ਦਿਨ ਕਲਾਸ ਜੁਆਇਨ ਕਰ ਜਾਂਦੇ ਆ ਜਿਸ ਦਿਨ ਬੱਚਿਆਂ ਨੇ ਖੁਦ ਲਿਖਣਾ ਹੁੰਦਾ ਤੇ ਉਹ ਉਦਣ ਹੀ ਡਰ ਜਾਂਦੇ ਆ ਵੀ ਇਹ ਤਾਂ ਸਾਨੂੰ ਆਪ ਹੀ ਲਿਖਣਾ ਪੈਣਾ, ਵੀ ਪਤਾ ਨਹੀਂ ਕੀ ਕਰਾਉਣਗੇ, ਪਤਾ ਨਹੀਂ ਕੀ ਨਾ ਕਰਾਉਣਗੇ। ਆਪਣੇ ਸਾਰੇ ਡੇਜ਼ ਡਿਵਾਈਡ ਕੀਤੇ ਹੋਏ ਆ ਫਿਕਸ ਵੀ ਮੰਡੇ ਵਾਲੇ ਦਿਨ। ਮੈਮ ਇੱਕ ਰੀਡਿੰਗ ਦਾ ਸੀ ਵੀ ਜਿੱਦਾਂ ਇੱਕ ਪੈਰਾਗ੍ਰਾਫ ਹੁੰਦਾ ਗਾ ਰੀਡਿੰਗ ਦਾ ਵੀ ਇੱਕ ਕਰਨ ਲਈ ਦਿੱਤਾ ਜਾਂਦਾ ਗਾ, ਤਾਂ ਉਹਦੇ ਚ ਲਾਈਕ ਹਨਾ ਮੈਨੂੰ ਕੱਲ ਅੰਡਰਸਟੈਂਡ ਜਿਹਾ ਨਹੀਂ ਹੋਇਆ ਹੈਗਾ ਵੀ ਜਿੱਦਾਂ ਹੈਗਾ ਸੀ ਮੈਮ ਦਾ ਵੇ ਹਨਾ, ਮਤਲਬ ਕਰਵਾ ਤਾਂ ਵਧੀਆ ਰਹੇ ਸੀ ਬਟ ਮੈਨੂੰ ਇਹ ਹੁੰਦਾ ਕਿ ਹਾਂ ਵੀ ਰੀਡਿੰਗ ਜਿਵੇਂ ਆਪਾਂ ਨੂੰ ਇੱਕ ਕਰਨ ਲਈ ਦਿੱਤੀ ਹੋਈ ਹੈ ਤਾਂ ਉਹਦੀ ਫੁੱਲ ਡਿਸਕਸ਼ਨ ਹੋਵੇ, ਮਤਲਬ ਸਾਰੀ ਰੀਡਿੰਗ ਦੀ। ਕਿਉਂਕਿ ਕਈ ਵਾਰ ਇਹ ਹੁੰਦਾ ਵੀ ਵਿੱਚ ਵਿੱਚ ਸਾਰੇ ਪੈਸੇਜ ਦੇ ਵਿੱਚ ਆਪਾਂ ਨੂੰ ਪ੍ਰੋਬਲਮ ਹੁੰਦੀ ਆ, ਤਾਂ ਇੱਕ ਜਦੋਂ ਆਪਾਂ ਇੱਕ ਪੈਸੇ ਕਰਦੇ ਹਾਂ ਤਾਂ ਫਿਰ ਟਾਈਮਿੰਗ ਦਾ ਵੀ ਕੋਈ ਉਹ ਨਹੀਂ ਰਹਿੰਦਾ ਹੈਗਾ ਮੈਮ। ਹਾਂਜੀ ਨਹੀਂ, ਇਹ ਤਾਂ ਦੇਖੋ ਤੁਸੀਂ ਜੇ 20 ਮਿੰਟ ਲਗਾ ਕੇ ਇੱਕ ਪੈਸੇਜ ਨੂੰ ਕਰਦੇ ਹੋ ਤਾਂ ਕੋਈ ਇਸ਼ੂ ਹੀ ਨਹੀਂ ਹੁੰਦਾ। ਇਹ ਤਾਂ ਹਾਂਜੀ ਜੇ ਹੁਣ ਮੈਮ। ਤੁਸੀਂ 20 ਮਿੰਟਸ ਲਗਾ ਕੇ ਇੱਕ ਪੈਸੇਜ ਨੂੰ ਕਰਦੇ ਆ ਤਾਂ ਤੁਹਾਡਾ ਇਦਾਂ ਦਾ ਕੋਈ ਡਾਊਟ ਹੀ ਨਹੀਂ ਰਹਿਣਾ ਚਾਹੀਦਾ ਕਿ ਸਾਡਾ ਟਾਈਮ ਦਾ ਕੋਈ ਇਸ਼ੂ ਨਹੀਂ ਹੁੰਦਾ ਜਾਂ ਟਾਈਮ ਮੈਨੇਜ ਨਹੀਂ ਹੁੰਦਾ। 1 ਘੰਟਾ ਤਾਂ ਆਪਾਂ ਲਗਾ ਨਹੀਂ ਨਾ ਸਕਦੇ। ਬੱਚੇ ਹੁਣ ਤੁਸੀਂ ਐ ਸੋਚੋ ਜੇ ਤੁਹਾਨੂੰ ਕਲਾਸ 'ਚ 1 ਘੰਟਾ ਲਾਤਾ ਫਿਰ 60 ਮਿੰਟਸ ਕੀ ਕਰੋਗੇ, ਬਾਕੀ ਟੀਚਰ ਕੀ ਕਰੇਗਾ। ਉਹ ਤਾਂ ਇਹ ਹੋ ਸਕਦਾ ਕਿ ਤੁਸੀਂ ਹੋਮਵਰਕ ਲਓ ਸਾਰੇ ਬੱਚੇ ਯੂਨਿਟੀ ਬਣਾ ਕੇ ਕਹੋ ਟੀਚਰ ਨੂੰ ਵੀ ਆਹ ਸਾਨੂੰ ਹੋਮਵਰਕ ਦੇ ਦਿਓ, ਸਾਨੂੰ ਇਹਦੇ ਕੱਲ ਨੂੰ ਡਾਊਟਸ ਕਰਵਾਏ ਜਾਣ। ਜੇ ਹੁਣ 60 ਮਿੰਟਸ ਕਲਾਸ ਦੇ ਵਿੱਚ ਲਾਤੇ 1 ਘੰਟਾ, ਦੇਖੋ ਇਹ ਤਾਂ ਤੁਸੀਂ ਆਪ ਆਪਣਾ ਹਾਂਜੀ ਅਲੱਗ ਮੈਮ। ਤੋਂ ਟਾਈਮ ਕੱਢੋ। ਹਾਂਜੀ ਮੈਂ ਤੁਹਾਡੀ ਉਹ ਗੱਲ ਅੰਡਰਸਟੈਂਡ ਕਰਦੀ ਹਾਂ ਵੀ ਲਾਈਕ ਜਿਵੇਂ ਇੱਕ ਹੋਮਵਰਕ ਲਈ ਦੇਤੀ ਰੀਡਿੰਗ ਤਾਂ ਉਹਦੇ ਚ ਜਿੰਨੇ ਵੀ ਸਟੂਡੈਂਟਸ ਨੂੰ ਕੋਈ ਵੀ ਡਾਊਟਸ ਹੋਣਗੇ ਤਾਂ ਉਹ ਸਾਰੇ ਇੱਕ ਦਿਨ ਮਤਲਬ ਲਾਈਕ ਹਾਂ, ਕਲੀਅਰ ਕਰ ਦਿਆ ਕਰਨ। ਉਹ ਤਾਂ ਕੋਈ ਇਸ਼ੂ ਨਹੀਂ ਜੀ, ਉਹ ਤਾਂ ਤੁਸੀਂ ਅੱਜ ਹੀ ਆਪਣੇ ਟੀਚਰ ਨੂੰ ਕਹੋ ਕਿ ਸਾਨੂੰ ਅੱਜ ਫੁੱਲ ਰੀਡਿੰਗ ਆਹ ਵਾਲੀ ਹੋਮਵਰਕ 'ਚ ਦੇ ਦਿਓ ਤੇ ਸਾਨੂੰ ਕੱਲ ਨੂੰ ਇਹਦੀ ਡਿਸਕਸ਼ਨ ਕਰਾਓ। ਬਟ ਜੇ ਹੁਣ ਤੁਸੀਂ ਅੱਧੇ ਕਰੋਗੇ ਅੱਧੇ ਨਹੀਂ ਕਰੋਗੇ ਫਿਰ ਉਹ 'ਚ ਟੀਚਰ ਨਹੀਂ ਨਾ ਕੁਝ ਕਰ ਸਕਦਾ। ਸਾਰੇ ਯੂਨਿਟੀ ਬਣਾ ਕੇ ਕਲਾਸ 'ਚ ਕਹੋ ਤੇ ਜੇ ਇਹਦਾ ਸੋਲੂਸ਼ਨ ਨਹੀਂ ਹੋਊਗਾ, ਤੁਹਾਨੂੰ ਡਾਊਟ ਨਹੀਂ ਦਿੱਤੇ ਜਾਂਦੇ ਜਾਂ ਕੁਝ ਵੀ, ਉਹ ਤੁਸੀਂ ਮੈਨੂੰ ਨੈਕਸਟ ਡੇ ਕਹਿ ਸਕਦੇ ਹੋ। ਓਕੇ ਮੈਮ। ਠੀਕ ਹੈ ਜੀ, ਸੋ ਹੁਣ ਜਸਟ ਵੇਟ ਕਰੋ। ਮੈਮ ਹਾਂਜੀ ਮੈਮ ਇਹ ਦੂਜੀ ਟਾਈਪ ਚੱਲ ਰਹੀ ਹੈ ਸਾਡੀ। ਹੈਲੋ, ਇਹ ਫਸਟ ਟਾਈਪ ਹੀ ਚੱਲ ਰਹੀ ਹੈ ਬੱਚੇ। ਇੱਕ ਜਿੱਦਾਂ ਐਗਰੀ ਡਿਸਐਗਰੀ ਪਹਿਲਾਂ ਚੱਲੀ ਹੈ, ਹੋਣੀ ਆ ਇਹ ਜੀ ਦੂਸਰੀ। ਮੰਡੇ। ਬੱਚੇ ਆਈਲੈਟਸ ਖਤਮ ਹੋਣ ਵਾਲੀ ਹੈ, ਪਹਿਲਾਂ ਮੈਨੂੰ ਐਂ ਦੱਸੋ
ਆਈਲੈਟਸ ਕੋਈ ਖਤਮ ਹੋਣ ਵਾਲਾ ਕੰਮ ਹੈਗਾ? ਨਹੀਂ ਹੋਣ ਵਾਲਾ ਨਾ। ਮੰਡੇ ਨੂੰ ਤੁਹਾਡੀ ਨੈਕਸਟ ਟਾਈਪ ਸਟਾਰਟ ਹੋ ਜਾਣੀ। ਅਗਰੀ ਡਿਸਅਗਰੀ ਜਿਹੜੇ ਮੈਮ ਬੱਚਿਆਂ ਦੀ ਆਊਟਵੇ ਹੋਗੀ, ਡਿਸਐਡਵਾਂਟੇजेस ਵਾਲਾ ਕਰਵਾ ਦਿਓ ਮੰਡੇ। ਮੈਮ ਉਹ ਟੌਪਿਕ ਜਿਹੜਾ ਕਲੀਅਰ ਨਹੀਂ ਹੋਇਆ। ਜੇ ਮੈਂ ਤੁਹਾਨੂੰ ਮੰਡੇ ਨੂੰ, ਮੇਰੀ ਗੱਲ ਸੁਣੋ ਜੀ ਪਹਿਲਾਂ, ਮੰਡੇ ਨੂੰ ਮੈਂ ਇੱਕ ਤਾਂ ਤੁਹਾਨੂੰ ਸਟਰਕਚਰਸ ਕਰਵਾਉਂਗੀ, ਦੂਸਰੀ ਮੈਂ ਸਾਰੇ ਟਾਈਪ ਆਫ ਐਸੇ ਦੀ ਇੰਟਰੋ ਪਲੱਸ ਕਨਕਲੂਜਨ ਦੱਸੂਗੀ ਵੀ ਥੀਸਿਸ ਲਾਈਨ ਕਿਵੇਂ ਬਣ ਸਕਦੀ ਹੈ, ਕਿਉਂਕਿ ਥੀਸਿਸ ਲਾਈਨ ਹੀ ਬੱਚੇ ਅਲੱਗ ਹੁੰਦੀ ਆ। ਪੁਆਇੰਟਸ ਸਾਰਿਆਂ 'ਚ ਹੀ ਏਦਾਂ ਹੀ ਲਿਖੇ ਜਾਂਦੇ ਹੁੰਦੇ ਆ, ਪੁਆਇੰਟਸ ਲਿਖਣ 'ਚ ਕੋਈ ਡਿਫਰੈਂਸ ਨਹੀਂ ਹੁੰਦਾ। ਪੁਆਇੰਟਸ ਲਿਖਣ 'ਚ ਕੋਈ ਵੀ ਡਿਫਰੈਂਸ ਨਹੀਂ ਹੁੰਦਾ, ਸਿਰਫ ਥੀਸਿਸ ਲਾਈਨ ਹੀ ਅਲੱਗ ਹੁੰਦੀ ਹੈ। ਇਸ ਗੱਲ ਨੂੰ ਸਮਝੋ, ਜਿਹੜੇ ਬੱਚੇ ਕਹਿ ਦਿੰਦੇ ਆ ਸਾਨੂੰ ਆਹ ਟਾਈਪ ਨਹੀਂ ਕਰਵਾਈ, ਸਿਰਫ ਥੀਸਿਸ ਲਾਈਨ ਤੁਹਾਡੀ ਅਲੱਗ ਹੁੰਦੀ ਹੈ, ਠੀਕ ਹੈ। ਤੇ ਬਾਕੀ ਐਸੇ ਲਿਖਣ ਦਾ ਵੇ ਸਾਰਿਆਂ 'ਚ ਉਹੀ ਰਹਿੰਦਾ। ਜੇ ਆਪਾਂ ਐਗਰੀ ਆ ਤਾਂ ਪੁਆਇੰਟ ਸਾਰੇ ਉਹੀ ਰਹਿਣਗੇ। ਐਂਡ ਡਿਸਟਰਬੈਂਸ ਆ ਰਹੀ ਹੈ, ਪਲੀਜ਼ ਮਿਊਟ ਕਰੋ ਜੀ। ਹਾਂਜੀ ਅਵਤਾਂਸ਼ ਦੱਸੋ, ਕਿਸਨੇ ਡਾਊਟ ਪੁੱਛਿਆ ਜੀ, ਦੱਸੋ। ਮੈਮ ਮੈਮ ਵਾਈ ਵਾਲੀ ਆਨਸਰ ਹੈ ਜਿਹੜੀ ਸਟਾਰਟਿੰਗ ਵਿੱਚ, ਇਹਦੇ 'ਚ ਕੁਐਸਚਨ ਮਾਰਕ ਵੀ ਪਾਣਾ ਹੁੰਦਾ? ਦੋਨੇ ਠੀਕ ਆ ਜੀ ਬੱਚੇ। ਇਹ ਕੁਐਸਚਨ ਮਾਰਕ ਤੋਂ ਵੀ ਸਟਾਰਟ ਕਰ ਸਕਦੇ ਹੋ, ਫੁੱਲ ਸਟਾਪ ਤੋਂ ਵੀ ਕਰ ਸਕਦੇ ਹੋ। ਮੈਮ ਨਹੀਂ ਲਿਖਣਾ ਡਿਸਐਡਵਾਂਟੇजेस ਵਾਲਾ ਜਿਹੜਾ ਆ ਉਹ ਆ ਮੇਰਾ ਕੋਲ ਸਾਡਾ ਹੋਇਆ ਨਹੀਂ ਹੈ। ਲਾਸਟ ਮੰਥ ਦਾ ਮੈਂ ਜੁਆਇਨ ਕੀਤਾ ਸੀ ਮੈਂ ਹਲੇ ਤੱਕ। ਬਿਲਕੁਲ ਜੀ, ਬਿਲਕੁਲ ਬਿਲਕੁਲ ਆਪਾਂ ਆਊਟਵੇ ਵਾਲਾ ਕਰਵਾ ਦਾਂਗੇ। ਮੈਂ ਤੁਹਾਨੂੰ ਸਾਰੇ ਹੀ ਕਰਵਾ ਦੂੰਗੀ, ਡੋਂਟ ਵਰੀ ਵੀ ਤੁਹਾਡੀ ਆਹ ਟਾਈਪ ਨਹੀਂ ਕਲੀਅਰ ਹੋਈ, ਤੁਹਾਡੀ ਆਹ ਟਾਈਪ ਨਹੀਂ ਕਲੀਅਰ ਹੋਈ। ਸਿਰਫ ਥੀਸਿਸ ਲਾਈਨ ਅਲੱਗ ਬਣਨੀ ਹੈ। ਇਸ ਗੱਲ ਨੂੰ ਸਮਝੋ ਵੀ ਆਹ ਲਾਈਨ ਚੇਂਜ ਹੋਣੀ ਆ। ਅਗਰ ਤੁਹਾਨੂੰ ਸਟੇਟਮੈਂਟ ਆ ਗਈ, ਬਾਕੀ ਸਾਰਾ ਕੁਝ ਉਹੀ ਲਿਖ ਦੇਣਾ, ਉਹੀ ਪੁਆਇੰਟ ਜਾਣਗੇ, ਉਦਾਂ ਹੀ ਐਕਸਪਲੇਨੇਸ਼ਨ ਰਹਿਣੀ ਹੈ। ਹਾਂਜੀ ਦੱਸੋ। ਮੈਮ ਮੇਰੀ ਗੱਲ ਸੁਣਿਓ। ਹਾਂਜੀ ਮੈਮ ਹਨਾ ਜਦੋਂ ਆਪਾਂ ਟਾਸਕ 2 ਦੇ ਵਿੱਚ ਨਾ ਆਪਾਂ BP1 ਸਟਾਰਟ ਕਰਦੇ ਆ ਹਨਾ, ਤੇ ਹਨਾ ਜਦੋਂ ਮੈਮ ਆਪਾਂ ਉਹਦਾ ਫਸਟ ਪੁਆਇੰਟ ਆਪਾਂ ਨੂੰ ਉਸ ਹਿਸਾਬ ਨਾਲ ਲਿਖਣਾ ਚਾਹੀਦਾ ਵੀ ਆਪਾਂ ਉਹਨੂੰ ਪੂਰੇ ਚੰਗੀ ਤਰ੍ਹਾਂ ਇਲੈਬੋਰੇਟ ਕਰ ਸਕੀਏ, ਜਿਵੇਂ ਹਨਾ। ਬਿਲਕੁਲ ਮੈਮ ਫਿਰ ਹਾਂਜੀ, ਫਿਰ ਮੈਮ ਆਪਾਂ ਉਹਨੇ ਸਟਰੋਂਗ ਪੁਆਇੰਟ ਕਹਿੰਦੇ ਆ ਹਨਾ। ਹਾਂਜੀ ਮੈਮ, ਮੈਨੂੰ ਮੈਮ ਨੇ ਏਦਾਂ ਹੀ ਕਿਹਾ ਸੀ ਵੀ ਤੁਸੀਂ ਸਟਰੋਂਗ ਪੁਆਇੰਟ ਦਿਆ ਕਰੋ। ਬਿਲਕੁਲ, ਉਹਦੀ ਇਲੈਬੋਰੇਸ਼ਨ ਤੁਹਾਨੂੰ ਆਉਣੀ ਚਾਹੀਦੀ ਹੈ ਚੰਗੇ ਤਰੀਕੇ ਨਾਲ। ਮੈਮ ਫਿਰ ਮਤਲਬ ਬੱਚੇ ਜਿਹੜਾ ਰੈਡ, ਇੱਕ ਮਿੰਟ, ਜਿਹੜਾ ਰੈਡਮੀ 9A ਹੈ ਨਾ, ਪਹਿਲਾਂ ਤਾਂ ਤੁਸੀਂ ਆਪਣੇ ਫੈਮਿਲੀ ਤੋਂ ਕਿਤੇ ਦੂਰ ਹੋ ਕੇ ਬੈਠ ਕੇ ਕਲਾਸ ਲਾਓ, ਅਦਰਵਾਈਜ਼ ਮਿਊਟ ਰੱਖੋ, ਠੀਕ ਹੈ। ਮੈਮ ਇੱਕ ਬਹੁਤ ਆਈਡੀਆਜ਼ ਜ਼ਿਆਦਾ ਜਨਰੇਟ ਕਰਨ ਡਿਸਟਰਬੈਂਸ ਚ ਪ੍ਰੋਬਲਮ ਆਉਂਦੀ ਆ। ਆਈਡੀਆਜ਼ ਬੱਚੇ ਤਾਂ ਜਨਰੇਟ ਹੋਣਗੇ ਜਿੰਨੇ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਐਸੇ ਕਰ ਸਕੋਗੇ। ਫਿਰ ਜੇ ਐਸੇ ਆਪਾਂ ਜ਼ਿਆਦਾ ਕਰਾਉਂਦੇ ਹੋ, ਫਿਰ ਕਈ ਬੱਚੇ ਕਹਿੰਦੇ ਅਸੀਂ ਸੇਮ ਟਾਈਪ ਨਹੀਂ ਕਰਨੀ। ਜੇ ਤੁਸੀਂ ਸੇਮ ਟਾਈਪ ਆਫ ਐਸੇ ਕਰਦੇ ਹੋ, ਆਪਾਂ ਸਾਰੇ ਐਸੇ ਇੱਕ ਹਫ਼ਤੇ 'ਚ ਕਵਰ ਕਰਾ ਦਿੰਦੇ ਇੱਕ ਟਾਈਪ ਦੇ, ਉਦਾਂ ਦਾ ਮਿਲਦਾ ਜੁਲਦਾ ਐਸੇ ਹੀ ਆਊਗਾ ਐਗਜ਼ਾਮ 'ਚ। ਇਹ ਤੋਂ ਅਲੱਗ ਕੁਝ ਵੀ ਨਹੀਂ ਆਊਗਾ ਤੁਹਾਨੂੰ ਐਗਜ਼ਾਮ 'ਚ। ਕਰਾਉਣ ਦਾ ਮੋਟਿਵ ਹੀ ਇਹ ਹੁੰਦਾ ਕਿ ਇੱਕ ਵੀਕ ਸੇਮ ਟਾਈਪ ਐਸੇ ਚਲਾਉਣ ਦਾ, ਕਿ ਤੁਹਾਨੂੰ ਸਾਰੀਆਂ ਟਾਈਪਸ ਦੇ ਸਾਰੇ ਕਾਈਂਡ ਆਫ ਐਸੇ ਕਲੀਅਰ ਹੋ ਜਾਣ। এনवायरमेंट ਤੇ ਹੋ ਜਾਵੇ, ਰੋਬੋਟਸ ਤੇ ਹੋ ਜਾਵੇ, ਸਾਇੰਸ ਤੇ ਹੋ ਜਾਵੇ, ਲਾਈਕ ਜਿਵੇਂ ਸਪੇਸ ਤੇ ਹੋ ਜਾਣ। ਯੈਸ ਮੈਮ ਇਹ ਆਪਾਂ ਨੂੰ ਪੁਆਇੰਟ ਹੈ ਨਾ ਵੀ ਉਹੀ ਸੋਚਣਾ ਚਾਹੀਦਾ ਜਿਹਨੂੰ ਆਪਾਂ ਚੰਗੀ ਤਰ੍ਹਾਂ ਇਲੈਬੋਰੇਟ ਕਰ ਸਕੀਏ। ਉਹੀ ਸੋਚਣਾ ਚਾਹੀਦਾ ਤੇ ਉਹ ਟਾਸਕ ਅਚੀਵਮੈਂਟ ਨੂੰ ਪੂਰਾ ਵੀ ਕਰਦਾ ਹੋਵੇ। ਇਹ ਨਾ ਹੋਵੇ ਆਪਾਂ ਪੁਆਇੰਟਸ ਉਹ ਸੋਚ ਲਿਆ ਜਿਹਦੀ ਆਪਾਂ ਨੂੰ ਇਲੈਬੋਰੇਸ਼ਨ ਆਉਂਦੀ ਹੈ ਤੇ ਟਾਪਿਕ ਕੁਝ ਹੋਰ ਆਇਆ ਹੋਇਆ, ਠੀਕ ਹੈ। ਮੈਮ ਕਿ ਇਹਦੇ ਵਿੱਚ ਵਾਈਜ਼ ਵਾਲਾ ਹੀ ਸੈਂਟੈਂਸ ਯੂਜ਼ ਕਰ ਸਕਦੇ ਆ, ਸਿੱਧਾ ਮਤਲਬ ਕਿ ਸਿੱਧਾ ਕਰ ਸਕਦੇ ਹੋ ਜੀ, ਮੈਂ ਦੋਨੇ ਦੱਸਿਆ। ਮੈਂ ਕਿਹਾ ਵੀ ਤੁਸੀਂ ਡਾਇਰੈਕਟਲੀ ਵੀ ਸਟਾਰਟ ਕਰ ਸਕਦੇ ਹੋ, ਟੂ ਬਿਗਿਨ ਵਿਦ, ਟੂ ਕਮੈਂਸ ਵਿਦ, ਟੂ ਐਮਬਾਰਕ ਔਨ। ਮੈਂ ਤੁਹਾਨੂੰ ਇੱਕੋ ਹੀ ਗੱਲ ਸਮਝਾਈ ਹੈ ਕਿ ਤੁਹਾਨੂੰ ਸਕੋਰ ਤੁਹਾਡੇ ਪੁਆਇੰਟਸ ਲਿਖਣ ਦੇ ਮਿਲਣਗੇ, ਜਿਹੜੇ ਤੁਸੀਂ ਪੁਆਇੰਟਸ ਲਿਖੋਗੇ ਵਧੀਆ ਤਰੀਕੇ ਨਾਲ। ਓਕੇ ਮੈਮ। ਲਓ ਜੀ, ਜਿਹੜਿਆਂ ਨੇ ਹਲੇ ਤੱਕ ਸਕਰੀਨਸ਼ਾਟ ਨਹੀਂ ਕਲਿੱਕ ਕੀਤੇ, ਫਟਾਫਟ ਕਰੋ, ਮੈਂ ਲਿਸਨਿੰਗ ਪਲੇ ਕਰਨੀ ਹੈ ਉਸ ਤੋਂ ਬਾਅਦ, ਠੀਕ ਹੈ। ਮੈਮ ਇਹਨਾਂ ਦੇ ਸਕਰੀਨਸ਼ਾਟ ਹੀ ਲੈਣੇ ਪੈਣੇ ਤੇ ਨਾਲੇ ਤੁਸੀਂ ਕਹਿੰਦੇ ਸੀ ਰਿਕਾਰਡਰ ਮਿਲਣੀ ਹੈ, ਫਿਰ ਰਿਕਾਰਡ ਤਾਂ ਬੱਚੇ ਉੱਥੋਂ ਵੀ ਕਰ ਸਕਦੇ, ਬਟ ਸਕਰੀਨਸ਼ਾਟ ਤੋਂ ਲਿਖਣਾ ਈਜ਼ੀ ਆ ਤੁਹਾਡੇ ਲਈ। ਓਕੇ ਮੈਮ, ਜਾਂ ਫਿਰ ਮਤਲਬ ਉਦੋਂ ਮੈਂ ਚੰਗੀ ਤਰ੍ਹਾਂ ਦੇਖ ਕੇ ਸੁਣ ਲੂੰਗੀ, ਸਮਝ ਲੂੰਗੀ, ਮੈਂ ਉਦੋਂ ਕਰੂੰਗੀ। ਇਹ ਬੈਟਰ ਹੈ ਮੇਰੇ ਲਈ, ਕਿਉਂਕਿ ਹੁਣ ਰਾਤ ਹੋਈ ਪਈ ਆ ਤੇ ਮੈਂ ਹੁਣ ਤਾਂ ਤੁਸੀਂ ਲਿਖ ਨਹੀਂ ਈਮੇਲ ਸਕਦੀ। ਭੇਜ ਦਿਓ ਜੀ, ਈਮੇਲ ਆਈਡੀ ਭੇਜ ਦਿਓ ਜਸਪ੍ਰੀਤ ਬਸ ਆਪਣੀ। ਮੈਮ ਮੈਂ ਈਮੇਲ ਆਈਡੀ ਉੱਥੇ ਜਿੱਥੇ ਮੈਂ ਪੇਮੈਂਟ ਲਈ ਤੁਹਾਨੂੰ ਸਕਰੀਨਸ਼ਾਟ ਭੇਜਿਆ ਠੀਕ ਹੈ ਉਸੇ ਜੀ, ਨੰਬਰ ਤੇ ਭੇਜ ਦਿਓ। ਠੀਕ ਹੈ ਜੀ, ਠੀਕ ਹੈ। ਹਾਂਜੀ, ਥੈਂਕ ਯੂ।
ਠੀਕ ਹੈ ਜੀ, ਸੋ ਹੁਣ ਆਪਾਂ ਲਿਸਨਿੰਗ ਕਰਦੇ ਹਾਂ ਸਟਾਰਟ। ਮੈਮ ਇੱਕ ਗੱਲ ਕਹਿਣੀ ਸੀ। ਹੂੰ ਮੈਮ ਜਿੱਦਾਂ WhatsApp ਤੇ ਗਰੁੱਪ ਕ੍ਰੀਏਟ ਨਹੀਂ ਕਰ ਸਕਦੇ ਬੱਚਿਆਂ ਵਾਲਾ, ਜਿੱਦਾਂ ਆਪਾਂ ਇੱਕ ਦੂਜੇ ਨਾਲ ਡਿਸਕਸ ਕਰ ਲਈਏ, ਬੱਚੇ ਤਾਂ ਵੀ ਕ੍ਰੀਏਟ ਸਾਨੂੰ ਕੀਤਾ ਹੈਲਪ ਹੋਇਆ, ਮਿਲੇਗੀ। ਮੇਰੇ ਖਿਆਲ ਚ ਐਕਸਕਿਊਜ਼ ਕ੍ਰੀਏਟ ਮੀ ਕੀਤਾ ਮੈਮ, ਹੋਇਆ। ਹਾਂਜੀ ਮੈਂ ਪਹਿਲੀ ਵਾਰ ਜੁਆਇਨ ਕੀਤੀ ਤੁਹਾਡੀ ਕਲਾਸ। ਹਾਂਜੀ ਮੈਂ ਦਿੱਲੀ ਚ ਰਹਿੰਦਾ ਤੇ ਮੇਰਾ ਨਾ ਬਿਜ਼ਨਸ ਹੈਗਾ, ਮੈਨੂੰ ਜਰਨਲ ਦਾ ਪੇਪਰ ਦੇਣਾ ਹੈ। ਹਾਂਜੀ ਐਕਚੁਅਲੀ ਮੇਰੀ ਬੇਟੀ ਬਾਹਰ ਹੁੰਦੀ ਹੈ ਕੈਨੇਡਾ, ਹੂੰ ਤੇ ਮੈਨੂੰ 5 5.5 ਬੈਂਡ ਚਾਹੀਦੇ ਨੇ। ਤੇ ਮੈਂ ਠੀਕ ਹੈ ਕਾਫੀ ਟਾਈਮ ਤੋਂ ਤੁਹਾਡੇ ਵੀਡੀਓਜ਼ ਦੇਖ ਰਿਹਾ ਸੀ ਮੈਂ। ਹੂੰ ਤੇ ਮੈਨੂੰ ਥੋੜੀ ਦਿੱਕਤ ਆਉਂਦੀ ਹੈ ਕਿ ਜਿਵੇਂ ਮਤਲਬ ਨਾ ਬੋਲਣ ਦੀ ਦਿੱਕਤ ਆਉਂਦੀ ਹੈ ਮੈਨੂੰ ਸਪੀਕਿੰਗ ਵਿੱਚ। ਸਪੀਕਿੰਗ ਹੋਏਗੀ ਜੀ, ਉਹ ਤੁਹਾਡੀ ਆਫਟਰ ਕਲਾਸ, ਜਿਵੇਂ ਹੁਣ ਤੁਹਾਡੀ 12 ਵਜੇ ਤੱਕ ਕਲਾਸ ਚੱਲੇਗੀ, ਉਸ ਤੋਂ ਬਾਅਦ ਇੱਕ ਟੀਚਰ ਸਪੈਸੀਫਿਕਲੀ ਤੁਹਾਨੂੰ ਕਾਲ ਕਰਨਗੇ ਤੁਹਾਡੇ ਨੰਬਰ ਦੇ ਉੱਤੇ। ਤਾਂ ਉਹਦੇ ਓਕੇ ਵਿੱਚ ਤੁਹਾਨੂੰ ਡੇਲੀ 10 ਤੋਂ 12 ਮਿੰਟ ਦੀ ਜਾਂ 15 ਮਿੰਟ ਦੀ ਤੁਹਾਡੀ ਸਪੀਕਿੰਗ ਹੋਏਗੀ। ਉਹਦੇ ਵਿੱਚ ਤੁਹਾਨੂੰ ਇੱਕ PDF ਵੀ ਭੇਜਿਆ ਗਿਆ, ਉਹ PDF ਦੇ ਵਿੱਚੋਂ ਹੀ ਤੁਹਾਨੂੰ ਕੁਐਸਚਨਸ ਆਉਣਗੇ ਤੇ ਉਹ ਡੇਲੀ ਸਪੀਕਿੰਗ ਟੀਚਰ ਤੁਹਾਡੀ ਕੰਡਕਟ ਕਰਨਗੇ, ਪਲੱਸ ਤੁਹਾਨੂੰ ਤੁਹਾਡੀਆਂ ਮਿਸਟੇਕਸ ਦੱਸਣਗੇ ਕਿ ਤੁਸੀਂ ਕਿੱਥੇ ਗਲਤੀ ਕਰ ਰਹੇ ਹੋ। ਉਹ ਸਾਰੀਆਂ ਤੁਹਾਨੂੰ ਇਸ ਤੇ, ਜਿਵੇਂ ਹੁਣ ਆਫਟਰ ਕਲਾਸ ਤੁਹਾਨੂੰ ਅੱਜ ਟਾਈਮ ਮਿਲੇਗਾ ਐਂਡ ਕੱਲ ਤੋਂ ਜਾਂ ਪਰਸੋਂ ਤੋਂ ਤੁਹਾਡੀ ਸਪੀਕਿੰਗ ਸਟਾਰਟ ਹੋ ਜਾਏਗੀ, ਕਿਉਂਕਿ ਆਪਣੀ ਜਿਹੜੀ ਸਪੀਕਿੰਗ ਆ ਉਹ ਮੰਡੇ ਟੂ ਫਰਾਈਡੇ ਹੁੰਦੀ ਹੈ। ਓਕੇ ਠੀਕ ਹੈ, ਸੋ ਜਿਹੜਾ ਵੀ ਸੁਟੇਬਲ ਟਾਈਮ ਹੋਏਗਾ ਤੁਹਾਡੇ ਲਈ, ਤਾਂ ਤੁਹਾਨੂੰ ਇੱਕ ਟਾਈਮ ਅਲਾਟ ਕਰ ਦਿੱਤਾ ਜਾਏਗਾ। ਸੇਮ ਤੁਹਾਡਾ ਡੇਲੀ ਉਹੀ ਫਿਕਸ ਟਾਈਮ ਰਹੇਗਾ, ਉਹ ਫਿਕਸ ਟਾਈਮ ਤੇ ਤੁਹਾਨੂੰ ਕਾਲ ਆਏਗੀ ਔਰ ਡੇਲੀ ਤੁਹਾਨੂੰ ਮਿਸਟੇਕਸ ਦੱਸੀਆਂ ਜਾਣਗੀਆਂ। ਐਂਡ ਜਿਹੜਾ ਤੁਹਾਨੂੰ PDF ਹੈ ਉਹ ਦਸੰਬਰ ਤੱਕ ਅਗਰ ਤੁਸੀਂ ਐਗਜ਼ਾਮ ਦੇਣਾ ਤਾਂ ਉਹ ਵੈਲਿਡ ਆ, ਉਹ ਤੋਂ ਬਾਹਰ ਕੁਝ ਵੀ ਹੋਰ ਕਰਨ ਦੀ ਜ਼ਰੂਰਤ ਨਹੀਂ ਹੈ, ਤੁਹਾਨੂੰ ਐਗਜ਼ਾਮ ਉਹ ਚੋਂ ਹੀ ਆਏਗਾ। ਐਕਚੁਅਲੀ ਮੈਂ ਨਾ ਜਨਵਰੀ ਦੇਵਾਂਗਾ। ਮੇਰੀ ਨਾ ਕੱਲ ਜਗਦੀਸ਼ ਜੀ ਨਾਲ ਗੱਲ ਹੋਈ ਸੀ। ਉਹ ਜਰਨਲ ਕਹਿੰਦੇ ਦੇ ਬੱਚੇ ਜਨਵਰੀ ਨੇ ਜੀ, ਜਿਹੜੇ ਹੁਣ ਸਟੂਡੈਂਟ ਨੇ ਆਪਣੇ ਕੋਲ ਬੈਠੇ ਨੇ, ਕੁਲਦੀਪ ਹੋ ਗਏ, ਜਿਹੜੇ ਮਾਰਨਿੰਗ ਚ ਸਾਰੇ ਸਟੂਡੈਂਟ ਜੁਆਇਨ ਹੋਏ ਆ, ਸਾਰੇ GT ਦੇ ਸਟੂਡੈਂਟ ਹੀ ਨੇ ਕੈਨੇਡਾ ਤੋਂ। ਠੀਕ ਹੈ, ਇਹਨਾਂ ਨੇ ਉਧਰ PR ਦੇ ਲਈ ਐਗਜ਼ਾਮ ਦੇਣਾ। ਸੋ GT ਦੇ ਸਟੂਡੈਂਟਸ ਦੀ ਕਲਾਸ 12 ਵਜੇ ਤੱਕ ਹੀ ਹੁੰਦੀ ਆ। ਸਾਰਾ ਵਰਕ ਤੁਹਾਨੂੰ GT ਵਾਲਿਆਂ ਨੂੰ 12 ਵਜੇ ਤੱਕ ਡਨ ਕਰਵਾ ਦਿੱਤਾ ਜਾਂਦਾ। 9 ਤੋਂ 12 ਦਾ ਨਾ ਸਵੇਰੇ 9 ਤੋਂ 12, 9 ਤੋਂ 10 GT ਵਾਲਿਆਂ ਦੀ ਕਲਾਸ ਹੁੰਦੀ ਹੈ, ਤੇ ਜਿਹੜੇ 10 ਵਜੇ ਤੋਂ ਬਾਅਦ ਕਲਾਸ ਹੁੰਦੀ ਹੈ ਟਾਸਕ 2 GT ਵਾਲਿਆਂ ਦਾ ਵੀ ਸੇਮ ਹੁੰਦਾ, ਅਕੈਡਮਿਕ ਸਟੂਡੈਂਟਸ ਦਾ ਵੀ ਸੇਮ ਹੁੰਦਾ। ਉਹਦੇ ਵਿੱਚ ਕੋਈ ਵੀ ਡਿਫਰੈਂਸ ਨਹੀਂ ਹੁੰਦਾ, ਸਿਰਫ ਤੁਹਾਡਾ ਡਿਫਰੈਂਸ ਹੈ ਇੱਕ ਰੀਡਿੰਗ ਦਾ, ਇੱਕ ਹੈਗਾ ਟਾਸਕ 1 ਦਾ ਲੈਟਰ ਦਾ, ਔਰ ਇੱਕ ਰੀਡਿੰਗ। ਠੀਕ ਹੈ ਮੈਮ। ਠੀਕ ਹੈ ਜੀ। ਮੈਮ ਸਪੀਕਿੰਗ ਤੋਂ ਨਾ ਮੈਨੂੰ ਇੱਕ ਗੱਲ ਯਾਦ ਆਈ। ਹਾਂਜੀ ਦੱਸੋ ਜੀ, ਦੱਸੋ ਦੱਸੋ। ਮੈਮ ਮੈਂ ਪਲੀਜ਼ ਮੈਨੂੰ ਜਦੋਂ ਮੈਂ ਇਨਕੁਆਇਰੀ ਨਾ ਬਾਅਦ ਕਿਊ ਚੋਂ ਕਾਰਡ ਕਰ ਲਿਆ ਕਰੋ ਕਲਾਸ ਚ ਹੁਣ। ਬਸ ਮੇਰੀ ਇੱਕੋ ਗੱਲ ਆ ਮੈਮ, ਇੱਕੋ ਹੀ ਆ। ਦੱਸੋ ਜੀ ਦੱਸੋ, ਸੁਣ ਲੈਣ ਦੋ ਲਾਭਪ੍ਰੀਤ ਇੱਕ ਗੱਲ ਹੋਰ। ਮੈਂ ਕਿਉਂਕਿ ਉਹਦਾ ਜਦੋਂ ਮੈਂ ਨਾ ਸ਼ੋਰਟ ਕਿਊ ਟਾਈਮ ਕਾਰਡ ਲੱਗ ਸੁਣਾਉਂਦੀ ਆ ਜਾਂਦਾ। ਨਾ, ਫਿਰ ਮੈਮ ਮੈਨੂੰ ਪਤਾ ਨਹੀਂ ਕਿਉਂ ਮੇਰੀ ਹਾਰਟ ਬੀਟ ਇੱਕਦਮ ਹੀ ਵੱਧ ਜੀ ਜਾਂਦੀ ਹੈ, ਐਵੇਂ ਕਾਹਤੋਂ ਹੁੰਦਾ? ਕੋਈ ਗੱਲ ਨਹੀਂ, ਇੰਗਲਿਸ਼ ਵਿਦ ਰੂਪ ਵਾਲੇ ਹੁਣ ਹਾਰਟ ਬੀਟ ਦਾ ਵੀ ਇਲਾਜ ਕਰਿਆ ਕਰਨਗੇ, ਆਪਾਂ ਤੁਹਾਨੂੰ ਪ੍ਰੋਵਾਈਡ ਕਰਿਆ ਕਰਾਂਗੇ ਕੋਈ ਮੈਡੀਸਿਨ ਵਗੈਰਾ, ਕੋਈ ਜੜੀ ਬੂਟੀ ਦਿਆ ਕਰਾਂਗੇ ਵੀ ਜਿਹਦੇ ਨਾਲ ਬੱਚਿਆਂ ਦੀ ਹਾਰਟ ਬੀਟ ਹੈ ਜਿਹੜੀ ਕੰਟਰੋਲ 'ਚ ਰਹੇ। ਠੀਕ ਹੈ ਜੀ। ਸੋ ਠੀਕ ਹੈ, ਹੁਣ ਟਾਈਮ ਨਹੀਂ ਵੇਸਟ ਕਰਦੇ, ਹੁਣ ਸਾਰੇ ਲਿਸਨਿੰਗ ਨੂੰ ਸਮਝੋ। ਲਿਸਨਿੰਗ ਦਾ ਮੋਡਿਊਲ ਹੈ, ਠੀਕ ਹੈ, ਇਹਦੇ ਵਿੱਚ ਤੁਹਾਨੂੰ ਇੱਕ ਆਡੀਓ ਪਲੇ ਹੋਣੀ ਆ। ਆਡੀਓ ਪਲੇ ਦੇ ਨਾਲ ਹੀ ਤੁਹਾਡੇ ਕੁਐਸਚਨਸ ਦੇ ਆਨਸਰ ਦਿੱਤੇ ਜਾਣਗੇ। ਜਿਵੇਂ ਹੁਣ ਵਰਡ ਲਿਮਿਟ ਲਿਖੀ ਹੋਈ ਹੈ, ਕਹਿੰਦੇ ਆਨਸਰ ਦਾ ਫੋਲੋਇੰਗ ਕੁਐਸਚਨ ਯੂਜ਼ਿੰਗ ਨੋ ਮੋਰ ਦੈਨ 3 ਵਰਡਸ ਔਰ ਅ ਨੰਬਰ। ਸੋ ਤੁਹਾਡਾ ਜਿਹੜਾ ਕਹਿੰਦੇ ਆਨਸਰ ਹੈ ਉਹ ਕਿੱਦਾਂ ਹੋ ਸਕਦਾ, ਜਾਂ ਤਾਂ ਕਹਿੰਦੇ ਤੁਹਾਡਾ ਆਨਸਰ ਆ 3 ਵਰਡਸ ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ, ਬਲਕਿ 1 ਵਰਡ ਹੋ ਸਕਦਾ, 2 ਵਰਡ ਹੋ ਸਕਦਾ, ਜਾਂ ਫਿਰ 3 ਵਰਡ ਹੋ ਸਕਦਾ, ਜਾਂ ਪਲੱਸ ਨੰਬਰ ਦੇ ਵਿੱਚ ਮੇਰਾ ਆਨਸਰ ਆ ਸਕਦਾ। ਹੁਣ ਕੁਐਸਚਨ ਕੀ ਦਿੱਤਾ ਗਿਆ ਹੈ, ਕਹਿੰਦੇ ਹਾਊ ਲੌਂਗ ਇਜ਼ ਦ ਰੇਡੀਓ ਸ਼ੋ। ਜਿਹੜਾ ਰੇਡੀਓ ਸ਼ੋ ਹੈ ਕਹਿੰਦੇ ਉਹ ਕਿੰਨਾ ਲੌਂਗ ਟਾਈਮ ਚੱਲੇਗਾ। ਸੋ ਆਪਾਂ ਟਾਈਮ ਪੀਰੀਅਡ ਦੱਸਣਾ, 1 ਘੰਟਾ, 2 ਘੰਟੇ, 3 ਘੰਟੇ, ਕਿੰਨਾ ਟਾਈਮ ਆਪਾਂ ਨੂੰ ਦੱਸ ਰਿਹਾ। ਉਹ ਜਿਹੜਾ ਆਨਸਰ ਦੇਣਗੇ ਉਹ ਆਪਣਾ ਇੱਥੇ ਆਨਸਰ ਆ ਜਾਏਗਾ। ਸੈਕਿੰਡ ਕੁਐਸਚਨ ਹੈ, ਕਹਿੰਦੇ ਵਾਟ ਇਜ਼ ਦ ਜਨਰਲ ਫੋਕਸ ਆਫ ਦ ਪ੍ਰੋਗਰਾਮ। ਪ੍ਰੋਗਰਾਮ ਦਾ ਮੇਨ ਫੋਕਸ ਕੀ ਹੈ, ਵੀ ਜਿਹੜਾ ਪ੍ਰੋਗਰਾਮ ਹੈ ਉਹ ਕਾਦੇ ਬਾਰੇ ਚੱਲ ਰਿਹਾ। ਠੀਕ ਹੈ ਜੀ। ਨੈਕਸਟ ਹੈ ਵੇਅਰ ਇਜ਼ ਦ ਪ੍ਰੋਫੈਸਰ ਰਿਪਲੇ ਫਰੋਮ। ਜਿਹੜਾ ਇਹ ਪ੍ਰੋਫੈਸਰ ਦਾ ਨੇਮ ਦਿੱਤਾ ਹੈ, ਕਹਿੰਦੇ ਉਹ ਕਿੱਥੋਂ ਹੈ, ਉਹਦੇ ਪਲੇਸ ਮੈਂਸ਼ਨ ਕਰ ਦੇਣਗੇ ਵੀ ਇਹ ਪ੍ਰੋਫੈਸਰ ਦੀ ਇਹ ਪਲੇਸ ਹੈ, ਸੋ ਪਲੇਸ ਆਪਣਾ ਆਨਸਰ ਆ ਜਾਊਗਾ। ਇਸੇ ਤਰ੍ਹਾਂ ਨੈਕਸਟ ਕੁਐਸਚਨ ਹੈ, ਕਹਿੰਦੇ ਅਕੋਰਡਿੰਗ ਟੂ ਪ੍ਰੋਫੈਸਰ ਰਿਪਲੇ ਵਟ ਐਨੀਮਲਸ ਡੂ ਪੀਪਲ ਮੋਸਟ ਐਸੋਸੀਏਟ ਵਿਦ ਅਫਰੀਕਨ ਬੁਸ਼। ਬੁਸ਼ ਕੀ ਹੁੰਦੀਆਂ ਨੇ, ਝਾੜੀਆਂ। ਠੀਕ ਹੈ ਜੀ। ਕਹਿੰਦੇ ਇਹ ਪ੍ਰੋਫੈਸਰ ਦੇ ਅਕੋਰਡਿੰਗ ਕਿਹੜੇ ਐਨੀਮਲਸ ਡੂ ਪੀਪਲ ਮੋਸਟ ਐਸੋਸੀਏਟ ਵਿਦ, ਸੋ ਐਨੀਮਲਸ ਦੱਸ ਦੇਣਗੇ ਇੱਥੇ। ਨੈਕਸਟ ਹੈ 5 to 8 ਕੁਐਸਚਨ, ਕਹਿੰਦੇ ਕੰਪਲੀਟ ਦਾ ਟੇਬਲ ਬਿਲੋ ਯੂਜ਼ਿੰਗ ਨੋ ਮੋਰ ਦੈਨ 3 ਵਰਡਸ ਔਰ ਅ ਨੰਬਰ। ਸੋ ਇਹਦੇ ਵਿੱਚ ਉਹਨਾਂ ਨੇ ਕੀ ਕਿਹਾ,
ਕਹਿੰਦੇ ਐਨੀਮਲਸ ਦਿੱਤੇ ਹੋਏ ਨੇ ਤੁਹਾਨੂੰ ਕਾਲਮ ਬਣਿਆ ਹੋਇਆ ਥ੍ਰੈਟ ਕੀ ਹੁੰਦਾ ਖਤਰਾ ਡੇਂਜਰ ਨੈਚੁਰਲ ਹੈਬਿਟੈਟ ਕੀ ਹੈ ਬੁਸ਼ ਚ ਰਹਿੰਦੇ ਆ ਕੋਈ ਝਾੜੀਆਂ ਚ ਰਹਿੰਦੇ ਆ ਕੋਈ ਜੰਗਲ ਚ ਰਹਿੰਦੇ ਆ ਕੋਈ ਇਹ ਵੀ ਪਲੇਸ ਆ ਹਾਈ ਆਲਟੀਟਿਊਡ ਪਾਸਚਰਸ ਪੋਪੂਲੇਸ਼ਨ ਦੱਸਣੀ ਇਹਨਾਂ ਦੀ ਕਿੰਨੀ ਆ ਕਹਿੰਦੇ ਐਸਟੀਮੇਟਡ ਟੂ ਬੀ ਠੀਕ ਹੈ ਫਿਰ ਟਾਈਗਰਸ ਕੀ ਖਤਰਾ ਕੀ ਆ ਕਹਿੰਦੇ ਉਹਨਾਂ ਨੂੰ ਡੇਂਜਰ ਕੀ ਆ ਵਾਲੇ ਟਾਈਗਰਸ ਨੂੰ ਪਹਿਲਾਂ ਲਾਇਨਸ ਦੀ ਗੱਲ ਕੀਤੀ ਹੈ ਫਿਰ ਟਾਈਗਰਸ ਨੂੰ ਥ੍ਰੈਟ ਪੁੱਛ ਰਹੇ ਨੇ 7 ਚ ਦੱਸਣਾ ਹੈ ਕਿ ਉਹਨਾਂ ਦੀ ਪੋਪੂਲੇਸ਼ਨ ਫੀਅਰ ਦੈਨ ਕਿੰਨੀ ਹੈ ਫਿਰ ਨੈਕਸਟ ਹੈਗਾ ਜੀ ਆਪਣਾ 8th ਕੁਐਸਚਨ ਕਹਿੰਦੇ ਸਨੋ ਲਿਓਪਰਡਸ ਠੀਕ ਹੈ ਐਨੀਮਲ ਦੱਸਿਆ ਹੋਇਆ ਐਕਸਪੈਂਸ਼ਨ ਆਫ ਕਿਸ ਚੀਜ਼ ਦੀ ਐਕਸਪੈਂਸ਼ਨ ਹੋ ਰਹੀ ਹੈ ਜਿਹੜਾ ਕਿ ਉਹਨਾਂ ਲਈ ਖਤਰਾ ਬਣ ਰਿਹਾ ਹੁਣ ਨੈਕਸਟ 9th ਤੇ 10th ਕੁਐਸਚਨ ਆ ਕਹਿੰਦੇ where is the WWF currently funding projects to help the snow leopard so ਇਹ places ਦੇ ਨੇਮ ਦਿੱਤੇ ਹੋਏ ਕਿੱਥੋਂ ਉਹਨਾਂ ਨੂੰ ਫੰਡ ਮਿਲ ਰਿਹਾ ਫੰਡਿੰਗ ਪ੍ਰੋਜੈਕਟਸ ਟੂ ਹੈਲਪ ਜਿਹੜੇ ਹੈਲਪ ਕਰ ਰਹੇ ਨੇ ਨੇਪਾਲ ਪਾਕਿਸਤਾਨ ਭੂਟਾਨ ਨੇਪਾਲ ਪਾਕਿਸਤਾਨ ਤੋਂ ਭੂਟਾਨ ਐਂਡ ਨੇਪਾਲ ਤੋਂ ਮਤਲਬ ਕਿ ਤੁਸੀਂ ਉਹ ਚੀਜ਼ ਦੇਖਣੀ ਜਿਹਦੇ ਬਾਰੇ ਉਹਨੇ ਕਿਹਾ ਵੀ ਇੱਥੋਂ ਹੈਲਪ ਆ ਰਹੀ ਆ ਜਿਹੜੀ ਕੰਟਰੀ ਨਹੀਂ ਦੱਸ ਰਹੇ ਉਹ ਕੱਟ ਦਾਂਗੇ ਆਪਾਂ ਨੈਕਸਟ ਹੈਗਾ ਕਹਿੰਦੇ ਲਿਸਨਰਸ ਸ਼ੁੱਡ ਟੈਲੀਫੋਨ ਕਿੱਥੇ ਟੈਲੀਫੋਨ ਕਰਨਾ ਚਾਹੀਦਾ ਕਦੋਂ ਕਰਨਾ ਚਾਹੀਦਾ ਇਹ ਤੁਹਾਨੂੰ ਅਲੱਗ-ਅਲੱਗ ਸਿਚੁਏਸ਼ਨਸ ਦੱਸੀਆਂ ਹੁਣ ਮੈਂ ਫਰਸਟ 10 ਕੁਐਸਚਨ ਨੇ ਜਿਹੜੇ ਉਹ ਪਲੇ ਕਰ ਰਹੀ ਹਾਂ फर्स्ट 10 क्वेश्चन ਨੂੰ ਤੁਸੀਂ ਚੰਗੀ ਤਰ੍ਹਾਂ सुनना है जी हाँ जी अक्सा एक्सपेंशन का मतलब इंक्रीज ही होता है ठीक है जी सो सुनो हुण इन्हां नूं 10 क्वेश्चंस नूं कोई भी अपनी साइड तो अनम्यूट ना करे कोई भी डिस्टर्बेंस ना आवे हुण चंगी तरह इन्हां नूं पहलां सुनो दैन फिर जेड़ा जेड़ा तुहाडा डाउट रह गया ओनू क्लीयर करांगे ऑडियो चलेगी एक ओनू ऑडियो नूं सुनियो ते आंसर्स करो ठीक है जी Part 1. To listen to our weekly hour on conservation issues. First, you have some time to look at questions 1 to 4. Thank you very much for tuning in today to listen to our weekly hour on conservation issues. Last week we spoke about the impact of environmental changes on primates, and this week, to continue the theme, we have invited in a specialist by the name of Professor Andrew Ripley, all the way from USA, to tell us more about the problems faced by the cat family. Professor Ripley, thank you very much for joining us today. It's my pleasure. Thank you very much for inviting me. So I understand that you spent a great proportion of your time travelling the globe and monitoring changes in population levels of the cat family. Yes, that's correct. Of course, we're not talking about the domestic cat here, but their majestic cousins such as the lion, tiger and jaguar, to name but a few. Which member of the cat family do you yourself find to be the most fascinating? Well, I've spent a lot of time recently studying jaguars. But the lion is still my personal favourite. It is the world's most social cat, and unusual in the way in which it chooses to group together with others of its species. Prides of lions basking in the sunshine are probably one of people's most vivid perceptions of the African bush. Yes, certainly. I totally agree with you. Can you tell me the current lion population in Africa these days? Before you hear the rest of the conversation, you have some time to look at questions 5 to 10. ओके ਆਪਾਂ फर्स्ट 4 ਦੇ ਆਨਸਰਸ ਟੈਲੀ ਕਰਦੇ ਹਾਂ ਪਹਿਲਾਂ ਫਰਸਟ ਆਨਸਰ ਹਾਂਜੀ ਕੀ ਲਗਾਇਆ ਕੀ ਕਿਹਾ ਕੀ ਸੁਣਿਆ ਤੁਹਾਨੂੰ ਕਿੰਨਾ ਟਾਈਮ ਚੱਲੇਗਾ ਜਿਹੜਾ ਰੇਡੀਓ ਸ਼ੋ ਹੈ 1 hour 1 hour 1 ਘੰਟਾ ਨਾ ਸੋ ਆਨਸਰ ਦੇ ਸਪੈਲਿੰਗ ਕੀ ਆਉਣਗੇ ONE1 HOUR ਐਂਡ ਸਪੀਕਿੰਗ ਜਿਹਦੀ ਪ੍ਰੋਨਾਂਸੀਏਸ਼ਨ ਆਵਰ ਨਹੀਂ ਹੁੰਦੀ ਆਰ ਹੀ ਬੋਲਦੇ ਆ ਇਹਨੂੰ ਜਿਵੇਂ ਆਪਾਂ ਆਰ OUR ਅਵਰ ਨਹੀਂ ਹੁੰਦਾ ਉਹਨੂੰ ਵੀ ਆਪਾਂ ਆਰ ਬੋਲਦੇ ਆ ARER ਵਾਲੀ ਪ੍ਰੋਨਾਂਸੀਏਸ਼ਨ ਲੱਗਦੀ ਆ ਠੀਕ ਹੈ ਜੀ 1 hour ਸੈਕਿੰਡ ਆਨਸਰ ਆਏਗਾ ਜੀ ਹਾਂਜੀ ਕੰਜ਼ਰਵੇਸ਼ਨ ਇਸ਼ੂਜ਼ ਜਾਂ ਓਨਲੀ ਕੰਜ਼ਰਵੇਸ਼ਨ
ਪ੍ਰੋਗਰਾਮ ਦਾ ਫੋਕਸ ਕੀ ਸੀ ਕਹਿੰਦੇ ਕੰਜ਼ਰਵੇਸ਼ਨ ਤੇ ਸਪੈਲਿੰਗ ਕੀ ਹੋਣਗੇ ਕੰਜ਼ਰਵੇਸ਼ਨ ਦੇ CONSERVATION ਇਸ਼ੂਜ਼ ਦੇ ਸਪੈਲਿੰਗ ਅਗਰ ਲਗਾਉਣਾ ਹੈ ਲਗਾ ਸਕਦੇ ਹੋ ਅਦਰਵਾਈਜ਼ ਕੰਜ਼ਰਵੇਸ਼ਨ ਵੀ ਠੀਕ ਹੈ ਇਸ਼ੂਜ਼ ਦੇ ਸਪੈਲਿੰਗ ISSUES ਥਰਡ ਆਨਸਰ ਹਾਂਜੀ ਕਿੱਥੋਂ ਸੀ ਪ੍ਰੋਫੈਸਰ ਰਿਪਲੇ ਕਿਹੜੀ ਕੰਟਰੀ ਦੱਸ ਰਹੇ ਸੀਗੇ USA ਸੋ ਦਾ USA ਵੀ ਠੀਕ ਹੈ ਓਨਲੀ USA ਲਿਖਿਆ ਉਹ ਵੀ ਠੀਕ ਹੈ ਕਿਸੇ ਨੇ ਅਮਰੀਕਾ ਲਿਖਿਆ ਜੀ ਉਹ ਵੀ ਠੀਕ ਹੈ ਨੈਕਸਟ ਫੋਰਥ ਆਨਸਰ ਹਾਂਜੀ ਕਿਹੜੇ ਐਨੀਮਲ ਸੀਗੇ ਲਾਇਨਸ ਦੀ ਗੱਲ ਕੀਤੀ ਆ ਸੋ ਆਨਸਰ ਇਜ਼ ਲਾਇਨਸ ਲਾਇਨਸ ਦੇ ਸਪੈਲਿੰਗ ਲਾਇਨਸ ਐਨੀਮਲਸ ਪੁੱਛੇ ਸੀਗੇ ਜੀ what animals do people ਪ੍ਰਾਈਡਸ ਆਫ ਲਾਇਨਸ ਵੀ ਠੀਕ ਆ ਬੱਚੇ ਜਿਹਨੇ ਲਿਖਿਆ ਦੋਨੋਂ ਆਨਸਰ ਸਹੀ ਨੇ ਪ੍ਰਾਈਡਸ ਆਫ ਲਾਇਨਸ ਬੋਲਿਆ ਗਿਆ ਸੀ ਵੈਸੇ ਪ੍ਰੋਪਰ ਆਨਸਰ ਤਾਂ ਬਟ ਅਗਰ ਤੁਸੀਂ ਲਾਇਨਸ ਲਿਖਿਆ ਉਹ ਵੀ ਠੀਕ ਆ ਪ੍ਰਾਈਡਸ ਦੇ ਸਪੈਲਿੰਗ ਆਉਣਗੇ PRIDES ਆਫ ਲਾਇਨਸ LIONS ठीक है जी फोर्थ वाला रिप्ले कर देते हैं जी सुनो मैम सारे ही कर दो रिप्ले बचे दोबारा सारे रिप्ले ਤਾਂ ਤੁਸੀਂ ਆਪ ਵੀ ਸੁਣ ਸਕਦੇ ਹੋ ਜਿਹੜੇ ਚ ਡਾਊਟ ਆ ਸਿਰਫ ਉਹ ਪੁੱਛੋ ਨਾ ਐਂਦਾ ਫਿਰ ਆਪਾਂ ਲਿਸਨਿੰਗ ਤੇ ਹੀ ਬੈਠੇ ਰਹਾਂਗੇ ਤੁਸੀਂ ਸਿਰਫ ਡਾਊਟ ਵਾਲਾ ਕੁਐਸਚਨ ਪੁੱਛੋ ਜਿਵੇਂ ਹੁਣ ਫੋਰਥ ਹੈ ਫੋਰਥ ਨੂੰ ਸੁਣੋ ਸਿਰਫ changes in population levels of the cat family. Yes, that's correct. Of course, we're not talking about the domestic cat here, but their majestic cousins such as the lion, tiger and jaguar, to name but a few. Which member of the cat family do you yourself find to be the most fascinating? Well, I've spent a lot of time recently studying jaguars, but the lion is still my personal favourite. It is the world's most social cat, and unusual in the way in which it chooses to group together with others of its species. Prides of lions basking in the sunshine are probably one of people's most vivid perceptions of the African bush. ठीक है जी अफ्रीकन बुश चों केड़े सीगे प्राइड ऑफ लायंस सो नेक्स्ट क्वेश्चन दी ऑडियो प्ले हो रही है ध्यान नाल करियो ठीक है जी Yes, certainly. I totally agree with you. Can you tell me the current lion population in Africa these days? Before you hear the rest of the conversation, you have some time to look at questions 5 to 10. Now listen and answer questions 5 to 10. Well, it's very difficult to measure it accurately. Figures range from 100,000 to as few as 30,000. But it's generally estimated that there are 50,000. In order to maintain the population and protect the species from poachers, many are moved to protected areas. Which member of the cat family do you feel is most at risk? For different reasons, a number of species of the cat family are endangered. Sometimes due to natural predators or environmental changes, but mainly because of the threat of hunters. For example, I'm sure you're aware the bones and body parts of tigers have been and still are traditionally used in medicines in the Far East. And because of this and the demand for medicine made from tiger parts, their numbers have been falling for some time. And to date there are fewer than 6,000 tigers living in their natural habitat of the forests and plains of Asia. What is being done to curb the population decrease? Well, specialists such as myself work closely with conservationist groups such as the World Wildlife Federation, or WWF, to protect tigers from illegal hunting. WWF considers the drop in tiger numbers to be catastrophic.
and they're working hard to conserve the populations in China, India, Indonesia, Malaysia, Thailand, Vietnam, and Russia. I understand that poaching is not the only problem faced by the leopard. Let me get this right. Is it the snow leopard which lives in the mountains in Asia? Yes, it is. Poaching has been a problem, but not the most important. Its natural prey, the animals it hunts, is declining too. Its natural habitat in high-altitude areas, specifically the pastures, is threatened by the growth of agriculture. It is this that is causing the main problem for the snow leopard. It is going to be extremely difficult for numbers to recover. But again, the WWF has been working hard to continue to fund projects to aid the snow leopard in Nepal and Pakistan, and hopefully Bhutan very soon. Well, this is fascinating information you are giving us, Professor. We are just going into a short commercial break. When we come back, I have a few questions for you about the puma and the jaguar. Remember, listeners, there will be an opportunity to phone in and voice any opinions or questions you may have for the Professor in 10 minutes. That is the end of part 1. You now have half a minute to check your answers. ਦੇਖੋ ਐਕਸਪੈਂਸ਼ਨ ਵੀ ਕੀ ਹੁੰਦਾ ਹੈ ਹਨਾ ਗਰੋਥ ਹੋਣਾ ਇੱਕ ਬੱਚੇ ਨੇ ਪਹਿਲਾਂ ਹੀ ਡਾਊਟ ਪੁੱਛ ਲਿਆ ਸੀਗਾ ਇਨਕਰੀਜ਼ ਨੂੰ ਹੀ ਐਕਸਪੈਂਸ਼ਨ ਕਿਹਾ ਜਾਂਦਾ ਹੈ ਇੱਥੇ ਗਰੋਥ ਵਰਡ ਹੀ ਯੂਜ਼ ਹੋਇਆ ਜਦੋਂ ਉਹਨਾਂ ਨੇ ਆਨਸਰ ਦਿੱਤਾ ਸੋ ਆਪਾਂ ਆਨਸਰਸ ਕਲੀਅਰ ਕਰਦੇ ਹਾਂ ਫਿਫਥ ਆਨਸਰ ਇਜ਼ 50000 503000 ਆ ਜਾਣਗੀਆਂ 000 ਆ ਜਾਏਗਾ 50000 नेक्स्ट आ जाएगा सिक्स्थ आंसर इज हंटर्स भी ठीक है हंटिंग भी ठीक है जी बहुत क्लियरली दे रहा सी होया आंसर ठीक है थ्रेट किया हंटर्स हो रहा या फिर हंटिंग 7 आंसर 6000 एक्सपेंशन दे लई उन्हें वर्ड दस्या बहुत इन्फॉर्मेशन देने तो बाद है ना फिर उन्हें एंड दे आके गया आल्टीट्यूड पास्चर्स ग्रोथ ऑफ मेन कारण कहंदे की है ग्रोथ ऑफ एग्रीकल्चर सो आंसर इज एग्रीकल्चर ninth answer सुनो जी ninth answer is B for boy Nepal and Pakistan and 10th answer is C in 10 minutes if they have anything they want to ask the professor मैम ਜਿਹੜਾ 9th ਭੂਟਾਨ ਵੀ ਕਿਹਾ ਸੀ ਹਾਂਜੀ ਮੈਮ ਮੈਂ ਵੀ ਇਹੀ ਪੁੱਛਣਾ ਸੀ ਹਾਂਜੀ ਮੈਮ ਮੈਂ ਵੀ ਪੁੱਛਣਾ ਸੀ ਭੂਟਾਨ ਫਿਊਚਰ ਲਈ ਬੋਲਿਆ ਸੀ ਹਾਂਜੀ ਕੱਲ ਕੀ ਸਮਝਾਇਆ ਸੀ ਪਰਸੋਂ ਕਲਾਸ ਦੇ ਵਿੱਚ ਵੀ ਜਦੋਂ ਉਹਨਾਂ ਨੇ ਕੁਐਸਚਨ ਤੇ ਫੋਕਸ ਕਰਨਾ ਹੈ ਉਹ ਤੁਹਾਨੂੰ ਪਾਸਟ ਦਾ ਵੀ ਦੱਸ ਸਕਦੇ ਆ ਫਿਊਚਰ ਦਾ ਵੀ ਦੱਸ ਸਕਦੇ ਆ ਜਿਹੜਾ ਹੁਣ ਭੂਟਾਨ ਵਾਲਾ ਨਾ ਉਹਨੂੰ ਤੁਸੀਂ ਅੰਡਰਸਟੈਂਡ ਤਾਂ ਕੀਤਾ ਨਹੀਂ ਉਹ ਤਾਂ ਫਿਊਚਰ ਬਾਰੇ ਦੱਸ ਰਿਹਾ ਸੀ ਜੀ ਉਹਨੇ ਐਸਟੀਮੇਟਡ ਬੋਲਿਆ ਸੀ ਭੂਟਾਨ ਲੱਗ ਬੋਲਿਆ ਉਹਨੇ ਉਹਨਾਂ ਨੇ ਫਿਊਚਰ ਵਾਸਤੇ ਬੋਲਿਆ ਸੀ ਫਿਊਚਰ ਨੂੰ ਐਕਸਪਲੇਨ ਕਰ ਰਿਹਾ ਸੀ ਆਪਾਂ ਨੂੰ ਪੁੱਛ ਰਿਹਾ ਕਹਿੰਦੇ ਕਰੰਟਲੀ ਕਿੱਥੋਂ ਹੈਲਪ ਆ ਰਹੀ ਹੈ ਕਰੰਟਲੀ ਤਾਂ ਨੇਪਾਲ ਐਂਡ ਪਾਕਿਸਤਾਨ ਤੋਂ ਆ ਰਹੀ ਹੈ ਇਹ ਸਿਰ 10th ਸੀ ਕਹਿੰਦੇ ਲਿਸਨਰਸ ਸ਼ੁੱਡ ਟੈਲੀਫੋਨ ਸੋ ਆਨਸਰ ਕੀ ਆਉਣਾ ਸੀ ਕਹਿੰਦੇ ਇਨ 10 ਮਿੰਟਸ ਜੇਕਰ ਉਹ ਚਾਹੁੰਦੇ ਇਫ ਦੇ ਹੈਵ ਐਨੀਥਿੰਗ ਦੇ ਵਾਂਟ ਟੂ ਆਸਕ ਦਾ ਪ੍ਰੋਫੈਸਰ ਜੇ ਪ੍ਰੋਫੈਸਰ ਤੋਂ ਉਹ ਕੁਝ ਪੁੱਛਣਾ ਚਾਹੁੰਦੇ ਆ 10 ਮਿੰਟਸ ਚ ਕਹਿੰਦੇ ਉਹ ਪੁੱਛ ਸਕਦੇ ਆ ਮੈਮ ਗ੍ਰੋਥ ਦਾ ਕਿਹੜਾ ਵਰਡ ਯੂਜ਼ ਕੀਤਾ ਹੋਇਆ ਸੀ ਐਕਸਟੈਂਸ਼ਨ एक्सपेंशन ग्रोथ दे ਲਈ जी एक्सपेंशन ग्रोथ ऑफ ठीक है मैम फिफ्थ में उन्होंने 100,000 to 50,000 कहा था तो मुझे नहीं इसकी समझ आई हाँ जी दसो फिफ्थ में ना मैम उन्होंने फिफ्थ में उन्होंने बाद में आपको क्लियर कर दिया था कि एस्टिमेटेड जो पॉपुलेशन रहेगी वो कितनी रहेगी 50,000 रहेगी उस तो बाद क्लियर कर दिता गया सी अक्सा जो तो उन्होंने 100,000 की गल की है ठीक है सो अगेन कह रही हैं बच्चे जे यह लिसनिंग तुसी प्ले करके दोबारा सुननी है ना एंड जेडे स्टूडेंट्स नु हाले लिसनिंग राइटिंग दे पीडीएफ शेयर नहीं होए तो उन्हां नु पीडीएफ थोड़ी देर तक शेयर हो जाणगे क्लास तो बाद एंड कुछ नहीं करना हुंदा तुसी इहनू दोबारा रीप्ले करन दे लई आ क्वेश्चन जेड़ा लिखिया होया इहनू तुसी YouTube ते सर्च करना है एंड लास्ट ते तुसी ऑडियो पा देना या लिसनिंग ऑडियो पा देना ਤੁਹਾਨੂੰ ਸਾਰੀ ਆਡੀਓ ਮਿਲ ਜੂਗੀ ਤੁਸੀਂ ਦੁਬਾਰਾ ਸੁਣ ਸਕਦੇ ਕਲਾਸ ਦੇ ਵਿੱਚ ਤਾਂ ਸਿਰਫ ਆਪਾਂ ਸਮਝਾ ਸਕਦੇ ਹਾਂ ਤੁਹਾਨੂੰ ਆ ਚੀਜ਼ ਦੀ ਜਗ੍ਹਾ ਇੱਥੇ ਆ ਬੋਲਿਆ ਗਿਆ ਤੇ ਤੁਸੀਂ ਜਦੋਂ ਉਹਨੂੰ ਦੁਬਾਰਾ ਕਰੋਗੇ ਤੁਹਾਡੇ ਡਾਊਟਸ ਜ਼ਿਆਦਾ ਕਲੀਅਰ ਹੋ ਜਾਣ
ਹੁਣ ਆ ਜਾਓ ਜੀ ਸੈਕਿੰਡ ਸੈਕਸ਼ਨ ਤੇ। ਸੈਕਿੰਡ ਸੈਕਸ਼ਨ ਕੀ ਦਿੱਤਾ ਗਿਆ ਹੈ, ਕਹਿੰਦੇ ਕੰਪਲੀਟ ਦਿਸ ਸਮਰੀ, no more than 2 words or a number। ਸੋ ਇੱਕ ਲੈਟਰ ਦੀ ਤਰ੍ਹਾਂ ਡੀਅਰ ਜੋਏ, ਹਨਾ, ਸੋ ਲੈਟਰ ਲਿਖਿਆ ਗਿਆ, ਕਹਿੰਦੇ you missed the welcome meeting, we were greeted by the principal of Don Levy who explained how the university has dash campuses। ਹੁਣ ਇਹ ਪਹਿਲਾਂ ਤਾਂ ਉਹਨਾਂ ਨੇ ਇੱਕ ਪਰਸਨ ਦੀ ਗੱਲ ਕੀਤੀ ਆ, ਹਨਾ, ਕਹਿੰਦੇ ਪ੍ਰਿੰਸੀਪਲ ਆਫ ਡੋਨ ਲੈਵੀ, ਹਨਾ, ਸੋ ਇਹ ਕੋਈ ਪਲੇਸ ਦਾ ਨੇਮ ਦੱਸ ਰਿਹਾ ਵੀ ਉਹ ਇਸ ਜਗ੍ਹਾ ਦਾ ਪ੍ਰਿੰਸੀਪਲ ਆ। ਹੁਣ ਉਹ ਜਗ੍ਹਾ ਕੀ ਹੈ, ਕੋਈ ਸਕੂਲ ਹੈ, ਕੋਈ ਯੂਨੀਵਰਸਿਟੀ ਹੈ, ਕੋਈ ਕਾਲਜ ਆ, ਉਹ ਦੱਸੇਗਾ। ਜਿਹਨੇ ਕਹਿੰਦੇ ਕੀ ਦੱਸਿਆ, ਵੈਸੇ ਉਹਨੇ ਅਗਲੀ ਲਾਈਨ 'ਚ ਹਿੰਟ ਦਿੱਤਾ ਹੋਇਆ, ਇਹ ਹਿੰਟ ਹੁੰਦੇ ਆ ਲਿਸਨਿੰਗ 'ਚ। ਕਹਿੰਦੇ who explained how the university has the dash campuses, ਕਿੱਦਾਂ ਕਿੰਨੇ ਕੈਂਪਸਿਸ ਨੇ ਕਹਿੰਦੇ ਯੂਨੀਵਰਸਿਟੀ ਕੋਲ, ਠੀਕ ਹੈ, ਨੰਬਰ ਦੱਸਿਆ ਜਾਊਗਾ ਇੱਥੇ। ਨੈਕਸਟ 13 ਕੁਐਸਚਨ ਕਹਿੰਦੇ ਕੀ ਆ, he told us where all the important buildings on this campus are and also explained which subjects studied on the other two। the principal's dash, ਪ੍ਰਿੰਸੀਪਲਸ ਪੋਸਟ ਆਫਿਸ ਕਦੋਂ ਲੱਗਦਾ ਹੈ, ਜਦੋਂ ਆਪਾਂ ਉਹਨਾਂ ਬਾਰੇ ਗੱਲ ਕਰੀਏ। ਮੈਂ ਕਹਾਂ ਪੀਪਲਸ ਚੁਆਇਸ, ਲੋਕਾਂ ਦੀ ਚੁਆਇਸ। ਹੁਣ ਪ੍ਰਿੰਸੀਪਲ ਦੇ ਕਿਸ ਚੀਜ਼ ਦੀ ਗੱਲ ਦੱਸ ਰਹੇ ਨੇ, ਜੋ ਕਹਿੰਦੇ ਕੀ ਹੈ ਸਾਡੇ ਕੈਂਪਸ 'ਚ ਹੈ। ਪ੍ਰਿੰਸੀਪਲਸ ਡੈਸ਼, ਵੀਕਲੀ ਡੈਸ਼ ਆਰ ਹੈਲਡ ਇਨ ਦਾ ਆਫਿਸ, ਵੀਕਲੀ ਕਹਿੰਦੇ ਕੀ ਹੁੰਦਾ ਹੈ, ਠੀਕ ਹੈ। ਨੈਕਸਟ ਹੈ ਜੀ ਤੁਹਾਡਾ ਨੈਕਸਟ ਕੁਐਸਚਨ, ਕਹਿੰਦੇ ਯੂਨੀਵਰਸਿਟੀ ਸ਼ਾਪ ਸੈਲਸ ਆਲ ਦਾ ਡੈਸ਼, ਕੀ ਸ਼ਾਪ ਸੈਲ ਕਰਦੀ ਹੈ, ਸਟੇਸ਼ਨਰੀ ਕਰਦੀ ਹੈ ਸੈਲ, ਦੂਸਰਾ ਕੀ ਸੈਲ ਕਰਦੀ ਹੈ ਉਹ ਦੱਸਣਾ ਹੈ। ਇਸੇ ਤਰ੍ਹਾਂ ਨੈਕਸਟ 16 ਕੁਐਸਚਨ, ਰਿਮੈਂਬਰ ਕਹਿੰਦੇ ਵੀ ਮਸਟ ਕੈਰੀ ਆਰ ਡੈਸ਼ ਟੂ ਗੈਟ ਇਨਟੂ ਦਾ ਕੈਂਪਸ। ਸੋ ਆਪਣੇ ਕੋਲ ਕਹਿੰਦੇ ਕੀ ਹੋਣਾ ਚਾਹੀਦਾ ਹੈ ਕੈਂਪਸ ਦੇ ਵਿੱਚ ਐਂਟਰੀ ਕਰਨ ਦੇ ਲਈ, ਸੋ ਉਹ ਇਨਫੋਰਮੇਸ਼ਨ ਦੇਣੀ ਆ। ਸੋ 11 to 16 ਪਲੇ ਕਰ ਰਹੀ ਹਾਂ, ਜਸਟ 11 to 16। ਧਿਆਨ ਨਾਲ ਸੁਣੋ, ਬਹੁਤ ਹੀ ਸਿੰਪਲ ਕੁਐਸਚਨ ਨੇ, ਸਮਝੋ ਕਿ ਉਹ ਕੀ ਇਨਫੋਰਮੇਸ਼ਨ ਦੇ ਰਿਹਾ ਤੁਹਾਨੂੰ, ਠੀਕ ਹੈ। ਧਿਆਨ ਨਾਲ ਸੁਣਿਓ, ਕਨਸੈਂਟਰੇਟ ਕਰਕੇ ਸੁਣਿਓ ਇਹਨੂੰ ਧਿਆਨ ਨਾਲ। ਪੌਜ਼ ਹੈ ਥੋੜਾ ਜਿਹਾ, ਇਹਨੂੰ ਸੁਣੋ। Is where I have my office, and it's also the location of the Languages and Science campus, so some of you will be studying here. Dinglewood is the most northerly campus. The Business Studies blocks are in the Churchdown campus in the centre of town, and the Southern or Trailway campus, where history and architecture are situated, is to the south of the town. Those of you who are enrolled Listen to the first part of the lecture and answer questions 11 to 17. Good afternoon, ladies and gentlemen. I'm Dr. Donovan, the principal of Don Levy University, and I would like to welcome you to the Dinglewood campus, which is one of the 3 campuses belonging to this university. This campus, Dinglewood, is where I have my office, and it's also the location of the Languages and Science campus, so some of you will be studying here. Dinglewood is the most northerly campus. The Business Studies blocks are in the Churchdown campus in the centre of town, and the Southern or Trailway campus, where history and architecture are situated, is to the south of the town. Those of you who are enrolled in any of those courses will be taken to your respective buildings at the end of this meeting. Those of you studying on the Dinglewood campus, you will have a tour later too. This building we are assembled in is the office or administration block, Block 39, and is where the weekly meetings are held. You are welcome to attend these meetings, as are all the university staff. You may want to, as many university issues are discussed at these weekly meetings. The meetings take place at 1:30 every Tuesday, so please stop by. 2 other important buildings are also located on this campus, the cafeteria and the on-site shop.
You can purchase all the required books and any stationery you need for your courses at this shop. Please bear in mind that even though you have shown your ID passes to enter the site, you still need to use them again to buy anything in the shop or cafeteria. This is for security reasons. Now look at questions 18 to 20. ਹਾਂਜੀ ਬੱਚੇ ਆਨਸਰ ਸੁਣੋ 11 answer is a university, 12th answer is a 3, 13 answer is office, 14 answer is ਹਾਂਜੀ 14 answer meetings ma'am. meetings, Meeting. 15 answer S ਆਏਗਾ ਜੀ weekly meetings, ਹਾਂਜੀ ਮੈਮ ਮੈਮ 15 ਦੇ ਵਿੱਚ require books ਜਾਂ books required books 15 ਦੇ ਵਿੱਚ required ਬੋਲਿਆ ਸੀ ਜੀ ਜਿਹੜੀਆਂ ਜ਼ਰੂਰਤ ਵਾਲੀਆਂ books ਨੇ required books ਆਏਗਾ required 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 books ਮੈਮ ਇਦਾਂ ਪ੍ਰੋਬਲਮ ਹੁੰਦੀ ਹੈ ਵੀ ਉਹਨਾਂ ਨੇ require ਕਿਹਾ ਕਿ required ਕਈ ਬੱਚੇ ਵਾਰ required ਜਿਨ੍ਹਾਂ ਦੀ ਜ਼ਰੂਰਤ ਹੋਏਗੀ ਉਹੀ ਸੈਂਡ ਕਰਦੇ ਹੋਣਗੇ ਨਾ require ਤਾਂ ਹੋ ਨਹੀਂ ਸਕਦਾ ਸੈਲ ਕਰਦੇ ਨੇ ਆਲਰੇਡੀ ਵੇਚਦੇ ਨੇ ਉਹ ਓਕੇ The ਮੈਮ university shop sells all the ਕੀ ਵੇਚਦੇ ਨੇ required books ਈਡੀ ਤਾਂ ਲੱਗੇਗਾ ਹੀ ਲੱਗੇਗਾ ਜਿਹੜੀ ਜ਼ਰੂਰਤਮੰਦ ਆਪਾਂ ਕਹਿੰਦੇ ਜ਼ਰੂਰੀ ਦੀਆਂ necessary books ਨੇ require ਤੇ required ਦੇ ਵਿੱਚ ਕੀ ਫਰਕ ਆ required ਜਿਹੜੀ ਆਪਾਂ need ਜ਼ਰੂਰਤ ਕਹਿ ਦਈਏ required ਹੋ ਗਿਆ ਜੋ already ਜ਼ਰੂਰਤ ਵਾਲੀਆਂ books ਨੇ ਕਹਿੰਦੇ ਉਹੀ ਸੇਲ ਕਰਦੇ ਆ ਉਹ ਓਕੇ ਮੈਮ ਠੀਕ ਹੈ ਸੋ ਨੈਕਸਟ ਚੈੱਕ ਕਰੋ ਜੀ ਆਨਸਰ 16 ਹਾਂਜੀ ਕੀ ਆਏਗਾ ਕੀ ਜ਼ਰੂਰਤ ਹੈ ਐਂਟਰੀ ਦੇ ਲਈ ਆਈਡੀ ਜਾਂ ਫਿਰ ਆਈਡੀ ਪਾਸਿਸ ਆਈਡੀ ਪਾਸ ਕੱਲਾ ਮੈਮ ਆਈਡੀ ਲਿਖ ਸਕਦੇ ਹਾਂ ਹਾਂਜੀ ਆਈਡੀ ਲਿਖ ਸਕਦੇ ਹਾਂ ਹੁਣ ਨੈਕਸਟ ਵੀ ਧਿਆਨ ਨਾਲ ਕਰਿਓ ਬਹੁਤ ਹੀ ਸਿੰਪਲ ਨੇ ਕਹਿੰਦੇ no more than 2 words or a number ਕੀ ਕਿਹਾ ਗਿਆ ਤੁਹਾਨੂੰ ਇੱਕ ਇਹ ਪਲਾਨ ਦਾ ਆਇਡੈਂਟੀਟੀ ਵੀ ਲਿਖ ਸਕਦੇ ਹਾਂ ਆਈਡੀ ਪਾਸਿਸ ਹੀ ਕਿਹਾ ਗਿਆ ਬੱਚੇ ਇੱਥੇ ਓਕੇ ਮੈਮ ਠੀਕ ਹੈ ਸੋ ਨੈਕਸਟ ਦੇਖੋ ਧਿਆਨ ਨਾਲ ਹੁਣ ਕਿ ਤੁਹਾਨੂੰ ਸਟਰਕਚਰ ਜੀ ਦਿੱਤੀ ਗਈ ਆ ਸੋ ਇਹ ਬਲੌਕਸ ਬਣੇ ਹੋਏ ਆ ਇੱਕ ਸਰਕਲ ਹੈ ਤੁਹਾਨੂੰ ਕਹਿ ਸਕਦੇ ਵੀ ਸਰਕਲ ਵਾਲੀ ਬਿਲਡਿੰਗ ਇਹ ਆ ਹੁਣ ਇਹ ਚ ਨੰਬਰਿੰਗ ਦੇ ਹਿਸਾਬ ਨਾਲ ਆਨਸਰ ਕਰਨੇ ਆ 17 ਤੋਂ ਸਟਾਰਟ ਆਨਸਰ ਠੀਕ ਹੈ ਇੱਥੋਂ ਸਟਾਰਟ ਹੈ ਤੁਸੀਂ ਦੱਸਣਾ ਕਿ ਬਲੌਕ 30 ਇਹ ਕਿਹੜਾ ਸਕੂਲ ਹੈ ਫਿਰ ਉਹ ਇਹਦੀ ਵੀ ਇਨਫੋਰਮੇਸ਼ਨ ਦੇ ਸਕਦੇ ਇਹਦੀ ਵੀ ਦੇ ਸਕਦੇ ਇਹ ਵਾਲੀ ਵੀ ਐਂਡ 18 ਦੱਸਣਾ ਜਿਹੜਾ ਬਲੌਕ 33 ਯੂਨੀਵਰਸਿਟੀ ਉਹ ਕਿਹੜੀ ਹੈ ਠੀਕ ਹੈ 19 क्वेश्चन ਦੱਸਣਾ ਹੈ ਬਲੌਕ 29 ਕਿਹੜਾ ਬਲੌਕ ਹੈ ਇਹ ਠੀਕ ਹੈ ਨੈਕਸਟ 20th ਦੱਸਣਾ ਹੈ ਸਰਕਲ ਬਿਲਡਿੰਗ ਵੀ ਕਹਿ ਸਕਦੇ ਆ ਸੈਂਟਰ ਵੀ ਕਹਿ ਸਕਦੇ ਆ ਇਸ ਨੂੰ ਸੋ ਇਹ ਦੱਸਣਾ ਹੈ ਜੀ ਕੀ ਬਣਿਆ ਹੋਇਆ ਠੀਕ ਹੈ ਸੋ ਇਹ ਵੀ ਸੁਣੋ ਕੁਐਸਚਨਸ ਧਿਆਨ As the lecture continues, answer questions 18 to 20. Now, if I could draw your attention to the back page of your joining instructions booklet, you will see a small map of this campus, Dingle Wood. The block we are in now, the Office and Administration block, is located between the Languages Centre, Block 38, and the Physics School, Block 30. That's 3O. These are both on the right of the plan. The cafeteria, which is open from 7 a.m. to 9:30 p.m., is on the left of the plan. It is between the Chemistry block, number 35, and the University shop, Block 33. At the University shop, you can get all you will need in terms of course materials. The biology block is block number 29.
and you'll find the biology block between the chemistry block and the languages centre. Be careful with the numbers, as they are not always logical. As you will see, there are gardens on the right-hand side of the gate. These are being extended over the next 2 months, and a memorial fountain is being installed in the middle of the campus. This means that the campus will be very noisy during normal working hours. However, the campus will look much nicer when it is all finished. Right, so that's it for your initial campus orientation. At this point, could the language students all follow me, please? And the rest of you, please assemble under the banners which show your main topic of study, and you will be directed to the other campuses. That is the end of part 2. ਆਪਾਂ ਆਨਸਰ ਚੈੱਕ ਕਰਦੇ ਹਾਂ 17 ਆਨਸਰ ਫਿਜ਼ਿਕਸ ਸਪੈਲਿੰਗ ਦੇਖੋ ਜੀ PHYSICS PHYSICS 18 answer shop SHOP 19 answer is biology. Spelling is BIOLOGY. BIOLOGY. 20th answer is fountain या फिर memorial fountain. Fountain the spelling FOUNTAIN. Fountain. ਹਾਂਜੀ ਸੋ ਨੈਕਸਟ ਸੈਕਸ਼ਨ ਦੇਖੋ ਹੁਣ ਲਿਸਨਿੰਗ ਦਾ ਕੀ ਹੈ ਅਗੇਨ ਤੁਹਾਨੂੰ ਫਿਲਿਪਸ ਨੇ ਵਨ ਵਰਡ ਔਰ ਨੰਬਰ ਹੈ ਹੁਣ ਇੱਥੇ ਲਿਮਿਟ ਦਿੱਤੀ ਗਈ ਹੈ ਕਿ ਆਨਸਰ ਜਾਂ ਤਾਂ ਵਨ ਵਰਡ ਹੋਏਗਾ ਜਾਂ ਫਿਰ ਨੰਬਰ ਹੋਏਗਾ ਕਹਿੰਦੇ ਆ ਸੋਸ਼ਲ एक्टिविटी मैम वो फाउंटेन था कि गार्डन था जिसकी एक्सटेंशन करनी थी लास्ट में फाउंटेन था जी कुछ एक्सटेंशन नहीं था बोला कि गार्डन्स की एक्सटेंशन कर देंगे प्लेस दसनी सी आपको बीच में उसने बोला सेंटर में फाउंटेन गार्डन्स ਤਾਂ ਗਿਵਨ ਸੀ ਗਾਰਡਨਸ ਤਾਂ ਆਲਰੇਡੀ ਦਿੱਤੇ ਹੋਏ ਸੀਗੇ ਤੇ ਆंसर ਤੁਹਾਨੂੰ ਆने किया सी राइट साइड पे आ गार्डन्स था ऑलरेडी मेंशन था ना आपको तो आंसर क्या था एक्सटेंशन गार्डन में ही की जाएगी लेकिन आंसर आपका क्या आएगा प्लेस बतानी थी आपको फाउंटेन जो सेंटर में है सो लास्ट हुन देखो जी थर्ड सेक्शन कंप्लीट द टेबल बिलो वन वर्ड और अ नंबर सो देखो जी की दी गई इंफॉर्मेशन कहते डे टाइम नेम ऑफ द प्रोग्राम प्लेस डे मंडे ट्यूसडे मेंशन है 25 च डे दस देना टाइम दस देना 23 ਦੇ ਵਿੱਚ ਲਾਈਨ ਵਾਈਜ਼ ਹੀ ਹੋਣਗੇ ਕੁਐਸਚਨ ਦਾ 21 ਚ ਨੇਮ ਆਫ ਦ ਪ੍ਰੋਗਰਾਮ ਦੈਨ ਇੱਥੇ ਪਲੇਸ ਦੈਨ ਫਿਰ 23 ਚ ਟਾਈਮ ਆ ਜਾਏਗਾ 24 ਚ ਅਗੇਨ ਪਲੇਸ ਦੱਸਣੀ ਹੈ 25 ਚ ਅਗੇਨ ਡੇ ਆ ਜਾਏਗਾ ਐਂਡ 26 ਦੇ ਵਿੱਚ ਨੇਮ ਆਫ ਦ ਪ੍ਰੋਗਰਾਮ ਸੋ ਕਰੋ ਜੀ 21 to 26 questions attempt You now have half a minute to check your answers. Now turns to part 3. Part 3. You will hear a conversation between Wolfgang and his new friend Mary, who has already been at the college for a few months. In the first part of the conversation, they're talking about a social activity program at college. First, you have some time to look at questions 21 to 26.
Now listen carefully and answer questions 21 to 26. Hi, Wolfgang. Ah, Mary, how are you? Oh, fine. How's it going? Have you just had a class? Yes, I just finished my listening class. It was a little bit difficult. Yeah. It's always difficult when you first arrive somewhere. I found it quite hard when I first arrived. But you know what really made a difference? Was going on these social activities that the college arranges for you. It gives you a chance to practice your English, and I've heard that the college is pretty good about organising those kinds of things. How do I find out about it? well, I've just picked up a schedule today. Let's have a look at it. Here it is. What is it? A schedule for this week or? Yeah, let's have a look. Okay, yeah. Maybe we can do some things together, in fact. Yeah, that would be great. So, Let's see. What are they doing tonight? Monday night? well, they've got singing with guitar. So I went to this last week. Oh, really? Yes, it's quite good fun. Is it pretty good? Yeah. What do they do? Do they have a concert or? They teach you, modern and traditional songs. Well, I'm not much of a singer, but, Oh, come on. You should go. It's really good fun. well, I suppose it'd be a good way to practice my English. Yeah, 'cause you learn kind of British folk songs and things. It's really interesting. Oh, but look at that. That starts at 8. But I notice at 9 o'clock there's a late night coach to Cambridge for a film. I think I'd want to go to try that. What time does this singing thing finish? Do you know? Oh, well, usually it kind of lasts about 2 hours. But I mean, we can always leave earlier. They don't mind. Oh, okay. So we can do both then? Yeah, so Right. So that's at 9 o'clock. Yeah. what movie is it? Let me see. Oh, it's Rocky. Have you seen it? Rocky? Oh, that's the one with Richard Dreyfuss, isn't it? Richard Dreyfuss? No, it's Sylvester Stallone. Oh, yes, I remember now. American movie. Yes, I haven't seen that. I want to see that. Good, let's go to that. All right. Oh, okay. Oh, did you see on Tuesday that there's a tennis tournament? Tennis? What time is that? Well, that's at 4 o'clock in the afternoon. Where is it? Is it on campus or? No, it's at Wembley, so that's in London. Oh, so it's pretty far away then. What time will it be coming back? The coach gets back at midnight. Oh, midnight. Well, tell you what, I think maybe I'd better cancel on that because I've got a class Wednesday morning, and I'm afraid at about 8:30. I'm afraid if I came back that late, I probably would. I'd be very tired in class, and actually, I'm more into football myself anyway. Oh, football. Well, did you see there's a football match on Wednesday? Oh yeah. Well, who's playing? Let's see. Oh, it's England and Brazil. Oh, I really want to see that. Would you like to go together? Yeah, sure. What time is it? Let me see. It says 15:30. So that would be 3:30. 3:30, huh? Now, I have a lecture right after lunch on Wednesday at 1:30. Uh-huh. What lecture's that? Oh, well, there's a journalist coming from the BBC. He's going to talk about his experiences as a foreign correspondent. Oh, that sounds interesting. Would you like to go? Yeah, what time do you say it was? Right after lunch, around 1:30. Oh, 1:30. I have a class then. Oh, yeah. Oh, that's too bad. Well, what time does your class finish? It's an hour long, so it finishes at 2:30. Oh, well, I shouldn't imagine. The lecture shouldn't go much later than that either. So after your class and after my lecture, we can get together to go to the football game. Okay, so we can meet... Let's see, maybe 3 o'clock. Or maybe 3:15.
Yeah, I think 3:15 would be all right. Okay. Where should we meet? Well, usually on these kind of trips, the coach leaves from in front of the dining hall, so maybe we could meet there. Okay. So in front of the dining hall at 3:15. That sounds fine. Yeah, right. On Thursday, there's an international evening in school hall. Yeah, all songs and dances performance by students from all over the world. That's very interesting. Would you like to go and see? Yes, when is it? It will start at 8. Shall we meet at 7:50 in front of the school hall? Fine, 7:50 in front of the school hall. Before you hear the rest of the talk, you have some time to look at questions 27 to 30. Now listen and answer questions 27 to 30. Oh, and another thing I definitely want to do this weekend is to go and see. They're going to have a trip to Stratford on Avon. I think it's on. Let me see. What day is that? Friday. I think my roommate told me. Oh, Friday. Would you like to go to that? Yeah, but are you sure it's Friday? I thought that's what he said, but I might have been mistaken. Well, usually these things are on weekends. Right. Let's see here. Oh, you're right, yeah, Saturday morning, 8:30. Aha. Right, Friday's the disco. Oh, disco. Yeah. So actually I've arranged to go with some of my friends. So if you'd like to come along with us. Oh, that would be very nice, yeah. Yeah, you can meet some more students. Oh, well, what time shall we go to that then? Well, it starts at... what time? 8:30, but we don't want to go too early. So let's say 9 or 9:30. Let's say 9:30. Okay, yeah, we can meet there, but we'd better not stay too late because the Stratford thing is, pretty early in the morning. The bus will be leaving at 8:30. Oh, yeah, right. So we want to make sure we get up for that. Yeah, say, by the way, this trip, since it's, quite a way away, do we have to pay anything extra for that, or is it free? Well, usually most of the trips are free. But, yeah, for these ones which are quite a distance away, then we usually have to pay a little bit extra. Is it a lot, or...? No, it's usually about £25, something like that. Oh, well, do we have to tell them ahead of time that we're going to go? Yeah, usually you have to sign up a couple of days in advance, so... Oh, where do we do that? Well, you do that at the Student Services office. So you have to go and see one of the social activities officers. Oh, so I just tell them that I want to go, and I pay my money and then sign my name. Well, I think I'll go ahead and do that today. Actually, I've got some free time right now. Do you know where I go to do that? Yeah. It's the Student Services office. It's just across the road from here. Oh, okay. Well, across the kind of... You mean the green building over there? Yeah. So it's on the second floor. Oh, okay. Well, tell you what, are you going to the Shakespeare thing? Yeah, sure. Would you like me to go ahead and sign you up as well? Oh, yes, yeah, that'd be great. But, well, I haven't got any money on me at the moment. Oh, don't worry about the money, that's fine. You can pay me back this evening. I'll go and sign us now, and then when I meet you tonight at the singing, you can, give me the money then. Oh, well, if you are sure, that'd be great. No, it's no problem. Okay. Oh, is that the time? I'd better go. I've got a class. I'll be late.
Okay, sorry. I'll see you later then. All right, see you tonight. Bye. Bye. Ma'am. That is the end of part 3. You now have half a minute. ਹਾਂਜੀ ਜੀ ਆਨਸਰਸ ਚੈੱਕ ਕਰੋ 21 answer is film FILM 22 answer is Cambridge the spelling CAMBRIDGE 23 answer is 16 ਜਾਂ 4 ਕਿਉਂਕਿ ਇਹਨੇ 4 ਕਿਹਾ ਸੀ ਚਾਹੇ ਤਾਂ 4 ਲਿਖਿਆ ਉਹ ਵੀ ਠੀਕ ਆ ਅਗਰ ਆਪਾਂ ਨੇ ਇਦਾਂ ਨੰਬਰ 'ਚ ਲਿਖਣਾ ਤਾਂ 16 ਵੀ ਲਿਖ ਸਕਦੇ ਹਾਂ ਦੋਨੋਂ ਆਨਸਰ ਠੀਕ ਨੇ ਸਿਰਫ 4 ਜੀ 4 o'clock ਲਿਖਿਆ यस मैम ठीक है जी दोनों आंसर नेक्स्ट देखो 24th आंसर इज लंदन लंदन is spelling LONDON 25 answer is Wednesday the spelling WEDNESDAY 26th answer is football FOOTBALL 27 answer is morning 28th answer office 29 answer is today right now TODAY today 30th answer is 8:30 departure ਦਾ ਮਤਲਬ ਬੱਸ ਦੇ ਜਾਣ ਦਾ ਟਾਈਮ मैम 28 किया 28th office ਬੱਚੇ ਸੇਮ ਲਾਈਨ ਨਹੀਂ ਕਹੀ ਆ ਉਹਨਾਂ ਨੇ student services office और offices मैम मॉर्निंग में 8:30 नहीं लगाना साथ सैटरडे 27 नहीं जी only Saturday morning मैम 26 ਦਾ ਕੀਆ 26 ਦਾ ਆਨਸਰ ਹੈ ਜੀ ਤੁਹਾਡਾ ਫੁੱਟਬਾਲ मैम 29 में साइन अप का क्या मतलब है मैम 21 तो 26 नहीं समझ आए सारी गलत है दो सही है थोड़ा ज्यादा बोले सी वो समझ नहीं आई 21 to 26 ਦੁਬਾਰਾ ਸੁਣ ਲਓ ਜੀ ਇੱਕ ਵਾਰੀ ਜੇ ਸਾਰਿਆਂ ਨੂੰ ਹੀ ਡਾਊਟ ਹੈ 21 to 26 ਮੈਂ ਦੁਬਾਰਾ ਪਲੇ ਕਰ ਰਹੀ ਹਾਂ ਜਸਟ 21 to 26 Ends. Right. Let's ਕਿਉਂਕਿ ਉਹਨਾਂ ਨੇ ਇਨਫੋਰਮੇਸ਼ਨ ਐਕਸਟਰਾ ਬਹੁਤ ਦਿੱਤੀ ਹੈ ਇਹਦੇ ਵਿੱਚ ਤਾਂ ਨਹੀਂ ਸਮਝ ਆਇਆ ਉਹਨੇ ਫੇਰ ਸਕੇਡਿਊਲ ਸਟਾਰਟ ਕੀਤਾ ਸੀਗਾ ਦੇਖੋ ਹੁਣ ਇਹਨੂੰ ਬਹੁਤ ਐਕਸਟਰਾ ਸੀਗੀ ਹਾਂਜੀ Now listen and answer questions 27 to 30. I'd like to go and see. Oh, Yeah, what time do you say? let's see. Oh, it's England and Brazil. Oh, I really want to see. In the afternoon. Where is it? Is it on campus or No. It's at Wembley. So that's in... what movie is it? Let me. That starts at 8. Ah. But you know what really made a difference? Was going on these social activities that the college arranges for you. It gives you a chance to practice your English and I've heard that the college is pretty good about organising those kinds of things. How do I find out about it? well, I've just picked up a schedule today. Let's have a look at it. Here it is. What is it? A schedule for this week or? Yeah, let's have a look. Okay, yeah. Maybe we can do some things together, in fact. Yeah, that would be great. So, Let's see. What are they doing tonight? Monday night? well, they've got singing with guitar. So I went to this last week. Oh, really? Yes, it's quite good fun. Is it pretty good? Yeah. What do they do? Do they have a concert or? They teach you modern and traditional songs. Well, I'm not much of a singer, but Oh, come on. You should go. It's really good fun. well, I suppose it'd be a good way to practice my English. Yeah, 'cause you learn kind of British folk songs and things. It's really interesting. Oh, but look at that. That starts at 8. But I notice at 9 o'clock there's a late night coach to Cambridge for a film. I think I'd want to go to try that. What time does this singing thing finish? Do you know? Oh, well, usually it kind of lasts about 2 hours. But I mean, we can always leave earlier. They don't mind. Oh, okay. So we can do both then.
Yeah, so Right, so that's at 9 o'clock. Yeah, yeah. what movie is it? Let me see. Oh, it's Rocky. Have you seen it? Rocky. Rocky? Oh, that's the one with Richard Dreyfuss, isn't it? Richard Dreyfuss? No, it's Sylvester Stallone. Oh, yes, I remember now. American movie. Yes, I haven't seen that. I want to see that. Good, let's go to that. All right. Oh, okay. Oh, did you see on Tuesday that there's a tennis tournament? Tennis? What time is that? Well, that's at 4 o'clock in the afternoon. Where is it? Is it on campus or... No, it's at Wembley, so that's in London. Oh, so it's pretty far away then. What time will it be coming back? The coach gets back at midnight. Oh, midnight. Well, tell you what, I think maybe I'd better cancel on that because I've got a class Wednesday morning, and I'm afraid at about 8:30, I'm afraid if I came back that late, I probably would, I'd be very tired in class, and actually I'm more into football myself anyway. Oh, football? Well, did you see there's a football match on Wednesday? Oh, yeah? Well, who's playing? Let's see. Oh, it's England and Brazil. Oh, I really want to see that. Would you like to go together? Yeah, sure. What time is it? Let me see. It says 15:30, so that would be 3:30. 3:30, huh? Now, I have a lecture right after lunch on Wednesday at 1:30. Uh-huh. What lecture's that? Oh, well, there's a journalist coming from the BBC. He's going to talk about his experiences as a foreign correspondent. Oh, that sounds interesting. Would you like to go? Yeah, what time do you say it was? Right after lunch, around 1:30. Oh, 1:30. I have a class then. Oh, yeah. Oh, that's too bad. Well, what time does your class finish? It's an hour long, so it finishes at 2:30. Oh, well, I shouldn't imagine. The lecture shouldn't go much later than that either. So after your class and after my lecture, we can get together to go to the football game. Okay, so we can meet... Let's see, maybe 3 o'clock, or... ਤੇ ਸੀ ਹੁਣ ਆਪਾਂ ਕਰਦੇ ਹਾਂ ਲਾਸਟ ਸੈਕਸ਼ਨ ਦੀ ਗੱਲ ਲਾਸਟ ਸੈਕਸ਼ਨ ਦੇਖੋ ਉਹਦੇ ਵਿੱਚ ਕੀ ਨੇ ਤੁਹਾਨੂੰ MCQ ਕੁਐਸਚਨਸ ਕਹਿੰਦੇ when did the first coffee house offer tea ਸੋ ਕਦੋਂ ਕਹਿੰਦੇ ਉਹਨਾਂ ਨੇ ਫਰਸਟਲੀ ਆਫਰ ਕੀਤੀ ਸੀ ਈਅਰ ਮੈਂਸ਼ਨ ਕਰਨਾ ਹੈ ਫਰਸਟ ਦੀ ਗੱਲ ਕੀਤੀ ਹੈ ਮਤਲਬ ਕਿ originally ਪਹਿਲੀ ਵਾਰ ਕਦੋਂ ਆਫਰ ਕੀਤੀ ਗਈ ਸੀ next time who was the owner ਕੌਣ ਸੀ coffee house ਦਾ next time what was on the sign of the tea shop owned by Twinning so ਕਿਹੜਾ sign ਸੀ next where was the tea kept by mistress of the house so it basins locked wooden commodes locked caddies so ਇਹ place ਦੱਸੀਆਂ ਗਈਆਂ ਨੇ ਵੀ ਕਿੱਥੇ ਟੀ ਨੂੰ ਰੱਖਿਆ ਜਾਂਦਾ ਸੀਗਾ ਠੀਕ ਹੈ ਜੀ next ਹੈ ਠੀਕ ਹੈ ਜੀ ਨੂਰ ਇਦਾਂ ਲਿਖ ਸਕਦੇ ਹੋ 4 next देखो जी 35 no more than 2 words and or a number ਕੀ ਕਿਹਾ ਕਹਿੰਦੇ when was tea first imported from India firstly ਕਦੋਂ import ਕੀਤੀ year ਆ ਜਾਏਗਾ year ਦੇ ਅੱਗੇ ਆਪਾਂ in ਲਗਾਉਣੇ ਹੁੰਦੇ ਆ ਉਹ ਗਲਤੀ ਨਾ ਕਰਿਓ ਸੋ next tea from Ceylon India and gives the broad range of teas that are available today so that are available ਕੀ information ਦੇ ਰਿਹਾ ਕੋਈ place ਦੱਸ ਰਹੇ ਨੇ ਜਾਂ ਕੀ ਹੈ next ਹੈ ਜੀ ਤੁਹਾਨੂੰ there have been a few changes in dash centuries of tea trading next Twinning still has a shop on the site of the original coffee shop at ਠੀਕ ਹੈ ਜੀ so at ਤੋਂ ਬਾਅਦ ਤੁਹਾਨੂੰ ਕੋਈ ਐਡਰੈਸ ਦੱਸਿਆ ਹੋ ਜਾ ਸਕਦਾ ਹੈ ਇੱਥੇ next 39 ਕਹਿੰਦੇ name Twinning has been linked with the tea for over dash years ਕਿੰਨੇ years ਤੋਂ linked ਹੈ ਉਹ ਦੱਸਣਾ years ਆ ਜਾਣਗੇ last ਹੈ who was the prime minister in 1784 prime minister ਦਾ name ਦੱਸਿਆ ਜਾਓ so last section ਵੀ complete ਕਰਦੇ ਹਾਂ or maybe 3:15. I definitely want to do this weekend is to go and see they go 8:30. Oh yeah, right. So we want to make sure we get up for that. Yeah. Say, by the way, this trip, since it's quite a way away,
Do we have to pay anything extra for that, or is it free? Well, usually most of the trips are free. But, yeah, for these ones which are quite a distance away, then we usually have to pay a little bit extra. Is it a lot, or...? No, it's usually about £25, something like that. Oh, well, do we have to tell them ahead of time that we're going to go? Yeah, usually you have to sign up a couple of days in advance, so... Oh, where do we do that? Well, you do that at the Student Services office. So you have to go and see one of the social activities officers. Oh, so I just tell them that I want to go, and to pay my money and then sign my name. Well, I think I'll go ahead and do that today. Actually, I've got some free time right now. Do you know where I go to do that? Yeah. It's the Student Services office. It's just across the money then. मैम इसकी समझ ही नहीं आई। कोई ऑडियो has its roots in the 17th and 18th centuries. When first imported, which had the प्ले होएगा जी हले थर्ड सेक्शन पहला सेकंड फोर्थ होएगा थर्ड चल रहा है Now listen carefully and answer questions 31 to 40. During the 1930s, there was a popular song which had the title Everything Stops for Tea, and to millions of British people, a restful cuppa is still an ideal way to relax for a few minutes from the rigours of the day. The English custom of drinking tea has its roots in the 17th and 18th centuries. When first imported to Britain, the exotic cha, or cha, as the Chinese tea was variously called, was considered a man's drink to be enjoyed with colleagues at London coffee shops. These were popular meeting places for many walks of life: politicians, lawyers, poets, actors, and writers. Many London clubs began in this manner, and the famous Lloyd's Insurance underwriters started out as Lloyd's Coffee House. In 1706, the first coffee house that offered tea was Tom's Coffee House, owned by Thomas Twining. He realized that he needed to introduce an added attraction to compete with the many other coffee houses in London, and tea was rare, exotic, and extremely expensive. With these credentials, tea became an exclusive drink and enabled Twining to open a tea shop under the sign of the Golden Lion in the Strand. By the 18th century, the ladies of the more affluent classes were going China mad, using tea as an excuse for displaying their extravagant purchases of Chinese porcelain and Dresden tea sets. A comprehensive tea tray would consist of a teapot and stand, teacups and saucers, sugar bowl, milk jug, and basin for discarded tea and tea leaves. Tea was still expensive and kept in locked tea caddies. Skilled craftsmen fashioned caddies of carved inlaid woods fitted with crystal and precious metals. To ensure the servants weren't tempted by this priceless commodity, the caddy was kept locked, and only the mistress of the house held the key and prepared tea when guests came to visit. No well-brought-up young Englishwoman could consider herself socially acceptable unless she knew how to brew a proper cup of tea. As the 18th century progressed, changes in commerce and working hours resulted in the main meal of the day being taken much later in the evening. The prospect of lasting from breakfast until evening did not appeal to the Duchess of Bedford, who is usually credited with being the first to alleviate late afternoon hunger pangs by introducing a small 4 o'clock meal served with tea. With time, the light, wafer-thin toast or delicate white bread gave way to exotic fillings like tomato and egg, cucumber, chicken,
or potted shrimps, followed by buttered scones, crumpets, or elegant pastries. The popularity of tea continued to spread, but it was not until 1839 that the first shipment of Assam Indian tea was landed in Britain. A healthy trade with India was soon established, and tea clippers, like the Cutty Sark, now a museum in a dry dock at Greenwich, were reaching the peak of their sailing days. In 1879, the first limited shipments of Ceylon tea began to arrive, and by 1880 this had been firmly established alongside Indian and China teas, giving the broad range of teas that are available today. There have been few changes in 3 centuries of tea trading. London is still the centre, and indeed Twinings still has a shop on the site of the original Tom's Coffee House at 216 The Strand. The name Twining has been linked with tea for over 280 years. Indeed, it was Richard Twining, in his capacity as chairman of the dealers of tea, who in 1784 persuaded Prime Minister William Pitt to reduce the high tax on tea, making the beverage more accessible to the general public. That is the end of part 4. You now have half a minute to check your answers. ਹਾਂਜੀ ਸਟੂਡੈਂਟਸ ਜੋ ਲਾਸਟ ਸੈਕਸ਼ਨ ਦੇ ਮੈਂ ਆਨਸਰ ਤੁਹਾਨੂੰ ਫੁੱਲ ਹੀ ਸ਼ੇਅਰ ਕਰ ਰਹੀ ਹਾਂ ਸਕਰੀਨ ਤੇ ਫੁੱਲ ਲਿਸਨਿੰਗ ਦੇ ਆਨਸਰਸ ਲਓ ਜੀ ਇਹਦੇ ਵਿੱਚ ਲਾਸਟ ਸੈਕਸ਼ਨ ਆਨਸਰ ਚੈੱਕ ਕਰ ਲਓ 31C 32C 33A 4C 5 चेक करो जी बाकी सारे आंसर्स भी मैम ਇਹਦੇ ਵਿੱਚ ਕਲਰ 216 ਲਿਖ ਸਕਦੇ ਹਾਂ ਮੈਮ ਵਰਡ ਲਿਮਿਟ 2 ਵਰਡਸ ਨਹੀਂ ਸੀ ਹੈਲੋ ਮੈਮ ਹਾਂਜੀ ਹਾਂਜੀ 38 ਹੈ ਜਿਹੜਾ ਦੇ ਵਿੱਚ ਕਲਰ 216 ਲਿਖ ਸਕਦੇ ਹਾਂ ਨਹੀਂ ਪੂਰਾ ਆਏਗਾ ਜੀ ਉਹਨਾਂ ਨੇ ਪੂਰਾ ਐਡਰੈਸ ਦੱਸਿਆ ਸੀ @216 ਦਾ ਸਟ੍ਰੈਂਡ ਪੂਰੀ ਲਾਈਨ ਕੀ ਸੀ ਪੂਰਾ ਹੀ ਲਿਖਾਂਗੇ ਆਪਾਂ ਓਕੇ ਮੈਮ ਓਕੇ 24 ਕਰੈਕਟ ਹੋਏ ਨੇ ਜੀ ਬਾਕੀ ਆਪਣੇ ਆਨਸਰਸ ਦੱਸੋ ਕਿੰਨੇ ਕਰੈਕਟ ਗਏ ਨੇ ਆਊਟ ਆਫ 40 23 मैम 32 32 27 26 34 32 27 33 29 25 28 26 32 मैम मेरे 23 27 28 okay 23 27 23 32 ਠੀਕ ਹੈ ਜੀ ਸੋ ਹੁਣ ਜਿਹੜੇ ਜੀਟੀ ਸਟੂਡੈਂਟ ਨੇ ਇੱਕ ਵਾਰੀ ਮੈਨੂੰ ਲੀਵ ਕਰਨ ਤੋਂ ਪਹਿਲਾਂ ਕਲਾਸ ਜਿਹੜੇ ਇੰਡੀਆ ਤੋਂ ਨੇ ਠੀਕ ਹੈ ਜੀ ਜੀਟੀ ਸਟੂਡੈਂਟਸ ਜੋ ਇੰਡੀਆ ਤੋਂ ਨੇ ਮੈਨੂੰ ਆਪਣੇ ਇੱਕ ਵਾਰੀ ਨੇਮ ਅਨਾਉਂਸ ਕਰ ਦਿਓ ਜਿਨ੍ਹਾਂ ਨੂੰ ਸਪੀਕਿੰਗ ਦਾ ਟਾਈਮ ਨਹੀਂ ਮਿਲਿਆ ਕਿਉਂਕਿ ਉਹਨਾਂ ਦੀ ਸਪੀਕਿੰਗ ਹੋਇਆ ਕਰੂਗੀ 12 ਤੋਂ ਲੈ ਕੇ 2 ਵਜੇ ਦੇ ਟਾਈਮ ਦੇ ਵਿੱਚ ਸੋ ਮੈਨੂੰ ਇੱਕ ਵਾਰੀ ਜਿਨ੍ਹਾਂ ਨੂੰ ਟਾਈਮ ਨਹੀਂ ਮਿਲਿਆ ਸੋ ਮੈਨੂੰ ਦੱਸ ਦਿਓ ਮੈਮ ਪਹਿਲਾਂ ਮੈਂ ਇੱਕ ਗੱਲ ਪਹਿਲਾਂ ਹਾਂਜੀ ਮੈਮ ਮੇਰੀ ਸਪੀਕਿੰਗ ਸਾਰਿਆਂ ਤੋਂ ਪਹਿਲਾਂ ਕਰ ਦਿਓ ਕਿਉਂਕਿ ਫਿਰ ਮੇਰੇ ਬਹੁਤ ਜ਼ਿਆਦਾ ਰਾਤ ਹੋ ਜਾਣੀ ਆ ਬੱਚੇ ਕੈਨੇਡਾ ਵਾਲਿਆਂ ਨੂੰ ਤਾਂ ਟਾਈਮਿੰਗ ਹੀ ਆਪਾਂ ਹੋਰ ਦਿੰਦੇ ਹੁੰਦੇ ਮੈਂ ਤਾਂ ਹੀ ਕਿਹਾ ਵੀ ਇੰਡੀਆ ਵਾਲੇ ਦੱਸੋ ਕੈਨੇਡਾ ਵਾਲਿਆਂ ਨੂੰ ਤਾਂ ਜਾਂ ਤਾਂ ਲੇਟ ਇਵਨਿੰਗ ਹੁੰਦੀ ਹੈ ਸਪੀਕਿੰਗ ਤੁਹਾਡੀ ਇੰਡੀਆ ਦੇ ਲੇਟ ਇਵਨਿੰਗ ਜਾਂ ਤੁਹਾਡੀ ਕਲਾਸ ਤੋਂ ਪਹਿਲਾਂ ਹੀ ਹੋ ਜਾਂਦੀ ਹੈ ਸੋ ਮੈਂ ਇਸ ਕਰਕੇ ਤੁਹਾਨੂੰ ਨਹੀਂ ਪੁੱਛਿਆ
ਮੈਂ ਸਿਰਫ ਇੰਡੀਆ ਵਾਲਿਆਂ ਨੂੰ ਪੁੱਛਿਆ, ਤੁਹਾਡਾ ਟਾਈਮ ਆਪਾਂ ਸੈੱਟ ਕਰ ਦਾਂਗੇ। ਓਕੇ ਮੈਮ, ਹੁਣ ਮੈਂ ਕਲਾਸ ਲੀਵ ਕਰਦਾ, ਹਾਂਜੀ ਹਾਂਜੀ ਲੀਵ ਕਰ ਸਕਦੇ ਹੋ, ਤੁਸੀਂ ਲੀਵ ਕਰ ਸਕਦੇ ਹੋ। ਤੇ ਫਿਰ ਮੈਨੂੰ ਹਾਂਜੀ ਸਪੀਕਿੰਗ ਵਗੈਰਾ ਬਾਕੀ ਤੁਸੀਂ ਜਾਂ ਤੁਸੀਂ ਟੈਕਸਟ ਕਰ ਦਿਓਗੇ? ਤੁਹਾਨੂੰ ਮੈਸੇਜ ਆ ਜਾਏਗਾ ਜੀ, ਠੀਕ ਹੈ। ਇੱਕ ਅੰਮ੍ਰਿਤਪਾਲ ਸਿੰਘ, ਉਹਨਾਂ ਨੂੰ ਸਪੀਕਿੰਗ ਦਾ ਟਾਈਮ ਦੇਣਾ ਹੈ ਫਰੋਮ ਦਿੱਲੀ। ਮੈਮ ਮੇਰਾ ਤਾਂ ਹਾਂਜੀ ਬਾਕੀ ਸਟੂਡੈਂਟ ਦੱਸੋ ਜੀ, ਸਪੀਕਿੰਗ ਦੇ ਲਈ ਟਾਈਮ ਅਲਾਟ ਦੀ ਗੱਲ ਕਰ ਰਹੀ ਹਾਂ ਮੈਂ ਜਸਟ। ਜਿਹੜੇ ਜੀਡੀ ਸਟੂਡੈਂਟ ਨੇ ਜਿਨ੍ਹਾਂ ਨੂੰ ਟਾਈਮ ਅਲਾਟ ਨਹੀਂ ਹੋਇਆ, ਮੈਂ ਕੱਲ ਨੂੰ ਨਹੀਂ ਸੁਣਨਾ ਕਿ ਸਾਨੂੰ ਟਾਈਮ ਨਹੀਂ ਮਿਲਿਆ, ਸਾਡੀ ਸਪੀਕਿੰਗ ਨਹੀਂ ਹੋ ਰਹੀ। ਓਕੇ ਹੁਣ ਆ ਜਾਓ ਜੀ ਅਕੈਡਮਿਕ ਸਟੂਡੈਂਟ। ਮੈਮ ਮੈਨੂੰ ਜਿਨ੍ਹਾਂ ਦੀ ਵੀ ਨਹੀਂ ਸਪੀਕਿੰਗ ਮਿਲਿਆ। ਨਵਦੀਪ ਯੈਸ ਮੈਮ। ਜੀਡੀ ਸਟੂਡੈਂਟ ਹੋ ਤੁਸੀਂ? ਨੋ ਮੈਮ, ਅਕੈਡਮਿਕ। ਨਹੀਂ ਬੱਚੇ, ਫਿਰ ਅਕੈਡਮਿਕ ਮੈਂ ਹੁਣੇ ਲਿਖ ਰਹੀ ਹਾਂ। ਅਕੈਡਮਿਕ ਦਾ ਸਪੀਕਿੰਗ ਦਾ ਟਾਈਮ ਰਹਿੰਦਾ 2 to 5, ਠੀਕ ਹੈ। ਸੋ ਮੈਨੂੰ ਨੇਮ ਦੱਸੋ। ਫਸਟ ਨਵਦੀਪ। ਹਾਂਜੀ। ਸੈਕਿੰਡ ਹੋਰ ਕਿਹਨਾਂ ਨੂੰ ਟਾਈਮ ਨਹੀਂ ਮਿਲਿਆ? ਗੌਰਵ ਤੁਹਾਨੂੰ ਆ ਟਾਈਮ ਸਹੀ ਹੈ ਆਫਟਰ ਕਲਾਸ? ਹਾਂਜੀ ਹਾਂਜੀ ਮੈਮ। ਠੀਕ ਹੈ ਜੀ ਗੌਰਵ। ਥਰਡ ਹਾਂਜੀ ਹੋਰ ਨੇਮ ਦੱਸੋ, ਹੈਲੋ ਫੇਰ ਨਾ ਕਿਉਂ ਸਾਡੀ ਸਪੀਕਿੰਗ ਨਹੀਂ ਹੁੰਦੀ। ਹਾਂਜੀ ਨੈਕਸਟ ਦੱਸੋ। ਮੈਮ ਮੈਂ ਐਕਸਚੇਂਜ ਕਰਾਉਣਾ ਸੀ ਟਾਈਮ। ਬੱਚੇ ਮੈਸੇਜ ਨਾ ਕਰੋ, ਮੈਂ ਤੁਹਾਨੂੰ ਕਿਹਾ ਵੀ ਤੁਸੀਂ ਬੋਲ ਕੇ ਦੱਸੋ ਆਪਣਾ ਆਪਣਾ ਨਾਮ ਜਿਨ੍ਹਾਂ ਨੂੰ ਨਹੀਂ ਮਿਲਿਆ। मैम मेरी भी नहीं हो रही। ਰਮਨ ਫਰੋਮ ਲੁਧਿਆਣਾ। यस मैम। ਮੈਮ ਮੇਰੀ ਹੋਈ। ਬੱਚੇ ਮੇਰੀ ਮੇਰੀ ਮੈਨੂੰ ਕਿੱਦਾਂ ਪਤਾ ਲੱਗੂ ਮੇਰੀ? ਨਾਮ ਦੱਸੋ। शिवानी मैम। आफ्टर 2 ਤੁਹਾਨੂੰ ਤਾਂ o'clock। ਬੱਚੇ ਆਫਟਰ, ਅੱਛਾ ਤੁਹਾਡਾ ਟਾਈਮਿੰਗ ਦਾ ਇਸ਼ੂ ਸੀ ਹੈ ਨਾ? हाँ जी मैम। ਮੈਮ ਮੈਂ ਵੀ ਟਾਈਮ ਚੇਂਜ ਕਰਾਉਣਾ ਸੀ। ਬੱਚੇ ਪਹਿਲਾਂ ਮੈਨੂੰ ਨਾਮ ਲਿਖ ਲੈਣ ਦਿਓ, ਤੁਸੀਂ ਕਨਫਿਊਜ਼ਨ ਨਾ ਕ੍ਰੀਏਟ ਕਰੋ। ਫਿਰ ਪਹਿਲਾਂ ਟਾਈਮ ਮਿਲ ਜਵੇ। ਜਿਨ੍ਹਾਂ ਦਾ ਟਾਈਮ ਵਾਲਾ ਇਸ਼ੂ ਆ ਉਹ ਮੈਂ ਲਿਖ ਰਹੀ ਹਾਂ, ਤੁਹਾਡਾ ਵੀ ਤੁਹਾਡੇ ਮਸਲੇ ਤੇ ਵੀ ਆਵਾਂਗੇ। ਸੋ ਸ਼ਿਵਾਨੀ ਨੂੰ ਆਫਟਰ 2 o'clock ਚਾਹੀਦੀ ਆ ਨਾ? हाँ जी मैम। 2 to ਠੀਕ 3 ਹੈ ਦੇ ਜੀ, ਵਿੱਚ। 2 to 3 ਦੇ ਵਿੱਚ। ਠੀਕ ਹੈ ਹੁਣ ਟਾਈਮ ਸੈੱਟ ਹੋ ਜਾਣਗੇ ਤੇ ਸਪੀਕਿੰਗ ਹੋਏਗੀ ਅੱਜ ਤੁਹਾਡੀ। ਹੁਣ ਨੈਕਸਟ ਸਟੂਡੈਂਟ ਜਿਹਦੀ ਸਪੀਕਿੰਗ ਨਹੀਂ ਮਿਲੀ ਹੋਈ, ਪਹਿਲਾਂ ਮੈਨੂੰ ਉਹ ਨਾਮ ਅਨਾਉਂਸ ਕਰੋ। ਮੈਮ ਗੁਰਪ੍ਰੀਤ ਕੌਰ। ਵੇਅਰ? ਗੁਰਪ੍ਰੀਤ ਕਿੱਥੋਂ ਹੋ ਤੁਸੀਂ? ਫਰੋਮ ਜੈਤੋ ਮੈਮ। ਜੈਤੋ। ਹਾਂਜੀ ਐਨੀ ਅਨਦਰ ਸਟੂਡੈਂਟ ਜਿਹਨੂੰ ਸਪੀਕਿੰਗ ਦਾ ਟਾਈਮ ਨਹੀਂ ਮਿਲਿਆ? ਮੈਸੇਜ ਨਾ ਕਰੋ ਬੱਚੇ, ਮੈਨੂੰ ਦੱਸੋ ਬੋਲ ਕੇ मैम ਪਲੀਜ਼। रमन। ਰਮਨ ਲੁਧਿਆਣਾ ਤੁਹਾਡਾ ਲਿਖ ਲਿਆ। ਮੈਂ ਅਨਾਉਂਸ ਕਰ ਰਹੀ ਹਾਂ ਜਿਹੜੇ ਬੱਚਿਆਂ ਦਾ ਮੈਂ ਟਾਈਮ ਲਿਖਿਆ। ਮੈਂ ਫਰਸਟਲੀ ਲਿਖਿਆ ਅੰਮ੍ਰਿਤਪਾਲ ਸਿੰਘ ਦਾ, ਸੈਕੰਡਲੀ ਨਵਦੀਪ, ਗੌਰਵ, ਰਮਨ ਲੁਧਿਆਣਾ, ਸ਼ਿਵਾਨੀ, ਗੁਰਪ੍ਰੀਤ ਜੈਤੋ। ਹੋਰ ਮੈਂ ਹਲੇ ਤੱਕ ਕਿਸੇ ਦਾ ਨੇਮ ਨਹੀਂ ਲਿਖਿਆ। ਫੇਰ ਤੁਹਾਡਾ ਮੈਸੇਜ ਨਹੀਂ ਆਉਣਾ ਚਾਹੀਦਾ, ਜਾਂ ਕੱਲ ਨੂੰ ਕਲਾਸ 'ਚ ਕਿਸੇ ਨੇ ਇਹ ਨਹੀਂ ਕਹਿਣਾ ਸਾਡੀ ਸਪੀਕਿੰਗ ਨਹੀਂ ਹੁੰਦੀ। मैम जशन। ਜਸ਼ਨਦੀਪ ਕਿੱਥੋਂ ਆ ਜੀ ਤੁਸੀਂ? मैम फिरोजपुर तो। ਨੈਕਸਟ। ਅਕਸਰ ਤੁਹਾਡਾ ਤਾਂ ਕਲੀਅਰ ਹੈ ਜੀ, ਠੀਕ ਹੈ ਤੁਹਾਡਾ ਮੈਂ ਮੈਸੇਜ ਰੀਡ ਕਰ ਲਿਆ, ਠੀਕ ਹੈ। ਜਿਹੜਿਆਂ ਨੂੰ ਹੁਣ ਟਾਈਮ, ਹਾਂਜੀ ਹਾਂਜੀ, ਜਿਨ੍ਹਾਂ ਨੂੰ ਸਿਰਫ ਹੁਣ ਟਾਈਮ ਚਾਹੀਦਾ ਮੈਨੂੰ ਉਹ ਦੱਸੋ। मैम 2 to 3 ਤੁਹਾਡਾ ਵੀ 2 ਤੋਂ 3 ਰਮਨ। ਹੁਣ ਬੱਚੇ ਇੱਕ ਹੋਰ ਬੱਚਾ ਕਹਿ ਰਿਹਾ ਸੀ ਕਿ ਮੇਰਾ ਟਾਈਮ ਚੇਂਜ ਕਰ ਦਿਓ, ਉਹ ਬੋਲੋ ਜੀ ਹੁਣ। ਮੈਮ ਹਰਨੂਰ ਕੌਰ। ਦੱਸੋ ਕਿਹੜਾ जसलीन कौर। ਟਾਈਮ ਚੇਂਜ ਕਰਨਾ ਹੈ? हाँ जी। ਠੀਕ ਹੈ ਜਸਟ ਟਾਈਮ ਚੇਂਜ। ਇੱਕ ਹਰਨੂਰ, ਇੱਕ ਜਸਲੀਨ। ਹਰਨੂਰ ਤੁਹਾਨੂੰ ਕਿਹੜੀ ਪ੍ਰੈਫਰੈਂਸ ਹੈ ਟਾਈਮ ਦੀ? ਮੈਮ 2 ਤੋਂ 2:30 ਦੇ ਵਿੱਚ ਵਿੱਚ। 2 to 2:30 ਸਾਰੇ ਇਹੀ ਟਾਈਮ ਚਾਹੁੰਦੇ। ਕੀ ਇਹੋ ਜਿਹਾ ਟਾਈਮ ਹੋਇਆ ਇਸ ਟਾਈਮ 'ਚ? ਕੀ ਉਹ ਹੈ ਫਿਰ ਉਹ ਛੇਤੀ ਸਾਨੂੰ ਵੀ ਛੇਤੀ ਦੱਸ ਦਿਓ। ਮੈਮ ਉਹ ਛੇਤੀ ਛੇਤੀ ਹੋ ਜਾਂਦੇ ਆ ਫਿਰ ਸਾਰੇ ਮੋਡਿਊਲ। ਹਾਂਜੀ ਜਸਲੀਨ ਦੱਸੋ ਤੁਸੀਂ। मैम 2:30 ਦੇ ਬਾਅਦ ਚੋਂ। 2:30 ਤੇ ਬਾਅਦ 'ਚ, ਠੀਕ ਹੈ। 2:30 to 4 ਹੋ ਸਕਦਾ, ਕੋਈ ਇਸ਼ੂ ਨਹੀਂ। ਮੇਰਾ ਵੀ ਟਾਈਮ ਚੇਂਜ ਕਰ ਦਿਓ। 4 ਨਹੀਂ 3:30 ਤੱਕ ਕਰ ਦਿਓ। ਠੀਕ ਹੈ 3:30 ਤੱਕ। ਹਾਂਜੀ ਹੋਰ ਕਿਹੜਾ ਟਾਈਮ ਚੇਂਜ ਵਾਲਾ? मैम मेरा भी टाइम चेंज करवाना। ਨਾਮ ਦੱਸੋ ਜੀ। उम्मीद कौर। दलजोत। ਦਲਜੋਤ ਦੱਸੋ ਬੱਚੇ ਕਿਹੜੀ ਟਾਈਮਿੰਗ ਚਾਹੀਦੀ ਆ? मैम 3 ਤੋਂ 3:30 ਦੇ ਵਿੱਚ। ਦੇਖ ਐ ਫਿਕਸ ਕਰਕੇ ਟਾਈਮ ਲੈਂਦੇ ਆ ਜਿਵੇਂ ਬਸ। ਨੈਕਸਟ 3:40 ਤੱਕ ਕਰ ਦੋ। मैम तानिया ਸੁਮਨੀਤ। उम्मीद। ਸੁਮਨੀਤ
ਸਮਨੀਤ ਦੱਸੋ। ਮੈਮ ਜਿੰਨਾ ਪੋਸੀਬਲ ਹੋ ਜਾਏ 2 ਬਾਅਦ 3 ਤੱਕ ਕਿਤੇ 2 2 to ਵਜੇ 3 ਜੀ ਮੈਮ। ਠੀਕ ਹੈ। ਤਾਨੀਆ ਕਸ਼यप। ਤਾਨੀਆ ਦੱਸੋ, ਟਾਈਮ ਮੈਮ ਦੱਸ ਦਿਓ ਜੀ। 3 ਤੋਂ 3:30 ਕਰ ਦੋ। ਇਹ ਕੋਈ ਮੈਨੂੰ ਲੱਗਦਾ ਗੋਲਡਨ ਟਾਈਮ ਹੈ। ਹੈ ਮੈਮ 4 ਤਾਂ ਬਹੁਤ ਜ਼ਿਆਦਾ ਲੇਟ ਹੋ ਜਾਂਦਾ ਹੈ। ਕਿੱਥੋਂ ਲੇਟ ਹੋ ਜਾਂਦਾ 4 ਵਜੇ? ਤੁਸੀਂ ਰਿਲੈਕਸ ਕਰਕੇ ਆਪਣਾ ਪੜ੍ਹ ਕੇ ਤਿਆਰੀ ਕਰ ਲਿਆ ਕਰੋ। ਆਪਾਂ ਕਿਹੜੇ ਏਦਾਂ ਮੈਮ ਹੈ। ਫਿਰ ਕੰਮ ਸ਼ੁਰੂ ਹੋ ਜਾਂਦੇ ਆ। ਕੋਈ ਨਾ ਕੋਈ ਆ ਹੀ ਜਾਂਦਾ ਘਰੇ। ਈਵਨਿੰਗ ਬੱਚੇ 5 ਵਜੇ ਤੱਕ ਹੁੰਦੀ ਆ, ਲਾਸਟ 5 ਵਜੇ ਤੱਕ, ਸਿਰਫ ਮੈਮ ਇੰਡੀਆ 4 ਵਜੇ ਸਟੂਡੈਂਟਸ। ਤੋਂ ਬਾਅਦ ਚੋਂ ਫਿਰ ਕੰਮ ਸ਼ੁਰੂ ਹੋ ਜਾਂਦੇ ਆ ਘਰ ਦੇ। ਘਰ ਦੇ ਕੰਮ ਨਾ ਕਰਿਆ ਕਰੋ। ਮੈਮ ਮੇਰਾ ਇਵਨਿੰਗ ਟਾਈਮ ਹੀ ਕਰ ਦਿਓ ਤੁਸੀਂ। ਨਵਦੀਪ ਈਵਨਿੰਗ 4 ਤੋਂ 5 ਦੇ ਵਿੱਚ ਕਰ ਦਿਓ ਜੀ ਕੋਈ ਵੀ। ਹਾਂਜੀ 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 ਠੀਕ ਹੈ ਜੀ। ਲਾਸਟ ਮਤਲਬ ਪੌਣੇ ਕੁ 5 ਤੱਕ ਕਰ ਦਿਓ ਭਾਵੇਂ। ਠੀਕ ਹੈ ਜੀ, ਉਹ ਕੋਈ ਠੀਕ ਹੈ ਜੀ, ਹਾਂਜੀ ਠੀਕ ਹੈ। ਠੀਕ ਹੈ। ਠੀਕ ਹੈ ਜੀ, ਹੁਣ ਜੀਟੀ ਸਟੂਡੈਂਟ ਲੀਵ ਕਰ ਸਕਦੇ ਆ ਤੇ ਦੂਸਰੇ ਸਟੂਡੈਂਟਸ ਨੂੰ ਵੀ ਬ੍ਰੇਕ ਹੈ। ਤੁਹਾਡੀ ਕਲਾਸ ਜਿਹੜੀ ਹੁਣ ਸਟਾਰਟ ਹੋਏਗੀ 12:10 ਹੋ ਚੁੱਕੇ ਆ, 20 ਮਿੰਟਸ ਦੀ ਬ੍ਰੇਕ ਹੈ। 12:30 ਤੇ ਤੁਹਾਡੀ ਕਲਾਸ ਸਟਾਰਟ ਹੋਏਗੀ ਨੈਕਸਟ। ਮਲਿਕਾ ਤੁਹਾਨੂੰ ਟਾਈਮ ਮਿਲਿਆ ਹੀ ਨਹੀਂ ਹੈ ਨਾ? ਹਾਂਜੀ ਹਾਂਜੀ, ਅਕੈਡਮਿਕ ਕਲਾਸ ਸਟਾਰਟ ਹੈਲੋ ਹੋਏਗੀ ਮੈਮ। 12:30 ਤੇ। ਮੈਮ ਹੁਣ ਰੀਡਿੰਗ ਕਲਾਸ ਸਟਾਰਟ ਹੋਏਗੀ ਕਿ ਟਾਸਕ 1 ਹੋਏਗਾ? ਜੀ ਡਿਪੈਂਡ ਕਰਦਾ, ਟਾਸਕ 1 ਵੀ ਹੋ ਸਕਦਾ ਹੈ, ਰੀਡਿੰਗ ਵੀ ਹੋ ਸਕਦੀ ਹੈ ਪਹਿਲਾਂ। ਠੀਕ ਹੈ ਜੀ। ਮਾਲਿਕਾ ਤੁਹਾਨੂੰ ਟਾਈਮ ਨਹੀਂ ਮਿਲਿਆ? ਹਾਂਜੀ ਹਾਂਜੀ ਦੱਸੋ। ਮੈਮ ਮੈਨੂੰ ਨਾ ਮੈਂ ਮੈਸੇਜ ਵੀ ਕੀਤਾ ਸੀਗਾ, ਮੈਨੂੰ ਰਿਕਾਰਡਰ ਕਲਾਸ ਸਿਰਫ 2 ਦਿਨ ਮਿਲੀ ਸੀਗੀ, ਇਸ ਤੋਂ ਬੱਚੇ ਬਾਅਦ ਮੈਂ ਨਹੀਂ ਮਿਲੀ। ਸਵੇਰੇ ਤੁਹਾਨੂੰ ਇਸੇ ਕਰਕੇ ਆਪਣੀ 20 ਮਿੰਟ ਕਲਾਸ ਲੇਟ ਸਟਾਰਟ ਹੋਈ ਆ। ਮੈਂ ਕਿਹਾ ਵੀ ਜਿਨ੍ਹਾਂ ਨੂੰ ਲੈਕਚਰ ਨਹੀਂ ਮਿਲ ਰਿਹਾ ਉਹ ਇਨਕੁਆਇਰੀ ਨੰਬਰ ਤੇ ਫੋਨ ਕਰਕੇ ਆਪਣਾ ਸੋਲੂਸ਼ਨ ਲਓ। ਬੱਚਿਆਂ ਦਾ ਸੋਲੂਸ਼ਨ ਹੋ ਗਿਆ ਤਾਂ ਤੁਸੀਂ ਵੀ ਆਪਣਾ ਇਨਕੁਆਇਰੀ ਨੰਬਰ ਤੇ ਕਾਲ ਕਰੋ ਤੇ ਆਪਣਾ ਸੋਲੂਸ਼ਨ ਲਓ। ਠੀਕ ਹੈ ਜੀ। ਮੈਮ ਬਟ ਮੇਰਾ ਨਹੀਂ ਹੋ ਰਿਹਾ, ਰਿਕਾਰਡਡ ਲੈਕਚਰ ਓਪਨ ਨਹੀਂ ਹੁੰਦਾ ਮੈਮ। ਫਿਰ ਉਹੀ ਹੈ ਜੀ, ਬੱਚੇ ਕਾਲ ਕਰੋ। ਤੁਹਾਨੂੰ ਉਦੋਂ 4-5 ਬੱਚਿਆਂ ਨੇ ਸੋਲਵ ਕਰਵਾਇਆ ਆਪਣਾ ਇਸ਼ੂ। ਕੁਝ ਵੀ ਨਹੀਂ ਸੀਗਾ, ਜਸਟ ਦੇਖਣਾ ਨਹੀਂ ਆ ਰਿਹਾ। ਠੀਕ ਹੈ। ਮੈਮ ਕੱਲ ਕਾਲ ਕਰੀ ਸੀਗੀ ਤੁਹਾਨੂੰ। ਮੈਨੂੰ ਨਹੀਂ ਜੀ ਬੱਚੇ, ਤੁਸੀਂ ਸਰ ਨੂੰ ਕਾਲ ਕਰੋ, ਉਹੀ ਦੱਸ ਰਹੇ ਨੇ। ਕਿਉਂਕਿ ਜਾਂ ਤਾਂ ਉਹ ਵੀਡੀਓ ਕਾਲ ਲਾ ਕੇ ਦੱਸ ਰਹੇ ਨੇ ਕਿ ਆਹ ਵਾਲੀ ਆਪਸ਼ਨ ਕਰਨੀ ਆ, ਸੋ ਉਹੀ ਤੁਹਾਨੂੰ ਸੋਲਵ ਕਰਕੇ ਦੇਣਗੇ। ਬਹੁਤ ਸਾਰੇ ਸਟੂਡੈਂਟ ਦਾ ਇਹ ਇਸ਼ੂ ਅੱਜ ਸੋਲਵ ਹੋ ਗਿਆ। ਠੀਕ ਹੈ ਜੀ। ਸੋ ਮਾਲਿਕਾ, ਇੱਕ ਤੁਹਾਨੂੰ ਟਾਈਮ ਨਹੀਂ ਮਿਲਿਆ, ਹੋਰ ਕੋਈ ਸਟੂਡੈਂਟ ਬੱਚੇ ਰਹਿ ਗਿਆ ਹੋਵੇ ਪਲੀਜ਼ ਦੱਸ ਦਿਓ। ਮੈਮ ਇਦਾਂ ਦਾ ਕੋਈ ਗਰੁੱਪ ਬਣਿਆ ਹੋਇਆ ਜਿੱਤੇ ਚ ਰਾਈਟਿੰਗ ਦੇ ਟਾਸਕ ਵਗੈਰਾ ਸ਼ੇਅਰ ਹੁੰਦੇ ਹੋਣ? ਬੱਚੇ ਇਦਾਂ ਦਾ ਸੀ ਕਰਵਾਏ ਕੋਈ ਜਾਂਦੇ ਆ। ਗਰੁੱਪ ਨਹੀਂ ਬਣਾਇਆ ਹੈਗਾ। ਫਿਰ ਤਾਂ ਮੈਨੂੰ ਸਾਰੇ ਦਿਨ ਰਾਤ ਨਾ ਬੱਚੇ ਮੈਸੇਜ ਕਰੀ ਜਾਂਦੇ ਰਹਿੰਦੇ ਆ, ਇਸ ਕਰਕੇ ਅਸੀਂ ਕੋਈ ਗਰੁੱਪ ਨਹੀਂ ਬਣਾਇਆ ਹੈਗਾ। ਜਿੰਨਾ ਤੁਹਾਨੂੰ ਕਲਾਸ ਚ ਕਰਾਇਆ ਜਾਂਦਾ ਉਹ ਸਫੀਸ਼ੀਐਂਟ ਆ ਤੁਹਾਡੇ ਲਈ। ਓਕੇ ਮੈਮ, ਨਹੀਂ ਮੈਮ ਇਹ ਕਹਿ ਰਹੀ ਹਾਂ ਵੀ ਜੋ ਉਹੀ ਕਲਾਸ ਦੇ ਵਿੱਚ ਕਰਵਾਇਆ ਨਾ ਟਾਸਕ, ਵੀ ਉਹ ਵਿੱਚ ਸੈਂਡ ਕੀਤਾ ਜਾਵੇ, ਉਹ ਵਾਲਾ ਕਹਿ ਨਹੀਂ ਰਹੀ ਨਹੀਂ ਹਾਂ। ਨਹੀਂ ਨਹੀਂ ਬੱਚੇ, ਉਹ ਤੁਹਾਨੂੰ ਜਾਂ ਸਕਰੀਨਸ਼ਾਟ ਹੀ ਲੈ ਸਕਦੇ ਹੋ ਉਹਨਾਂ ਲੈਕਚਰਸ ਦੇ, ਕਿਉਂਕਿ ਉਹ ਗਰੁੱਪ ਬਣਾ ਕੇ ਦੇਖ ਲਿਆ, ਉਹ ਵਰਕ ਨਹੀਂ ਕਰਦੇ। ਉਹ ਗਰੁੱਪ 'ਚ ਸਿਰਫ ਬੱਚੇ ਗੱਲਾਂ ਹੀ ਮਾਰਦੇ ਆ, ਫਿਰ ਇਸ ਕਰਕੇ ਨਹੀਂ ਬਣਾਉਂਦੇ ਹੁਣ ਅਸੀਂ ਗਰੁੱਪ। ਠੀਕ ਹੈ। ਸੋ ਇਹਦੇ ਕਰਕੇ ਤੁਸੀਂ ਆਪਣਾ ਸਕਰੀਨਸ਼ਾਟ ਲਓ, ਉੱਥੋਂ ਲੈ ਸਕਦੇ ਹੋ ਹੈਲਪ। ਕੋਈ ਇਸ਼ੂ ਹੈ ਤੁਹਾਨੂੰ ਟੀਚਰ ਦੱਸੇਗਾ ਕਲਾਸ ਦਾ। ਠੀਕ ਹੈ। 10 ਤੋਂ 2 ਵਜੇ ਤੱਕ ਤੁਸੀਂ ਕੋਈ ਵੀ ਡਾਊਟ ਲੈ ਸਕਦੇ। ਸੋ ਨੈਕਸਟ ਕਲਾਸ ਬ੍ਰੇਕ ਆ। ਠੀਕ ਹੈ। ਸੋ 30 ਤੇ ਸਟਾਰਟ ਕਰਦੇ ਆ। ਹਾਂਜੀ ਹੈਲੋ ਮੈਮ, ਮੈਮ ਮੈਂ ਹਾਂਜੀ ਜਸਪ੍ਰੀਤ ਕੌਰ। ਮੈਂ ਵੀ ਆਪਣੀ ਹਾਂਜੀ ਸਪੀਕਿੰਗ ਦਾ ਟਾਈਮ ਚੇਂਜ ਕਰਵਾਉਣਾ ਸੀ। ਕਰਵਾਓ ਜੀ ਕਰਵਾਓ, ਦੱਸੋ ਤੁਸੀਂ ਵੀ ਦੱਸੋ। ਹਾਂਜੀ 3 ਤੋਂ 3:30 ਦੇ ਵਿੱਚ ਮੈਮ ਹੋ ਸਕਦਾ? ਦੇਖੋ ਮੈਂ ਟਰਾਈ ਕਰੂੰਗੀ। ਠੀਕ ਹੈ। ਜਸਪ੍ਰੀਤ ਕੌਰ ਕਿੱਥੋਂ ਹੈ ਜੀ ਤੁਸੀਂ? ਬਠਿੰਡਾ ਜਾਂ? ਨਹੀਂ ਜੀ, ਬਦਰਾ ਤੋਂ, ਬਰਨਾਲਾ ਸਾਈਡ। ਬਦਰਾ। ਠੀਕ ਹੈ। ਮੈਂ ਟਰਾਈ ਕਰੂੰਗੀ ਕਿ ਤੁਹਾਨੂੰ 3 ਤੋਂ 3:30 ਮਿਲ ਜਾਵੇ। ਕੋਈ ਗੱਲ ਨਹੀਂ, ਆਪਣੇ ਕੋਲ ਬਹੁਤ ਟੀਚਰਸ ਨੇ। ਇਹ ਨਾ ਸੋਚੋ ਵੀ ਸੇਮ ਟਾਈਮ ਇੰਨਿਆਂ ਨੇ ਕਹਿਤਾ ਤਾਂ ਮਿਲਣਾ ਨਹੀਂ। 1-2 ਨੂੰ ਭਾਵੇਂ ਨਾ ਮਿਲੇ, ਵੀ ਇਹ ਸੇਮ ਟਾਈਮ ਥੋੜਾ ਇੱਧਰ ਉੱਧਰ ਹੋ ਜਾਵੇ 10-15 ਮਿੰਟ, ਅਦਰਵਾਈਜ਼ ਮਿਲ ਜਾਏਗਾ। ਠੀਕ ਹੈ ਜੀ। ਸੋ ਮੈਨੂੰ 13 ਬੱਚਿਆਂ ਨੇ ਮੇਰੇ ਕੋਲ ਨੇਮ ਲਿਖਵਾਇਆ। ਮੈਂ ਟਾਈਮ ਦਾ WhatsApp ਮੈਸੇਜ ਕਰੂੰਗੀ। ਉਸ ਟਾਈਮ ਤੋਂ 2-3 ਮਿੰਟ ਇੱਧਰ ਉੱਧਰ ਹੋ ਸਕਦੇ ਆ ਸਪੀਕਿੰਗ ਲਈ, ਤੇ ਕਾਲ ਪਿਕ ਕਰ ਸਕਦੇ ਹੋ ਫਿਰ। ਠੀਕ ਹੈ। ਉਹਦੇ ਲਈ ਤੁਸੀਂ ਆਪਣੀ ਸਪੀਕਿੰਗ ਹੋਏਗੀ। ਤੁਹਾਨੂੰ ਟੀਚਰ ਅੱਜ ਤੁਹਾਨੂੰ ਟੀਚਰ ਦੱਸੇਗਾ ਕਿੱਦਾਂ ਹੁੰਦੀ ਹੈ ਸਪੀਕਿੰਗ, ਤੇ ਮੰਡੇ ਤੋਂ ਫਿਰ ਤੁਹਾਡੀ ਰੈਗੂਲਰ ਹੋ ਜਾਊਗੀ। ਅੱਜ ਤੁਹਾਨੂੰ ਕਾਲ ਆਊਗੀ ਜਿਹੜੇ ਬੱਚਿਆਂ ਦੇ ਮੈਂ ਨਾਮ ਲਿਖੇ ਆ। ਠੀਕ ਹੈ। ਮੈਮ ਡਾਇਰੈਕਟ ਕਾਲ ਆਏਗੀ ਜਾਂ WhatsApp ਡਾਇਰੈਕਟ ਕਾਲ? ਹੋ ਸਕਦੀ ਹੈ, WhatsApp ਵੀ ਹੋ ਸਕਦੀ ਹੈ ਜੀ। ਠੀਕ ਹੈ। ਹਾਂਜੀ ਦੱਸੋ ਮੈਮ। ਟਾਈਮ ਹੀ ਨਹੀਂ ਦਿੱਤੀ ਤੁਸੀਂ। ਬੱਚੇ ਟਾਈਮਿੰਗ ਮੈਂ ਕਿਹਾ WhatsApp ਮੈਸੇਜ ਆਏਗਾ। ਠੀਕ ਹੈ। ਠੀਕ ਹੈ ਮੈਮ। ਓਕੇ ਜੀ।
ਸੋ ਜਸਟ ਹੁਣ ਬ੍ਰੇਕ ਆ, ਤੁਹਾਡੇ ਹੈਲੋ ਕੋਲ 15 ਮਿੰਟਸ ਰਹਿ ਗਏ। ਹਾਂਜੀ ਦੱਸੋ। ਮੈਮ ਮੈਨੂੰ ਗੌਰ ਬੋਲ ਨਾ, ਮੈਨੂੰ ਡਾਇਰੈਕਟ ਕਾਲ ਨਾ ਕਰਿਓ ਮੈਮ, ਮੈਨੂੰ ਮੈਸੇਜ ਕਰ ਦਿਓ ਪਹਿਲਾਂ। ਮੈਨੂੰ ਐਕਚੁਅਲ ਦੇ ਵਿੱਚ VPN ਲਾਉਣਾ ਪੈਂਦਾ ਤੇ ਫਿਰ ਮੈਂ ਕਾਲ ਕੱਟ ਦਿੰਦਾ, ਫਿਰ ਸਹੀ ਜਿਹਾ ਨਹੀਂ ਲੱਗਦਾ ਨਾ। ਤੁਸੀਂ ਮੈਨੂੰ ਮੈਸੇਜ ਕਰ ਠੀਕ ਦਿਓ, ਹੈ ਜੀ, ਮੈਂ ਠੀਕ ਤੁਹਾਨੂੰ ਹੈ, ਫਿਰ ਪਹਿਲੇ ਠੀਕ ਹੈ, ਕਾਲ ਲਾ ਲੂੰ। ਕੋਈ ਗੱਲ ਨਹੀਂ। ਬੈਕ ਕਾਲ ਤੁਹਾਨੂੰ ਬਸ 2 ਠੀਕ ਮਿੰਟ ਤੱਕ ਕਾਲ ਆਉਣ ਵਾਲੀ ਹੋਈ ਹੈ। ਮੈਂ ਮੈਸੇਜ ਨਹੀਂ ਕਰਦੀ, ਬਸ ਕਾਲ ਆਏਗੀ। ਕਿੰਨਾ ਟਾਈਮ ਹੋ ਗਿਆ ਇੰਡੀਆ ਦਾ? ਇੱਧਰ ਹੋ ਗਿਆ 12:15 ਹੋ ਗਏ, 20 ਤੇ ਤੁਹਾਨੂੰ ਕਾਲ ਆ ਹੀ ਜਾਣੀ ਆ ਗੌਰਵ। ਠੀਕ ਹੈ ਠੀਕ ਜੀ, ਹੈ, ਓਕੇ। ਓਕੇ।
ਹਾਂਜੀ ਬੱਚੇ may audible to everyone यस मैम ਓਕੇ ਜੀ ਦੈਨ ਹੁਣ ਆਪਾਂ ਟਾਸਕ 1 ਕਰਾਂਗੇ 2 ਮਿੰਟ ਵੇਟ ਕਰ ਲਓ ਕਿਉਂਕਿ ਬੱਚੇ ਐਡਮਿਨ ਹੋ ਰਹੇ ਨੇ ਠੀਕ ਹੈ
ਓਕੇ ਬੱਚੇ ਜੀ, ਹੁਣ ਸਕਰੀਨ ਦੀ ਵਿਜ਼ੀਬਲ ਹੋਊਗੀ ਸਾਰਿਆਂ ਨੂੰ ਤੇ ਦੈਨ ਤੁਸੀਂ ਆਪਣਾ ਟਾਸਕ 1 ਕਰਾਂਗੇ ਆਪਾਂ। ਕੋਈ ਨਿਊ ਸਟੂਡੈਂਟ ਹੋਵੇ ਜਿਨ੍ਹਾਂ ਦਾ ਅੱਜ ਫਸਟ ਡੇ ਹੋਵੇ ਜੀ। ਸਕਰੀਨ ਵਿਜ਼ੀਬਲ ਹੈ ਜੀ ਸਭ ਨੂੰ? ਯੈਸ ਮੈਮ। ਓਕੇ ਦੈਨ ਅੱਜ ਜਿਹੜਾ ਟਾਸਕ 1 ਹੈ ਉਹ ਦੇਖੋ ਜੀ। ਕਹਿੰਦੇ ਜਿਹੜਾ ਲਾਈਨ ਬਾਰ ਗ੍ਰਾਫ ਹੈ ਉਹ ਆਪਾਂ ਨੂੰ ਪ੍ਰੋਡਕਸ਼ਨ ਦਿਖਾ ਰਿਹਾ ਪੇਪਰ ਦੀ, ਵੁੱਡ ਪਲੰਪ ਦੀ ਤੇ ਸਵੈਨ ਵੁੱਡ ਦੀ ਇਨ ਕਿੱਥੇ ਯੂਕੇ ਦੇ ਵਿੱਚ, ਕਿਹੜੇ ਈਅਰ ਤੋਂ ਲੈ ਕੇ ਕਿਹੜੇ ਈਅਰ ਤੱਕ, 1980 ਤੋਂ ਲੈ ਕੇ 2000 ਤੱਕ। ਮਤਲਬ ਜਿਹੜਾ ਆਪਣਾ ਟਾਸਕ ਹੈ ਜੀ ਉਹ ਸਾਰਾ ਹੀ ਪਾਸਟ ਦੇ ਵਿੱਚ ਰਹੂਗਾ, ਕਿਉਂਕਿ ਪਾਸਟ ਦਾ ਟਾਈਮ ਦਿੱਤਾ ਹੋਇਆ ਤੇ 3 ਟਾਈਪ ਦੇ ਆਪਾਂ ਨੂੰ ਮਟੀਰੀਅਲ ਦਿੱਤੇ ਹੋਏ ਨੇ। ਜਿਹੜੀ ਫੋਰੈਸਟ ਇੰਡਸਟਰੀ ਆ ਪ੍ਰੋਡਿਊਸ ਕਰਦੀ ਹੈ ਯੂਕੇ ਦੇ ਵਿੱਚ, ਕਿਹੜੇ ਈਅਰ ਤੋਂ ਲੈ ਕੇ 1980 ਤੋਂ ਲੈ ਕੇ 2000 ਤੱਕ। ਜਦੋਂ ਆਪਾਂ ਦੇਖਦੇ ਜੀ ਜਿਹੜਾ ਆਪਾਂ ਨੂੰ ਡਾਟਾ ਉਹ ਮਿਲੀਅਨ ਆਫ ਟਨਸ ਦੇ ਵਿੱਚ ਦਿੱਤਾ ਹੋਇਆ, ਉਹਨਾਂ ਨੇ ਉਰੇ ਮੈਂਸ਼ਨ ਕਰਿਆ ਹੋਇਆ ਕਿ ਡਾਟਾ ਮਿਲੀਅਨਸ ਆਫ ਟਨਸ ਦੇ ਵਿੱਚ ਆ। ਜਦੋਂ ਆਪਾਂ ਪੇਪਰ ਦਾ ਦੇਖਦੇ ਹਾਂ ਜੀ, ਪੇਪਰ ਦਾ 1980 ਦੇ ਵਿੱਚ ਕਿੱਥੇ ਹੈ, ਲੈਸ ਦੈਨ 250 ਕਹਿ ਸਕਦੇ ਹੋ, ਜਾਂ ਅਪਰੋਕਸੀਮੇਟਲੀ ਕਿੱਥੇ ਆ 240 ਮਿਲੀਅਨ ਟਨਸ, 240 ਮਿਲੀਅਨ ਟਨ। ਉਸ ਤੋਂ ਬਾਅਦ ਉਹਨੇ ਕੀ ਫੋਲੋ ਕੀਤਾ ਜੀ, ਇੱਕ ਇਨਕਲਾਈਨਿੰਗ ਟ੍ਰੈਂਡ ਤੇ ਸਟੂਡ ਐਟ ਕਿੱਥੇ ਖੜਾ 250 ਦੇ ਉੱਪਰ ਮਿਲੀਅਨ ਟਨਸ ਉੱਤੇ, ਕਿਹੜੇ ਈਅਰ ਦੇ ਵਿੱਚ 1990 ਦੇ ਵਿੱਚ। ਤੇ ਆਫਟਰ ਜਿਹੜਾ ਲਾਸਟ ਈਅਰ ਦਿੱਤਾ ਹੋਇਆ ਜੀ ਲੇਟਰ ਈਅਰ ਦੇ ਵਿੱਚ, ਉਹ ਕਿੱਥੇ ਪਹੁੰਚ ਜਾਊਗਾ, ਟੱਚ ਕਰੂਗਾ ਉਹਦਾ ਪੀਕ ਪੁਆਇੰਟ ਨੂੰ। ਠੀਕ ਹੈ ਜੀ, ਪੇਪਰ ਪੈਕੇजिंग ਕਲੀਅਰ ਹੋ ਗਿਆ। ਕਲਾਸ ਹੁਣ ਅਗਲੇ ਦੀ ਗੱਲ ਕਰਦੇ ਆ, ਵੁੱਡ ਪਲੰਪ ਦੀ। ਵੁੱਡ ਪਲੰਪ ਕੀ ਸੀਗਾ, 180 ਤੇ ਤੁਸੀਂ ਕਹਿ ਸਕਦੇ ਹੋ ਕਿ 180 ਦੇ ਲਗਭਗ ਖੜਾ ਸੀ, 160 ਦੇ ਹੈ ਮੇ ਬੀ ਉੱਥੇ ਖੜਾ ਸੀ। ਉਸ ਤੋਂ ਬਾਅਦ ਉਹਨੇ ਇੱਕ ਡਾਊਨਫਾਲ ਟ੍ਰੈਂਡ ਫੋਲੋ ਕੀਤਾ ਸੀ, ਕਿੰਨੇ ਦੇ ਵਿੱਚ 1990 ਦੇ ਤੱਕ ਤੇ, ਬਟ 2000 ਤੋਂ ਇੱਕ ਗ੍ਰੈਜੂਅਲੀ ਥੋੜਾ ਥੋੜਾ ਇਨਕਰੀਜ਼ ਹੋਇਆ ਸੀ ਜੀ। ਹੈਲੋ ਹਾਂਜੀ ਮੈਮ, ਮੈਂ ਤੁਹਾਡੇ ਤੋਂ ਇੱਕ ਗੱਲ ਪੁੱਛਣੀ ਸੀ। ਹਾਂਜੀ ਮੈਮ, ਜਿਨ੍ਹਾਂ ਦਾ 4 ਤਰੀਕ ਨੂੰ 4 ਨਵੰਬਰ ਨੂੰ ਸਪੀਕਿੰਗ ਦਾ ਸੀਗਾ ਪੇਪਰ, ਹਾਂਜੀ ਤਾਂ ਉਹਨਾਂ ਦਾ ਰਿਜ਼ਲਟ ਆ ਗਿਆ? ਹਾਂਜੀ ਬੱਚੇ, ਤੁਸੀਂ WhatsApp ਚੈੱਕ ਕਰੋ, ਮੈਂ ਤੁਹਾਨੂੰ ਦੱਸ ਵੀ ਦਿੰਨੀ ਆ ਵੀ ਜਿਨ੍ਹਾਂ ਦਾ 4 ਨੂੰ ਐਗਜ਼ਾਮ ਸੀਗਾ ਕੀ ਸਕੋਰ ਮੈਮ ਰਹੇ ਨੇ। ਉਹਨਾਂ ਦੇ ਹਾਂਜੀ ਵਿੱਚੋਂ ਮੈਮ ਕੁਝ ਆਨਲਾਈਨ ਵੀ ਸੀਗੇ ਜਾਂ ਆਫਲਾਈਨ ਸੀ ਸਾਰੇ? ਆਨਲਾਈਨ ਵੀ ਸੀਗੇ ਬੱਚੇ ਮੋਸਟਲੀ ਤੇ ਆਫਲਾਈਨ ਵੀ ਸੀਗੇ। ਜ਼ਿਆਦਾ ਸਟੂਡੈਂਟ ਮੇ ਵੀ ਆਨਲਾਈਨ ਵਾਲੇ ਸੀਗੇ, ਆਫਲਾਈਨ ਵਾਲੇ ਨਹੀਂ ਸੀ ਉਹਨੇ। ਮੈਮ ਅੱਜ ਰਿਜ਼ਲਟ ਵਧੀਆ ਆਏ ਨੇ ਨਾ, ਕਿਸ ਦੇ 7 ਕਿਸ ਦੇ 6.5? ਹਾਂਜੀ ਦੇਖੋ, ਆਪਣਾ ਪਹਿਲਾ ਰਿਜ਼ਲਟ ਆਇਆ ਗੁਰਤੇਜ ਸਿੰਘ ਦਾ, ਜਿਨ੍ਹਾਂ ਦਾ ਸਕੋਰ ਸੀਗਾ 8 ਲਿਸਨਿੰਗ, 7 ਰੀਡਿੰਗ, 6.5 ਸਪੀਕਿੰਗ ਤੇ 6 ਰਾਈਟਿੰਗ ਦੇ ਵਿੱਚੋਂ ਓਵਰਆਲ ਉਹਨਾਂ ਦੇ 7 ਨੇ। ਉਸ ਤੋਂ ਬਾਅਦ ਜਸਪ੍ਰੀਤ ਕੌਰ ਕੁੜੀ ਸੀ ਆਪਣੇ ਕੋਲ, 6.5 ਲਿਸਨਿੰਗ, 7 ਉਹਨਾਂ ਦੇ ਰੀਡਿੰਗ ਚੋਂ ਨੇ, 6 ਸਪੀਕਿੰਗ, 6.5 ਰਾਈਟਿੰਗ, ਓਵਰਆਲ 6.5। ਫਿਰ ਗੁਰਤੇਜ ਸਿੰਘ ਸੀਗੇ ਇੱਕ, ਉਹਨਾਂ ਦਾ ਸਕੋਰ ਰਿਹਾ 8 ਲਿਸਨਿੰਗ, 7 ਰੀਡਿੰਗ, 6.5 ਸਪੀਕਿੰਗ, 6 ਹੀ ਉਹਨਾਂ ਦੇ ਉਹਦੇ ਵਿੱਚੋਂ ਸੀਗੇ ਰਾਈਟਿੰਗ ਦੇ, ਓਵਰਆਲ ਉਹਨਾਂ ਦਾ ਜੀ 7 ਸਕੋਰ ਰਿਹਾਗਾ। ਦੈਨ ਕੁਲਦੀਪ ਸਿੰਘ ਵੀ ਸੀਗੇ 7 ਲਿਸਨਿੰਗ, 6 ਰਾਈਟਿੰਗ ਐਂਡ ਰੀਡਿੰਗ ਦੇ ਵਿੱਚ, 6.5 ਉਹਨਾਂ ਦੇ ਸਪੀਕਿੰਗ ਦੇ ਵਿੱਚ ਸੀ, ਓਵਰਆਲ ਵੀ 6.5। ਤੇ ਕੁੜੀ ਸੀ ਸੁਮਨਦੀਪ ਕੌਰ, ਉਹਨਾਂ ਦੇ 6.5 ਲਿਸਨਿੰਗ ਚੋਂ ਨੇ ਤੇ ਬਾਕੀਆਂ ਚ ਉਹਨਾਂ ਦੇ 6 ਹੀ, ਓਵਰਆਲ ਉਹਨਾਂ ਦਾ 6 ਰਿਹਾ। ਤੇ ਜਸਪ੍ਰੀਤ ਕੌਰ ਗੁੜੀਆ ਸੀਗੇ, ਉਹਨਾਂ ਦੇ 6.5 ਨੇ 3 ਮੋਡਿਊਲਸ ਦੇ ਵਿੱਚੋਂ, ਇੱਕ ਚੋਂ 6, ਓਵਰਆਲ ਉਹਨਾਂ ਦਾ ਵੀ 6.5। ਅੱਜ ਆਪਣੇ ਅੱਜ ਆਪਣੇ 6 ਰਿਜ਼ਲਟ ਆਏ ਨੇ, ਬਾਕੀ ਹਲੇ ਕਈ ਬੱਚਿਆਂ ਨੇ ਸ਼ੇਅਰ ਨਹੀਂ ਕੀਤਾ। ਠੀਕ ਹੈ ਜੀ, ਜਿਹੜਿਆਂ ਦਾ 4 ਤਰੀਕ ਨੂੰ ਐਗਜ਼ਾਮ ਸੀਗਾ ਉਹਨਾਂ ਦੇ ਰਿਜ਼ਲਟ ਆਏ ਨੇ ਅੱਜ। ਠੀਕ ਹੈ ਜੀ। ਹੈਲੋ ਮੈਮ। ਹਾਂਜੀ ਮੈਮ, ਜਿਵੇਂ ਹੈ ਨਾ ਰੋਜ਼ ਮੈਂ ਰਾਈਟਿੰਗ ਚੈੱਕ ਕਰਵਾਉਣੀ ਹੋਵੇ ਤੇ ਉਹਦੇ ਵਿੱਚ ਤੁਸੀਂ ਰੋਜ਼ ਸਕੋਰ ਦਿੰਦੇ ਹੋ ਕਿ ਨਹੀਂ ਦਿੰਦੇ? ਬੱਚੇ ਜ਼ਿਆਦਾ ਤਾਂ ਤੁਹਾਨੂੰ ਮੌਕ ਟੈਸਟ ਵਿੱਚ ਹੀ ਸਕੋਰ ਦਿੱਤਾ ਜਾਂਦਾ ਹੁੰਦਾ ਜੀ, ਕਿਉਂਕਿ ਐਕਚੁਅਲ ਟੈਸਟ ਤਾਂ ਤੁਹਾਡਾ ਉਦਾਂ ਨਹੀਂ ਹੁੰਦਾ ਹੈਗਾ। ਤੇ ਮੈਮ ਰੋਜ਼ ਰਾਈਟਿੰਗ ਸੈਂਡ ਕਰ ਸਕਦੇ ਹਾਂ ਟਾਸਕ 1 ਜਾਂ 2? ਹਾਂਜੀ ਭੇਜ ਸਕਦੇ ਹੋ। ਓਕੇ ਮੈਮ।
देन हुण आपां टास्क नूं जी अटैम्प्ट करके देखदे हां किवें करना। इंट्रो देखो जी, द इंफॉर्मेशन रिगार्डिंग द अमाउंट ऑफ वुड रिलेटेड प्रोडक्ट्स बच्चे अलग अलग टाइम की प्रैक्टिस करते हैं, कोई 2 to 3 मंथ लाउंदा, कोई 3 to 4 भी लाउंदा, अंटिल जदों तक वो अपने मॉड्यूल तो अपने आप सैटिस्फाई नहीं हो जाते। उन्ना टाइम कोई फायदा नहीं पेपर देने का जिन्ना टाइम तुसी आप ही सैटिस्फाई नहीं हैगे। पेपर उदा ये नहीं कि पेपर तुसी जो एडमिशन लैने हो तुसी उस दिन ही कह दो कि मैम मैं तो इन्नी एग्जाम वाला पेपर भरना है। पहला प्रैक्टिस करो, चीज़ां नूं सीखो, फिर जो थोनू लगता है कि हाँ मैं वो लैवल ते आ गया पेपर देने वाले थे, दैन पेपर दिओ जी। उस तो पहला पेपर का सोचे का कोई फायदा नहीं हुंदा रजे, क्योंकि जो तुसी प्रिपेयर ही नहीं है आप पहले ही एग्जाम शुरू कर दिन्ने आ। पहला सीखो फिर पेपर। बच्चे स्ट्रक्चर नाल ही करांगे, क्योंकि टास्क 1 दी कोई मेन स्ट्रक्चर्स नहीं हुंदी, ओही इंक्लाइन डिक्लाइन ग्रेजुअल इहो जिहा कुछ ही हुंदा जी। हाँ जी मैम ग्राफ शो करियो। मैम हाँ जी मैम मतलब ਅਸੀਂ ਉਹ ਤੱਕ ਬਿਲਕੁਲ ਨਾ ਪੇਪਰ ਬਾਰੇ ਸੋਚੀ ਜਿੰਨ ਤੱਕ ਮਤਲਬ ਸਾਡੇ ਖੁਦ ਦੇ ਮਤਲਬ ਡਿਜ਼ਾਇਰਮੈਂਟ ਇੱਥੇ ਨਹੀਂ ਆਉਣ ਲੱਗਦੇ। हाँ जी उदों तक ना ही सोचो बच्चे, क्योंकि काली करे का कोई फायदा नहीं। थोनू सारिਆਂ ਨੂੰ ਵੀ पता भी 16,250 फीस फिर एवें ही नहीं भरी जाती जी। ਉਹਦੇ ਲਈ ਤੁਹਾਨੂੰ ਥੋੜਾ ਜਿਹਾ ਹਾਰਡ ਵਰਕ ਕਰਨਾ ਹੀ ਪਊਗਾ। ਹੈਲੋ ਮੈਮ। ਹਾਂਜੀ ਮੈਮ ਜਿਹੜੇ ਗ੍ਰੈਜੂਅਲੀ ਪੀਕ ਇਹ ਵਰਡ ਆ ਇਹ ਤੁਸੀਂ ਸੈਂਡ ਕਰ ਸਕਦੇ ਹੋ? ਬੱਚੇ ਵਰਡਸ ਨੂੰ ਸੈਂਡ ਕਿਵੇਂ ਕਰਨਾ? ਤੁਸੀਂ ਦੇਖੋ ਗ੍ਰੈਜੂਅਲੀ ਹੁੰਦਾ ਹੌਲੀ ਹੌਲੀ, ਡਰਾਮੈਟਿਕਲੀ ਹੁੰਦਾ ਕਿ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ। ਹਾਂਜੀ ਮੈਮ ਇਹੋ ਜਿਹੇ ਕਾਫੀ ਵਰਡਸ ਯੂਜ਼ ਹੁੰਦੇ ਆ ਵੈਸੇ। ठीक है जी। देन आप टास्क करते बच्चे टास्क चो ही डेली लिख लिया करो, क्योंकि साडे कोल भी इन्हां दी PDF वगैरह कुछ भी अवेलेबल नहीं हुंदा। देन टास्क करदे हैं जी, कहंदे हुण टास्क दी इंट्रो की बनाई, कहंदे द इंफॉर्मेशन रिगार्डिंग द अमाउंट ऑफ वुड रिलेटेड प्रोडक्ट्स that produced in United Kingdom UK मतलब United Kingdom between 1980 and 2000 has been depicted by the assigned line graph। मैम हेलो हाँ जी बच्चे दसो की पूछना है। मैम एवें लिख सकते हैं आप ओवर द पीरियड ऑफ 20 years स्टार्टिंग फ्रॉम द 1980s? हाँ जी लिख सकते हो। ओके मैम थैंक यू। ठीक है जी। इंट्रो दी बन जूगी जा, इंट्रो दी किवें बनूगी? द असाइंड लाइन ग्राफ प्रोवाइड्स द इंफॉर्मेशन केड़ी चीज दे रिगार्डिंग कर रहा? द अमाउंट ऑफ वुड रिलेटेड प्रोडक्ट्स that are produced in United Kingdom between 1980 to 2000। ठीक है जी। उस तो बाद गल करदे आ जदों ओवरऑल च की कहांगे भी जिहड़ी फॉरेस्ट इंडस्ट्री आ ਉਹ मैक्सिमम पेपर ते पैकेजिंग प्रोडक्ट्स बनाउंदी है सारे ईयर दे विच, ते लीस्ट की बनाउंदी है वुड वाले। देखो जी पेपर सब तो हाई सी ते वुड वाले सब तो घट सीगे, तां मैक्सिमम ते लीस्ट दस देवांगे आपां जी टास्क दे विच। ठीक है। इंट्रो एंड ओवरऑल क्लियर जी? यस मैम। देन हुण देखो जी इनिशिंग फ्रॉम 1 हुण देखो कहंदे इनिशिएटिंग फ्रॉम 170 किथे आ? देखो इथे जे आ आपां मतलब वुड दी गल करदे भी स्टार्ट किन्ने तो होया सी
170 ਮਿਲੀਅਨ ਦੇ ਉੱਪਰੋਂ ਜਿਹੜਾ ਕੀ ਸੀਗਾ 1980 ਦੇ ਵਿੱਚ ਤੇ ਡਿਕਰੀਜ਼ ਹੋ ਗਿਆ ਸੀ 150 ਤੇ ਇਨ 1990 ਦੇ ਵਿੱਚ। ਦੇਖੋ ਡਿਕਰੀਜ਼ ਹੋ ਗਿਆ 150 ਦੇ ਵਿੱਚ, ਕਿਹੜੇ ਈਅਰ ਦੇ ਵਿੱਚ? 1990 ਦੇ ਵਿੱਚ। ਕੀ ਸੀਗਾ ਜੀ? the production of wood pulp increased the almost 160 tons in 2000 ਦੇ ਵਿੱਚ। ਪਹਿਲਾਂ ਕੀ ਦੱਸਦਾ ਵੀ ਉਹ ਹੈਗੀ ਕਿੱਥੇ ਸੀ? 170 ਤੇ, ਫਿਰ ਉਹ ਕੀ ਹੋ ਗਈ? ਡਿਕਲਾਈਨ ਹੋ ਗਈ 1990 ਦੇ ਵਿੱਚ, ਤੇ ਉਸ ਤੋਂ ਬਾਅਦ ਉਹ ਇਨਕਰੀਜ਼ ਹੋ ਗਈ ਸੀ 160 ਦੇ ਉੱਪਰ ਇਨ 2000। ਕਿਹੜੀ ਚੀਜ਼ ਸੀ ਜੀ? ਵੁੱਡ ਪਲਮ ਇਨ ਦਾ UK। ਠੀਕ ਹੈ। ਓਕੇ ਮੈਮ। ਹੁਣ ਅਗਲੀ ਗੱਲ ਕਰਾਂਗੇ, ਕਹਿੰਦੇ ਵਾਈਲ ਜਿਹੜੇ 200 ਮਿਲੀਅਨ ਟਨਸ ਆਫ ਸਵੈਨਵੁੱਡ was produced by, ਆਪਾਂ ਜਿਹੜੀ ਆਹ ਲਾਈਨਾਂ ਲਿਖ ਰਹੇ ਨਾ ਆਪਾਂ ਆਪਣੇ ਟਾਸਕ ਦੀ ਲੈਂਥ ਬਣਾਉਣ ਲਈ ਕਰ ਰਹੇ ਹਾਂ, ਕਿਉਂਕਿ 150 ਵਰਡਸ ਤਾਂ ਆਪਾਂ ਲਿਖਣੇ ਹੀ ਹੁੰਦੇ ਨੇ। ਤੇ ਕਹਿੰਦੇ ਜਿਹੜੇ 200 ਟਨਸ ਆਫ ਸਵੈਨਵੁੱਡ ਕਹਿੰਦੇ ਪ੍ਰੋਡਿਊਸ ਕੀਤੀ ਗਈ ਸੀ UK ਦੁਆਰਾ ਕਦੋਂ? ਫਾਰਮਰ ਈਅਰਸ ਦੇ ਵਿੱਚ। ਦੇਖ ਲਓ ਜੀ, ਜਿਹੜੀ ਸਵੈਨਵੁੱਡ ਆ ਇਹ ਸੀ ਕਿੱਥੇ ਆ? 200 ਦੇ ਉੱਪਰ ਆ, 200 ਮਿਲੀਅਨ ਦੇ ਉੱਤੇ ਪਹਿਲੇ ਈਅਰ ਦੇ ਵਿੱਚ। ਦ ਫਾਰਮਰ ਈਅਰ ਵੀ ਲਿਖ ਸਕਦੇ ਹੋ ਜਾਂ ਈਅਰ ਮੈਂਸ਼ਨ ਕਰ ਸਕਦੇ ਹੋ ਇਨ ਦਾ 2019 ਜੋ ਵੀ 80 ਦੇ ਵਿੱਚ। ਠੀਕ ਹੈ। ਇਟ ਫੋਲੋਡ ਅ ਡਾਊਨਵਰਡ ਟ੍ਰੈਂਡ। ਫਿਰ ਇਹਨੇ ਕੀ ਫੋਲੋ ਕੀਤਾ? ਡਾਊਨਵਰਡ ਟ੍ਰੈਂਡ ਫੋਲੋ ਕੀਤਾ। ਕਦੋਂ ਤੱਕ? recorded as 150 tons in the 19। ਇੱਥੇ ਤੱਕ ਉਹ ਡਿਕਰੀਜ਼ ਹੋ ਰਹੀ ਹੈ। ਇੱਥੇ ਕੀ ਹੋ ਗਈ? ਉਹ ਡਿਕਰੀਜ਼ ਤੇ ਕਿੱਥੇ ਨੋਟ ਕਰੀ ਹੋਇਆ? 150 ਮਿਲੀਅਨ ਟਨਸ ਦੇ ਉੱਪਰ। ਫਿਰ ਮੂਵਿੰਗ ਫਰਦਰ the forest industry experienced a decrease in production of sawn wood standing at approximately 150 tons in 2000। ਫਿਰ ਇਹਦੀ ਦੱਸਦੇ ਕਿ 125 ਤੇ ਡਿਕਰੀਜ਼ਿੰਗ ਟ੍ਰੈਂਡ ਫੋਲੋ ਕਰ ਰਹੀ ਸੀ 2000 ਦੇ ਵਿੱਚ। ਅਪਰੋਕਸੀਮੇਟਲੀ 125 ਤੱਕ ਹੀ ਹੈ ਜੀ ਇਹ, ਦੇਖ ਲਓ। ਠੀਕ ਹੈ। ਇੱਥੇ ਬਣ ਗਿਆ। ਦੈਨ ਆਪਾਂ ਲਾਸਟ ਨੂੰ ਐਕਸਪਲੇਨ ਕਰ ਦਾਂਗੇ ਵੀ ਜਿਹੜੀ ਅਮਾਉਂਟ ਆਫ ਪੇਪਰ ਪੈਕੇਜਿੰਗ ਮਟੀਰੀਅਲ ਦੀ ਆ ਜਿਹੜੀ ਡਿਫਰੈਂਟ ਈਅਰਸ ਦੇ ਵਿੱਚ ਬਣਾਈ ਸੀ, ਉਹ ਸ਼ੁਰੂ ਕਿੱਥੋਂ ਹੋਈ ਸੀ? 130 ਤੋਂ ਹੋਈ ਸੀ। ਕਿਹੜੇ ਈਅਰ ਦੇ ਵਿੱਚ? 1980 ਦੇ ਵਿੱਚ। 2 ਕਿੰਨੇ ਤੇ ਗਈ ਸੀ? 250 ਤੇ ਗਈ ਸੀ 1990 ਦੇ ਵਿੱਚ। ਤੇ ਉਹਨੇ ਆਪਦਾ ਪੀਕ ਪੁਆਇੰਟ ਕਦੋਂ ਟੱਚ ਕਰ ਲਿਆ ਸੀ? ਲੇਟਰ ਈਅਰ ਦੇ ਵਿੱਚ, ਜਦੋਂ ਕਿੱਥੇ ਪਹੁੰਚ ਗਈ ਸੀ? 150 ਮਿਲੀਅਨਸ 350 ਮਿਲੀਅਨਸ ਦੇ ਉੱਪਰ। ਜਮਾ ਸਿੰਪਲ ਟਾਸਕ ਹੈ ਜੀ, ਕੋਈ ਔਖਾ ਨਹੀਂ ਇਹਦੇ ਵਿੱਚ। ਦੇਖੋ ਜੀ, ਮੈਮ ਉੱਪਰ ਕਰਿਓ, ਸਕਰੀਨਸ਼ਾਟ ਲੈਣਾ। ਹਾਂਜੀ ਲਓ ਸਾਰੇ ਟਾਸਕ ਦਾ ਸਕਰੀਨਸ਼ਾਟ। ਜੇ ਕਿਸੇ ਬੱਚੇ ਨੂੰ ਕੋਈ ਡਾਊਟ ਆ ਤਾਂ ਤੁਸੀਂ ਪੁੱਛ ਸਕਦੇ ਹੋ। ਐਕਸਕਿਊਜ਼ ਮੀ ਮੈਮ। ਹਾਂਜੀ ਮੈਮ ਇੰਟਰੋ ਚ ਤੁਸੀਂ ਜਿਹੜਾ ਵਰਡ ਯੂਜ਼ ਕਰਦੇ ਹੋ ਡਿਪਿਕਟਡ ਬਾਈ ਅਸਾਈਨਡ ਲਾਈਨ ਗ੍ਰਾਫ, ਡਿਪਿਕਟਡ ਦੀ ਹਾਂਜੀ ਦਾ ਸਟੇਟ ਵੀ ਲਾ ਸਕਦੇ ਹੈਗੇ ਆ। ਇਲੋਸਟ੍ਰੇਟਡ ਬਾय ਲਿਖ ਸਕਦੇ ਹੋ ਜੀ। ਮੈਮ ਅਸਾਈਨਡ ਨੂੰ ਸਟਿਪੂਲੇਟਡ। ਬੱਚੇ ਉਹ ਬਹੁਤ ਔਖਾ ਵਰਡ ਹੋ ਜਾਂਦਾ, ਵੋਕੈਬਲਰੀ ਜੀ ਬਹੁਤ ਜ਼ਿਆਦਾ ਬਣ ਜਾਂਦੀ ਹੈ ਉਹਦੇ ਵਿੱਚ। ਮੈਮ ਹੋਰ ਇਹਦੇ ਤੋਂ ਅਸਾਈਨਡ ਤੋਂ ਈਜ਼ੀ ਵਰਡ ਕੋਈ ਹੋਵੇ ਜਾਂ ਇਹਦੇ ਅਸਾਈਨਡ ਬਾय, ਅਸਾਈਨਡ ਲਈ ਜੀ ਗਿਵਨ ਵਰਡ ਯੂਜ਼ ਕਰੋਗੇ। ਅਸਾਈਨਡ ਬਾय, ਅਸਾਈਨਡ ਹੁੰਦਾ ਦਿੱਤਾ ਹੋਇਆ, ਮਤਲਬ ਗਿਵਨ ਲਿਖ ਸਕਦੇ ਹੋ। ਓਕੇ ਮੈਮ। ਲਓ ਜੀ ਆਪਣੇ ਟਾਸਕ ਦਾ ਸਕਰੀਨਸ਼ਾਟ। ਮੈਮ ਗ੍ਰਾਫ ਵੀ ਸ਼ੋ ਕਰ ਦਿਓ। ਮੈਮ ਉੱਪਰ ਕਰਿਓ ਇੱਕ ਵਾਰ।
ਠੀਕ ਹੈ ਜੀ, ਹੁਣ ਟਾਸਕ ਸਮਝ ਆ ਗਿਆ, ਹੋ ਗਿਆ ਸਕਰੀਨਸ਼ਾਟ ਸਾਰਿਆਂ ਦਾ? ਯੈਸ ਮੈਮ। ਯੈਸ ਮੈਮ। ਠੀਕ ਹੈ ਜੀ, ਦੈਨ ਹੁਣ ਆਪਾਂ ਰੀਡਿੰਗ ਲਈ ਮੂਵ ਹੁੰਨੇ ਆ। ਜੇ ਕਿਸੇ ਨੂੰ ਡਾਊਟ ਆ ਤਾਂ ਪੁੱਛ ਸਕਦੇ ਹੋ ਜੀ। ਮੈਮ ਮੈਂ ਕੱਲ ਮੈਮ ਨੂੰ ਟਾਸਕ 1 ਸੈਂਡ ਕੀਤਾ ਸੀਗਾ ਚੈੱਕ ਕਰਵਾਉਣ ਲਈ, ਬਟ ਉਹ ਹੁਣ ਤੱਕ ਚੈੱਕ ਨਹੀਂ ਹੋਇਆ। ਮੈਮ ਇਹਦੀ ਇੰਟਰੋ ਦਿਖਾਈ। ਲਓ ਜੀ, ਦੇਖੋ ਕੀ ਪੁੱਛ ਰਹੇ ਹੋ ਬੱਚੇ, ਮੈਨੂੰ ਤੁਹਾਡੀ ਗੱਲ ਸਮਝ ਨਹੀਂ ਆਈ। ਕਰਦੀ ਆ ਕੁਲਵਿੰਦਰ ਵੇਟ। ਕੋਈ ਬੱਚਾ ਕੁਝ ਪੁੱਛ ਰਿਹਾ ਸੀ, ਰਜੇ ਦੱਸ ਦੋ। ਮੈਮ ਮੈਂ ਕੱਲ ਮੈਮ ਨੂੰ ਟਾਸਕ 1 ਸੈਂਡ ਕੀਤਾ ਸੀਗਾ ਲਿਖ ਕੇ, ਬਟ ਮੈਮ ਨੇ ਚੈੱਕ ਨਹੀਂ ਕੀਤਾ ਹਲੇ ਤੱਕ। ਬੱਚੇ ਜੀ ਤੁਸੀਂ ਇਹ ਦੇਖੋ ਸਟੂਡੈਂਟਸ ਕਿੰਨੇ ਹੁੰਦੇ ਨੇ, ਦੈਟਸ ਵਾਈ ਟਾਈਮ ਲੱਗ ਜਾਂਦਾ। ਤੁਹਾਨੂੰ ਚੈੱਕ ਹੋ ਕੇ ਤਾਂ ਡੈਫੀਨੇਟਲੀ ਉਹ ਮਿਲ ਹੀ ਜਾਊਗਾ। ਠੀਕ ਹੈ, ਇੱਕ ਤੁਹਾਡੀ ਓਕੇ ਸਭ ਤੋਂ ਮੈਮ। ਵੱਧ ਰਿਕਾਰਡਡ ਲੈਕਚਰ ਦੀ ਕੰਪਲੇਂਟ ਆਉਂਦੀ ਹੁੰਦੀ ਹੈ। ਰਿਕਾਰਡਡ ਲੈਕਚਰ ਤੁਸੀਂ ਵੀ ਸਮਝੋ 4 ਤੋਂ 5 ਘੰਟਿਆਂ ਦੀ ਕਲਾਸ ਹੁੰਦੀ ਹੈ, ਫਿਰ ਉਹ ਕਨਵਰਟ ਹੋਣ ਤੇ ਵੀ ਉਹਨੂੰ ਟਾਈਮ ਲੱਗਦਾ। ਆਫਟਰ ਕਨਵਰਟ ਹੋਣ ਤੇ ਉਹਨੂੰ ਪ੍ਰੋਸੈਸ ਹੋਣ ਤੇ ਵੀ ਟਾਈਮ ਲੱਗਦਾ। 5-6 ਵਜੇ ਤੱਕ ਤਾਂ ਉਹ ਬੱਚੇ ਉਹ ਅਪਲੋਡ ਹੀ ਹੁੰਦਾ, ਦੈਨ ਫਿਰ ਤੁਹਾਨੂੰ ਸ਼ੇਅਰ ਕੀਤਾ ਜਾਂਦਾ। ਸੇਮ ਤੁਹਾਡੀਆਂ ਜੀ ਰਾਈਟਿੰਗ ਟਾਸਕ ਹੁੰਦਾਗਾ, ਕਿਉਂਕਿ ਟੀਚਰਸ ਬਹੁਤ ਜ਼ਿਆਦਾ, ਤੁਸੀਂ ਸਟੂਡੈਂਟਸ ਬਹੁਤ ਜ਼ਿਆਦਾ ਹੋ ਜਾਂਦੇ ਹੋ, ਦੈਨ ਫਿਰ 1 ਬਾਏ 1 ਦਾ ਚੈੱਕ ਕਰਨ ਲਈ ਟਾਈਮ ਚਾਹੀਦਾ ਹੁੰਦਾ। ਬਟ ਤੁਹਾਨੂੰ ਚੈੱਕ ਹੋ ਕੇ ਜ਼ਰੂਰ ਮਿਲੂਗਾ, ਲੇਟ ਹੋ ਸਕਦਾ। ਠੀਕ ਹੈ ਜੀ, ਟਾਸਕ 2 ਦੇਖ ਲਓ। ਨਵਦੀਪ ਬੱਚਾ ਤੁਹਾਨੂੰ ਹੀ ਨਹੀਂ ਆ ਰਹੀ, ਬਾਕੀ ਸਾਰੇ ਸਟੂਡੈਂਟਸ ਨੂੰ ਜਾ ਰਹੀ ਹੈ। ਹਾਂਜੀ ਸ਼ਿਵਾਨੀ, ਕੋਈ ਗੱਲ ਨਹੀਂ ਬੱਚੇ। ਹੋ ਗਿਆ ਕੁਲਵਿੰਦਰ ਸਕਰੀਨਸ਼ਾਟ? ਯੈਸ ਮੈਮ। ਆ ਲਓ ਜੀ, ਇੱਥੋਂ ਦਾ ਵੀ ਲੈ ਲਓ। ਦੈਨ ਹੁਣ ਰੀਡਿੰਗ ਵੱਲ ਮੂਵ Done ਕਰੀਏ ਜੀ। ਓਕੇ ਜੀ, ਹੁਣ ਰੀਡਿੰਗ ਵੱਲ ਮੂਵ ਕਰਦੇ ਹਾਂ। ਕੱਲ ਤੁਹਾਨੂੰ ਇੱਕ ਹੋਮਵਰਕ ਦਿੱਤਾ ਸੀ ਤੇ ਇੱਕ ਟਾਸਕ ਦੀ ਡਿਸਕਸ਼ਨ ਤੁਹਾਡੀ ਪੈਂਡਿੰਗ ਸੀਗੀ। ਠੀਕ ਹੈ ਜੀ। ਯੈਸ ਮੈਮ। ਐਕਸਕਿਊਜ਼ ਮੀ ਮੈਮ। ਹਾਂਜੀ ਮੈਮ ਮੈਨੂੰ ਨਾ ਉਹ ਪੀਡੀਐਫ ਨਹੀਂ ਸੈਂਡ ਹੋਇਆ ਜਿਹੜਾ ਤੁਸੀਂ ਕਲਾਸ 'ਚ ਕਰਾ ਰਹੇ ਹੋ। ਕੱਲ ਕੀਤਾ ਤਾਂ ਸੀਗਾ ਸਰ ਨੇ ਇੱਕ ਪੀਡੀਐਫ ਸੈਂਡ, ਪਰ ਉਹਦੇ 'ਚ ਨਾ ਉਹ ਰੀਡਿੰਗਸ ਹੀ ਹੈ ਨਹੀਂ ਸੀਗੀਆਂ ਜਿਹੜੀਆਂ ਤੁਸੀਂ ਕਰਾ ਰਹੇ ਹੋ ਬੱਚੇ, ਕਲਾਸ ਮੈਂ 'ਚ। ਤੁਹਾਨੂੰ ਕਿਹਾ ਤਾਂ ਹੈਗਾ ਸੀ ਵੀ ਜਿਹੜਾ ਸਰ ਨੇ ਭੇਜਿਆ ਉਹ ਡਿਲੀਟ ਕਰ ਦਿਓ। ਨਹੀਂ ਮੈਮ, ਪਹਿਲਾਂ ਇੱਕ ਤਾਂ ਸੈਂਡ ਹੋਇਆ ਸੀਗਾ, ਇੱਕ ਬਾਅਦ 'ਚ ਹੋਇਆ ਸੀ ਜਿਹੜਾ ਮੈਮ ਤੁਸੀਂ ਕੱਲ ਕਿਹਾ ਸੀਗਾ ਸਰ ਨੂੰ। ਬੱਚੇ ਤੁਹਾਡੀ ਰੀਡਿੰਗ ਟੈਸਟ ਦਾ ਪਹਿਲਾ ਪੈਸੇਜ ਕੀ ਹੈ? ਇਲੈਕਟ੍ਰੋਸੈਪਸ਼ਨ। ਮੈਮ ਪਹਿਲਾਂ ਜਿਹੜਾ ਸੈਂਡ ਹੋਇਆ ਸੀ ਉਹਦੇ 'ਚ ਸੀਗਾ ਇਹ ਪੈਸੇਜ, ਜਿਹੜੀ ਕੱਲ ਸੈਂਡ ਹੋਈ ਹਾਂਜੀ, ਆ ਉਹ ਡਰਾਈਵ ਇਨ ਕਰ। ਇਲੈਕਟ੍ਰੋਸੈਪਸ਼ਨ ਵਾਲੀ ਜਿਹੜੀ ਰੀਡਿੰਗ ਆ ਉਹੀ ਤੁਹਾਡਾ ਟੈਸਟ ਹੈ ਜੀ। ਓਕੇ ਮੈਮ। ਉਹ ਖੋਲੋ। ਉਹਦਾ ਟੈਸਟ 10 ਦਾ ਸੈਕਿੰਡ ਤੇ ਥਰਡ ਪੈਸੇਜ ਸੀਗਾ, ਜਿਹਦੀ ਡਿਸਕਸ਼ਨ ਆ ਦੋਨਾਂ ਦੀ। ਠੀਕ ਹੈ ਜੀ। ਮੈਮ ਉਹਦਾ Then ਫਰਸਟ ਪੈਸੇਜ ਫੂਡ एडवर्टीजमेंट पे सीगा। हाँ जी, फूड एडवर्टीजमेंट। अक्सा पीडीएफ आप कौन सी मांग रहे हो? आपके पास ऑलरेडी वो पीडीएफ है, इलेक्ट्रोरिसेप्शन वाली पीडीएफ ही चल रही है। देखो जी, सेकंड पैसेज चो अपने अपने डाउट्स दे दो प्लीज, फाइंडिंग और वे दे विचों, फिर मैं थर्ड चेक करवा दूंगी। मैम मल्टीपल 3 ने तीनों एक्सप्लेन कर दो 19 20 21। ठीक है जी। फर्स्ट 2 ते फोर्थ। ओके 14 और 15 मैम। ठीक है जी। ओके शिवानी। मैम 17 18। ठीक है जी। 22 to 26 दस दो। मैम 24 मैम। 4 मैम 22 2 26 मैम। 6 अक्सा को कोई पेज नंबर बता दो प्लीज। चलो जी डिस्कशन करते हैं। 14 क्वेश्चन सीगा, यूजिंग बेसिक डायरेक्शन फ्रॉम स्टार्टिंग पॉइंट लाइटिंग टू द मूव करने। बेसिक डायरेक्शन यूज करते हुए मूव करना कादा पार्ट है जी? पाथ इंटीग्रेशन का पार्ट है। हाँ जी
ਬੋਲੋ ਜੀ। ਮੈਮ ਇਸ ਦੀ ਲੋਕੇਸ਼ਨ ਕਿੱਥੇ ਹੈ? ਬੱਚੇ ਮੈਂ ਕੁਐਸਚਨ ਪੜ੍ਹ ਰਹੀ ਹਾਂ, ਹਲੇ ਲੋਕੇਸ਼ਨ ਦਿੰਨੀ ਆ। 14 ਕੁਐਸਚਨ ਦੇਖੋ ਜੀ, 14 ਕੁਐਸਚਨ ਦੀ ਤੁਹਾਨੂੰ ਲੋਕੇਸ਼ਨ ਮਿਲੂਗੀ। ਡੀ ਪੈਰਾਗ੍ਰਾਫ, ਉਹਦੇ ਵਿੱਚ ਜੀ ਲਾਸਟ ਤੋਂ 3rd 4th ਲਾਈਨ ਹੈ ਜੀ। The note, they note the general direction, general direction ਨੂੰ ਨੋਟ ਕਰਦੇ ਨੇ। they come from, ਜਿੱਥੋਂ ਉਹ ਆਉਂਦੇ ਨੇ, ਮਤਲਬ ਸਟਾਰਟਿੰਗ ਪੁਆਇੰਟ ਹੋ ਗਿਆ। ਤੇ ਰੀਟਰੇਸ ਕਰਦੇ ਨੇ ਆਪਣੇ ਆਪਣੇ ਸਟੈਪਸ ਨੂੰ, ਤੇ ਪ੍ਰਾਇੋਰਟਾਈਜ਼ ਕਰਦੇ ਨੇ ਸਨਲਾਈਟ ਨੂੰ। ਸਨਲਾਈਟ ਨੂੰ ਪ੍ਰਾਇੋਰਟਾਈਜ਼ ਕਰਦੇ ਹੋਏ ਉੱਥੇ ਉਹਨਾਂ ਨੇ ਲਾਈਟ ਵਰਡ ਯੂਜ਼ ਕੀਤਾ ਹੋਇਆ ਸੀ ਕੁਐਸਚਨ ਦੇ ਵਿੱਚ, ਤੇ ਇੱਥੇ ਉਹਨਾਂ ਨੇ ਸਨਲਾਈਟ ਮੈਂਸ਼ਨ ਕਰਤਾ ਸੀਗਾ। ਕਹਿੰਦੇ orient themselves even under overcast skies। ਤਾਂ ਸੇਮ ਗੱਲ ਕਾਦੀ ਹੋ ਰਹੀ ਆ, ਪਾਥ ਇੰਟੀਗ੍ਰੇਸ਼ਨ ਦੀ। ਤੇ ਇਹ ਪੈਸੇਜ ਕਿਹਨੂੰ ਜੀ ਰਿਪਰੈਜ਼ੈਂਟ ਕਰ ਰਿਹਾ? ਪਾਥ ਇੰਟੀਗ੍ਰੇਸ਼ਨ ਨੂੰ, ਜਿਹੜਾ ਉਹਨਾਂ ਨੇ 3rd 4th ਲਾਈਨ ਦੇ ਵਿੱਚ ਲਿਖਿਆ ਹੋਇਆ। ਸਾਰਾ ਪੈਸੇਜ ਦੇ ਵਿੱਚ ਪਾਥ ਇੰਟੀਗ੍ਰੇਸ਼ਨ ਮੈਥਡ ਦੀ ਯੂਜ਼ ਹੋਇਆ। ਤੇ 14 ਕੁਐਸਚਨ ਦੀ ਲੋਕੇਸ਼ਨ ਦ ਨੋਟ ਤੋਂ ਸ਼ੁਰੂ ਹੋ ਰਹੀ ਸੀ, ਓਵਰਕਾਸਟ ਸਕਾਈ ਤੇ ਖਤਮ ਹੋ ਗਈ, ਕਿਉਂਕਿ ਲਾਈਟ ਵਰਡ ਦਾ ਵੀ ਯੂਜ਼ ਕੀਤਾ ਹੋਇਆ। ਉੱਥੋਂ ਲਿਖੇ ਕਹਿ ਰਹੇ ਸੀ ਕਿ ਉਹ ਦੁਬਾਰਾ ਤੋਂ ਉੱਥੋਂ ਸ਼ੁਰੂ ਕਰਦੇ ਨੇ ਜਿੱਥੋਂ ਉਹਨਾਂ ਨੇ, ਜਿੱਥੋਂ ਉਹ ਆਏ ਸੀ, ਮਤਲਬ ਸਟਾਰਟਿੰਗ ਪੁਆਇੰਟ ਤੋਂ ਸ਼ੁਰੂ ਕਰਦੇ ਨੇ। ਸਨਲਾਈਟ ਲਈ ਲਾਈਟ ਵਰਡ ਯੂਜ਼ ਕੀਤਾ ਗਿਆ ਸੀ। ਕਲੀਅਰ 14? ਹਾਂਜੀ ਮੈਮ। 15 ਦੇਖ ਲਓ ਜੀ। 15 ਕਹਿੰਦਾ ਸੀ ਵੀ ਯੂਜ਼ਿੰਗ ਅ ਕੰਬੀਨੇਸ਼ਨ ਆਫ ਪਲੇਸ, ਡਾਇਰੈਕਸ਼ਨ, ਹੈਡਿੰਗ ਫॉर ਦਾ ਡੈਸਟੀਨੇਸ਼ਨ। ਉਹ ਕੀ ਕਰਦੇ ਨੇਗੇ? ਕੰਬੀਨੇਸ਼ਨ ਲੈਂਦੇ ਨੇ ਜਗ੍ਹਾ ਦਾ ਤੇ ਡਾਇਰੈਕਸ਼ਨ ਦਾ, ਕਿ ਆਪਣੀ ਡੈਸਟੀਨੇਸ਼ਨ ਦੇ ਉੱਤੇ ਪਹੁੰਚਣ ਲਈ। ਇਹ ਕਿਹਦੇ ਵਿੱਚ ਹੁੰਦਾ ਜੀ? ਰੂਟ ਫੋਲੋਇੰਗ ਦੇ ਵਿੱਚ ਹੁੰਦਾ। ਪੈਰਾਗ੍ਰਾਫ F ਦੇ ਵਿੱਚ ਇਹਦਾ ਆਨਸਰ ਹੈ 4th ਲਾਈਨ। The strategy called route following use landmarks, ਮਤਲਬ places, ਕਿਹੜੀਆਂ ਕਿਹੜੀਆਂ ਬਿਲਡਿੰਗਸ ਜਾਂ ਸਟਰੀਟ ਦੇ ਨਾਮ, ਪਲੱਸ ਉਹ ਕਿਹਨੂੰ ਯੂਜ਼ ਕਰਦੇ ਨੇ? ਡਾਇਰੈਕਸ਼ਨ ਨੂੰ ਯੂਜ਼ ਕਰਦੇ ਨੇ। ਤੇ ਦੋਨੇ ਗੱਲਾਂ ਕੁਐਸਚਨ ਦੇ ਵਿੱਚ ਸੀਗੀਆਂ ਜੀ। क्लियर 15? मैम मुझे पेज नंबर नहीं पता चल रहा, ये टेस्ट 1 है मैम रिपीट करें जी 15 दोबारा। इलेक्ट्रो रिसेप्शन टेस्ट 1 है, पेज नंबर कौन सा है सर? अक्सा, हमारा टेस्ट 10 चल रहा था, टेस्ट 10 का सेकंड पैसेज कर रहे हैं हम। मैंने कल भी आपको 4 बार। लोकेशन कितने है जी? तजिंदर 15 F पैराग्राफ 4th 5th लाइन। ओके ओके मैम। Can somebody tell the location? अक्सा, मिल गया पेज नंबर? ओके, थैंक यू। देन हुन 15 दी लोकेशन ते आंसर क्लियर सब नु? ਹਾਂਜੀ ਮੈਮ। क्लास दे विच एक बारी अनम्यूट हो के ध्यान नाल सुनिया करो, देन थोनू रीडिंग क्लियर हो। जदों तुसी अपना ही रौला पा लेने हो फिर कुछ नहीं क्लियर होने वाला। पहला उन्हें समझो, लोकेशन भी दस रही हैं, लाइन नंबर भी दस रही हैं। 16 देख लो, कहते यूजिंग एन आइकॉनिक बिल्डिंग। आइकॉनिक बिल्डिंग लिए उत्थे प्रोमिनेंट लैंडमार्क वर्ड यूज किया होया। किदे जिहड़ी तुसी डेस्टिनेशन जिथे तुसी जाना चाहुंदे हो एज ओरिएंटेशन। ये गल होई सी जी ए पैराग्राफ दे विच, इहदी गल होई। ए इहदा आंसर सी। सी पैराग्राफ च लोकेशन आ। सेकंड लाइन, a person who orient themselves by prominent landmark, उत्थे लिखा होया सी iconic building, would gesture southward, look down there, see the tall board building head of the station, the right below। ते केड़ा मेथड सी? गाइडेंस सीगा, जेड़ा उन्होंने लास्ट लाइन च लिखता सी। मैम पैराग्राफ केड़ा है? सी पैराग्राफ। सिक्सटीन हो गया जी। 14 15 16 हुन क्लियर हो गए?
Yes, ma'am. मैम आप स्क्रीन शेयर कर दीजिए। अक्सा आपके पास ऑलरेडी प्रिंट आउट्स हैं, बच्चे डेली डेली स्क्रीन शेयर नहीं होगी। ਹੁਣ 17 ਤੇ मूव होने आ जी। तानिया आपको भी पीडीएफ नहीं मिला? नहीं मैम, मेरे पास भी नहीं है। बच्चे आप व्हाट्सएप चेक करो, आपको पीडीएफ शेयर हुआ होगा। रीडिंग ऑफ पीडीएफ है, इलेक्ट्रो रिसेप्शन उसका पहला पैसेज है। हेलो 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 मैम। हाँ जी दसो बच्चे। मैम ਇਹਨਾਂ ਨੂੰ 30 ਤੇ 64 पेज नंबर है। सुन लो जी कितना नंबर पेज आ? मैम 63। ਕੀ ਉਧਰ ਹੀ ਆ। मैम हेलो विजिबल है जी हुन सारिਆਂ ਨੂੰ ਸਕਰੀਨ। यस ਹੁਣ मैम। ਕਰ ਹੁਣ 17 ਤੋਂ ਕਰਦੇ ਆ ਜੀ। 17 ਤੇ ਆ ਗਏ ਸੀ। 17 ਕਹਿੰਦਾ ਸੀ ਵੀ ਰੀਟ੍ਰੇਸ ਮੈਥਡ ਨੂੰ ਯੂਜ਼ ਕਰਨਾ ਵੀ ਜੇ ਕੋਈ ਵੀ ਮਿਸਟੇਕ ਹੋ ਜਾਂਦੀ ਹੈ। ਇਹ ਕਿਹੜੇ ਦਾ ਆਨਸਰ ਸੀਗਾ ਜੀ? ਇਹ ਆਨਸਰ ਸੀਗਾ ਸੀ ਦਾ। ਉੱਥੇ ਵੀ ਉਹਨਾਂ ਨੇ ਰੀਟ੍ਰੇਸ ਵਰਡ ਯੂਜ਼ ਕੀਤਾ ਹੋਇਆ। 17 ਦਾ ਆਨਸਰ ਸੀ ਸੀਗਾ, ਜਿਹਦੀ ਗੱਲ ਤੁਹਾਨੂੰ ਮਿਲੂਗੀ ਪੈਰਾਗ੍ਰਾਫ ਐਫ ਦੇ ਵਿੱਚ। ਉੱਥੇ ਉਹ ਕੀ ਲਿਖ ਰਹੇ ਨੇ ਜੀ ਦੇਖੋ, रूट फॉलोइंग मेथड इज मोर प्रिसाइज देन पाथ इंटीग्रेशन। कहते कुछ भी भुल गए, फॉरगेट हो गया, मतलब कोई भी थोड़े तो रॉन्ग टर्न ले गई, मिस्टेक हो गया, तो ओदा सानू रिकवर करना की है कि बैक ट्रैक करो अपनी फैमिलियर स्पोर्ट दे ऊपर जाकर। ते सेम गल आपां नू क्वेश्चन कही जांदा है जी कि अपनी नोन प्लेस ते भग जाओ जे कोई गलती हो जाती है। क्लियर 17? यस मैम। 18 ਕਰਦੇ ਆ। 18 ਕਹਿੰਦਾ ਵੀ ਯੂਜ਼ਿੰਗ ਅ ਪਾਸਿੰਗ ਸਪੌਟ ਐਜ਼ ਅ ਰੈਫਰੈਂਸ ਆਫ ਨਿਊ ਇੰਟੀਗ੍ਰੇਸ਼ਨ। ਮਤਲਬ ਜਿਹੜਾ ਸਪੌਟ ਨੂੰ ਤੁਸੀਂ ਪਾਸ ਕਰ ਗਏ ਉਹਨੂੰ ਯੂਜ਼ ਕਰੋ ਇੱਕ ਰੈਫਰੈਂਸ ਦੀ ਤਰ੍ਹਾਂ
ਆਨਸਰ ਇਹਦਾ ਸੀਗਾ ਜੀ ਬੀ, ਤੇ ਇਹਦੀ ਗੱਲ ਹੋਈ ਹੈ 18ਵੇਂ ਕੁਐਸਚਨ ਦੀ ਡੀ ਪੈਰਾਗ੍ਰਾਫ ਦੇ ਵਿੱਚ। ਡੀ ਪੈਰਾਗ੍ਰਾਫ ਦੇ ਵਿੱਚ ਉਹ ਕੀ ਕਹਿ ਰਹੇ ਨੇ, ਕਹਿੰਦੇ once there had a notable place ਉਹਨਾਂ ਨੇ ਉੱਥੇ ਲਿਖਿਆ ਹੋਇਆ ਸੀਗਾ retracing the path, ਤਾਂ ਇੱਥੇ ਉਹਨਾਂ ਨੇ ਸੇਮ ਗੱਲ ਲਿਖੀ ਪਈ ਹੈ ਜੀ। ਦੇਖੋ ਜੀ ਕਲੀਅਰ ਜੀ 18 ਕੁਐਸਚਨ। ਯੈਸ ਮੈਮ। ਹੁਣ 19 ਵਗੈਰਾ ਕਰਦੇ ਆ, 19 20 ਤੇ 21। ਪਹਿਲਾਂ ਕਹਿੰਦਾ ਵੀ ਜਿਹੜਾ what is the art of, ਇਹ ਚੀਜ਼ ਰਿਸਪੌਂਡ ਕਰਦੀ ਹੈ taken the another location in the passage, ਇਹਦੀ ਗੱਲ ਕੀ, ਇਹਦਾ ਆਨਸਰ ਸੀਗਾ ਸੀ ਕਿ ਕੰਟੀਨਿਊਸਲੀ ਉਹ ਮੂਵ ਕਰਦੇ ਰਹਿੰਦੇ ਨੇ ਓਰੀਜਨਲ ਓਰੀਐਂਟੇਸ਼ਨ ਦੇ ਉੱਤੇ। ਇਹਦੀ ਗੱਲ ਉਹਨਾਂ ਨੇ 19 ਦੀ ਲਿਖੀ ਹੋਈ ਹੈ ਸੇਮ ਐਜ਼ ਇਟ ਇਜ਼ ਡੀ ਪੈਰਾਗ੍ਰਾਫ। ਐਂਡ ਇਹਦੀ ਲੋਕੇਸ਼ਨ ਮਿਲੂਗੀ ਤੁਹਾਨੂੰ ਜੀ ਦ ਡੈਜ਼ਰਟ ਆਂਟ ਵਾਲੇ ਤੋਂ ਲੈ ਕੇ ਆ ਪਈ ਇਹਦੀ ਲੋਕੇਸ਼ਨ ਜੀ। ਇੱਥੇ ਉਹ ਸੇਮ ਗੱਲ ਲਿਖ ਰਹੇ ਨੇ। ਸੇਮ ਗੱਲ ਉਹਨਾਂ ਨੇ ਲਿਖਤੀ ਨਾ ਕਿ ਜਿਹੜਾ ਮੈਥਡ ਉਹ ਕੰਟੀਨਿਊਸਲੀ ਉਹ ਚੀਜ਼ ਨੂੰ ਕਰਦੇ ਰਹਿੰਦੇ ਨੇ, ਮਤਲਬ ਰੀਟਰੇਸ ਕਰਦੇ ਰਹਿੰਦੇ ਨੇ ਫਲੋਰੇਟਾਈਜ਼ ਸਨਲਾਈਟ ਨੂੰ, ਤੇ ਆਪਣੇ ਆਪ ਨੂੰ ਓਰੀਐਂਟ ਕਰਦੇ ਰਹਿੰਦੇ ਨੇ। ਬਟ ਮੈਮ ਇਹਦੇ ਵਿੱਚ ਉਹਨੇ ਗੱਲ ਵੀ ਕੀਤੀ ਸੀ ਰਿਲੀਜ਼ ਕਰਦੇ ਨੇ ਵੀ ਜਿਹਦੇ ਕਰਕੇ ਦੂਸਰੇ ਉਹਨੂੰ ਫੋਲੋ ਕਰਕੇ ਜਾਂਦੇ ਨੇ, ਉੱਥੇ ਵੀ ਨਹੀਂ ਆ ਸਕਦਾ ਜੀ ਫਿਰ ਉਹਦੇ ਅਕੋਰਡਿੰਗ। ਰਿਲਾਈਜ਼ਿੰਗ ਬਾਇਓਲੋਜੀਕਲ ਸੈਂਟ ਕਿੱਥੇ ਲਿਖਿਆ ਯੈਸ ਮੈਮ, ਬਾਇਓਲੋਜੀਕਲ? ਵੀ ਉਹ ਇੱਕ ਤਰ੍ਹਾਂ ਬਾਇਓਲੋਜੀਕਲ ਸਮੈਲ ਹੁੰਦੀ ਹੈ, ਸੈਂਟ ਵਗੈਰਾ ਸੈਂਡ ਨਹੀਂ ਕਰਦੇ ਆ। ਜੀ ਉਹਨਾਂ ਨੇ ਕਿਤੇ ਵੀ ਨਹੀਂ ਆਪਾਂ ਨੂੰ ਕਿਹਾ ਹੋਇਆ। ਉਹ ਕਹਿੰਦੇ ਵੀ ਇੱਕ ਦੂਸਰੇ ਨੂੰ ਜੈਨਨ ਇੰਪਲੋय ਕਰਦੇ ਨੇ, ਮੈਥਡ ਕਰਦੇ ਨੇ ਫਾਰਗੇਨਿੰਗ ਦਾ 100 ਯਾਰਡ ਅਵੇ ਤੋਂ ਨੋਟ ਕਰਦੇ ਨੇ ਕਿ ਜਨਰਲ ਡਾਇਰੈਕਸ਼ਨ ਨੂੰ, ਤੇ ਰੀਟਰੇਸ ਕਰਦੇ ਨੇ ਉਹਨਾਂ ਦੇ ਸਟੈਪਸ ਨੂੰ। ਯੂਜ਼ ਕੀ ਕਰਦੇ ਨੇ ਸਨਲਾਈਟ ਦਾ ਆਪਣੇ ਆਪ ਨੂੰ ਓਰੀਐਂਟ ਕਰਨ ਦੇ ਲਈ। ਕਿੱਥੇ ਉਹਨਾਂ ਨੇ ਓਕੇ ਮੈਮ। ਬਾਇਓ ਵਾਲੀ ਗੱਲ ਕਰੀ ਸੀ? ਨਹੀਂ ਮੈਂ ਮੀਨ ਜੋ ਉਹਨਾਂ ਦੇ ਜਿਹੜੇ ਸਟੈਪ ਨੂੰ ਉਹ ਕਰਨਗੇ ਫੋਲੋ ਕਰਨਗੇ, ਉਹ ਕਿਸੇ ਜੇ ਉਹਨਾਂ ਨੂੰ ਪਹਿਲਾਂ ਉਹ ਕੋਈ ਡਾਇਰੈਕਸ਼ਨ ਕੰਟੀਨਿਊ ਦਿੱਤੀ ਵੀ ਕਰ ਰਹੇ ਹੋਊਗੀ। ਨੇ ਨਾ, ਮੂਵ ਕਰ ਰਹੇ ਨੇ। ਜੇ ਫੋਲੋ ਕਰ ਰਹੇ ਨੇ ਤਾਂ ਇੱਕ ਮੂਵ ਕਰੀ ਜਾਂਦੇ ਨੇ ਉਹ। ਓਕੇ ਓਕੇ ਮੈਮ। ਠੀਕ ਹੈ। 20 ਠੀਕ ਹੈ ਕਹਿੰਦਾ ਜੀ। ਸੀ ਜੀ ਵਿਚ ਆਫ ਦਾ ਫੋਲੋਇੰਗ ਟਰੂ ਆ ਕੋਗਨੀਟਿਵ ਮੈਪ ਦੇ ਬਾਰੇ। ਇਹਦਾ ਆਨਸਰ ਸੀਗਾ ਡੀ। ਕਹਿੰਦੇ ਇਟ ਇਜ਼ ਮੈਨੇਜਡ ਬਾय ਬ੍ਰੇਨ ਦੀ ਮੈਮਰੀ ਦੁਆਰਾ ਇਹ ਮੈਨੇਜਡ ਕੀਤਾ ਜਾਂਦਾ। 20th ਦੀ ਗੱਲ ਮਿਲੂਗੀ ਤੁਹਾਨੂੰ ਪੈਰਾਗ੍ਰਾਫ ਜੀ। ਜੀ ਦੀਆਂ ਲਾਸਟ ਲਾਈਨਸ ਦੇ ਵਿੱਚ ਹੈ ਜੀ ਜੀ ਇਹ। ਦੀਆਂ ਲਾਸਟ ਲਾਈਨਾਂ ਦੇ ਵਿੱਚ ਲਿਖਿਆ ਹੋਇਆ ਕਹਿੰਦੇ ਔਰ ਮੈਮਰੀ ਦੈਟ ਕੰਟਰੋਲਸ। ਮੈਮਰੀ ਕਿੱਥੇ ਹੁੰਦੀ ਹੈ? ਦਿਮਾਗ ਦੇ ਵਿੱਚ ਹੀ ਹੁੰਦੀ ਹੈ ਜੀ। ਤਾਂ ਆਪਣਾ ਦਿਮਾਗ ਹੀ ਇਸ ਚੀਜ਼ ਨੂੰ ਕੰਟਰੋਲ ਕਰ ਰਿਹਾ। ਉੱਥੇ ਆਪਸ਼ਨ ਸੀਗੀ ਵੀ ਜਿਹੜਾ ਬ੍ਰੇਨ ਦੀ ਮੈਮਰੀ ਦੁਆਰਾ ਇਹ ਮੈਨੇਜਡ ਕੀਤੇ ਜਾਂਦੇ ਨੇ। ਆਪਸ਼ਨ ਡੀ ਸੀਗੀ। ਠੀਕ ਹੈ ਜੀ। ਯੈਸ ਮੈਮ। ਹੁਣ 21 ਪੜ੍ਹਦੇ ਆ। 21 ਕੁਐਸਚਨ ਕੀ ਕਹਿੰਦਾ ਸੀ ਵੀ ਜਿਹੜੀ ਡਿਸਕ੍ਰਿਪਸ਼ਨ ਆ ਉਹ ਰਿਫਲੈਕਟ ਕਰਦੀ ਹੈਗੀ ਫੰਕਸ਼ਨ ਆਫ ਕੋਗਨੀਟਿਵ ਮੈਪ। ਇਹਦਾ ਆਨਸਰ ਇਹ ਸੀਗਾ ਵੀ ਇਹ ਵਿਜ਼ੂਅਲਾਈਜ਼ ਕਰਦਾ ਵਰਚੁਅਲ ਰੂਟ ਨੂੰ ਇਨ ਅ ਲੌਂਗ ਸਕੋਪ। ਇਹਦੀ ਗੱਲ ਦੇਖ ਲਓ ਜੀ 21 ਦੀ ਉਹਨਾਂ ਨੇ ਸੇਮ ਲਿਖਿਆ ਪਿਆ ਵੀ ਜਿਹੜਾ ਮੈਪ ਮੈਟਰੋਪੋਲ ਆਬਵੀਅਸਲੀ ਰੀਸੈਂਟ ਹੁੰਦਾ ਮੈਪ ਆਰ ਈਜ਼ੀਐਸਟ ਵੇ ਟੂ ਰਿਪਰੈਜ਼ੈਂਟ ਜਾਇਓਗ੍ਰਾਫਿਕਲ ਇਨਫੋਰਮੇਸ਼ਨ ਐਂਡ ਕਨਵੀਨੀਅੰਟ ਵਿਜ਼ੂਅਲ ਇਨਸਪੈਕਸ਼ਨ। ਤੇ ਆਪਣਾ ਕੁਐਸਚਨ ਵੀ ਜੀ ਵਿਜ਼ੂਅਲ ਇਨਸਪੈਕਸ਼ਨ ਦੀ ਗੱਲ ਕਰ ਰਿਹਾ ਸੀਗਾ। ਤਾਂ ਆਪਸ਼ਨ ਕਿਹੜੀ ਮੈਚ ਹੋਈ? ਓਕੇ ਮੈਮ ਏ। ਠੀਕ ਹੈ ਜੀ। ਇਹਦਾ ਹੁਣ ਐਚ ਅੱਗੇ ਚੋਂ ਵੀ ਆ ਸਕਦਾ ਸੀ ਮੈਮ। ਇਹਦੇ ਐਚ ਦੇ ਵਿੱਚ ਥਰਡ ਲਾਈਨ ਦੇ ਵਿੱਚ ਗੱਲ ਵੀ ਕੀਤੀ ਗਈ ਆ ਇਟ ਮੇ ਹਾਂਜੀ ਬੀ ਹਾਂਜੀ ਮੋਰ ਬੇਟੇ ਲਾਈਕ। ਉੱਥੋਂ ਵੀ ਲਾ ਸਕਦੇ ਹੋ ਵੀ ਲਾਰਜ ਸਕੇਲ ਤੋਂ ਵਿਜ਼ੂਅਲਾਈਜ਼ ਕਰ ਲੈਣਗੇ ਆਪਣੀ ਜਨਰਲ ਡਾਇਰੈਕਸ਼ਨ ਨੂੰ। ਓਕੇ ਮੈਮ। ਠੀਕ ਹੈ ਯੂ ਵਿਜ਼ੂਅਲਾਈਜ਼ਡ ਡਾਇਰੈਕਸ਼ਨ। ਪਰ ਉਹ ਇੱਥੇ ਉਹਨਾਂ ਨੇ ਯੂ ਕਹਿਤਾ ਨਾ, ਮੈਂ ਤਾਂ ਕਰਕੇ ਲੋਕੇਸ਼ਨ ਨਹੀਂ ਕਰਾਈ ਕਿਉਂਕਿ ਤੁਸੀਂ ਕਹਿਣਾ ਸੀ ਵੀ ਯੂ ਦੀ ਗੱਲ। ਉਰੇ ਉਹਨਾਂ ਨੇ ਪ੍ਰੋਪਰ ਉਹਨਾਂ ਨੇ ਮੈਪ ਲਿਖ ਕੇ ਮੈਂਸ਼ਨ ਕਰਤਾ ਵੀ ਜਿਹੜਾ ਇਹ ਪਾਰਟਿਕੂਲਰ ਮੈਪ ਆ। ਓਕੇ ਠੀਕ ਹੈ। ਓਕੇ ਮੈਮ। ਹੁਣ ਅੱਗੇ ਵਧਦੇ ਆਂਗੇ। 22 ਕੁਐਸਚਨ ਸੀਗਾ ਕਹਿੰਦੇ ਜਿਹੜੇ ਬਾਇਓਲੋਜੀਕਲ ਨੈਵੀਗੇਸ਼ਨ ਆ ਮਤਲਬ ਲਿਟਰਲ ਮੈਪ ਨੇਗੇ ਹੈਵ ਅ ਸਟੇਟ ਆਫ ਫਲੈਕਸੀਬਿਲਿਟੀ। ਕਹਿੰਦੇ ਉਹਨਾਂ ਦੇ ਵਿੱਚ ਸਟੇਟ ਆਫ ਫਲੈਕਸੀਬਿਲਿਟੀ ਹੈਗਾ। ਆਨਸਰ ਹੈਗਾ ਜੀ ਟਰੂ। ਐਚ ਪੈਰਾਗ੍ਰਾਫ ਦੀ ਪਹਿਲੀ ਲਾਈਨ ਚ ਆਨਸਰ ਸੀਗਾ ਜੀ
ਕਹਿੰਦੇ ਨੋਸ਼ਨ ਆਫ ਲਿਟਰਲ ਮੈਪ ਹੁੰਦਾ ਜੀ ਬਾਇਓਲੋਜੀਕਲ ਮੈਪ, ਉਹ ਕੀ ਨੇ ਜੀ, ਔਰ ਹੈਡਸ ਮੇ ਬੀ ਮਿਸਲੀਡਿੰਗ, ਜਿਹੜੇ ਆਪਣੇ ਦਿਮਾਗ ਸਿਰ ਨੂੰ ਉਹ ਕੀ ਕਰ ਸਕਦੇ ਨੇ, ਮਿਸਲੀਡ ਕਰ ਸਕਦੇ। ਹੁਣ ਉਹਦੇ ਨਾਲ ਮੈਂ ਦੇਖਿਆ ਪਹਿਲਾਂ ਮੈਂ ਇੱਧਰ ਲੈਫਟ ਦੇਖੂੰਗੀ ਰਾਈਟ ਦੇਖੂ, ਮੈਂ ਕਨਫਿਊਜ਼ ਹੋ ਜੂ, ਮਤਲਬ ਮੇਰੇ ਚ ਇੱਕ ਫਲੈਕਸੀਬਿਲਿਟੀ ਆ ਰਹੀ ਹੈ, ਮਿਸਲੀਡਿੰਗ ਨੂੰ ਇਹਨਾਂ ਨੇ ਫਲੈਕਸੀਬਿਲਿਟੀ ਬਣਾਤਾ। ਥੋੜਾ ਜਿਹਾ ਬਹੁਤ ਜ਼ਿਆਦਾ ਕਨਫਿਊਜ਼ ਕੀਤਾ ਕਿ ਜਿਵੇਂ ਹੁਣ ਇਹ ਮੈਪ ਆ ਨਾ, ਇਹ ਕਹਿੰਦੇ ਲੋਕਾਂ ਨੂੰ ਮਿਸਲੀਡ ਕਰਦਾ, ਮਿਸਲੀਡ ਮਤਲਬ ਇਨਐਕੂਰੇਟ ਜੀ ਗਲਤੀਆਂ ਦੱਸੀਆਂ। ਹੁਣ ਜੇ ਆਪਾਂ ਨੂੰ ਇਨਐਕੂਰੇਟ ਮਿਲਦਾ, ਮੈਂ ਕਿਸੇ ਵੀ ਜਗ੍ਹਾ ਤੇ ਜਾ ਰਹੀ ਹਾਂ, ਹੁਣ ਮੈਂ ਮਾਨਸਾ ਚ ਆ ਕੇ ਇੰਗਲਿਸ਼ ਵਿਦ ਰੂਪ ਲੱਭਣਾ, ਜੇ ਮੈਂ ਇਹ ਮੈਪ ਯੂਜ਼ ਕਰਨ ਲੱਗੀ ਕਦੇ ਮੈਂ ਇੱਧਰ ਦੇਖੂੰਗੀ ਉੱਧਰ ਦੇਖੂੰਗੀ, ਮੇਰਾ ਸਿਰ ਘੁੰਮੂਗਾ। ਫਲੈਕਸੀਬਿਲਿਟੀ ਆ ਰਹੀ ਹੈ ਨਾ ਜੀ ਇੱਕ, ਠੀਕ ਹੈ। ਪੈਰਾਗ੍ਰਾਫ ਦੇ ਲਾਸਟ ਲਾਈਨ ਤੇ ਦਿੱਤੀ ਆ ਹਾਂਜੀ ਮੈਮ। ਹਾਂਜੀ ਮੈਮ ਪੈਰਾਗ੍ਰਾਫ ਏ ਦੇ ਵਿੱਚ ਨਹੀਂ ਦਿੱਤਾ ਹੋਇਆ ਇਹਦਾ ਆਂਸਰ। ਬਾਇਓਲੋਜੀਕਲ ਫਾਈਂਡਰ ਵਾਲੀ ਲਾਈਨ ਤੋਂ ਕਹਿ ਰਹੇ ਹੋ? ਯੈਸ ਮੈਮ। Your biological finder important advantage है GPS ਦੀ, it is not go very part of the guidance system goes wrong because it works in various ways। ਇੱਥੋਂ ਵੀ ਬਣਾ ਸਕਦੇ ਸੀ ਜੀ, ਪਰ ਉੱਥੋਂ ਤੁਹਾਨੂੰ ਕਹਿਦਾ ਐਗਜ਼ਾਮਪਲ ਨਾਲ ਸਮਝਾਉਣਾ ਔਖਾ। ਉਹਨਾਂ ਨੇ ਕੀ ਲਿਖਤਾ ਸੀ ਵੀ ਜਿਹੜਾ ਸਿਸਟਮ ਆ ਉਹ ਕੀ ਹੈ, ਫਲੈਕਸੀਬਲ ਅਤੇ ਕੈਪੇਬਲ ਆ ਕਾਦੇ ਲਈ, ਲਰਨਿੰਗ ਦੇ ਲਈ। ਠੀਕ ਹੈ ਜੀ। ਯੈਸ ਮੈਮ। ਇੱਥੋਂ ਵੀ ਤੁਸੀਂ 22 ਕਰ ਸਕਦੇ ਸੀ। ਐਂਡ ਦੈਨ ਉਸ ਤੋਂ ਬਾਅਦ ਤੁਹਾਡਾ ਡਾਊਟ ਸੀਗਾ 24, ਕਹਿੰਦੇ ਵੈਨ ਜਦੋਂ ਸਮਵਨ ਫੋਲੋ ਕਰਦਾ ਗਾ ਇੱਕ ਰੂਟ ਨੂੰ, ਹੀ ਔਰ ਸ਼ੀ ਕੀ ਕਰਦਾ, ਕਲੈਕਟ ਕਰਦਾ ਕੰਪਰੈਸਿਵ ਪ੍ਰਿਸਕ੍ਰਿਪਸ਼ਨਲ ਇਨਫੋਰਮੇਸ਼ਨ ਇਨ ਆਵਰ ਮਾਈਂਡ ਨਾ ਵੇ। ਕਹਿੰਦੇ ਉਹਦੇ ਮਾਈਂਡ ਦੇ ਵਿੱਚ ਕੋਈ ਨਾ ਕੋਈ ਇਨਫੋਰਮੇਸ਼ਨ ਹੁੰਦੀ ਹੋਈ। ਆਂਸਰ ਹੈਗਾ 24 ਟਰੂ। ਇਹਦੀ ਗੱਲ ਹੈ ਜੀ ਈ ਪੈਰਾਗ੍ਰਾਫ ਚ ਇਹਦੀ ਲੋਕੇਸ਼ਨ ਆ। ਦੇਖੋ ਜੀ ਉੱਥੇ ਉਹ ਕੀ ਕਹਿ ਰਹੇ ਨੇ, ਜਦੋਂ ਵੀ ਉਹ ਰਿਟਰਨ ਕਰਦਾ ਤਾਂ ਉਹਦੇ ਕੋਲ ਇਨਫੋਰਮੇਸ਼ਨ ਹੁੰਦੀ ਹੈ, ਤੇ ਉਹਨਾਂ ਦੇ ਬ੍ਰੇਨ ਦੇ ਵਿੱਚ ਬਹੁਤ ਜ਼ਿਆਦਾ ਡਾਟਾ ਹੁੰਦਾ, ਲਾਈਕ ਇਨਵਾਇਰਨਮੈਂਟ ਲੈ ਕੇ ਵੀ ਸਾਊਂਡ ਕੀ ਹੈ, ਦੇਖਣਾ ਕੀ ਹੈ, ਸਮੈਲ ਕਿਹੋ ਜਿਹਾ, ਲਾਈਟਾਂ ਹੈਗੀਆਂ ਨੇ, ਮਸਲ ਦੀ ਕੰਟਰਾਡਿਕਸ਼ਨ ਹੈਗੀ ਹੈ, ਸੈਂਸ ਆਫ ਟਾਈਮ, ਇਹ ਸਾਰੀਆਂ ਚੀਜ਼ਾਂ ਉਹਨਾਂ ਦੇ ਮਾਈਂਡ ਦੇ ਵਿੱਚ ਹੁੰਦੀਆਂ ਹੀ ਨੇ। ਮੈਮ 23 ਦਾ ਆਂਸਰ ਨਾ ਕੀ ਦਿੱਤੀ? ਅਕਸਰ ਜਿਹੜੀ ਚੀਜ਼ ਤੁਸੀਂ ਪੁੱਛ ਰਹੇ ਹੋ ਬੱਚੇ, ਉਹ ਫਿਗਰ ਹੁੰਦਾ ਕਿਸੇ ਵੀ ਸਪੀਚ ਦਾ। क्या होता है मैम? ਫਿਗਰ ਕਹਿੰਦੇ ਨੇ ਬੱਚੇ ਕਿ ਸਿੰਬੋਲਿਕ ਆਫ ਸਮਥਿੰਗ ਐਲਸ। ਕੋਈ ਸਪੀਚ ਦੇ ਨਾਲ, ਵਰਡ ਦੇ ਨਾਲ, ਰੀਫਰੇਜ਼ ਦੇ ਨਾਲ ਕੋਈ ਵਰਡ ਜੁੜਿਆ ਹੋਇਆ ਜੀ। ਤੁਹਾਡੇ ਕੰਮ ਦਾ ਵਰਡ ਹੈ ਨਹੀਂ ਬੱਚੇ ਇਹ। ਹੁਣ 24 3 ਬੱਚੇ ਨੋਟ ਗਿਵਨ ਹੈ। ਹੁਣ 6 ਰਹਿ ਗਿਆ, 6 ਵੀ ਕਰਦੇ ਆ। ਦੇਖੋ ਜੀ 6 ਹੈਗਾ ਵੀ ਜਿਹੜੀ ਇਨ ਫੈਮਿਲੀਅਰ ਸਰਾਊਂਡਿੰਗ ਦੇ ਵਿੱਚ, ਫੈਮਿਲੀਅਰ ਕੀ ਹੋਗੀ, ਸੇਮ ਜੀ ਸਰਾਊਂਡਿੰਗ ਦੇ ਵਿੱਚ ਐਗਜ਼ੈਕਟ ਮੈਪ ਵੇਅਰ ਯੂ ਵਿਲ ਆਟੋਮੈਟਿਕਲੀ। ਕਹਿੰਦੇ ਤੁਸੀਂ ਆਟੋਮੈਟਿਕਲੀ ਆਪਣੇ ਸਿਰ ਨੂੰ ਘੁਮਾਓਗੇ। ਆਂਸਰ ਹੈਗਾ ਰੋਂਗ, ਕਿਉਂਕਿ ਜੀ ਉੱਥੇ ਦੇਖੋ ਈ ਪੈਰਾਗ੍ਰਾਫ ਦੇ ਵਿੱਚ ਉਹ ਕੀ ਗੱਲ ਕਹਿ ਰਹੇ ਨੇ, as you move your brain gathers data। ਤੁਸੀਂ ਮੂਵ ਕਰਦੇ ਹੋ ਪਰ ਆਟੋਮੈਟਿਕਲੀ ਤਾਂ ਨਹੀਂ ਹੁੰਦਾ ਜੀ। ਉਹਨਾਂ ਲਿਖਿਆ ਹੋਇਆ as you move your brain gathers data। ਆਟੋਮੈਟਿਕਲੀ ਤਾਂ ਕੁਝ ਹੀ ਨਹੀਂ ਹੋ ਰਿਹਾ ਇਹਦੇ ਵਿੱਚ। ਠੀਕ ਹੈ ਜੀ, ਕਲੀਅਰ ਹੋ ਗਿਆ 26 ਜਿਨ੍ਹਾਂ ਦਾ ਵੀ ਡਾਊਟ ਸੀਗਾ। ਹਾਂਜੀ ਮੈਮ। ਠੀਕ ਹੈ ਜੀ, ਹੁਣ ਥਰਡ ਪੈਸੇਜ ਦੇ ਆਂਸਰ ਚੈੱਕ ਕਰਾਵਾਂ ਜਿਹੜਾ ਕੱਲ ਹੋਮਵਰਕ ਸੀਗਾ। ਯੈਸ ਮੈਮ। यस मैम।
ਪਲੀਜ਼ ਬੱਚੇ ਮੈਂ ਤੁਹਾਨੂੰ ਬਹੁਤ ਵਾਰੀ ਕਹਿ ਚੁੱਕੀ, ਅੱਜ ਵੀ ਕਹਿ ਰਹੀ ਹਾਂ ਕਿ ਕਲਾਸ ਦੇ ਵਿੱਚ ਪਾਰਟਿਸਿਪੇਟ ਕਰਿਆ ਕਰੋ। ਜਿਹਦਾ ਡਾਊਟ ਹੁੰਦਾ ਯੈਸ ਔਰ ਨੋ ਚ ਦੱਸਿਆ ਕਰੋ ਕਿ ਸਮਝ ਆ ਰਿਹਾ ਕਿ ਨਹੀਂ ਆ ਰਿਹਾ। ਠੀਕ ਹੈ ਜੀ। ਯੈਸ ਮੈਮ। ਓਕੇ ਜੀ। ਕੱਲੇ ਕੁਲਵਿੰਦਰ ਪਾਰਟਿਸਿਪੇਟ ਕਰਦੇ ਨੇ, ਇੱਕ ਗਗਨ ਨੇ, ਮੇ ਬੀ ਬਾਕੀ ਤਾਂ ਸਾਰੇ ਬੱਚੇ ਹੀ ਸੋ ਜਾਂਦੇ ਨੇ ਕਲਾਸ ਦੇ ਵਿੱਚ। ਚੈੱਕ ਕਰੋ ਰਾਜੇ ਆਪਣੇ ਆਪਣੇ ਆਨਸਰਸ ਤੇ ਮੈਨੂੰ ਸਕੋਰ ਚੈਟ ਬਾਕਸ ਚ ਭੇਜ ਦਿਓ। ਮੈਮ ਹਾਂਜੀ ਦੱਸੋ ਜੀ। ਟਾਸਕ 1 ਦਾ ਉਹ ਜਿਹੜੀ ਡਾਇਗਰਾਮ ਸੀ ਉਹ ਦਿਖਾ ਦੋਗੇ ਲਾਈਨ ਗ੍ਰਾਫ ਵਾਲੀ ਇੱਕ ਬੱਚੇ ਵਾਰ। ਐਂਡ ਤੇ ਸ਼ੇਅਰ ਕਰ ਦੂੰਗੀ ਕਲਾਸ ਦੇ ਐਂਡ ਤੇ। ਓਕੇ ਮੈਮ। ਹਾਂਜੀ 40th ਆਨਸਰ ਦੱਸਿਓ। ਆਨਸਰ ਕਿਸੇ ਦੇ ਵੀ ਨਹੀਂ ਆਏ ਚੈਟ ਬਾਕਸ ਚ, ਕੀ ਗੱਲ ਜੀ? ਕਿਹਦਾ ਕਿਹਦਾ ਕਿੰਨਾ ਸਕੋਰ ਆ? ਮੈਮ ਮੈਂ ਤਾਂ ਭੇਜਤੇ। ਮੈਂ ਵੀ ਸੈਂਡ ਕਰਤੇ ਮੈਮ। ਕੀ ਗੱਲ ਬੱਚੇ 5 ਹੀ ਕਰ ਰਹੇ ਹੋ? ਸ਼ਿਵਾਨੀ, ਹਰਜੋਤ ਵੈਰੀ ਗੁੱਡ, ਤੁਹਾਡੇ ਆਲ ਕਰੈਕਟ ਨੇ। ਹਾਂਜੀ ਅਕਸਾ ਟਾਸਕ 1 ਹੋ ਗਿਆ। 8 8 8 6 ਨੂਰਗਿਲ ਨਹੀਂ ਜੀ 6 ਵੀ ਨਹੀਂ ਸਹੀ ਹੈਗਾ ਸਕੋਰ ਬੱਚੇ। 8 ਤਾਂ ਹੋਵੇ ਥੋੜਾ, 7 8 ਮਨਪ੍ਰੀਤ ਨਹੀਂ, ਥੋੜਾ ਜਿਹਾ ਹੋਰ ਵਰਕ ਕਰੋ। ਫॉल्स सारी गलत आ। कोई बात नहीं शिवानी, एक आध दिन हो जाता है। अक्सा क्लास के लास्ट में अब तो शेयर होगा क्योंकि मैं रीडिंग की क्लास इंटरप्ट नहीं ना कर सकती। ਹੁਣ ਜੀ ਮੈਨੂੰ ਡਾਊਟਸ ਦੇ ਦਿਓ ਆਪਣੇ ਆਪਣੇ, ਮੈਂ ਜਿਹੜੇ ਪਹਿਲਾਂ ਡਾਊਟਸ ਪੁੱਛ ਲੈਣੀ ਆ। ਹਾਂਜੀ ਮੇਰੇ ਮਲਟੀਪਲ ਚੁਆਇਸ ਤੋਂ ਖਾਲੀ 31 ਸਹੀ ਗਿਆ ਤੇ ਬਾਕੀ ਸਭ ਸੇ ਉਹ ਦੂਸਰੀ ਬਾਕੀ ਸਹੀ ਗਏ ਨੇ। 27 to 30 ਚਾਰੇ ਰੋਂਗ ਗਏ ਨੇ। ਇਹ ਐਕਸਪਲੇਨ ਕਰ ਦੋ। ਮਲਟੀਪਲ ਰੋਜ਼ ਗਗਨ ਕਰਕੇ ਦੇਖੋ ਲਾਉਂਦੇ। ਤੁਹਾਡੇ ਮਲਟੀਪਲ ਸੈਕਿੰਡ ਦੇ ਵੀ ਸਾਰੇ ਗਲਤ ਸੀਗੇ। ਹੁਣ ਥਰਡ ਵਾਲੇ ਤੁਸੀਂ ਆਪਣੇ ਆਪ ਇੱਕ ਵਾਰ ਦੁਬਾਰਾ ਤੋਂ ਅਟੈਂਪਟ ਕਰਕੇ ਦੇਖੋ ਕਿਉਂਕਿ ਮੇਰਾ ਦੇਖੋ ਡਿਸਕਸ਼ਨ ਨਾਲ ਕੁਝ ਨਹੀਂ ਜਾਣਾ। ਮੈਂ ਤਾਂ ਜਿੱਥੇ 5 ਕੁਐਸਚਨ ਕਰਾਉਣੇ ਮੈਂ 7 ਵੀ ਕਰਵਾ ਦੂੰਗੀ, ਪਰ ਤੁਹਾਡੀ ਪ੍ਰੈਕਟਿਸ ਖਤਮ ਹੋ ਰਹੀ ਹੈ ਨਾ। ਜਿਹੜਿਆਂ ਦੇ ਹੁਣ ਕੁਐਸਚਨ ਟਾਈਪ ਸਾਰੀ ਦੀ ਸਾਰੀ ਗਲਤ ਆ, ਦੇਖੋ ਜਿਹੜੇ ਤੁਸੀਂ ਮੈਨੂੰ ਕਹਿ ਰਹੇ ਹੋ ਕਿ ਮੈਮ ਸਾਰੇ ਐਮਸੀਕਿਊ ਕਰਾ ਦਿਓ, ਉਹਦੇ ਨਾਲ ਦੇਖੋ ਬੱਚੇ ਮੇਰਾ ਤਾਂ ਕੋਈ ਨਹੀਂ ਫਰਕ ਇੰਨਾ ਕਿ ਜੇ ਤੁਸੀਂ ਆਪਣੇ ਆਪ ਕਰਕੇ ਦੇਖੋਗੇ ਤਾਂ ਫੇਰ ਜ਼ਿਆਦਾ ਬੈਟਰ ਆ ਤੁਹਾਡੇ ਲਈ। ਮੈਂ ਬਾਕੀ ਸਭ ਸਹੀ ਚਲੇ ਜਾਂਦੇ ਨੇ। ਟਰੂ ਫਾਲਸ ਵੀ ਸਹੀ ਗਏ ਨੇ, ਫਿਲਅਪਸ ਵੀ। ਬਸ ਮਲਟੀਪਲ ਮੇਰੇ ਰੋਜ਼ ਰੋਂਗ ਹੋ ਜਾਂਦੇ ਨੇ। मल्टीपल क्यों रॉन्ग होते हैं वो देखिए ना आप। यस मैम। आपको टेक्निक नहीं पता, टेक्निक मल्टीपल की क्या होती है। सिर्फ इतनी टेक्निक है मल्टीपल क्वेश्चन की कि पहले हम क्वेश्चन को रीड करेंगे,
क्वेश्चन को रीड करने के बाद हम ऑप्शंस नहीं देखेंगे, हम कभी भी ऑप्शंस नहीं देखते होते। देन वी फाइंड द लोकेशन एंड आफ्टर दैट ਆਪਾਂ ऑप्शंस ਆਕੇ ਦੇਖਾਂਗੇ, ਉਹਨਾਂ ਦੇ ਵਿੱਚੋਂ ਆਪਾਂ ਐਲੀਮੀਨੇਟ ਕਰਨਾ ਹੁੰਦਾ ਕਿ ਕਿਹੜੀ सही है केड़ी गलत है। यस मैम। मैं करवा देती हूँ आपको सभी, मुझे कोई प्रॉब्लम नहीं है, बट फर्स्टली रीड क्वेश्चन देन फाइंड लोकेशन, आफ्टर दैट तुसी ऑप्शंस देखोगे कि ए ऑप्शन की कह रही है, बी ऑप्शन की कह रही है। ਹੁਣ ਦੇਖ ਲਓ ਜੀ 27 क्वेश्चन ਕੀ ਕਹਿ ਰਿਹਾ ਵੀ ਜਿਹੜਾ ਲੈਜੈਂਡ ਸੀਗਾ ਇੱਕ ਪਰਸਨ, ਉਹਨੇ ਉਹ ਨੋਟ ਕਾਦੇ ਲਈ ਯੂਜ਼ ਕੀਤੀ ਸੀ, ਇਲਸਟ੍ਰੇਟ ਦਾ ਆਈਡੀਆ ਆਫ। ਇਹਦੀ ਗੱਲ ਦੇਖ ਲਓ ਜੀ 27 ਦੀ ਪੈਰਾਗ੍ਰਾਫ ਏ ਦੇ ਵਿੱਚ ਹੋਈ ਹੈ। ਹੁਣ ਦੇਖੋ ਕਹਿੰਦੇ ਜਿਹੜਾ ਫੇਮਸ ਰੂਲਰ ਸੀਗਾ ਗ੍ਰੀਕ ਦਾ, ਉਹਨੇ ਸਿੰਪਲੀ ਟੁੱਕ ਅ ਸਨੋ ਕੱਟ ਇਟ ਟੂ ਵੈਂਡ ਦ ਅਕੁਆਇਰ ever since notion solution has referred that to the attractiveness of simple answer to the otherwise incapable problem। ਕਹਿੰਦੇ ਉਹ ਕੀ ਕਰ ਰਿਹਾ ਸੀ, ਕਹਿ ਰਿਹਾ ਸੀਗਾ ਕਿ ਜਿਹੜਾ ਰੈਫਰ ਕਰਦਾ ਸੀ ਵੀ ਜਿਹੜੀ ਅਟਰੈਕਟਿਵਨੈਸ ਹੁੰਦੀ ਹੈ ਕਿ ਸਿੰਪਲ ਆਨਸਰ ਦੀ, ਉਹ ਕੀ ਹੁੰਦੀ ਹੈ, ਇੰਟਰਸਟੇਬਲ ਪ੍ਰੋਬਲਮ ਹੁੰਦੀ ਆ। ਤਾਂ ਹੁਣ ਆਪਾਂ ਮੈਚ ਜੇ ਕਰਕੇ ਦੇਖਦੇ ਹਾਂ ਕਿ ਹੁਣ ਕੁਐਸਚਨ ਦੀ ਲੋਕੇਸ਼ਨ ਫੜ ਲਈ, ए ऑप्शन देख लो की कहंदी है एनीवन कैन सॉल्व डिफिकल्ट प्रॉब्लम। इस चीज ਦੀ ਗੱਲ ਹੋਈ ਸੀ ਉੱਥੇ, ਉਹਨੇ ਕਿਹਾ ਸੀ ਕਿ ਹਰੇਕ ਬੰਦਾ ਸੋਲਵ ਕਰ ਸਕਦਾ, ਨਹੀਂ ਕਿਹਾ ਸੀ। ਡਿਫਿਕਲਟ ਪ੍ਰੋਬਲਮਸ ਹੈਵ ਈਜ਼ੀ ਸੋਲੂਸ਼ਨ, ਪ੍ਰੋਬਲਮ ਦੀ ਵੀ ਗੱਲ ਹੋਈ ਸੀ ਤੇ ਸੋਲੂਸ਼ਨ ਦੀ ਵੀ। ਇੱਕ ਵਾਰੀ ਇਹਨੂੰ ਆਪਾਂ ਹੋਲਡ ਤੇ ਰੱਖ ਲਾਂਗੇ। ਸੋਲੂਸ਼ਨ ਆਫ ਐਨੀ ਪ੍ਰੋਬਲਮ ਰਿਕੁਆਇਰ ਅ ਲੋਟ ਆਫ ਥਾਟ, ਥਾਟ ਦੀ ਗੱਲ ਹੋਈ ਸੀ ਉੱਥੇ ਕੋਈ? नो मैम। ਇਹ ਵੀ ਕੱਟਿਆ ਗਿਆ। ਕਹਿੰਦੇ ਲੀਡਰਸ ਦੀ ਗੱਲ ਹੋਈ ਸੀ ਕੋਈ? नहीं। ਫਿਰ ਉਹ ਵੀ ਕੱਟਿਆ ਗਿਆ। ਆਂਸਰ ਡਾਇਰੈਕਟਲੀ ਬੀ ਸੀ ਤੇ ਬੀ ਹੀ ਆਪਣਾ ਕਰੈਕਟ ਆਂਸਰ ਹੈ। ਇਹ ਮੈਥਡ ਹੁੰਦਾ ਜੀ ਐਮਸੀਕਿਊ ਨੂੰ ਕਰਨ ਦਾ। ਜਿੰਨਾ ਟਾਈਮ ਇਹ ਨੂੰ ਨਹੀਂ ਫੋਲੋ ਕਰਦੇ ਫਿਰ ਐਮਸੀਕਿਊ ਨਹੀਂ ਹੋਣ ਵਾਲੇ। ਇਹ ਨਹੀਂ ਕਿ ਆਪਸ਼ਨਾਂ ਰੀਡ ਕਰ ਲਈਆਂ। ਸੇਮ ਐਜ਼ ਇਟ ਇਜ਼। ਹੁਣ ਆਪਾਂ ਅਗਲਾ ਕਰਕੇ ਦੇਖਦੇ ਹਾਂ। ਅਗਲਾ ਉਹਦਾ ਕੁਐਸਚਨ ਕੀ ਦੇਖੋ ਜੀ। ਅਗਲਾ ਕਹਿ ਰਿਹਾ ਜਿਹੜਾ ਕਨਫਲਿਕਟ ਮਾਡਲ ਆ ਡਿਸੀਜਨ ਮੇਕਿੰਗ ਦਾ, ਉਹ ਕੀ ਰਿਕੁਆਇਰ ਕਰਦਾ ਸੀ। ਦੇਖਦੇ ਹਾਂ ਇਹਦੀ ਗੱਲ ਕਿੱਥੇ ਹੋਈ ਹੈ ਜੀ। ਬੀ ਪੈਰਾਗ੍ਰਾਫ। ਕਹਿੰਦੇ ਜਿਹੜਾ ਪਾਰਟਿਕੂਲਰ ਕਨਫਲਿਕਟ ਮਾਡਲ ਸੀਗਾ, ਡਿਸੀਜਨ ਪ੍ਰਪੋਜ਼ਡ ਬਾय ਦੋ ਪਰਸਨ ਨੇ ਡਿਸਾਈਡ ਮੇਕਿੰਗ ਆਰਗਿਊ ਕਰਦਾ ਸੀ ਵੀ ਕੰਪਲੈਕਟ ਡਿਸੀਜਨ ਪਰ ਅਸੈਂਸ਼ੀਅਲ ਕੀ ਉਹਦੇ ਲਈ ਗਾਰਡਿੰਗ ਇੰਡੀਵਿਜੂਅਲ ਗਰੁੱਪ ਵੀ ਹੋਣੇ ਚਾਹੀਦੇ ਨੇ, ਗਰੁੱਪ ਦੀ ਥਿੰਕਿੰਗ ਵੀ ਹੋਣੀ ਚਾਹੀਦੀ ਹੈਗੀ। ਤੇ ਜਿਹੜਾ ਡਿਸੀਜਨ ਆ ਕਹਿੰਦੇ ਬਿਨਾਂ ਥਾਟ ਤੋਂ ਜਾਂ ਸਰਵੇ ਤੋਂ ਜਾਂ ਵੇਟਿੰਗ ਕਰੇ ਤੋਂ ਬਣਾਉਣਾ ਕੀ ਆ, ਆਫਨ ਕੀ ਹੁੰਦਾ, ਡਿਜ਼ਾਸਟਰ ਮਤਲਬ ਸਹੀ ਨਹੀਂ ਹੁੰਦਾ। ਠੀਕ ਹੈ। ਹੁਣ ਦੇਖਦੇ ਹਾਂ ਆਪੋਜ਼ਿਟ ਪੋਲੀਟੀਕਲ ਪਾਰਟੀਜ਼ ਦੀ ਗੱਲ ਹੋਈ ਸੀ, ਕੱਲੀ ਆਪੋਜ਼ਿਟ ਪੋਲੀਟੀਕਲ ਪਾਰਟੀ ਦੀ ਗੱਲ ਨਹੀਂ ਹੋਈ। ਆਲ ਇੰਪੋਰਟੈਂਟ ਫੈਕਟਰਸ, ਉਹਨਾਂ ਨੇ ਬਹੁਤ ਜ਼ਿਆਦਾ ਫੈਕਟਰਸ ਦੀ ਗੱਲ ਆਬਵੀਅਸਲੀ ਕਰੀ ਸੀ ਵੀ ਜੇ ਇਹਨਾਂ ਨੂੰ ਇਨਵੋਲਵ ਨਹੀਂ ਕਰੋਗੇ ਤਾਂ ਤੁਹਾਡਾ ਡਿਸੀਜਨ ਗਲਤ ਜਾਊਗਾ, ਪਰ ਜੇ ਇਹਨਾਂ ਨੂੰ ਇਨਵੋਲਵ ਕਰੋਗੇ ਡਿਸੀਜਨ ਸਹੀ ਜਾਊ। ਇਹਨੂੰ ਆਪਾਂ ਹੋਲਡ ਤੇ ਪਾ ਲੈਂਦੇ ਹਾਂ। ਦੈਨ ਪੀਪਲ ਕੈਨ ਇਨਕਰੇਜ ਟੂ ਹੈਵ ਡਿਫਰੈਂਟ ਆਈਡੀਆ, ਕਿਸੇ ਨੂੰ ਇਨਕਰੇਜ ਕਰਨ ਦੀ ਗੱਲ ਹੋਈ ਸੀ। ਤੇ ਉਸ ਤੋਂ ਬਾਅਦ ਪ੍ਰੀਵੀਅਸ ਸਿਮਿਲਰ ਸਿਚੁਏਸ਼ਨ ਦੀ ਗੱਲ ਹੋਈ ਸੀ ਕੋਈ? ਆਂਸਰ ਕੀ ਹੈ ਫਿਰ? ਬੀ ਇਹਦਾ ਆਂਸਰ ਸੀਗਾ ਜੀ। ਕੀ ਔਖਾ ਬੱਚਾ ਇਹਨਾਂ ਦੇ ਵਿੱਚ? ਤੁਹਾਡੇ ਨਾਲ ਨਾਲ ਮੈਂ ਕਰ ਰਹੀ ਹਾਂ। ਦੱਸੋ ਹੁਣ ਕੀ ਔਖਾ ਸੀ ਐਮਸੀਕਿਊ, ਕਿਉਂ ਨਹੀਂ ਸਮਝ ਆਤੇ? 29 ਦੇਖ ਲਓ। ਕਹਿੰਦੇ ਅਕੋਰਡਿੰਗ ਟੂ ਦਾ ਰੀਸੈਂਟ ਥਿੰਕਿੰਗ ਰੀਇਨਫੋਰਸਡ, ਜਿਹੜੀ ਪਰਸਨ ਦੇ ਉਹ ਕੀ ਕਹਿੰਦਾ ਸੀ ਵੀ ਜਿਹੜੇ ਬੈਸਟ ਡਿਸੀਜਨਸ ਕੀ ਹੁੰਦੇ ਨੇ। ਹੁਣ ਇਹਦੀ ਗੱਲ ਦੇਖਦੇ ਹਾਂ ਕਿੱਥੇ ਹੋਈ ਹੈ। 29 ਕੁਐਸਚਨ ਦੀ ਡੀ ਪੈਰਾਗ੍ਰਾਫ ਦੇ ਵਿੱਚ ਗੱਲ ਹੋਈ ਸੀ। ਉੱਥੇ ਉਹ ਕਹਿ ਰਿਹਾ ਸੀ ਵੀ ਉਹ ਪਰਸਨ ਕੀ ਕਹਿੰਦਾ, ਦੇਖੋ ਜੀ। ਕਹਿੰਦੇ ਜਿਹੜਾ ਆਰਟੀਕਲ ਸੀਗਾ ਪਰਸਨ ਦੁਆਰਾ ਉਹ ਕੀ ਕਹੇ, ਮੇਕਿੰਗ ਦਾ ਰਾਈਟ ਚੋਇਸ। ਮੇਕਿੰਗ ਦਾ ਰਾਈਟ ਚੋਇਸ ਮਤਲਬ ਬੈਸਟ ਡਿਸੀਜਨ ਵਿਦਾਊਟ ਕਿਸੇ ਅਟੈਂਸ਼ਨ ਦੇ ਐਫਰਟ ਦੇ ਰਨ ਵੈਰੀ ਮਚ ਸਪਲਿਟ ਓਵਰ ਦਾ ਇਨਫਲੂਐਂਸ ਟੈਕਸਟਲ। ਠੀਕ ਹੈ ਜੀ। ਹੁਣ ਦੇਖਦੇ ਹਾਂ ਕਿਹੜਾ ਆਪਸ਼ਨ ਮੈਚ ਹੋਊਗਾ। ਉਹਨਾਂ ਨੇ ਕਿਹਾ ਸੀ ਵੀ ਇਨਵੋਲਵ ਕਰੂਗਾ ਕੰਸਲਟੇਸ਼ਨ, ਕੰਸਲਟੇਸ਼ਨ ਦੀ ਗੱਲ ਲਿਖੀ ਸੀ ਕਿਤੇ ਵੀ? ਨੋ।
ਕੰਪਲੈਕਸ ਥਾਟ ਦੀ ਗੱਲ ਕਰੀ ਸੀ ਕਿਤੇ? ਯੈਸ ਮੈਮ। ਨੋ ਜੀ। ਮੇਡ ਵੈਰੀ ਕੁਇਕਲੀ ਓਬਵੀਅਸਲੀ ਉਹਨਾਂ ਨੇ ਇਹਦੀ ਗੱਲ ਕਰੀ ਸੀ ਤੇ ਮੋਸਟ ਅਟਰੈਕਟਿਵ ਆਪਸ਼ਨ ਉੱਥੇ ਤਾਂ ਉਹਨਾਂ ਨੇ ਇਹ ਚੀਜ਼ ਲਿਖੀ ਹੋਈ ਨਹੀਂ ਸੀਗੀ। ਦੁਬਾਰਾ ਆਪਸ਼ਨ ਦੇਖ ਲਓ ਜੀ, ਉਹਨਾਂ ਨੇ ਕੁਇਕਲੀ ਗੱਲ ਕਰੀ ਸੀ। ਦੇਖੋ ਮੇਕਿੰਗ ਰਾਈਟ ਚੋਇਸ, ਉਹ ਕੀ ਹੁੰਦਾ ਇੱਕ ਰਨਸ ਵੈਰੀ ਮਚ, ਮਤਲਬ ਬਹੁਤ ਤੇਜ਼ੀ ਨਾਲ ਬਣ ਜਾਂਦੇ ਨੇ ਜੀ। ਤਾਂ ਡਾਇਰੈਕਟਲੀ ਔਰ ਇਨਡਾਇਰੈਕਟਲੀ ਆਨਸਰ ਕੀ ਸੀਗਾ? ਸੀ ਦਾ ਆਨਸਰ ਸੀਗਾ ਜੀ, ਠੀਕ ਹੈ। ਯੈਸ ਮੈਮ। ਹੁਣ 29 ਦੇਖ ਲਓ ਜੀ। ਅਕੋਰਡਿੰਗ ਟੂ ਦਾ ਕਹਿੰਦੇ ਜਿਹੜੀ ਰੀਸੈਂਟ ਥਿੰਕਿੰਗ ਰੇਨਫੋਰਸਡ ਆ, ਉਹ ਕੀ ਉਹਦੇ ਦੁਆਰਾ ਬੈਸਟ ਡਿਸੀਜਨਸ ਕੀ ਹੁੰਦੇ ਨੇਗੇ, ਇਹ ਵੀ ਹੋ ਗਿਆ। ਕਹਿੰਦੇ ਹੁਣ ਜਿਹੜੇ ਇਹ 2 ਕੁਐਸਚਨ ਰਹਿ ਗਏ, ਰੈਸਟ ਆਫ 2 ਤੁਸੀਂ ਘਰੇ ਕਰਨ ਕੇ ਦੇਖਣੇ ਆ। ਯੈਸ ਮੈਮ। ਇਹ ਦੋਨੇ ਤੁਸੀਂ ਘਰੇ ਕਰਕੇ ਦੇਖੋਗੇ। ਜੇ ਨਾ ਸਹੀ ਗਏ ਤਾਂ ਦਿਨ ਆਪਾਂ ਕੱਲ ਨੂੰ ਇਹਨਾਂ ਦੀ ਡਿਸਕਸ਼ਨ ਲਵਾਂਗੇ, ਕਿਉਂਕਿ 3 ਮੈਂ ਕਰਾਏ, 2 ਤੁਸੀਂ ਆਪਣੇ ਆਪ ਕਰਕੇ ਦੇਖੋਗੇ। ਠੀਕ ਹੈ ਜੀ। ਯੈਸ ਮੈਮ। ਹੁਣ ਅਗਲੀ ਗੱਲ ਕਰਦੇ ਆ ਸਮਰੀ ਦੀ। ਹਾਂਜੀ ਬੋਲੋ ਬੱਚੇ। शिवानी, मुझे आपकी बात समझ नहीं आ रही, आप क्या कहना चाह रहे हो बच्चे? मैम 29 29 क्या कह रहे हो आप? 29 का आंसर सी है बच्चे। हाँ जी मैम, डी में ये भी लिखा हुआ है ना, इन शॉर्ट कॉम्प्लेक्स डिसीजन ओवररन आवर कॉग्निटिव पावर्स। तो इसका इन्वॉल्व बच्चे हम सीधी डायरेक्ट फर्स्ट लाइन ही रीड करेंगे, क्योंकि उन्होंने फर्स्ट लाइन में ही राइट चॉइसेस मतलब बेस्ट डिसीजन की बात की है, और वहां वो हमें डायरेक्टली और इनडायरेक्टली यही बता रहे हैं कि ये क्विकली बन जाते हैं। क्लियर? ओके देन आप अगली क्वेश्चन टाइप 32 टू 35 केड़े डाउट ने जी? मैम 32 33 32 33 35 मैम। मैम 34 भी मतलब सारी है। देख लो जी वो की कह रहे ने, कहंदे क्लोथ ते फर्नीचर ने के एग्जांपल मानते हुए जेड़ा पर्सन कह रहा है शॉपर नु कि उन्हां दी सैटिस्फैक्शन की है कि किवें वो खरीददे ने। पीपल हु यूजुअली स्पेंड डैश टाइम, ਉਹ ਕਹਿੰਦੇ ਮੋਰ ਸੈਟੀਸਫਾਈ ਹੁੰਦੇ ਨੇ। ਕਹਿੰਦੇ ਜੇ ਕਿਹੜੇ ਲੋਕ, ਹੁਣ ਇੱਥੇ ਮੋਰ ਜਾਂ ਲੈਸ ਚੋਂ ਹੀ ਆਨਸਰ ਆਊਗਾ, ਮੋਰ ਜਾਂ ਲੈਸ ਚੋਂ ਹੀ ਆਨਸਰ ਬਣਨਾ ਸੀ ਵੀ ਜਿਹੜੇ ਲੋਕ ਵੱਧ ਟਾਈਮ ਸਪੈਂਡ ਕਰਦੇ ਨੇ ਜਾਂ ਘੱਟ ਕਰਦੇ ਨੇ ਉਹ ਜ਼ਿਆਦਾ ਸੈਟੀਸਫਾਈ ਹੁੰਦੇ ਨੇ ਦੈਨ ਜਿਹੜੇ ਨਹੀਂ ਕਰਦੇ। ਹਾਊਐਵਰ ਜਦੋਂ ਲੋਕ ਕਹਿੰਦੇ ਫਰਨੀਚਰ ਨੂੰ ਬਾਏ ਕਰਦੇ ਨੇ ਤਾਂ ਸ਼ੌਪਰ ਕੀ ਕਰਦਾ? ਮੇਡ ਡੈਸ਼ ਪਰਚੇਜ਼ਿੰਗ, ਕਿਹੜੀ ਪਰਚੇਜ਼ਿੰਗ ਡਿਸੀਜਨਸ ਬਣਾਉਂਦਾ ਗਾ। ਉਸ ਤੋਂ ਬਾਅਦ 34 ਚ ਦੱਸਣਾ ਸੀ ਵੀ ਜਿਹੜਾ ਰਿਸਰਚਰਸ ਨੇ ਉਹ ਕਨਕਲੂਡ ਕਰਦੇ ਨੇ ਇਨ ਦਾ ਅਦਰ ਚੋਇਸਿਸ ਪਰਹੈਪਸ ਮੋਰ ਇੰਪੋਰਟੈਂਟ ਦੈਨ ਸ਼ਾਪਿੰਗ। ਫਿਰ ਕਹਿੰਦੇ ਡੈਸ਼ ਡਿਸੀਜਨ ਆਰ ਦਾ ਬੈਸਟ, ਜਿਹੜੇ ਅਨਕੌਂਸ਼ੀਅਸਲੀ ਬਣਦੇ ਨੇਗੇ। ਤੇ ਇਹ ਦੱਸਣਾ ਆਪਾਂ ਕਿਹੜੇ ਡਿਸੀਜਨਸ ਹੁੰਦੇ ਨੇਗੇ। ਹੁਣ ਡਿਸੀਜਨ ਦੇ ਵਿੱਚ ਸਿੰਪਲ ਵੀ ਆ ਸਕਦਾ ਹੈ, obvious ਵੀ, ਕੰਪਲੈਕਸ ਵੀ ਆ ਸਕਦਾ, ਮੇਬੀ ਇਹਨਾਂ 2 ਦੇ ਵਿੱਚੋਂ ਹੀ ਆਨਸਰ ਹੋ, ਕਿਉਂਕਿ ਇਹ ਆਪਾਂ ਪ੍ਰੈਡਿਕਸ਼ਨ ਲਾ ਕੇ ਦੇਖ ਰਹੇ ਹਾਂ। ਲਾਸਟ ਦੇਖ ਲਓ ਜੀ, ਉਹ ਪਰਸਨ ਅਪਾਰਟਲੀ ਕੀ ਕਰ ਰਿਹਾ? ਡੈਸ਼ ਬਟ ਨਨ ਲੈਸ ਦਾ ਟਰੂ। ਇਹਨਾਂ ਦੇ ਆਨਸਰ ਕੀ ਸੀਗੇ ਜੀ? ਦੇਖ ਲਓ 32 ਦੀ ਗੱਲ ਕਿੱਥੇ ਹੋਈ ਹੈ? ਪੈਰਾਗ੍ਰਾਫ F ਦੇ ਵਿੱਚ ਹੋਈ ਹੈ। F ਪੈਰਾਗ੍ਰਾਫ ਦੇ ਵਿੱਚ ਕੀ ਕਹਿ ਰਹੇ ਨੇ ਉਹ? ਕਹਿੰਦੇ ਸਿੰਪਲ ਪ੍ਰੋਡਕਟਸ ਜਦੋਂ ਖਰੀਦਦੇ ਨੇ ਕੰਪੇਅਰ ਟੂ ਹੂ ਸੈਡ ਲੌਂਗ ਟਾਈਮ ਲਾਉਂਦੇ ਨੇ। ਤਾਂ ਕੁਐਸਚਨ ਕੀ ਕਹਿ ਰਿਹਾ ਵੀ, ਕਹਿੰਦੇ ਸਟੱਡੀ ਕੀ ਕਹਿ ਰਹੀ ਹੈ ਵੀ ਜਿਹੜੇ ਲੋਕਾਂ ਦਾ ਉਹਨੇ ਸਰਵੇ ਕਰਿਆ ਸੀ ਤੇ ਉੱਥੇ ਕਹਿੰਦੇ ਕੰਪੇਅਰ ਟੂ ਹੂ ਸੈਡ ਦੇ ਆਰ ਡੈਲੀਬਰੇਟਲੀ ਲੌਂਗ ਐਂਡ ਹਾਰਡ ਸ਼ੌਪਰ ਹੂ ਬੌਟ ਲਿਟਲ ਕੌਨਸ਼ੀਅਸ ਫੈਲਟ। ਕਹਿੰਦੇ ਜਿਹੜਾ ਘੱਟ ਧਿਆਨ ਜੇ ਦੇ ਕੇ ਕੱਪੜੇ ਖਰੀਦ ਲੈਂਦੇ ਨੇ ਜਾਂ ਫਰਨੀਚਰ ਖਰੀਦ ਲੈਂਦੇ ਨੇ ਉਹ ਲੈਸ ਖੁਸ਼ ਹੁੰਦੇ ਨੇ। ਤਾਂ ਇਹਦਾ ਆਪੋਜ਼ਿਟ ਸਾਈਡ ਕੀ ਹੋ ਗਿਆ ਵੀ ਜਿਹੜੇ ਜ਼ਿਆਦਾ ਟਾਈਮ ਲਾਉਂਦੇ ਨੇ ਉਹ ਮੋਰ ਸੈਟੀਸਫਾਈ ਹੁੰਦੇ ਨੇ। ਤਾਂ ਆਪਸ਼ਨ ਕਿਹੜੀ ਮੈਚ ਹੋਊਗੀ ਜੀ? ਡਾਇਰੈਕਟਲੀ ਔਰ ਇਨਡਾਇਰੈਕਟਲੀ ਆਨਸਰ ਇਹ ਬਣ ਗਿਆ ਵੀ ਜਿਹੜੇ ਜ਼ਿਆਦਾ ਟਾਈਮ ਲਾਉਂਦੇ ਨੇ ਉਹ ਜ਼ਿਆਦਾ ਸੈਟੀਸਫਾਈ ਹੁੰਦੇ ਨੇ। ਹੁਣ 33 ਪੜ੍ਹਦੇ ਆ। 33 ਕੁਐਸਚਨ ਦੇਖੋ ਜੀ, ਸੇਮ ਲਾਈਨ ਦੇ ਵਿੱਚ ਪਿਆਗਾ। मतलब ਹਾਂਜੀ long and hard deliberate
ਤੇ ਦੈਨ ਅਗਲਾ 33 ਪੜ੍ਹਦੇ ਹਾਂ ਜੀ। 33 ਕੁਐਸਚਨ ਕਹਿੰਦਾਗਾ ਕਿ ਲੋਕ ਕੀ ਹੁੰਦੇ ਨੇਗੇ। ਆਨਸਰ ਉਹਨਾਂ ਦਾ ਕੁਐਸਚਨ ਪੁੱਛ ਰਹੇ ਸੀ ਡੈਸ਼ ਕੀ ਹੁੰਦੇ ਨੇ, ਮੇਡ ਡੈਸ਼ ਕੀ ਬਣਾਉਂਦੇ ਨੇ, ਉਹ ਵਧੀਆ ਡਿਸੀਜਨ ਬਣਾਉਂਦੇ ਨੇ। ਉੱਥੇ ਉਹਨਾਂ ਨੇ ਕੀ ਲਿਖਿਆ ਹੋਇਆ ਸੀਗਾ ਵੀ ਜਿਹੜੇ ਜ਼ਿਆਦਾ ਟਾਈਮ ਲਾਉਂਦੇ ਸੀ ਉਹ ਕਿਹੜੇ ਡਿਸੀਜਨ ਬਣਾ ਲੈਂਦੇ ਸੀਗੇ। ਮੇਡ ਕਿਹੜੇ ਡਿਸੀਜਨ ਬਣਾਉਂਦੇ ਨੇ ਜੀ, ਬੈਟਰ ਡਿਸੀਜਨ ਹੀ ਬਣਾਉਂਦੇ ਨੇ ਜਿਹੜੇ ਜ਼ਿਆਦਾ ਟਾਈਮ ਲਾ ਰਹੇ ਨੇ। ਠੀਕ ਹੈ, ਯੈਸ ਮੈਮ। 33 ਦਾ ਡੀ ਬਣ ਗਿਆ। 34 ਦੇਖਦੇ ਹਾਂ। 34 ਕੁਐਸਚਨ ਕੀ ਕਹਿੰਦਾ ਸੀਗਾ, ਉਹਦੇ ਵਿੱਚ ਆਪਾਂ ਕੀ ਦੱਸਣਾ ਸੀਗਾ ਕਿ ਸ਼ਾਪਿੰਗ ਡੈਸ਼ ਡਿਸੀਜਨਸ, ਕਿਹੜੇ ਡਿਸੀਜਨਸ ਦੀ ਗੱਲ ਕਰ ਰਹੇ ਸੀਗੇ ਦੱਸਿਓ ਮੈਨੂੰ ਪੈਰਾਗ੍ਰਾਫ ਦੇ ਵਿੱਚ। ਉਹ ਕੰਪਲੈਕਸ ਉੱਥੇ ਉਹਨਾਂ ਨੇ ਗੱਲ ਕਾਦੀ ਕਰੀ, ਕਿਹੜੇ ਟਾਈਪ ਆਫ ਡਿਸੀਜਨ ਦੀ ਗੱਲ ਕਰੀ ਸੀ, ਕੰਪਲੈਕਸ ਦੀ ਕਰੀ ਸੀ। ਤਾਂ ਆਪਣਾ ਆਨਸਰ ਕੀ ਬਣੂਗਾ, ਮੈਮ ਕੰਪਲੈਕਸਿਟੀ। ਮੋਰ ਕੰਪਲੈਕਸ ਡਿਸੀਜਨਸ ਦੀ ਗੱਲ ਕਰੀ ਸੀ ਤੇ ਆਪਣਾ ਆਨਸਰ ਕੀ ਬਣ ਜੂ, ਕਿਹੜੀ ਆਪਸ਼ਨ ਮੈਚ ਹੋਈ ਜੀ। ਜੀ ਮੈਮ। ਜੀ ਓਕੇ ਦੈਨ ਲਾਸਟ ਪੜ੍ਹਦੇ ਹਾਂ। ਲਾਸਟ ਕੁਐਸਚਨ ਕੀ ਕਹਿੰਦਾ ਸੀਗਾ ਵੀ ਉਹਨਾਂ ਨੇ ਅਪਾਰਟਲੀ ਉਹ ਕੀ ਹੁੰਦੇ ਨੇ। ਆਨਸਰ ਇਹਦਾ ਸੀਗਾ ਜੀ ਬੀ ਸੀਗਾ ਕੰਟਰੇਟਿਵ ਹੁੰਦੇ ਨੇ, ਮਤਲਬ ਕੰਟਰੈਰੀਲੀ ਹੁੰਦੇ ਨੇ। ਇਹਦੀ ਗੱਲ ਹੋਈ ਹੈ ਜੀ 35 ਦੀ। ਡੀ ਪੈਰਾਗ੍ਰਾਫ 'ਚ ਇਹਦੀ ਗੱਲ ਕੀਤੀ ਆ ਉਹਨਾਂ ਨੇ। ਇਹ ਥੋੜਾ ਜਿਹਾ ਔਖਾ ਸੀਗਾ ਤੁਹਾਡੇ ਲਈ ਕਿਉਂਕਿ ਇੱਥੇ ਉਹਨਾਂ ਨੇ ਕੀ ਲਿਖਿਆ ਹੋਇਆ ਜੀ, ਜਿਹੜਾ ਵਰਡ ਲਿਖਿਆ ਹੋਇਆ ਨਾ ਇਹਦਾ ਮਤਲਬ ਹੁੰਦਾ ਜੀ ਕੰਟਰੈਰੀਲੀ। ਠੀਕ ਹੈ, ਤਾਂ ਉੱਥੇ ਉਹ ਕੀ ਕਹਿ ਰਹੇ ਸੀ ਵੀ ਉਹ ਕਿਹੜੇ ਕਨਕਲੂਜਨ ਦੇ ਉੱਤੇ ਆ ਗਏ ਸੀ। ਕਨਕਲੂਜਨ ਕਿਹੜਾ ਸੀ, ਇਹ ਕਨਕਲੂਜਨ ਸੀ। ਤੇ ਇਹਦੇ ਨਾਲ ਆਪਸ਼ਨ ਕਿਹੜੀ ਮੈਚ ਹੋਈ ਸੀ ਜੀ, ਬੀ। ਠੀਕ ਹੈ ਜੀ। ਯੈਸ ਮੈਮ। ਓਕੇ ਮੂਵ ਕਰ ਰਹੇ ਹਾਂ 36 to 40। ਕੋਈ ਡਾਊਟ? ਨੋ ਮੈਮ। ਮੈਮ ਹਾਂਜੀ ਮੈਮ ਜਿਹੜੀ ਡੀ ਪੈਰਾਗ੍ਰਾਫ 'ਚ ਤੁਹਾਨੂੰ ਕੰਟਰਟਿਊਟਿਵ ਕਨਕਲੂਜਨ ਦੱਸਿਆ ਮੈਮ, ਉਹੀ ਆਨਸਰ ਉਹਦੇ ਵਿੱਚ ਹੀ। ਹਾਂਜੀ ਹਾਂਜੀ ਉਹੀ ਬੱਚੇ। 36 to 40 ਕਿਸੇ ਨੂੰ ਕੋਈ ਡਾਊਟ ਨਹੀਂ? ਨੋ ਮੈਮ। ਫਿਰ ਕਰੀਏ ਹੋਮਵਰਕ ਦੇ ਦਾਂ। ਯੈਸ ਮੈਮ। ਯੈਸ ਮੈਮ। ਅਗਲਾ ਟੈਸਟ ਕਿਹੜਾ ਜੀ, ਟੈਸਟ ਦੱਸਿਓ। 11 11 ਮੈਮ। 11 ਦਾ ਪਹਿਲਾ ਪੈਸੇਜ ਕਿਹੜਾ ਜੀ? ਸਟੇਨਲੈਸ ਸਟੀਲ। ਕਿਹੜਾ ਬੱਚੇ? ਸਟੇਨਲੈਸ ਸਟੀਲ ਮੈਮ। ਮੈਮ ਕੱਲ ਤਾਂ ਮੌਕ ਟੈਸਟ ਆ। ਹਾਂ ਸੱਚੋ ਕੱਲ ਨੂੰ ਤਾਂ ਮੌਕ ਟੈਸਟ ਆ, ਤਾਂ ਫਿਰ ਤੁਹਾਨੂੰ ਕੋਈ ਹੋਮਵਰਕ ਨਹੀਂਗਾ। ਠੀਕ ਹੈ ਓਕੇ ਮੈਮ। ਮੈਮ ਟਾਸਕ 1 ਦਿਖਾਇਓ। ਸ਼ੇਅਰ ਕਰ ਰਹੀ ਹਾਂ ਟਾਸਕ 1। ਲਓ ਜੀ। ਮੈਮ ਅੱਜ ਮੌਕ ਟੈਸਟ ਦੀ ਸਪੀਕਿੰਗ ਹੋਊਗੀ ਜਾਂ ਹਰਜੋਤ ਨਹੀਂ? ਟਰੂ ਫਾਲਸ ਯੈਸ ਨੋ 'ਚ ਫਰਕ ਕੀ ਹੁੰਦਾਗਾ? ਉਹਨਾਂ ਦੇ ਵਿੱਚ ਫਰਕ ਇਹ ਹੁੰਦਾ ਬੱਚੇ ਕਿ ਜਿਹੜੇ ਟਰੂ ਫਾਲਸ ਹੁੰਦੇ ਨੇ ਜ਼ਿਆਦਾ ਵੋਕੈਬਲਰੀ ਜਾਂ ਮਤਲਬ ਮਿਥ ਦੇ ਉੱਤੇ ਹੁੰਦੇ ਨੇ, ਯੈਸ ਨੋ ਉਨੇ ਡਿਫਿਕਲਟ ਨਹੀਂ ਹੁੰਦੇ। ਓਦਾਂ ਕੋਈ ਫਰਕ ਨਹੀਂ ਹੈਗਾ। ਓਕੇ ਮੈਮ। ਪਹਿਲਾਂ ਟਾਸਕ 1 ਦਾ ਲੈ ਲਓ ਤੇ ਸ਼ਿਵਾਨੀ ਤੁਸੀਂ ਆਪਣੇ ਡਾਊਟਸ ਦੇਖ ਲਓ। 36 ਕੁਐਸਚਨ ਕਹਿ ਰਿਹਾ ਸੀ ਕਿ ਜਿਹੜਾ ਉਹ ਪਰਸਨ ਸੀਗਾ ਉਹ ਅਗਰੀ ਕਰ ਰਿਹਾ ਸੀ ਪੋਲੀਟੀਕਲ ਤੇ ਮੈਨੇਜਮੈਂਟ ਥਿਊਰੀ ਦੇ ਨਾਲ। ਗੁਰਲੀਨ ਮੈਂ ਵੇਟ ਕਰੋ ਲਾਸਟ ਤੇ ਦੱਸਦੀ ਆ। टास्क 1 ਦਾ स्क्रीनशॉट हो गया? यस मैम। अक्सा अब आप टास्क 2 का भी ले लें। मैम मॉक टेस्ट ਦੀ ਸਪੀਕਿੰਗ ਅੱਜ ਹੋਊਗੀ? ਹਾਂਜੀ ਹਾਂਜੀ ਅੱਜ ਥੋੜੀ ਸਾਰਿਆਂ ਦੀ ਮੌਕ ਟੈਸਟ ਸਪੀਕਿੰਗ ਹੋਊਗੀ। ਮੈਂ ਪੋਕੀ ਕਲਾਸ ਲੀਵ ਕਰ ਸਕਦੀ ਹਾਂ? ਹਾਂਜੀ ਲੀਵ ਕਰ ਸਕਦੇ ਹੋ, ਜਿਨ੍ਹਾਂ ਦਾ ਹੋ ਹੀ ਜਾਂਦਾ ਉਹ ਲੀਵ ਕਰੀ ਜਾਓ। ਮੈਮ ਹਾਂਜੀ ਮੇਰੀ ਕੱਲ ਸਪੀਕਿੰਗ 2 ਵਾਰੀ ਹੋਈ ਸੀ, ਫਿਰ ਅੱਜ ਮੌਕ ਸਪੀਕਿੰਗ ਅੱਜ ਵੀ 2 ਵਾਰੀ ਹੋਊਗੀ? ਨਹੀਂ ਬੱਚੇ ਜੀ। जहाँ पे मीटिंग मैम फिर मेरा एग्जाम है 21 ਨੂੰ। बच्चे मैम ना कंसर्न कर लियो जी। अक्सा अब आपको क्या देखना है? मैम को जो मिटिगेट वाला पैराग्राफ है ना उसको कर दें। ये इसका हो गया स्क्रीनशॉट? मिटिगेट वाला पैराग्राफ का नहीं होगा। हाँ जी इसको रोक। मैम एक ये डाउट सीगा जेड़ा टास्क 2 आ हाँ जी
ਮੈਮ ਉਹਦੇ ਅਸੀਂ ਫਰੰਟ ਤੇ BP1 ਦੇ ਲਿਖ ਦਿੰਦੇ ਔਨ ਦੀ ਵਨ ਹੈਂਡ ਔਨ ਦੀ ਅਦਰ ਹੈਂਡ। ਹਾਂਜੀ ਉਹ ਐਵੇਂ ਵੀ ਲਿਖ ਸਕਦੇ ਆ ਟੂ embark upon and BP2 ਦੀ ਸਟਾਰਟਿੰਗ ਤੇ ਔਨ ਦੀ ਫਲਿਪ ਸਾਈਡ ਔਨ ਦੀ ਓਪੋਨੈਂਟ ਸਾਈਡ। ਬੱਚੇ ਤੁਹਾਡੇ ਤੇ ਡਿਪੈਂਡ ਕਰਦਾ, ਜੇ ਤੁਸੀਂ ਲਿਖਣਾ ਚਾਹੁੰਦੇ ਹੋ ਤਾਂ ਤੁਸੀਂ ਲਿਖ ਸਕਦੇ ਹੋ। ਮੈਮ ਇਫੈਕਟਿਵ ਲੱਗਦਾ ਗਾ ਵੀ ਅਸੀਂ ਉਹ ਲਿਖ ਲਿਆ ਕਰਾਂਗੇ। मैम टोटल 3 टास्क एंड टास्क 1 जो है वो मुझे समझ नहीं है। तो वो मैं मैम सेंड कर टास्क दूँ, में कुछ क्लास में समझ शेयर नहीं कर आया। दूँ। अक्सा आपको टास्क 1 समझ कैसे आएगा? आप क्लास ही नहीं ज्वाइन करते बच्चे। सभी बच्चों ने क्लास ज्वाइन की है, सबने अटेम्प्ट किया है टास्क। तो मैम मेरे पास स्क्रीन है तो नहीं शेयर कर, तो मैं शेयर कर दूंगी, आप क्लास में डाल देंगे। बच्चे आप रूप मैम से इसके रिगार्डिंग बात कर लें। मैम दस हाँ दो जी भी गुरमन ठीक है, मंडे ਨੂੰ करवा दूंगी। हाँ जी मैम ਉਹਦੀ ਥਾਂ ਤੇ ਅਸੀਂ ਕੀ ਲਿਖਿਆ ਕਰੀਏ ਔਨ ਦੀ ਵਨ ਹੈਂਡ ਔਨ ਦੀ ਅਦਰ ਹੈਂਡ। ਸਿੰਪਲ ਲਿਖ ਦਿਆ ਕਰੋ ਕਿ ਟੂ ਕਮੈਂਸ ਵਿਦ, ਉਸ ਤੋਂ ਬਾਅਦ ਹਾਊ ਐਵਰ ਨਾਲ ਸ਼ੁਰੂ ਕਰ ਲਓ, ਭਾਵੇਂ ਦੀ ਜਿਹੜੇ ਕਨੈਕਟਰ ਨਾਲ ਕਰਨਾ। ਓਕੇ ਮੈਮ। ਗੁਰਮਨ ਕਰਾਉਂਗੀ ਬੱਚੇ ਜੀ, ਮੰਡੇ ਨੂੰ ਕਰਾ ਦੂੰਗੀ ਟਰੂ ਫਾਲਸ ਤੇ ਪਰਸਨਲ ਇਨਫੋਰਮੇਸ਼ਨ। ਮੈਮ ਕੱਲ ਵੀ ਸਪੀਕਿੰਗ ਦੀ ਕਲਾਸ ਹੋਏਗੀ ਮੌਕ ਟੈਸਟ ਨਹੀਂ ਤੋਂ ਜੀ ਪਹਿਲਾਂ? ਕੱਲ ਨੂੰ ਸਪੀਕਿੰਗ ਦੀ ਕਲਾਸ ਨਹੀਂ ਹੋਏਗੀ, ਬਾਕੀ ਜਿਹੜੀ ਵੀ ਕਲਾਸ ਹੋਏਗੀ ਉਹ ਤੁਹਾਨੂੰ ਇਨਫੋਰਮ ਕਰ ਦਿੱਤਾ ਜਾਊਗਾ। ਅੱਜ ਤੁਹਾਡਾ ਮੌਕ ਟੈਸਟ ਸਪੀਕਿੰਗ ਦਾ ਹੀ ਹੋਊਗਾ ਕੱਲਾ। ਸ਼ਿਵਾਨੀ ਮੈਮ ਡੇਲੀ ਟੂ ਵਾਲਾ ਮੈਮ ਟਾਈਮ ਤਾਂ ਹੀ ਹੈ ਕਹਿੰਦੇ ਸੀ ਬੱਚੇ। ਹੋਊਗੀ। ਹਾਂਜੀ ਮੈਮ ਰੂਪ ਮੈਮ ਤਾਂ ਕਹਿੰਦੇ ਸੀ ਕੱਲ ਨੂੰ ਇੰਗਲਿਸ਼ ਦੀ ਕਲਾਸ ਸੌਰੀ ਸਪੀਕਿੰਗ ਦੀ ਲੱਗੂਗੀ 1 ਆਰ ਦੀ। ਹਾਂਜੀ ਹਾਂਜੀ ਕੱਲ ਨੂੰ ਸਪੀਕਿੰਗ ਦੀ ਕਲਾਸ ਲੱਗੂਗੀ 10 ਵਜੇ। ਤੁਹਾਡਾ ਟੈਸਟ ਵੀ ਸ਼ੁਰੂ ਹੋਊਗਾ 10 ਵਜੇ। ਇੱਕ ਵਾਰੀ ਜੁਆਇਨ ਹੋ ਜਿਓ, ਜੋ ਵੀ ਸਕੇਜੂਅਲ ਹੋਊਗਾ ਤੁਹਾਡੇ ਨਾਲ ਸ਼ੇਅਰ ਟੈਸਟ ਹੋ ਦੀ ਜਾਊਗਾ। ਟਾਈਮਿੰਗ ਕੀ ਹੈ? 10 ਵਜੇ 10 ਵਜੇ। ਹਾਂਜੀ ਵੀਰਾ ਰਾਣੀ। ਮੈਮ ਮੇਰਾ ਨਾ ਪਰਸੋਂ ਵਾਲਾ ਟਾਸਕ 2 ਉਹਦੀ ਮਤਲਬ ਇੰਟਰੋ ਤੇ ਉਹਦੀ ਉਹ ਰਹਿ ਗਈ ਸੀ ਜੀ, ਓਵਰਆਲ ਉਹਦੇ ਸਕਰੀਨਸ਼ਾਟ ਲੈਣ ਵਾਲਾ ਜੀ। ਬੱਚੇ ਪਰਸੋਂ ਵਾਲਾ ਟਾਸਕ ਤਾਂ ਨਹੀਂ ਅਵੇਲੇਬਲ ਹੋਣਾ। ਹੋਣਾ ਨਹੀਂ ਜੀ? ਨਹੀਂ ਜੀ ਮੈਮ ਮੇਰੇ ਕੋ ਹੈਗਾ ਆ। ਤੁਸੀਂ ਆਪਸ ਵਿੱਚ ਕਰ ਲਿਓ ਸ਼ੇਅਰ। ਠੀਕ ਹੈ ਮੈਮ। ਹਾਂਜੀ ਚੈਟ ਬਾਕਸ 'ਚ ਕਰ ਲਿਓ ਭਾਵੇਂ ਦੀ। ਠੀਕ ਹੈ ਜੀ, ਕਿਸੇ ਨੂੰ ਕੋਈ ਡਾਊਟ ਰਿਹਾ ਹੋਵੇ ਕਲਾਸ ਦੇ ਰਿਗਾਰਡਿੰਗ ਜਾਂ ਕਿਸੇ ਵੀ ਚੀਜ਼ ਦੇ ਰਿਗਾਰਡਿੰਗ? ਮੈਮ ਮੌਕ ਟੈਸਟ ਦਾ ਪ੍ਰੋਸੀਜਰ ਦੱਸ ਦਿਓ ਇੱਕ ਵਾਰ। ਮੌਕ ਟੈਸਟ ਬੱਚੇ ਤੁਸੀਂ ਕੱਲ ਨੂੰ 10 ਵਜੇ ਜੁਆਇਨ ਹੋ ਜਿਓ। ਤੁਹਾਡੀ ਕਲਾਸ ਵੀ ਲੱਗੂਗੀ, ਫਿਰ ਲਿਸਨਿੰਗ ਵੀ ਕਰਵਾਈ ਜਾਊਗੀ, ਰੀਡਿੰਗ ਵੀ ਕਰਵਾਈ ਜਾਊਗੀ। ਰੀਡਿੰਗ ਦਾ ਟੈਸਟ ਦੱਸਿਆ ਜਾਊ, ਜਿਹੜਾ ਤੁਹਾਡਾ ਹੋਮਵਰਕ ਹੋ ਤੁਸੀਂ ਉਹਨੂੰ ਘਰੇ ਕਰੋਗੇ। ਮੰਡੇ ਨੂੰ ਉਹਦੇ ਆਨਸਰ ਚੈੱਕ ਕਰਵਾਏ ਜਾਣਗੇ। ਓਕੇ ਮੈਮ। ਸ਼ਿਵਾਨੀ ਤੁਹਾਡੇ 2 ਰਹਿੰਦੇ ਨੇ ਬੱਚੇ, ਉਹ ਆਪਾਂ ਦੋਨੇ ਕਰਦੇ ਆ। ਇਹਨਾਂ ਦਾ ਇੱਕ ਵਾਰੀ ਸਾਰਿਆਂ ਦੇ ਡਾਊਟਸ ਕਲੀਅਰ ਹੋ ਜਾਣ। ਹੁਣ ਸ਼ਿਵਾਨੀ ਤੁਸੀਂ ਆਪਣੇ ਦੇਖ ਲਓ। 36 ਕੁਐਸਚਨ ਦੇ ਵਿੱਚ ਕਹਿ ਰਹੇ ਸੀ ਕਿ ਕਹਿੰਦੇ ਜਿਹੜਾ ਉਹ ਪਰਸਨ ਆ ਉਹਦੀਆਂ ਫਾਈਂਡਿੰਗਸ ਅਗਰੀ ਕਰ ਲੀਆਂ ਨੇ ਪੋਲੀਟੀਕਲ ਤੇ ਮੈਨੇਜਮੈਂਟ ਥਿਊਰੀਜ਼ ਦੇ ਨਾਲ, ਬਟ ਇਹਦੀ ਲੋਕੇਸ਼ਨ ਹੈਗੀ ਹੈ ਜੀ ਪੈਰਾਗ੍ਰਾਫ ਦੇ ਵਿੱਚ, ਜਿੱਥੇ ਉਹ ਕਹਿ ਰਹੇ ਨੇ ਡਜ਼ ਨਾਟ ਜਨਰਲਾਈਜ਼। ਉੱਥੇ ਉਹ ਕੀ ਕਹਿ ਰਹੇ ਨੇ ਕਿ ਉਹ ਉਸ ਪਰਸਨ ਨਾਲ ਜੀ ਡਿਸਐਗਰੀ ਕਰ ਰਹੇ, ਉਹਦੀਆਂ ਥਿਊਰੀਆਂ ਨੂੰ ਲੈ ਕੇ ਉਹ ਅਗਰੀ ਨਹੀਂ ਹੈਗਾ। ਜੀ ਪੈਰਾਗ੍ਰਾਫ ਦੀ 2nd ਲਾਈਨ ਦੇ ਵਿੱਚ ਲਿਖਿਆ ਹੋਇਆ ਉਹਨਾਂ ਨੇ, ਉਹ ਡਿਸਐਗਰੀ ਕਰ ਰਿਹਾ, ਅਗਰੀ ਨਹੀਂ ਹੋ ਰਿਹਾ। ਤਾਂ ਕਰਕੇ ਆਨਸਰ ਫਾਲਸ ਹੋਇਆ, ਕਿਉਂਕਿ ਹਾਂ ਜਾਂ ਨਾ ਚ ਗੱਲ ਹੋ ਗਈ, ਉਲਟ ਹੋ ਗਿਆ। 36 ਕਲੀਅਰ ਸ਼ਿਵਾਨੀ? ਯੈਸ ਮੈਮ। 37 ਜੀ ਨੋਟ ਗਿਵਨ ਸੀਗਾ। ਕਹਿੰਦੇ some political leaders seem to be deliberation without attention while making complex decision। ਇਹ ਕਿਤੇ ਵੀ ਨਹੀਂ ਕਿਹਾ ਗਿਆ, ਕਿਉਂਕਿ ਉਹ ਆਪਣੀ ਕੋਈ ਵੀ ਫੀਲਿੰਗ ਦਿਖਾ ਹੀ ਨਹੀਂ ਰਹੇ, ਨਾ ਆਪਣੀ ਅਟੈਂਸ਼ਨ ਤੋਂ ਬਿਨਾ ਉਹਨਾਂ ਨੇ ਕੋਈ ਗੱਲ ਕਰੀ ਸੀ। ਇਹ ਨੋਟ ਗਿਵਨ ਸੀਗਾ 37। ਠੀਕ ਹੈ ਸ਼ਿਵਾਨੀ? ਕਿਹੜਾ ਬੱਚੇ? ਸੌਰੀ ਮੈਮ 39। 39 ਦੇਖ ਲਓ ਜੀ। ਉਹ ਕਹਿੰਦੇ ਵੈਨ ਵੀ ਜੱਜ ਪੋਲੀਟੀਕਲ ਐਰਰਸ ਅਕੋਰਡਿੰਗ ਟੂ ਆਰ ਪੋਲੀਟੀਕਲ ਬਲੀਫਸ। ਕਹਿੰਦੇ ਅਸੀਂ ਪੋਲੀਟੀਕਲ ਐਰਰਸ ਜਾਂ ਪੋਲੀਟੀਕਲ ਜਿਹੜੀਆਂ ਗਲਤੀਆਂ ਉਹਦੇ ਆਪਦੇ ਪੋਲੀਟੀਕਲ ਬਲੀਫਸ ਦੇ ਆਧਾਰ ਤੇ ਉਹਨਾਂ ਨੂੰ ਜੱਜ ਕਰਦੇ। ਆਨਸਰ ਹੈਗਾ ਯੈਸ। ਇਹਦੀ ਗੱਲ ਜੀ ਪੈਰਾਗ੍ਰਾਫ ਲਾਸਟ ਲਾਈਨ
ਕਹਿੰਦੇ ਉੱਥੇ ਕਹਿੰਦੇ ਆ ਵੀ ਜਿਹੜੇ ਇੰਡੀਵਿਜੂਅਲ ਕੌਨਸ਼ੀਅਸਲੀ ਸੋਚਦੇ ਨੇ ਸਿੰਪਲ ਮੈਟਰਸ ਦੇ ਬਾਰੇ ਡੈਲੀਗਰੇਟ ਕਰਦੇ ਨੇ ਥਿੰਕਿੰਗ ਮੋਰ ਕੈਲਕੂਲੇਟ ਮੈਟਰਸ ਟੂ ਦਾ ਅਨਕੌਂਸ਼ੀਅਸ ਮਤਲਬ ਜਦੋਂ ਅਵੇਅਰ ਨੇਗੇ ਉਹ ਚੀਜ਼ ਦੇ ਬਾਰੇ ਦੈਨ ਉਹ ਆਪਣਾ ਰਿਸਪੌਂਡ ਕਰਦੇ ਨੇ ਜਦੋਂ ਅਵੇਅਰ ਨਹੀਂ ਹੈਗੇ ਉਹ ਰਿਸਪੌਂਡ ਨਹੀਂ ਕਰਦੇ ਤਾਂ ਮਤਲਬ ਉਹਨਾਂ ਦੇ ਓਨ ਬਲੀਫਸ ਦੇ ਅਕੋਰਡਿੰਗ ਉਹ ਚੱਲ ਰਹੇ ਨੇ ਠੀਕ ਹੈ ਜੀ ਯੈਸ ਮੈਮ ਥੈਂਕ ਯੂ ਮੈਮ ਓਕੇ ਜੀ ਦੈਨ ਬੱਚੇ ਜਿਹੜਿਆਂ ਨੂੰ ਸਾਰਾ ਕੁਝ ਕਲੀਅਰ ਹੋ ਗਿਆ ਉਹ ਕਲਾਸ ਲੀਵ ਕਰ ਸਕਦੇ ਹੋ ਜੇ ਕਿਸੇ ਨੂੰ ਕੋਈ ਡਾਊਟ ਆ ਤਾਂ ਉਹ ਪੁੱਛ ਲਓ ਮੈਮ ਜਿੱਦਾਂ ਪ੍ਰੂਫ ਜ਼ਿਆਦਾਤਰ ਚਾਂਸ ਹੁੰਦੇ ਆ ਕਿ ਅਗਰ ਇੱਕ ਦੀ ਲੋਕੇਸ਼ਨ ਬੀ ਪੈਰਾਗ੍ਰਾਫ 'ਚ ਆ ਤਾਂ ਸਾਰਿਆਂ ਦੀ ਥੱਲੇ ਹੀ ਮਿਲੂਗੀ ਆਪਾਂ ਨੂੰ ਉੱਤੋਂ ਨਹੀਂ ਮਿਲਦੀ ਬਾਅਦ 'ਚ 99.9% ਇਹ ਚੀਜ਼ ਹੁੰਦੀ ਹੈ ਪਰ 1% ਕੁਝ ਵੀ ਹੋ ਸਕਦਾ ਉੱਪਰ ਨੀਚੇ ਸ਼ਫਲ ਵੀ ਹੋ ਸਕਦੇ ਨੇ ਉਹ ਤੇ ਮੈਮ ਤੁਹਾਡੀ ਰੀਡਿੰਗ ਦੇ ਲੈਵਲ ਤੇ ਹੀ ਡਿਪੈਂਡ ਕਰੂਗਾ ਯੈਸ ਨੋ 'ਚ ਵੀ ਇਹੀ ਮੈਥਡ ਹੁੰਦਾ ਆ ਹਾਂਜੀ ਹਾਂਜੀ ਯੈਸ ਨੋ 'ਚ ਵੀ ਸੇਮ ਹੁੰਦਾ ਓਕੇ ਮੈਮ ਓਕੇ ਜੀ ਥੈਂਕ ਯੂ ਮੈਮ ਮੈਮ ਜਿਹੜੀ ਇਨਫੋਰਮੇਸ਼ਨ ਦਿੱਤੀ ਹੁੰਦੀ ਹੈ ਮੈਮ ਪੈਰਾਗ੍ਰਾਫ 'ਚ ਵੀ ਆਪਾਂ ਨੂੰ ABC ਚੀਜ਼ਾਂ ਦਿੱਤੀਆਂ ਹੁੰਦੀਆਂ ਨੇ ਤੇ ਆਪਾਂ ਮੈਮ ਉਹ ਸਟੇਟਮੈਂਟ ਫਾਈਂਡ ਕਰਨੀ ਹੁੰਦੀ ਆ ਹਾਂਜੀ ਉਹ ਦੱਸ ਦਿਓ ਪਲੀਜ਼ ਉਹ ਮੈਮ ਉਹਦੇ ਗਲਤ ਵਿੱਚ ਜਿਹੜੇ ਉਹ ਹੁੰਦੇ ਆ ਜੀ ਉਹਨਾਂ ਨੂੰ ਅੰਡਰਲਾਈਨ ਕਰੋ ਜੇ ਕਿਸੇ ਪਰਸਨ ਦਾ ਨਾਮ ਦਿੱਤਾ ਜਾਂ ਕਿਸੇ ਵੀ ਚੀਜ਼ ਉਹਨੂੰ ਅੰਡਰਲਾਈਨ ਕਰੋ ਫਿਰ ਜਿੱਥੇ ਜਿੱਥੇ ਉਹ ਮਿਲ ਰਿਹਾ ਉਹਦੇ ਨਾਲ ਸਟੇਟਮੈਂਟਾਂ ਮੈਚ ਕਰੋਗੇ ਜੀ ਵੀ ਕਿਹੜੀ ਗੱਲ ਕਿਹਨੇ ਕਹੀ ਹੈ ਜਾਂ ਕਿਹੜੀ ਇਨਵੈਂਸ਼ਨ ਕਿਹਦੀ ਹੈ ਜਾਂ ਕਿਹੜਾ ਕਿਹਦੇ ਨਾਲ ਮੈਚ ਹੋ ਰਿਹਾ ਅੰਡਰਲਾਈਨ ਕਰਕੇ ਹੀ ਤੁਹਾਨੂੰ ਪਤਾ ਲੱਗੂਗਾ ਕਈ ਵਾਰ ਪਰਸਨ ਦਾ ਇਕੱਲਾ ਫਸਟ ਨੇਮ ਹੁੰਦਾ ਜਾਂ ਲਾਸਟ ਨੇਮ ਵੀ ਦੇ ਦਿੰਦੇ ਨੇ ਉਹ ਓਕੇ ਮੈਮ ਹਾਂਜੀ ਮੈਮ ਆਪਾਂ ਨੂੰ ਵੀ ਪਹਿਲਾਂ ਕੁਐਸਚਨਸ ਪੜ੍ਹਨੇ ਚਾਹੀਦੇ ਆ ਜਾਂ ਮੈਮ ਸਾਰੇ ਹਾਂਜੀ ਕੁਐਸਚਨ ਪੜੋ ਪਰਸਨਸ ਦੇ ਨਾਮ ਆਪਣੇ ਮਾਈਂਡ ਦੇ ਵਿੱਚ ਰੱਖੋ ਫਿਰ ਜਿੱਥੇ ਜਿੱਥੇ ਉਹ ਮਿਲ ਰਿਹਾ ਉਹਨੂੰ ਅੰਡਰਲਾਈਨ ਨਾਲ ਕਰਦੇ ਜਾਓ ਓਕੇ ਮੈਮ ਠੀਕ ਹੈ ਜੀ ਓਕੇ ਥੈਂਕ ਯੂ okay ji then this is the end of your class thank you everyone